हाँ जी, वाहिगुरू जी का खालसा वाहिगुरू जी की फतेह। सो पंजाबीओ आपां अज गल करनी है भाना सिंह सिद्धू बारे। जिवें कि तुहानूं पता ही है कि भाना सिंह नूं अज चौथा दिन है जदों ਉਹਨੂੰ फड़ के गिरफ्तार करके ਧਨੌਲੇ थाणे तो बाद लुधियाणे पुलिस ਨੂੰ दे दिता गया सी ते ਉਹ ਤੇ मुकदमा दर्ज किया गया सी कि एक किसे कोई बीबी है जिहड़ी एजेंट है कि ਉਹ ਤੋਂ ਭਾਨੇ ने 10,000 रुपया पैसे की मंग की है। 384 का मुकदमा। ਉਹ ਭਾਨਾ ਸਿੱਧੂ ਜਿਹੜਾ ਲੋਕਾਂ ਦੇ ਲੱਖਾਂ ਨਹੀਂ ਕਰੋੜਾਂ ਰੁਪਇਆ ਪੰਜਾਬ ਦੇ ਲੋਕਾਂ ਦੇ ਠੱਗੇ ਹੋਏ ਪੈਸੇ ਏਜੰਟਾਂ ਦੁਆਰਾ ਉਸ ਇਨਸਾਨ ਨੇ ਉਸ ਨੌਜਵਾਨ ਨੇ ਉਹਨਾਂ ਲੋਕਾਂ ਨੂੰ ਵਾਪਸ ਦਿਵਾਏ ਆ। ਜਿਹੜਾ ਕੰਮ ਸਰਕਾਰਾਂ ਦਾ ਹੈ, ਜਿਹੜਾ ਕੰਮ ਪ੍ਰਸ਼ਾਸਨ ਦਾ ਹੈ, ਉਹ ਕੰਮ ਇੱਕ ਉਹ ਨੌਜਵਾਨ ਕਰ ਰਿਹਾ ਸੀ। ਪਰ ਕਿਉਂਕਿ ਉਹ ਲਗਾਤਾਰ ਜੋ ਇਹ ਸਰਕਾਰ ਹੈ, ਜੋ ਇਹਦੀਆਂ ਗਲਤ ਨੀਤੀਆਂ ਨੇ, ਜੋ ਮਾਰੂ ਨੀਤੀਆਂ ਨੇ ਪੰਜਾਬ ਲਈ, ਲੋਕਾਂ ਲਈ, ਧਰਤੀ ਲਈ, ਉਹਦੇ ਲਗਾਤਾਰ ਉਹ ਬੋਲਦਾ ਰਹਿੰਦਾ ਸੀ। ਸੋ ਇਹ ਤਾਂ ਤੋਂ ਬਰਦਾਸ਼ਤ ਨਹੀਂ ਹੋਇਆ। ਸੋ ਹੱਦ ਜ਼ੁਲਮ ਦੀ ਜਿਹੜੀ ਹੱਦ ਹੈ, ਬੁੱਚੜਪਣੇ ਦੀ ਜਿਹੜੀ ਹੱਦ ਹੈ, ਆਪਾਂ ਸੁਣਦੇ ਆਏ ਹਾਂ ਹੁਣ ਤੱਕ। ਆਪਾਂ ਸਾਰੇ ਬਿਆਨਤੇ ਨੂੰ ਬੁੱਚੜ ਕਹਿੰਦੇ ਆ ਕਿ ਕਿਵੇਂ ਸਾਡੀਆਂ ਧੀਆਂ ਭੈਣਾਂ ਦੀਆਂ ਬੇਪੱਤੀਆਂ ਹੁੰਦੀਆਂ ਰਹੀਆਂ, ਕਿਵੇਂ ਸਾਡੀਆਂ ਨੌਜਵਾਨ ਕੁੜੀਆਂ ਠਾਣਿਆਂ 'ਚ ਨੰਗੀਆਂ ਕਰਕੇ ਉੱਤੇ ਭਰਾਵਾਂ ਨੂੰ ਪਿਓ ਨੂੰ ਪਾਇਆ ਜਾਂਦਾ ਰਿਹਾ, ਕਿਵੇਂ ਸਾਡੇ ਨੌਜਵਾਨ ਨੰਗੇ ਕਰਕੇ ਤਸੀਹੇ ਦੇ ਕੇ ਚੱਡੇ ਪਾੜ ਕੇ ਅੱਖਾਂ ਕੱਢ ਦਿੱਤੀਆਂ ਜਾਂਦੀਆਂ ਰਹੀਆਂ, ਤੇ ਕਿਵੇਂ ਉਦੋਂ ਬਾਅਦ ਉਹਨਾਂ ਦੀਆਂ ਲਾਸ਼ਾਂ ਨੂੰ ਦਰਿਆਵਾਂ ਜਾਂ ਨਹਿਰਾਂ 'ਚ ਰੁੜ ਦਿੱਤਾ ਜਾਂਦਾ ਰਿਹਾ। ਇਹ ਆਪਾਂ ਸਾਰੀ ਦਾਸਤਾਨ ਹੁਣ ਤੱਕ ਸੁਣਦੇ ਆਏ ਆ ਤੇ ਹੁਣ ਆਪਣੇ ਸਾਹਮਣੇ ਖੁਲਾਸੇ ਵੀ ਹੋ ਰਹੇ ਆ ਭਾਈ ਜਥੇਦਾਰ ਗੁਰਦੇਵ ਸਿੰਘ ਕੌਂਕੇ ਵਰਗਿਆਂ ਦੇ, ਜਾਂ ਹੋਰ ਜਿਹੜੀਆਂ ਕਹਾਣੀਆਂ ਘਟਨਾਵਾਂ ਹੋਈਆਂ ਨੇ ਵੱਖ-ਵੱਖ ਸਮੇਂ ਤੇ ਸਾਡੇ ਸਾਹਮਣੇ ਆ ਰਹੀਆਂ ਨੇ। ਇਹ ਉਹੀ ਦੌਰ ਜਿਹੜਾ 80 ਤੋਂ ਲੈ ਕੇ 95 ਤੱਕ ਸਾਡੀ ਜਵਾਨੀ ਦਾ ਜੋ ਘਾਣ ਹੋਇਆ, ਜੋ ਤਸ਼ੱਦਦ ਹੋਇਆ, ਉਹੀ ਦੌਰ ਦੁਬਾਰਾ ਸ਼ੁਰੂ ਹੋ ਗਿਆ। ਬੜੇ ਚਾਵਾਂ ਨਾਲ ਮੁੱਖ ਮੰਤਰੀ ਚੁਣਿਆ ਪੰਜਾਬ ਦੇ ਲੋਕਾਂ ਨੇ। ਭਗਵੰਤ ਸਿੰਘ ਰੱਬ ਦਾ ਖੌਫ ਖਾ, ਖੌਫ ਰੱਬ ਦਾ। ਇਹ ਸਦੀਵ ਹੀ ਨਹੀਂ ਹੁੰਦੀਆਂ ਪਾਵਰਾਂ, ਤਾਕਤਾਂ, ਕੁਰਸੀਆਂ ਸਦਾ ਨਹੀਂ ਰਹਿੰਦੀਆਂ ਇਹ। ਪਰ ਜੋ ਤੂੰ ਕੀਤਾ, ਪਰਚਾ ਝੂਠਾ ਕਰਾ ਕੇ ਅੰਦਰ ਸਟਾਤਾ ਉਹਨੂੰ, ਉਦੋਂ ਬਾਅਦ ਜੋ ਉਹਦੇ ਨਾਲ ਸੀਏ ਸਟਾਫ ਦੇ ਵਿੱਚ ਤੂੰ ਕਰਾਇਆ, ਮੈਂ ਕਹਿੰਦਾ ਰੌਂਗਟੇ ਖੜੇ ਕਰ ਦੇਣ ਵਾਲੀ ਗੱਲ ਹੈ ਯਾਰ। ਜੇ ਹਲੇ ਵੀ ਨਾ ਪੰਜਾਬੀਆਂ ਦਾ ਅੰਦਰ ਰੋਹ ਤੇ ਗੁੱਸਾ ਪੈਦਾ ਹੁੰਦਾ, ਹਲੇ ਵੀ ਨਹੀਂ ਅਸੀਂ ਉੱਠ ਕੇ ਬਾਹਰ ਆਉਂਦੇ, ਤਾਂ ਸਮਝ ਲਓ ਅਸੀਂ ਮਰ ਚੁੱਕੇ ਹਾਂ। ਜ਼ਮੀਰਾਂ ਸਾਡੀਆਂ ਮਰ ਚੁੱਕੀਆਂ ਬਈ। ਭਾਨੇ ਸਿੱਧੂ ਨੂੰ ਰਾਤ ਨੂੰ ਨੰਗਾ ਕਰਕੇ, ਆ ਇੰਨੀ ਠੰਡ ਹੈ, ਕਿੰਨਾ ਤੁਸੀਂ ਦੇਖ ਲਓ ਵੀ ਕਿੰਨੇ ਕਿੱਥੇ ਫਿਰਦਾ ਤਾਪਮਾਨ, ਬੰਦੇ ਨੇ ਕਿੰਨੇ ਲੀੜੇ ਪਾਏ ਹੁੰਦੇ, ਰਾਤ ਨੂੰ ਬੰਦਾ ਰਜਾਈ 'ਚ ਪਿਆ ਵੀ ਠਰਦਾ ਹੈ। ਉਹਨੂੰ ਅਲਫ ਨੰਗਾ ਕਰਕੇ ਸੀਏ ਸਟਾਫ ਲੁਧਿਆਣਾ ਦੇ ਵਿੱਚ ਬਾਹਰ ਨੰਗਾ ਰੱਖਿਆ ਗਿਆ। ਉਹਦੇ ਉੱਤੇ ਠੰਡਾ ਬਰਫ ਵਾਲਾ ਪਾਣੀ ਪਾਇਆ ਗਿਆ। ਉਹਨੂੰ ਇੰਨਾ ਬੁਖਾਰ ਹੋਇਆ, ਉਹਦੇ ਬੁਖਾਰ ਹੋਣ ਦੇ ਬਾਵਜੂਦ ਵੀ ਉਹਦੇ ਉੱਤੇ ਠੰਡਾ ਪਾਣੀ ਪਾ ਕੇ ਉਹਦੀ ਕੁੱਟਮਾਰ ਕੀਤੀ ਗਈ। ਕਿਉਂਕਿ ਪੰਜਾਬ ਦੇ ਮੁੱਖ ਮੰਤਰੀ, ਜਿਨ੍ਹਾਂ ਦੇ ਦਿਮਾਗ ਨੂੰ ਨਸ਼ਾ ਚੜ ਚੁੱਕਿਆ ਤਾਕਤ ਦਾ, ਕੁਰਸੀ ਦਾ, ਪਾਵਰ ਦਾ, ਉਹ ਚਾਹੁੰਦਾ ਸੀ ਕਿ ਵੀਡੀਓ ਕਾਲ ਕਰਕੇ ਕਹਿੰਦਾ ਸੀ ਪੁਲਿਸ ਨੂੰ ਕਿ ਮੈਨੂੰ ਭਾਨਾ ਦਿਖਾਓ, ਤੁਸੀਂ ਇਹਦੇ ਨਾਲ ਕੀ ਕਰ ਰਹੇ ਆ। ਹੱਦ ਹੋ ਗਈ ਯਾਰ। ਐਡਾ ਕਿਹੜਾ ਜ਼ੁਲਮ ਕੀਤਾ ਭਾਨੇ ਨੇ, ਐਡੀ ਕਿਹੜੀ ਨਿੱਜੀ ਦੁਸ਼ਮਣੀ ਆ ਭਗਵੰਤ ਸਿੰਘ ਤੇਰੀ ਭਾਨੇ ਦੇ ਨਾਲ। ਤੂੰ ਇੱਕ ਪੁਲਿਸ ਮੁਲਾਜ਼ਮ ਨੂੰ ਕਹਿ ਰਿਹਾ ਉੱਥੇ ਕਿ ਭਾਈ ਇਹਦੀ ਵੀਡੀਓ ਕਾਲ ਤੇ ਮੈਨੂੰ ਦਿਖਾ, ਭਾਨਾ ਨੰਗਾ ਕੀਤਾ ਕਿ ਨਹੀਂ ਕੀਤਾ, ਭਾਨਾ ਕੁੱਟ ਰਹੇ ਹੋ ਕਿ ਨਹੀਂ ਕੁੱਟ ਰਹੇ ਹੋ। ਧੱਕੇ ਨਾਲ ਭਾਨੇ ਦੇ ਕੁੱਟ ਕੇ ਭਾਨੇ ਨੂੰ ਧੱਕੇ ਨਾਲ ਕਹਿ ਰਹੇ ਸੀਗੇ ਕਿ ਦੁਬਾਰਾ ਮੁੱਖ ਮੰਤਰੀ ਦੇ ਖਿਲਾਫ ਬੋਲੇਗਾ, ਕਿਸੇ ਯਾਤਰਾ ਦੇ ਲੱਖੇ ਨਾਲ ਜਾਏਗਾ, ਕੋਈ ਮੁੜ ਕੇ ਗੱਲ ਕਰੇਗਾ। ਇਹ ਧੱਕੇ ਦੇ ਨਾਲ
ਇਹ 2 ਰਾਤਾਂ ਦੇ ਵਿੱਚ ਸੀਏ ਸਟਾਫ ਦੇ ਵਿੱਚ ਜੋ ਭਾਨੇ ਨਾਲ ਹੋਇਆ ਤੁਹਾਨੂੰ ਉਹ ਦੱਸ ਰਿਹਾ। ਅੱਜ ਹੀ ਮੇਰੇ ਸਾਥੀ ਭਾਨੇ ਨੂੰ ਮਿਲ ਕੇ ਆਇਆ, ਜੇਲ੍ਹ ਭੇਜਿਆ। ਉਹਨਾਂ ਨੇ ਸਾਰੀ ਗੱਲ ਭਾਨੇ ਨੇ ਆਪਣੇ ਸਾਥੀਆਂ ਨੂੰ ਮੇਰੇ ਨਾਲ ਦੇ ਨੂੰ ਦੱਸੀ ਹੈ। ਕਹਿੰਦਾ ਬਾਈ ਜੋ 2 ਰਾਤਾਂ 'ਚ ਮੇਰੇ ਨਾਲ ਹੋਇਆ ਵੀ ਕਿਸ ਤਰੀਕੇ ਨਾਲ ਮੈਨੂੰ ਰਾਤ ਨੂੰ ਬਾਹਰ ਠੰਡ 'ਚ ਰੱਖ ਕੇ ਬੰਨ੍ਹ ਕੇ ਵਿਹੜੇ ਸੀਏ ਸਟਾਫ ਦੇ ਉੱਤੇ ਠੰਡਾ ਪਾਣੀ ਪਾਉਂਦੇ ਰਹੇ ਬਰਫ਼ ਵਾਲਾ, ਤੇ ਨੰਗਾ ਕਰਕੇ ਮੇਰੀ ਵੀਡੀਓ ਬਣਾ ਕੇ ਮੁੱਖ ਮੰਤਰੀ ਸਾਹਿਬ ਕਹਿ ਰਹੇ ਸੀਗੇ ਕਿ ਇਹਦੀ ਵੀਡੀਓ ਬਣਾ ਕੇ ਨੰਗਾ ਕਰਕੇ ਇਹਦੀ ਕੁੱਟਦੇ, ਇਹਦੇ ਪਾਣੀ ਪਾਉਂਦੇ ਦੀ ਮੈਨੂੰ ਭੇਜੋ। ਇਹ ਹੋਇਆ ਭਾਨੇ ਨਾਲ। ਇਹ ਦਰਿੰਦਗੀ ਦੀ ਹੱਦ ਹੈ। ਐਵੇਂ ਦਾ ਕੋਈ ਜਿਹੜਾ ਬੰਦਾ ਆਪਾਂ ਕਹਿੰਦੇ ਆ ਕਿ ਯਾਰ ਜਿਹੜਾ ਬੰਦਾ ਕੋਈ ਬਹੁਤ ਜ਼ਿਆਦਾ ਜ਼ਾਲਮ ਕਰੂਰ ਬੰਦਾ ਹੁੰਦਾ ਕੋਈ, ਉਹ ਵੀ ਨਹੀਂ ਐ ਕਰਦਾ ਯਾਰ। ਇਹ ਅੱਜ ਉਹਨਾਂ ਜ਼ਕਰੀਆ ਖਾਨ ਵਰਗਿਆਂ ਨੂੰ ਮਾਤ ਪਾ ਰਿਹਾ। ਜੋ ਹਾਲਾਤ ਅੱਜ ਭਾਨੇ ਨਾਲ ਹੋਏ ਆ, ਮੈਂ ਕਹਿੰਦਾ ਬੰਦੇ ਦੀ ਰੂਹ ਕੰਬ ਜਾਂਦੀ ਹੈ ਜਿਹੜੇ ਗੱਲ ਸੁਣ ਕੇ ਵੀ ਇੰਨਾ ਧੱਕਾ ਯਾਰ, ਇੰਨਾ ਜ਼ੁਲਮ। ਐਡਾ ਕਿਹੜਾ ਭਾਨਾ ਚਿੱਟਾ ਵੇਚਦਾ ਸੀ? ਭਾਨਾ ਕੋਈ ਗੈਂਗਸਟਰ ਸੀ? ਭਾਨਾ ਕੋਈ ਅੱਤਵਾਦੀ ਸੀ? ਸਿਰਫ ਭਾਨਾ ਭਗਵੰਤ ਨੂੰ ਸਵਾਲ ਪੁੱਛਦਾ ਸੀ। ਜੋ ਭਗਵੰਤ ਨੇ ਹੁਣ ਤੱਕ ਲੋਕਾਂ ਨਾਲ ਵਾਅਦੇ ਕੀਤੇ ਤੇ ਖੜਾ ਨਹੀਂ ਉਤਰਿਆ, ਭਾਨਾ ਉਹਦੇ ਉੱਤੇ ਕਟਾਸ ਕਰਦਾ ਸੀ। ਇਹ ਬਰਦਾਸ਼ਤ ਨਹੀਂ ਹੋਇਆ ਭਾਨਾ ਇਹਨਾਂ ਤੋਂ। ਪਰ ਸਾਡੇ ਲੋਕ ਹਾਲੇ ਵੀ ਚੁੱਪ ਬੈਠੇ ਐ। ਉਹ ਬਾਰੀ ਸਾਹਿਬ ਦੀ ਆਉਣੀ ਆ, ਯਾਦ ਰੱਖਿਓ। ਇਹ ਸਾਡੇ ਨੌਜਵਾਨ ਮੁੰਡਿਆਂ ਨੂੰ ਖੁੱਲੀ ਛੁੱਟੀ ਦਿੱਤੀ ਹੋਈ ਆ ਭਗਵੰਤ ਸਿੰਘ ਨੇ ਕਿ ਜਿੰਨੇ ਮਰਜ਼ੀ ਕੋਈ ਗੱਲ ਇਨਕਾਊਂਟਰ ਕਰ ਦਿਓ। ਹੋ ਵੀ ਰਹੇ ਆ ਪੰਜਾਬ 'ਚ। ਸਾਡੇ ਨੌਜਵਾਨਾਂ ਨੂੰ ਨੰਗੇ ਕਰਕੇ ਤਾਂ ਇਹ ਕਰਨ ਲੱਗ ਗਿਆ ਕਾਰਵਾਈਆਂ ਥਾਣਿਆਂ 'ਚ। ਤੁਹਾਡੀਆਂ ਧੀਆਂ ਭੈਣਾਂ ਨੂੰ ਵੀ ਇਹੀ ਕੁਛ ਹਾਲ ਕਰਨਗੇ, ਯਾਦ ਰੱਖਿਓ ਮੇਰੀ ਗੱਲ। ਇਹ ਸਾਰਿਆਂ ਨੂੰ ਪਿੱਛੇ ਛੱਡੂਗਾ ਇਸ ਕੰਮ ਦੇ ਵਿੱਚ। ਅੱਜ ਮੇਰਾ ਇੰਨਾ ਮਨ ਖਰਾਬ ਹੋਇਆ ਗੱਲ ਸੁਣ ਕੇ ਯਾਰ ਸਵੇਰ ਦਾ, ਵੀ ਯਾਰ ਜਮਾ ਹੀ ਯਾਰ ਹੱਦ ਕਰਤੀ ਤੁਸੀਂ। ਅੰਦਰੋਂ ਬੰਦੇ ਨੂੰ ਬੁਖਾਰ ਵੀ ਨਹੀਂ ਦੇਖ ਰਹੇ, ਉਹਦਾ ਵੀ ਤਾਪ ਚੜਿਆ ਹੋਇਆ ਬੰਦੇ ਨੂੰ ਨੰਗਾ ਕਰਕੇ ਉੱਤੇ ਠੰਡਾ ਪਾਣੀ ਪਾ ਰਹੇ ਹੋ। ਫਿਰ ਵੀਡੀਓ ਕਾਲ ਤੇ ਮੁੱਖ ਮੰਤਰੀ ਨੂੰ ਦਿਖਾ ਰਹੇ ਆ ਵੀ ਆਹ ਦੇਖੋ ਜੀ ਭਾਨੇ ਦਾ ਕੀ ਹਾਲ ਕਰਿਆ। ਤੇ ਫਿਰ ਕਹਿ ਰਿਹਾ ਕਿ ਦੁਬਾਰਾ ਇਹ ਬੋਲੂਗਾ ਨਹੀਂ, ਇਹ ਆਵਾਜ਼ ਨਹੀਂ ਕੱਢੂਗਾ ਦੁਬਾਰੇ। ਭਗਵੰਤ ਯਾਦ ਰੱਖੀ ਇੱਕ ਗੱਲ, ਮੈਂ ਫੇਰ ਕਹਿਣਾ, ਉਹ ਡਰ ਰੱਬ ਤੋਂ ਸਦਾ ਨਹੀਂ ਇੱਥੇ ਕੋਈ ਰਿਹਾ। ਤੈਨੂੰ ਗੱਲ ਸੁਣਾਉਣਾ ਪਤਾ ਤੈਨੂੰ ਵੀ ਹੋਣਾ, ਧਿਆਨ 'ਚ ਰੱਖੀ ਗੱਲ। ਇੱਥੇ ਇੱਕ ਸਮਾਂ ਸੀ, ਭਰਤਿੰਦਰ ਚਹਿਲ ਬਾਰੇ ਸਭ ਨੇ ਸੁਣਿਆ। ਭਰਤਿੰਦਰ ਚਹਿਲ ਨੂੰ ਬਾਦਲ ਸਰਕਾਰ ਵੇਲੇ, ਜਦੋਂ ਬਾਦਲਾਂ ਦੀ ਸਰਕਾਰ ਬਣੀ, ਭਰਤਿੰਦਰ ਚਹਿਲ ਨੂੰ ਚੱਕ ਲਿਆ ਗਿਆ। ਇੱਕ ਗਰੇਵਾਲ ਐਸਐਸਪੀ ਲੱਗਿਆ ਹੁੰਦਾ ਸੀ। ਭਰਤਿੰਦਰ ਚਹਿਲ ਨੂੰ ਫੜ ਲਿਆ ਗਿਆ। ਗਰੇਵਾਲ ਵਰਗਿਆਂ ਨੇ, ਗਰੇਵਾਲ ਤਾਂ ਕੌਣ ਹੁੰਦਾ, ਪਿੱਛੇ ਸਰਕਾਰ ਖੜੀ ਸੀ ਉਸ ਸਮੇਂ ਦੀ। ਗਰੇਵਾਲ ਵਰਗਿਆਂ ਨੇ ਭਰਤਿੰਦਰ ਚਹਿਲ ਨੂੰ ਨੰਗਾ ਕਰਕੇ ਉਹਦੇ ਜਮਾਈ ਨੂੰ ਉੱਥੇ ਲਿਆਂਦਾ ਗਿਆ। ਭਰਤਿੰਦਰ ਚਹਿਲ ਦੇ ਮੂੰਹ ਦੇ ਵਿੱਚ ਉਹਦੇ ਜਮਾਈ ਦਾ ਗੁਪਤ ਅੰਗ, ਤੇ ਉਹਦੇ ਜਮਾਈ ਦੇ ਮੂੰਹ 'ਚ ਭਰਤਿੰਦਰ ਚਹਿਲ ਦਾ ਗੁਪਤ ਅੰਗ ਪਾਇਆ ਗਿਆ ਸੀ। ਇਹ ਅਫਸਰਾਂ ਨੂੰ ਵੀ ਪਤਾ, ਪੁਲਿਸ ਨੂੰ ਵੀ ਪਤਾ, ਪ੍ਰਸ਼ਾਸਨ ਨੂੰ, ਤੇ ਇਹ ਲੀਡਰਾਂ ਨੂੰ ਵੀ ਪਤਾ ਕਿ ਉਦੋਂ ਭਰਤਿੰਦਰ ਚਹਿਲ ਨਾਲ ਕੀ ਹੋਇਆ ਸੀ। ਸਮਾਂ ਪਲਟਿਆ, ਸੱਤਾ ਪਲਟੀ, ਉਹੀ ਥਾਣੇ, ਉਹੀ ਬੰਦੇ, ਉਹੀ ਪ੍ਰਸ਼ਾਸਨ। ਤੇ ਉਸੇ ਗਰੇਵਾਲ ਐਸਐਸਪੀ ਨੂੰ ਇੱਕ 20 ਰੁਪਈਆਂ ਦੀ ਪਰਚੀ ਪਿੱਛੇ, ਜਿਹੜੇ ਪਟਵਾਰੀ ਨੇ 20 ਰੁਪਈਆਂ ਦੀ ਇੱਕ ਫੀਸ ਲਈ ਸੀ ਕਿਸੇ ਬੰਦੇ ਤੋਂ, ਤੇ ਉਹਨੂੰ ਫਸਾ ਦਿੱਤਾ ਗਿਆ ਸੀ। ਉਸੇ ਪਟਵਾਰੀ ਤੋਂ ਦਰਖਾਸਤ ਦਵਾ ਕੇ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਵਾਲੇ ਚੱਕਰ ਦੇ ਵਿੱਚ ਉਸੇ ਗਰੇਵਾਲ ਨੂੰ ਚੱਕ ਕੇ ਉਸੇ ਥਾਣੇ 'ਚ ਲਿਆਂਦਾ ਗਿਆ ਸੀ। ਤੇ ਫਿਰ ਉਹੀ ਗੁਪਤ ਅੰਗ, ਉਹੀ ਉਹਦਾ ਜਵਾਈ ਉੱਥੇ ਬੁਲਾ ਕੇ, ਉਹੀ ਉਹਦਾ ਗੁਪਤ ਅੰਗ ਉਹਦੇ ਜਵਾਈ ਦੇ ਮੂੰਹ 'ਚ, ਉਹਦੇ ਜਵਾਈ ਦਾ ਗੁਪਤ ਅੰਗ ਉਹਦੇ ਮੂੰਹ 'ਚ ਪਵਾਇਆ ਗਿਆ ਸੀ। ਸਮਾਂ ਬਦਲਦਾ ਹੈ, ਬਦਲਦਾ ਸਮਾਂ। ਇਹ ਧੱਕੇ ਚੰਗੇ ਨਹੀਂ ਹੁੰਦੇ। ਇਹ ਜਿਹੜਾ ਤੂੰ ਕਰ ਰਿਹਾ, ਸਾਡੇ ਇੱਕ ਨੌਜਵਾਨ ਭਰਾ ਨੂੰ, ਸਾਥੀ ਨੂੰ, ਸਾਡੇ ਨੂੰ ਨੰਗਾ ਕਰਕੇ ਉਹਦੀਆਂ ਵੀਡੀਓ ਕਾਲ ਦੇ ਉੱਤੇ ਦੇਖਦਾ, ਪੁਲਿਸ ਪ੍ਰਸ਼ਾਸਨ ਨੂੰ ਕਹਿਣਾ ਕਿ ਇਹਦੀ ਵੀਡੀਓ ਬਣਾ ਕੇ ਭੇਜੋ, ਇਹਦੀ ਨੰਗੇ ਦੀ, ਇਹਦੀ ਕੁੱਟਮਾਰ ਕਰਦਿਆਂ ਦੀ, ਇਹਨੂੰ ਜਲੀਲ ਕਰਦਿਆਂ ਦੀ।
ਇਹ ਸਮਾਂ ਸੀ ਕੋਈ ਕਿ ਕਦੇ ਇੱਥੇ ਦੂਜੀਆਂ ਸਰਕਾਰਾਂ ਵੀ ਦੂਜੇ ਬੰਦਿਆਂ ਨੂੰ ਅੰਦਰ ਕਰਕੇ ਉੱਤੇ ਕੈਮਰੇ ਫਿੱਟ ਕਰਦੀਆਂ ਹੁੰਦੀਆਂ ਸੀ। ਅੱਜ ਤੂੰ ਵੀ ਕੀਤਾ ਸੁਖਪਾਲ ਸਿੰਘ ਖਹਿਰੇ ਦੀ ਬੈਰਕ ਦੇ ਵਿੱਚ ਕੈਮਰਾ ਲਵਾਇਆ ਕਿ ਟੇਢਾ ਪੈਂਦਾ ਸਿੱਧਾ ਪੈਂਦਾ ਰੋਟੀ ਕਿਵੇਂ ਖਾਂਦਾ, ਕਿੰਨੀਆਂ ਰੋਟੀਆਂ ਖਾਂਦਾ। ਇਹ ਕੱਲੀ ਤੂੰ ਉਹਦੀ ਹਰਕਤ ਦੇਖ ਰਿਹਾ ਸੀ, ਉੱਥੇ ਬੈਠਾ ਸੀ ਹਾਊਸ। ਸਮੇਂ ਨੇ ਪਲਟਣਾ, ਯਾਦ ਰੱਖੀ। ਅੱਤ ਤੇ ਖੁਦਾ ਦਾ ਵੈਰ ਹੁੰਦਾ ਹੈ ਤਾਂ ਲੋਕ ਪਲਟਾ ਮਾਰਦੇ ਆ ਤੇ ਲੋਕਾਂ 'ਚ ਰੱਬ ਵਸਦਾ ਹੁੰਦਾ ਹੈ। ਰੱਬ ਹਮੇਸ਼ਾ ਅੱਤ ਦਾ ਅੰਤ ਕਰਦਾ ਆ। ਐਡਾ ਤੂੰ ਇੱਕ ਐਡਾ ਤੇਰਾ ਪੱਧਰ ਯਾਰ, ਇੱਕ ਸਟੇਟ ਦਾ ਮੁੱਖ ਮੰਤਰੀ ਹੋਵੇ ਤੇ ਇੱਕ ਆਮ ਨੌਜਵਾਨ ਮੁੰਡੇ ਨੂੰ ਜਿਹਦਾ ਕਸੂਰ ਹੀ ਕੋਈ ਨਹੀਂ ਕਹੇ ਕਿ ਇਹਦੀ ਨੰਗੇ ਦੀ ਵੀਡੀਓ ਭੇਜੋ। ਇਹਦੀ ਵੀਡੀਓ ਕਾਲ ਕਰਕੇ ਮੈਨੂੰ ਦਿਖਾਓ ਕੀ ਕਰ ਰਹੇ ਆ ਇਹਦੇ ਨਾਲ। ਸੋ ਪੰਜਾਬ ਦੇ ਲੋਕੋ, ਤੁਹਾਨੂੰ ਅਪੀਲ ਆ ਬਾਈ, ਬਾਰ-ਬਾਰ ਮੈਂ ਬੇਨਤੀਆਂ ਅਪੀਲਾਂ ਕਰਦਾ। ਇਹਦੇ ਬਹੁਤ ਬੰਦੇ ਖਪਾਤੇ ਇਹਨਾਂ ਨੇ, ਜੇਲ੍ਹਾਂ 'ਚ ਮਰਵਾ ਕੇ ਸਭ ਦੀ ਆਵਾਜ਼ ਬੰਦ ਕਰਨ ਤੇ ਲੱਗੇ ਹੋਏ ਆ। ਇਹਦੇ ਰਹਿ ਕਿੰਨੇ ਗਿਣਤੀ ਦੇ ਰਹਿ ਗਏ ਬਾਈ, ਯਾਦ ਰੱਖਿਓ। ਕੋਈ ਗੱਲ ਨਹੀਂ, ਅਸੀਂ ਤਾਂ ਲੱਗੇ ਹੋਏ ਆ, ਅਸੀਂ ਤਾਂ ਜਾਵਾਂਗੇ ਆਪਣੇ ਸਿਰਾਂ ਨਾਲ ਨਿਭਾ ਕੇ। ਅਸੀਂ ਤਾਂ ਪੰਜਾਬ ਦੀ ਗੱਲ ਕਰਨੀ ਹੈ, ਚਾਹੇ ਮਰਵਾ ਦੇਣ ਚਾਹੇ ਜੇਲ੍ਹਾਂ 'ਚ ਬੰਦ ਕਰ ਦੇਣ, ਅਸੀਂ ਨਹੀਂ ਪਿੱਛੇ ਹਟਦੇ। ਪਰ ਫੈਸਲਾ ਤੁਹਾਡੇ ਹੱਥ ਹੈ ਕਿ ਆਪਾਂ ਘਰਾਂ 'ਚ ਬੈਠੇ ਰਹਿਣਾ, ਚੁੱਪ ਕਰੇ ਰਹਿਣਾ, ਕਿ ਮਗਰੋਂ ਭੋਗਾਂ ਤੇ ਵਰਸੀਆਂ ਤੇ ਇਕੱਠ ਕਰਨੇ ਆ, ਕਿ ਜਿਉਂਦੇ ਜੀ ਅਸੀਂ ਬੰਦੇ ਦੇ ਨਾਲ ਖੜਨਾ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਹੋਕਾ ਦੇਵਾਂਗੇ ਤੁਹਾਨੂੰ, ਆ ਜਿਓ। ਆ ਤੁਹਾਨੂੰ ਕਹਾਣੀ ਹਲੇ ਭਾਨਾ ਆਪ ਦੱਸ ਦੂ ਆ ਕੇ ਵੀ ਹੋਇਆ ਕੀ ਹੈ। ਇੱਕ ਨਹੀਂ ਕਈ ਪਰਚੇ ਹੋਰ ਤਿਆਰ ਕਰੀ ਬੈਠੇ ਉਹਦੇ ਤੇ ਵੀ ਨਿਕਲ ਨਹੀਂ ਦੇਣਾ। ਕੋਈ ਹੁਸ਼ਿਆਰਪੁਰ, ਕੋਈ ਜਲੰਧਰ, ਕੋਈ ਮੋਹਾਲੀ, ਹਲੇ ਹੋਰ ਵੀ ਤਿਆਰ ਕਰੀ ਬੈਠੇ ਆ। ਪਾਂਸਿਆਂ ਜ਼ੁਲਮ ਉਹਨਾਂ ਕਰ ਸਜਣਾ, ਉਹਨਾਂ ਕਰ ਜਿੰਨਾ ਚੱਲ ਲੈ, ਉਹਨਾਂ ਕਰ। ਇਹ ਚੰਗਾ ਨਹੀਂ ਹੁੰਦਾ। ਜਿਹੜਾ ਹੰਕਾਰ ਤੈਨੂੰ ਸਤਾ ਦਾ ਹੋ ਗਿਆ, ਇਹ ਚੰਗਾ ਨਹੀਂ। ਇਹ ਮਾੜੀਆਂ ਹੁੰਦੀਆਂ ਨੇ ਗੱਲਾਂ। ਤੂੰ ਤਾਂ ਯਾਰ ਐਂ ਕਿਹੜਾ ਕੱਢਣ ਲੱਗ ਗਿਆ। ਐਂ ਤਾਂ ਕਿਹੜ ਕੋਈ ਜਿਹਦੇ ਨਾਲ ਬਹੁਤ ਵੱਡੀ ਦੁਸ਼ਮਣੀ ਹੁੰਦੀ ਹੈ, ਜਿਹੜੀ ਕਿਸੇ ਬੰਦੇ ਨੇ ਕਿਸੇ ਦਾ ਕੋਈ ਬੰਦਾ ਮਾਰਿਆ ਹੁੰਦਾ ਹੈ, ਕਿਸੇ ਬੰਦੇ ਨੇ ਕੋਈ ਕਿਸੇ ਦੀ ਜ਼ਮੀਨ ਦੱਬੀ ਹੁੰਦੀ ਹੈ, ਕਿਸੇ ਬੰਦੇ ਨੇ ਕਿਸੇ ਦੇ ਕੋਈ ਧੀ ਭੈਣ ਨਾਲ ਗਲਤ ਹਰਕਤ ਕੀਤੀ ਹੁੰਦੀ ਹੈ। ਇੰਨੀ ਯਾਰ ਕਰੂਰਤਾ, ਇੰਨੀ ਦਰਿੰਦਗੀ ਤਾਂ ਉਹ ਬੰਦਾ ਨਹੀਂ ਦਿਖਾਉਂਦਾ ਯਾਰ, ਜਿਹਨੇ ਤੂੰ ਸਾਡੇ ਪੰਜਾਬ ਦੀ ਨੌਜਵਾਨੀ ਨਾਲ ਕਰ ਰਿਹਾ। ਹੁਣ ਮੈਂ ਗੱਲ ਕਰਨੀ ਚਾਹੁੰਦਾ ਵੀ ਕੀ ਇਸ ਦੇਸ਼ ਦੀਆਂ ਜਿਹੜੀਆਂ ਕੋਰਟਾਂ ਨੇ, ਅਦਾਲਤਾਂ ਨੇ, ਕੀ ਉਹ ਸੋ ਮੋਟੋ ਨੋਟਿਸ ਲੈਣਗੀਆਂ? ਕੀ ਜਿਹੜੇ ਕੋਈ ਮਨੁੱਖੀ ਅਧਿਕਾਰ ਕਮਿਸ਼ਨ ਬਣੇ ਨੇ, ਕੋਈ ਮਨੁੱਖੀ ਅਧਿਕਾਰਾਂ ਦਾ ਰੌਲਾ ਪਾਉਣ ਵਾਲੇ ਬੰਦੇ ਨੇ, ਐਡੀ ਦਰਿੰਦਗੀ ਹੋਈ ਆ ਉਸ ਨੌਜਵਾਨ ਦੇ ਨਾਲ ਸੀਏ ਸਟਾਫ ਲੁਧਿਆਣੇ ਦੇ ਵਿੱਚ, ਉਹ ਕੀ ਆਵਾਜ਼ ਬੁਲੰਦ ਕਰਨਗੇ? ਉਹ ਖੜਨਗੇ? ਸੋ ਦੇਖਦੇ ਆ ਆਉਣ ਵਾਲੇ ਦਿਨਾਂ ਦੇ ਵਿੱਚ ਕੌਣ ਖੜਦਾ ਬਾਈ। ਪਰ ਪੰਜਾਬ ਦੇ ਲੋਕੋ, ਤੁਹਾਨੂੰ ਅਪੀਲ ਹੈ ਕਿ ਆਹ ਬੰਦਾ, ਅਸੀਂ ਪਹਿਲੇ ਦਿਨ ਤੋਂ ਹੀ ਕਹਿੰਦਾ ਸੀ ਕਿ ਸਾਰਿਆਂ ਬੰਦਿਆਂ ਨੂੰ ਇਹ ਮਾਤ ਪਾਊਗਾ ਬੰਦਾ, ਇਸ ਕੰਮ ਦੇ ਵਿੱਚ ਉਹ ਪਾ ਰਿਹਾ। ਜਿਹੜੇ ਕੰਮ ਤੇ ਉਹ ਤੁਰਿਆ ਹੋਇਆ, ਕੋਈ ਪਰਵਾਹ ਨਹੀਂ ਵੀ ਕੀ ਹੋਈ ਜਾਂਦਾ। ਐਡਾ ਵੱਡਾ ਘਾਣ ਮਨੁੱਖਤਾ ਦਾ ਯਾਰ। ਕਿੱਥੇ ਗਏ ਉਹ ਜਿਹੜੇ ਜਿਹਨੇ ਭਾਨੇ ਦੇ, ਜਿੰਨਾ ਬੰਦਿਆਂ ਦੇ ਕਿਸੇ ਦਾ 10 ਲੱਖ, ਕਿਸੇ ਦਾ 20 ਲੱਖ, ਕਿਸੇ ਦਾ 30 ਲੱਖ ਮੜਵਾਇਆ ਬਾਈ? ਅੱਜ ਉਹ ਵੀ ਚੁੱਪ ਨੇ। ਉਦੋਂ ਬਿਲਕਦੇ ਹੁੰਦੇ ਆ ਕੇ ਭਾਨਾ ਸਾਡੀ ਕੁੜੀ ਬਾਹਰ ਭੇਜਣੀ ਸੀ, ਉਹ ਇੱਥੇ ਰਹਿ ਗਈ, ਸਾਡਾ ਮੁੰਡਾ ਭੇਜਣਾ ਸੀ, ਸਾਡੀ ਜ਼ਮੀਨ ਵੀ ਵਿਕ ਗਈ। ਆਉਣ ਵਾਲੇ ਦਿਨਾਂ ਦੇ ਤੁਹਾਨੂੰ ਦਾ ਸੱਦਾ ਦੇਵਾਂਗੇ ਬਾਈ, ਹੁੱਕਾ ਮਾਰਾਂਗੇ, ਸੁਨੇਹੇ ਲਾਵਾਂਗੇ ਵੀ ਭਾਈ ਆ ਜਿਓ। ਇਹ ਹੁਣ ਲੜਨਾ ਪੈਣਾ ਬਾਈ,
नहीं याद रखियो ते कोई बंदा थोड़ी गल करने वाला नहीं छड्डना इन्हां ने। एक बंदा नहीं बख्शना इत्थे इन्हां ने। ये कहंदे मोदी ऐ करदा है, धक्के करदा है, साडे बंदे अंदर छड़ते। मैं कहना मोदी नूं तां कई गुना टप गए यार इत्थे, इस तरीके नाल भवंत लग्या होया अज। हाँ जी, वाहिगुरू जी का खालसा, वाहिगुरू जी की फतेह। सो पंजाबीओ, आपां अज गल करनी है भाना सिंह सिद्धू बारे। जिवें कि तुहानूं पता ही है कि भाना सिंह नूं अज चौथा दिन है जदों ਉਹਨੂੰ फड़ के गिरफ्तार करके ਧਨੌਲੇ थाणे तो बाद लुधियाणे पुलिस ਨੂੰ दे दिता गया सी ते उत्थे मुकदमा दर्ज किया गया सी कि एक किसे कोई बीबी है जिहड़ी एजेंट है कि वो तो भाने ने 10,000 रुपया पैसे की मंग की है। 384 का मुकदमा। वो भाना सिद्धू जिहड़ा लोकां दे लखां नहीं करोड़ां रुपया पंजाब दे लोकां दे ठगे होए पैसे एजेंटां द्वारा उस इंसान ने, उस नौजवान ने उन्हां लोकां नूं वापस दवाए आ। जिहड़ा काम सरकारां दा है, जिहड़ा काम प्रशासन दा है, वो काम एक वो नौजवान कर रहा सी। पर क्योंकि वो लगातार जो ये सरकार है, जो इहदियां गलत नीतियां ने, जो मारू नीतियां ने पंजाब लई, लोकां लई, धरती लई, ਉਹਦੇ लगातार वो बोलता रहिंदा सी। सो इतां तो बर्दाश्त नहीं होया। सो हद जुल्म की जिहड़ी हद है, बुचड़पने की जिहड़ी हद है, आपां सुणदे आए हुण तक। आपां सारे बयांते नूं बुचड़ कहने आ कि किवें साडीआं धीआं भैणां दीआं बेपत्तियां हुंदियां रहीआं, किवें साडीआं नौजवान कुड़ियां ठाणिਆਂ 'ਚ नंगीਆਂ करके उत्ते भरावां नूं पिओ नूं पाया जांदा रिहा, किवें साडे नौजवान नंगे करके तसीहे दे के ਚੱਡੇ ਪਾੜ के ਅੱਖਾਂ ਕੱਢ ਦਿੱਤੀਆਂ ਜਾਂਦੀਆਂ ਰਹੀਆਂ ਤੇ ਕਿਵੇਂ ਉਦੋਂ ਬਾਅਦ ਉਹਨਾਂ ਦੀਆਂ ਲਾਸ਼ਾਂ ਨੂੰ ਦਰਿਆਵਾਂ ਜਾਂ ਨਹਿਰਾਂ 'ਚ ਰੁੜ ਦਿੱਤਾ ਜਾਂਦਾ ਰਿਹਾ। ਇਹ ਆਪਾਂ ਸਾਰੀ ਦਾਸਤਾਨ ਹੁਣ ਤੱਕ ਸੁਣਦੇ ਆਏ ਆ ਤੇ ਹੁਣ ਆਪਣੇ ਸਾਹਮਣੇ ਖੁਲਾਸੇ ਵੀ ਹੋ ਰਹੇ ਆ ਭਾਈ ਜਥੇਦਾਰ ਗੁਰਦੇਵ ਸਿੰਘ ਕੌਂਕੇ ਵਰਗਿਆਂ ਦੇ, ਜੋ ਹੋਰ ਜਿਹੜੀਆਂ ਕਹਾਣੀਆਂ ਘਟਨਾਵਾਂ ਹੋਈਆਂ ਨੇ ਵੱਖ-ਵੱਖ ਸਮੇਂ ਤੇ ਸਾਡੇ ਸਾਹਮਣੇ ਆ ਰਹੀਆਂ ਨੇ। ਇਹ ਉਹੀ ਦੌਰ ਜਿਹੜਾ 80 ਤੋਂ ਲੈ ਕੇ 95 तक साडी जवानी का जो घाण होया, जो तशद्दद होया, उही दौर दोबारा शुरू हो गया। बड़े चावां नाल मुख्यमंत्री चुनिया पंजाब दे लोकां ने। भगवंत सिंह रब दा खौफ खा, खौफ रब दा। ये सदैव ही नहीं हुंदियां पावरां, ताकतां, कुर्सियां सदा नहीं रहिंदियां ये। पर जो तू कीता परचा झूठा करा के अंदर सटाता नूं, उदों बाद जो उहदे नाल सीए स्टाफ दे विच तू कराया है, मैं कहना रौंगटे खड़े कर देने वाली गल है यार। जे हले भी ना पंजाबियां दा अंदर रोह ते गुस्सा पैदा हुंदा, हले भी नहीं असीं उठ के बाहर आउंदे, तां समझ लो असीं मर चुके हां, जमीरां साडियां मर चुकियां बई। भाने सिद्धू नूं रात नूं नंगा करके आ इन्नी ठंड है, किन्ना तुसीं देख लो भी किन्ने कित्थे फिरदा तापमान, बंदे ने किन्ने लीड़े पाए हुंदे, रात नूं बंदा रजाई च पिया भी ठरदा है। ਉਹਨੂੰ ਅਲਫ ਨੰਗਾ ਕਰਕੇ ਸੀਏ ਸਟਾਫ ਲੁਧਿਆਣਾ ਦੇ ਵਿੱਚ ਬਾਹਰ ਨੰਗਾ ਰੱਖਿਆ ਗਿਆ। ਉਹਦੇ ਉੱਤੇ ਠੰਡਾ ਬਰਫ਼ ਵਾਲਾ ਪਾਣੀ ਪਾਇਆ ਗਿਆ। ਉਹਨੂੰ ਇੰਨਾ ਬੁਖਾਰ ਹੋਇਆ, ਉਹਦੇ ਬੁਖਾਰ ਹੋਣ ਦੇ ਬਾਵਜੂਦ ਵੀ ਉਹਦੇ ਉੱਤੇ ਠੰਡਾ ਪਾਣੀ ਪਾ ਕੇ ਉਹਦੀ ਕੁੱਟਮਾਰ ਕੀਤੀ ਗਈ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਜਿਨ੍ਹਾਂ ਦੇ ਦਿਮਾਗ ਨੂੰ ਨਸ਼ਾ ਚੜ ਚੁੱਕਿਆ, ਤਾਕਤ ਦਾ, ਕੁਰਸੀ ਦਾ, ਪਾਵਰ ਦਾ, ਉਹ ਚਾਹੁੰਦਾ ਸੀ ਕਿ ਵੀਡੀਓ ਕਾਲ ਕਰਕੇ ਕਹਿੰਦਾ ਸੀ ਪੁਲਿਸ ਨੂੰ ਕਿ ਮੈਨੂੰ ਭਾਨਾ ਦਿਖਾਓ, ਤੁਸੀਂ ਇਹਦੇ ਨਾਲ ਕੀ ਕਰ ਰਹੇ ਆ। ਹੱਦ ਹੋ ਗਈ ਯਾਰ। ਐਡਾ ਕਿਹੜਾ ਜ਼ੁਲਮ ਕੀਤਾ ਭਾਨੇ ਨੇ, ਐਡੀ ਕਿਹੜੀ ਨਿੱਜੀ ਦੁਸ਼ਮਣੀ ਆ ਭਗਵੰਤ ਸਿੰਘ ਤੇਰੀ ਭਾਨੇ ਦੇ ਨਾਲ।
ਤੂੰ ਇੱਕ ਪੁਲਿਸ ਮੁਲਾਜ਼ਮ ਨੂੰ ਕਹਿ ਰਿਹਾ ਉੱਥੇ ਕਿ ਭਾਈ ਇਹਦੀ ਵੀਡੀਓ ਕਾਲ ਤੇ ਮੈਨੂੰ ਦਿਖਾ, ਭਾਨਾ ਨੰਗਾ ਕੀਤਾ ਕਿ ਨਹੀਂ ਕੀਤਾ, ਭਾਨਾ ਕੁੱਟ ਰਹੇ ਹੋ ਕਿ ਨਹੀਂ ਕੁੱਟ ਰਹੇ ਹੋ। ਧੱਕੇ ਨਾਲ ਭਾਨੇ ਦੇ ਕੁੱਟ ਕੇ ਭਾਨੇ ਨੂੰ ਧੱਕੇ ਨਾਲ ਕਹਿ ਰਹੇ ਸੀਗੇ ਕਿ ਦੁਬਾਰਾ ਮੁੱਖ ਮੰਤਰੀ ਦੇ ਖਿਲਾਫ ਬੋਲੇਗਾ, ਕਿਸੇ ਯਾਤਰਾ ਦੇ ਲੱਖੇ ਨਾਲ ਜਾਏਗਾ, ਕੋਈ ਮੁੜ ਕੇ ਗੱਲ ਕਰੇਗਾ। ਇਹ ਧੱਕੇ ਦੇ ਨਾਲ ਇਹ 2 ਰਾਤਾਂ ਦੇ ਵਿੱਚ ਸੀਏ ਸਟਾਫ ਦੇ ਵਿੱਚ ਜੋ ਭਾਨੇ ਨਾਲ ਹੋਇਆ ਤੁਹਾਨੂੰ ਉਹ ਦੱਸ ਰਿਹਾ। ਅੱਜ ਹੀ ਮੇਰੇ ਸਾਥੀ ਭਾਨੇ ਨੂੰ ਮਿਲ ਕੇ ਆਇਆ, ਜੇਲ੍ਹ ਭੇਜਿਆ। ਉਹਨਾਂ ਨੇ ਸਾਰੀ ਗੱਲ ਭਾਨੇ ਨੇ ਆਪਣੇ ਸਾਥੀਆਂ ਨੂੰ ਮੇਰੇ ਨਾਲ ਦੇ ਨੂੰ ਦੱਸੀ ਹੈ। ਕਹਿੰਦਾ ਬਾਈ ਜੋ 2 ਰਾਤਾਂ 'ਚ ਮੇਰੇ ਨਾਲ ਹੋਇਆ ਵੀ ਕਿਸ ਤਰੀਕੇ ਨਾਲ ਮੈਨੂੰ ਰਾਤ ਨੂੰ ਬਾਹਰ ਠੰਡ 'ਚ ਰੱਖ ਕੇ ਬੰਨ੍ਹ ਕੇ ਵਿਹੜੇ ਸੀਏ ਸਟਾਫ ਦੇ ਉੱਤੇ ਠੰਡਾ ਪਾਣੀ ਪਾਉਂਦੇ ਰਹੇ ਬਰਫ਼ ਵਾਲਾ, ਤੇ ਨੰਗਾ ਕਰਕੇ ਮੇਰੀ ਵੀਡੀਓ ਬਣਾ ਕੇ ਮੁੱਖ ਮੰਤਰੀ ਸਾਹਿਬ ਕਹਿ ਰਹੇ ਸੀਗੇ ਕਿ ਇਹਦੀ ਵੀਡੀਓ ਬਣਾ ਕੇ ਨੰਗਾ ਕਰਕੇ ਇਹਦੀ ਕੁੱਟਦੇ ਦੀ, ਇਹਦੇ ਪਾਣੀ ਪਾਉਂਦੇ ਦੀ ਮੈਨੂੰ ਭੇਜੋ। ਇਹ ਹੋਇਆ ਭਾਨੇ ਨਾਲ। ਇਹ ਦਰਿੰਦਗੀ ਦੀ ਹੱਦ ਹੈ। ਐਵੇਂ ਦਾ ਕੋਈ ਜਿਹੜਾ ਬੰਦਾ ਆਪਾਂ ਕਹਿੰਦੇ ਆ ਕਿ ਯਾਰ ਜਿਹੜਾ ਬੰਦਾ ਕੋਈ ਬਹੁਤ ਜ਼ਿਆਦਾ ਜ਼ਾਲਮ ਕਰੂਰ ਬੰਦਾ ਹੁੰਦਾ ਕੋਈ, ਉਹ ਵੀ ਨਹੀਂ ਐ ਕਰਦਾ ਯਾਰ। ਇਹ ਅੱਜ ਉਹਨਾਂ ਜ਼ਕਰੀਆ ਖਾਨ ਵਰਗਿਆਂ ਨੂੰ ਮਾਤ ਪਾ ਰਿਹਾ। ਜੋ ਹਾਲਾਤ ਅੱਜ ਭਾਨੇ ਨਾਲ ਹੋਏ ਆ, ਮੈਂ ਕਹਿੰਦਾ ਬੰਦੇ ਦੀ ਰੂਹ ਕੰਬ ਜਾਂਦੀ ਹੈ ਜਿਹੜੇ ਗੱਲ ਸੁਣ ਕੇ ਵੀ ਇੰਨਾ ਧੱਕਾ ਯਾਰ, ਇੰਨਾ ਜ਼ੁਲਮ। ਐਡਾ ਕਿਹੜਾ ਭਾਨਾ ਚਿੱਟਾ ਵੇਚਦਾ ਸੀ, ਭਾਨਾ ਕੋਈ ਗੈਂਗਸਟਰ ਸੀ, ਭਾਨਾ ਕੋਈ ਅੱਤਵਾਦੀ ਸੀ। ਸਿਰਫ ਭਾਨਾ ਭਗਵੰਤ ਨੂੰ ਸਵਾਲ ਪੁੱਛਦਾ ਸੀ। ਜੋ ਭਗਵੰਤ ਨੇ ਹੁਣ ਤੱਕ ਲੋਕਾਂ ਨਾਲ ਵਾਅਦੇ ਕੀਤੇ ਤੇ ਖੜਾ ਨਹੀਂ ਉਤਰਿਆ, ਭਾਨਾ ਉਹਦੇ ਉੱਤੇ ਕਟਾਸ ਕਰਦਾ ਸੀ। ਇਹ ਬਰਦਾਸ਼ਤ ਨਹੀਂ ਹੋਇਆ ਭਾਨਾ ਇਹਨਾਂ ਤੋਂ। ਪਰ ਸਾਡੇ ਲੋਕ ਹਾਲੇ ਵੀ ਚੁੱਪ ਬੈਠੇ ਐ। ਉਹ ਬਾਰੀ ਸਾਹਿਬ ਦੀ ਆਉਣੀ ਆ, ਯਾਦ ਰੱਖਿਓ। ਇਹ ਸਾਡੇ ਨੌਜਵਾਨ ਮੁੰਡਿਆਂ ਨੂੰ ਖੁੱਲੀ ਛੁੱਟੀ ਦਿੱਤੀ ਹੋਈ ਆ ਭਗਵੰਤ ਸਿੰਘ ਨੇ ਕਿ ਜਿੰਨੇ ਮਰਜ਼ੀ ਕੋਈ ਗੱਲ ਇਨਕਾਊਂਟਰ ਕਰ ਦਿਓ। ਹੋ ਵੀ ਰਹੇ ਆ ਪੰਜਾਬ 'ਚ। ਸਾਡੇ ਨੌਜਵਾਨਾਂ ਨੂੰ ਨੰਗੇ ਕਰਕੇ ਤਾਂ ਇਹ ਕਰਨ ਲੱਗ ਗਿਆ ਕਾਰਵਾਈਆਂ ਥਾਣਿਆਂ 'ਚ। ਤੁਹਾਡੀਆਂ ਧੀਆਂ ਭੈਣਾਂ ਨੂੰ ਵੀ ਇਹੀ ਕੁਛ ਹਾਲ ਕਰਨਗੇ, ਯਾਦ ਰੱਖਿਓ ਮੇਰੀ ਗੱਲ। ਇਹ ਸਾਰਿਆਂ ਨੂੰ ਪਿੱਛੇ ਛੱਡੂਗਾ ਇਸ ਕੰਮ ਦੇ ਵਿੱਚ। ਅੱਜ ਮੇਰਾ ਇੰਨਾ ਮਨ ਖਰਾਬ ਹੋਇਆ ਗੱਲ ਸੁਣ ਕੇ ਯਾਰ ਸਵੇਰ ਦਾ, ਵੀ ਯਾਰ ਜਮਾ ਹੀ ਯਾਰ ਹੱਦ ਕਰਤੀ ਤੁਸੀਂ। ਅੰਦਰੋਂ ਬੰਦੇ ਨੂੰ ਬੁਖਾਰ ਵੀ ਨਹੀਂ ਦੇਖ ਰਹੇ, ਉਹਦਾ ਵੀ ਤਾਪ ਚੜਿਆ ਹੋਇਆ ਬੰਦੇ ਨੂੰ ਨੰਗਾ ਕਰਕੇ ਉੱਤੇ ਠੰਡਾ ਪਾਣੀ ਪਾ ਰਹੇ ਹੋ। ਫਿਰ ਵੀਡੀਓ ਕਾਲ ਤੇ ਮੁੱਖ ਮੰਤਰੀ ਨੂੰ ਦਿਖਾ ਰਹੇ ਆ ਵੀ ਆਹ ਦੇਖੋ ਜੀ ਭਾਨੇ ਦਾ ਕੀ ਹਾਲ ਕਰਿਆ। ਤੇ ਫਿਰ ਕਹਿ ਰਿਹਾ ਕਿ ਦੁਬਾਰਾ ਇਹ ਬੋਲੂਗਾ ਨਹੀਂ, ਇਹ ਆਵਾਜ਼ ਨਹੀਂ ਕੱਢੂਗਾ ਦੁਬਾਰੇ। ਫਾਂਸਿਆਂ ਯਾਦ ਰੱਖੀ ਇੱਕ ਗੱਲ, ਮੈਂ ਫੇਰ ਕਹਿਣਾ, ਉਹ ਡਰ ਰੱਬ ਤੋਂ ਸਦਾ ਨਹੀਂ ਇੱਥੇ ਕੋਈ ਰਿਹਾ। ਤੈਨੂੰ ਗੱਲ ਸੁਣਾਉਣਾ ਪਤਾ ਤੈਨੂੰ ਵੀ ਹੋਣਾ, ਧਿਆਨ 'ਚ ਰੱਖੀ ਗੱਲ। ਇੱਥੇ ਇੱਕ ਸਮਾਂ ਸੀ, ਭਰਤਿੰਦਰ ਚਹਿਲ ਬਾਰੇ ਸਭ ਨੇ ਸੁਣਿਆ। ਭਰਤਿੰਦਰ ਚਹਿਲ ਨੂੰ ਬਾਦਲ ਸਰਕਾਰ ਵੇਲੇ, ਜਦੋਂ ਬਾਦਲਾਂ ਦੀ ਸਰਕਾਰ ਬਣੀ, ਭਰਤਿੰਦਰ ਚਹਿਲ ਨੂੰ ਚੱਕ ਲਿਆ ਗਿਆ। ਇੱਕ ਗਰੇਵਾਲ SSP ਲੱਗਿਆ ਹੁੰਦਾ ਸੀ। ਭਰਤਿੰਦਰ ਚਹਿਲ ਨੂੰ ਫੜ ਲਿਆ ਗਿਆ। ਗਰੇਵਾਲ ਵਰਗਿਆਂ ਨੇ, ਗਰੇਵਾਲ ਤਾਂ ਕੌਣ ਹੁੰਦਾ, ਪਿੱਛੇ ਸਰਕਾਰ ਖੜੀ ਸੀ ਉਸ ਸਮੇਂ ਦੀ। ਗਰੇਵਾਲ ਵਰਗਿਆਂ ਨੇ ਭਰਤਿੰਦਰ ਚਹਿਲ ਨੂੰ ਨੰਗਾ ਕਰਕੇ ਉਹਦੇ ਜਮਾਈ ਨੂੰ ਉੱਥੇ ਲਿਆਂਦਾ ਗਿਆ। ਭਰਤਿੰਦਰ ਚਹਿਲ ਦੇ ਮੂੰਹ ਦੇ ਵਿੱਚ ਉਹਦੇ ਜਮਾਈ ਦਾ ਗੁਪਤ ਅੰਗ, ਤੇ ਉਹਦੇ ਜਮਾਈ ਦੇ ਮੂੰਹ 'ਚ ਭਰਤਿੰਦਰ ਚਹਿਲ ਦਾ ਗੁਪਤ ਅੰਗ ਪਾਇਆ ਗਿਆ ਸੀ। ਇਹ ਅਫਸਰਾਂ ਨੂੰ ਵੀ ਪਤਾ, ਪੁਲਿਸ ਨੂੰ ਵੀ ਪਤਾ, ਪ੍ਰਸ਼ਾਸਨ ਨੂੰ, ਤੇ ਇਹ ਲੀਡਰਾਂ ਨੂੰ ਵੀ ਪਤਾ ਕਿ ਉਦੋਂ ਭਰਤਿੰਦਰ ਚਹਿਲ ਨਾਲ ਕੀ ਹੋਇਆ ਸੀ। ਸਮਾਂ ਪਲਟਿਆ, ਸੱਤਾ ਪਲਟੀ, ਉਹੀ ਥਾਣੇ, ਉਹੀ ਬੰਦੇ, ਉਹੀ ਪ੍ਰਸ਼ਾਸਨ। ਤੇ ਉਸੇ ਗਰੇਵਾਲ SSP ਨੂੰ ਇੱਕ 20 ਰੁਪਈਆਂ ਦੀ ਪਰਚੀ ਪਿੱਛੇ, ਜਿਹੜੇ ਪਟਵਾਰੀ ਨੇ 20 ਰੁਪਈਆਂ ਦੀ ਇੱਕ ਫੀਸ ਲਈ ਸੀ ਕਿਸੇ ਬੰਦੇ ਤੋਂ, ਤੇ ਉਹਨੂੰ ਫਸਾ ਦਿੱਤਾ ਗਿਆ ਸੀ। ਉਸੇ ਪਟਵਾਰੀ ਤੋਂ ਦਰਖਾਸਤ ਦਵਾ ਕੇ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਵਾਲੇ ਚੱਕਰ ਦੇ ਵਿੱਚ ਉਸੇ ਗਰੇਵਾਲ ਨੂੰ ਚੱਕ ਕੇ ਉਸੇ ਥਾਣੇ 'ਚ ਲਿਆਂਦਾ ਗਿਆ ਸੀ। ਤੇ ਫਿਰ ਉਹੀ ਗੁਪਤ ਅੰਗ, ਉਹੀ ਉਹਦਾ ਜਵਾਈ ਉੱਥੇ ਬੁਲਾ ਕੇ, ਉਹੀ ਉਹਦਾ ਗੁਪਤ ਅੰਗ ਉਹਦੇ ਜਵਾਈ ਦੇ ਮੂੰਹ 'ਚ, ਉਹਦੇ ਜਵਾਈ ਦਾ ਗੁਪਤ ਅੰਗ ਉਹਦੇ ਮੂੰਹ 'ਚ ਪਵਾਇਆ ਗਿਆ ਸੀ। ਸਮਾਂ ਬਦਲਦਾ ਹੈ, ਬਦਲਦਾ ਸਮਾਂ। ਇਹ ਧੱਕੇ ਚੰਗੇ ਨਹੀਂ ਹੁੰਦੇ।
ਇਹ ਜਿਹੜਾ ਤੂੰ ਕਰ ਰਿਹਾ, ਸਾਡੇ ਇੱਕ ਨੌਜਵਾਨ ਭਰਾ ਨੂੰ, ਸਾਥੀ ਨੂੰ, ਸਾਡੇ ਨੂੰ ਨੰਗਾ ਕਰਕੇ ਉਹਦੀਆਂ ਵੀਡੀਓ ਕਾਲ ਦੇ ਉੱਤੇ ਦੇਖਦਾ ਹੈ। ਪੁਲਿਸ ਪ੍ਰਸ਼ਾਸਨ ਨੂੰ ਕਹਿਣਾ ਹੈ ਕਿ ਇਹਦੀ ਵੀਡੀਓ ਬਣਾ ਕੇ ਭੇਜੋ, ਇਹਦੀ ਨੰਗੇ ਦੀ, ਇਹਦੀ ਕੁੱਟਮਾਰ ਕਰਦਿਆਂ ਦੀ, ਇਹਨੂੰ ਜਲੀਲ ਕਰਦਿਆਂ ਦੀ। ਇਹ ਸਮਾਂ ਸੀ ਕੋਈ ਕਿ ਕਦੇ ਇੱਥੇ ਦੂਜੀਆਂ ਸਰਕਾਰਾਂ ਵੀ ਦੂਜੇ ਬੰਦਿਆਂ ਨੂੰ ਅੰਦਰ ਕਰਕੇ ਉੱਤੇ ਕੈਮਰੇ ਫਿੱਟ ਕਰਦੀਆਂ ਹੁੰਦੀਆਂ ਸੀ। ਅੱਜ ਤੂੰ ਵੀ ਕੀਤਾ। ਸੁਖਪਾਲ ਸਿੰਘ ਖਹਿਰੇ ਦੀ ਬੈਰਕ ਦੇ ਵਿੱਚ ਕੈਮਰਾ ਲਵਾਇਆ ਕਿ ਟੇਢਾ ਪੈਂਦਾ, ਸਿੱਧਾ ਪੈਂਦਾ, ਰੋਟੀ ਕਿਵੇਂ ਖਾਂਦਾ, ਕਿੰਨੀਆਂ ਰੋਟੀਆਂ ਖਾਂਦਾ। ਇਹ ਕੱਲੀ ਤੂੰ ਉਹਦੀ ਹਰਕਤ ਦੇਖ ਰਿਹਾ ਸੀ, ਉੱਥੇ ਬੈਠਾ ਸੀ ਹਾਊਸ। ਸਮੇਂ ਨੇ ਪਲਟਣਾ, ਯਾਦ ਰੱਖੀ। ਅੱਤ ਤੇ ਖੁਦਾ ਦਾ ਵੈਰ ਹੁੰਦਾ ਹੈ ਤਾਂ ਲੋਕ ਪਲਟਾ ਮਾਰਦੇ ਆ ਤੇ ਲੋਕਾਂ 'ਚ ਰੱਬ ਵਸਦਾ ਹੁੰਦਾ ਹੈ। ਰੱਬ ਹਮੇਸ਼ਾ ਅੱਤ ਦਾ ਅੰਤ ਕਰਦਾ ਆ। ਐਡਾ ਤੂੰ ਇੱਕ ਐਡਾ ਤੇਰਾ ਪੱਧਰ ਯਾਰ, ਇੱਕ ਸਟੇਟ ਦਾ ਮੁੱਖ ਮੰਤਰੀ ਹੋਵੇ ਤੇ ਇੱਕ ਆਮ ਨੌਜਵਾਨ ਮੁੰਡੇ ਨੂੰ ਜਿਹਦਾ ਕਸੂਰ ਹੀ ਕੋਈ ਨਹੀਂ ਕਹੇ ਕਿ ਇਹਦੀ ਨੰਗੇ ਦੀ ਵੀਡੀਓ ਭੇਜੋ। ਇਹਦੀ ਵੀਡੀਓ ਕਾਲ ਕਰਕੇ ਮੈਨੂੰ ਦਿਖਾਓ ਕੀ ਕਰ ਰਹੇ ਆ ਇਹਦੇ ਨਾਲ। ਸੋ ਪੰਜਾਬ ਦੇ ਲੋਕੋ, ਤੁਹਾਨੂੰ ਅਪੀਲ ਆ ਬਾਈ, ਬਾਰ-ਬਾਰ ਮੈਂ ਬੇਨਤੀਆਂ ਅਪੀਲਾਂ ਕਰਦਾ। ਇਹਦੇ ਬਹੁਤ ਬੰਦੇ ਖਪਾਤੇ ਇਹਨਾਂ ਨੇ, ਜੇਲ੍ਹਾਂ 'ਚ ਮਰਵਾ ਕੇ ਸਭ ਦੀ ਆਵਾਜ਼ ਬੰਦ ਕਰਨ ਤੇ ਲੱਗੇ ਹੋਏ ਆ। ਇਹਦੇ ਰਹਿ ਕਿੰਨੇ ਗਿਣਤੀ ਦੇ ਰਹਿ ਗਏ ਬਾਈ, ਯਾਦ ਰੱਖਿਓ। ਕੋਈ ਗੱਲ ਨਹੀਂ, ਅਸੀਂ ਤਾਂ ਲੱਗੇ ਹੋਏ ਆ, ਅਸੀਂ ਤਾਂ ਜਾਵਾਂਗੇ ਆਪਣੇ ਸਿਰਾਂ ਨਾਲ ਨਿਭਾ ਕੇ। ਅਸੀਂ ਤਾਂ ਪੰਜਾਬ ਦੀ ਗੱਲ ਕਰਨੀ ਹੈ, ਚਾਹੇ ਮਰਵਾ ਦੇਣ, ਚਾਹੇ ਜੇਲ੍ਹਾਂ 'ਚ ਬੰਦ ਕਰ ਦੇਣ, ਅਸੀਂ ਨਹੀਂ ਪਿੱਛੇ ਹਟਦੇ। ਪਰ ਫੈਸਲਾ ਤੁਹਾਡੇ ਹੱਥ ਹੈ ਕਿ ਆਪਾਂ ਘਰਾਂ 'ਚ ਬੈਠੇ ਰਹਿਣਾ, ਚੁੱਪ ਕਰੇ ਰਹਿਣਾ, ਕਿ ਮਗਰੋਂ ਭੋਗਾਂ ਦੇ ਵਰਸੀਆਂ ਤੇ ਇਕੱਠ ਕਰਨੇ ਆ, ਕਿ ਜਿਉਂਦੇ ਜੀ ਅਸੀਂ ਬੰਦੇ ਦੇ ਨਾਲ ਖੜਨਾ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਹੋਕਾ ਦੇਵਾਂਗੇ ਤੁਹਾਨੂੰ, ਆ ਜਿਓ। ਆ ਤੁਹਾਨੂੰ ਕਹਾਣੀ ਹਲੇ ਭਾਨਾ ਆਪ ਦੱਸ ਦੂ ਆ ਕੇ ਵੀ ਹੋਇਆ ਕੀ ਹੈ। ਇੱਕ ਨਹੀਂ ਕਈ ਪਰਚੇ ਹੋਰ ਤਿਆਰ ਕਰੀ ਬੈਠੇ ਉਹਦੇ ਤੇ, ਵੀ ਨਿਕਲ ਨਹੀਂ ਦੇਣਾ। ਕੋਈ ਹੁਸ਼ਿਆਰਪੁਰ ਆ, ਕੋਈ ਜਲੰਧਰ ਆ, ਕੋਈ ਮੋਹਾਲੀ, ਹਲੇ ਹੋਰ ਵੀ ਤਿਆਰ ਕਰੀ ਬੈਠੇ ਆ। ਪਾਂਸਿਆਂ ਜ਼ੁਲਮ ਉਹਨਾਂ ਕਰ ਸੱਜਣਾ, ਉਹਨਾਂ ਕਰ ਜਿੰਨਾ ਚੱਲ ਲੈ, ਉਹਨਾਂ ਕਰ। ਇਹ ਚੰਗਾ ਨਹੀਂ ਹੁੰਦਾ। ਜਿਹੜਾ ਹੰਕਾਰ ਤੈਨੂੰ ਸਤਾ ਦਾ ਹੋ ਗਿਆ, ਇਹ ਚੰਗਾ ਨਹੀਂ। ਇਹ ਮਾੜੀਆਂ ਹੁੰਦੀਆਂ ਨੇ ਗੱਲਾਂ। ਤੂੰ ਤਾਂ ਯਾਰ ਐਂ ਕਿਹੜਾ ਕੱਢਣ ਲੱਗ ਗਿਆ। ਐਂ ਤਾਂ ਕਿਹੜ ਕੋਈ ਜਿਹਦੇ ਨਾਲ ਬਹੁਤ ਵੱਡੀ ਦੁਸ਼ਮਣੀ ਹੁੰਦੀ ਹੈ, ਜਿਹੜੀ ਕਿਸੇ ਬੰਦੇ ਨੇ ਕਿਸੇ ਦਾ ਕੋਈ ਬੰਦਾ ਮਾਰਿਆ ਹੁੰਦਾ ਹੈ, ਕਿਸੇ ਬੰਦੇ ਨੇ ਕੋਈ ਕਿਸੇ ਦੀ ਜ਼ਮੀਨ ਦੱਬੀ ਹੁੰਦੀ ਹੈ, ਕਿਸੇ ਬੰਦੇ ਨੇ ਕਿਸੇ ਦੇ ਕੋਈ ਧੀ ਭੈਣ ਨਾਲ ਗਲਤ ਹਰਕਤ ਕੀਤੀ ਹੁੰਦੀ ਹੈ, ਇੰਨੀ ਯਾਰ ਕਰੂਰਤਾ, ਇੰਨੀ ਦਰਿੰਦਗੀ ਤਾਂ ਉਹ ਬੰਦਾ ਨਹੀਂ ਦਿਖਾਉਂਦਾ ਯਾਰ, ਜਿੰਨੀ ਤੂੰ ਸਾਡੇ ਪੰਜਾਬ ਦੀ ਨੌਜਵਾਨੀ ਨਾਲ ਕਰ ਰਿਹਾ। ਹੁਣ ਮੈਂ ਗੱਲ ਕਰਨੀ ਚਾਹੁੰਦਾ ਵੀ ਕੀ ਇਸ ਦੇਸ਼ ਦੀਆਂ ਜਿਹੜੀਆਂ ਕੋਰਟਾਂ ਨੇ, ਅਦਾਲਤਾਂ ਨੇ, ਕੀ ਉਹ ਸੋ ਮੋਟੋ ਨੋਟਿਸ ਲੈਣਗੀਆਂ? ਕੀ ਜਿਹੜੇ ਕੋਈ ਮਨੁੱਖੀ ਅਧਿਕਾਰ ਕਮਿਸ਼ਨ ਬਣੇ ਨੇ, ਕੋਈ ਮਨੁੱਖੀ ਅਧਿਕਾਰਾਂ ਦਾ ਰੌਲਾ ਪਾਉਣ ਵਾਲੇ ਬੰਦੇ ਨੇ, ਐਡੀ ਦਰਿੰਦਗੀ ਹੋਈ ਆ ਉਸ ਨੌਜਵਾਨ ਦੇ ਨਾਲ ਸੀਏ ਸਟਾਫ ਲੁਧਿਆਣੇ ਦੇ ਵਿੱਚ, ਉਹ ਕੀ ਆਵਾਜ਼ ਬੁਲੰਦ ਕਰਨਗੇ? ਉਹ ਖੜਨਗੇ? ਸੋ ਦੇਖਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਕੌਣ ਖੜਦਾ ਬਾਈ। ਪਰ ਪੰਜਾਬ ਦੇ ਲੋਕੋ, ਤੁਹਾਨੂੰ ਅਪੀਲ ਹੈ ਕਿ ਆਹ ਬੰਦਾ, ਅਸੀਂ ਪਹਿਲੇ ਦਿਨ ਤੋਂ ਹੀ ਕਹਿੰਦਾ ਸੀ ਕਿ ਸਾਰਿਆਂ ਬੰਦਿਆਂ ਨੂੰ ਇਹ ਮਾਤ ਪਾਊਗਾ ਬੰਦਾ, ਇਸ ਕੰਮ ਦੇ ਵਿੱਚ ਉਹ ਪਾ ਰਿਹਾ। ਜਿਹੜੇ ਕੰਮ ਤੇ ਉਹ ਤੁਰਿਆ ਹੋਇਆ, ਕੋਈ ਪਰਵਾਹ ਨਹੀਂ ਵੀ ਕੀ ਹੋਈ ਜਾਂਦਾ। ਐਡਾ ਵੱਡਾ ਘਾਣ ਮਨੁੱਖਤਾ ਦਾ ਯਾਰ। ਕਿੱਥੇ ਗਏ ਉਹ ਜਿਹੜੇ
ਜਿਹਨੇ ਭਾਨੇ ਦੇ ਜਿੰਨਾ ਬੰਦਿਆਂ ਦੇ ਕਿਸੇ ਦਾ 10 ਲੱਖ, ਕਿਸੇ ਦਾ 20 ਲੱਖ, ਕਿਸੇ ਦਾ 30 ਲੱਖ ਮੜਵਾਇਆ ਬਾਈ, ਅੱਜ ਉਹ ਵੀ ਚੁੱਪ ਨੇ। ਉਦੋਂ ਬਿਲਕਦੇ ਹੁੰਦੇ ਆ ਕੇ ਭਾਨਾ ਸਾਡੀ ਕੁੜੀ ਬਾਹਰ ਭੇਜਣੀ ਸੀ, ਉਹ ਇੱਥੇ ਰਹਿ ਗਈ, ਸਾਡਾ ਮੁੰਡਾ ਭੇਜਣਾ ਸੀ, ਸਾਡੀ ਜ਼ਮੀਨ ਵੀ ਵਿਕ ਗਈ। ਆਉਣ ਵਾਲੇ ਦਿਨਾਂ ਦੇ ਤੁਹਾਨੂੰ ਸੱਦਾ ਦੇਵਾਂਗੇ ਬਾਈ, ਹੁੱਕਾ ਮਾਰਾਂਗੇ, ਸੁਨੇਹੇ ਲਾਵਾਂਗੇ ਵੀ ਭਾਈ ਆ ਜਿਓ। ਇਹ ਹੁਣ ਲੜਨਾ ਪੈਣਾ ਬਾਈ, ਨਹੀਂ ਯਾਦ ਰੱਖਿਓ ਤੇ ਕੋਈ ਬੰਦਾ ਤੁਹਾਡੀ ਗੱਲ ਕਰਨ ਵਾਲਾ ਨਹੀਂ ਛੱਡਣਾ ਇਹਨਾਂ ਨੇ, ਇੱਕ ਬੰਦਾ ਨਹੀਂ ਬਖਸ਼ਣਾ ਇੱਥੇ ਇਹਨਾਂ ਨੇ। ਇਹ ਕਹਿੰਦੇ ਮੋਦੀ ਐ ਕਰਦਾ, ਧੱਕੇ ਕਰਦਾ, ਸਾਡੇ ਬੰਦੇ ਅੰਦਰ ਛੱਡਤੇ। ਮੈਂ ਕਹਿੰਦਾ ਮੋਦੀ ਨੂੰ ਤਾਂ ਕਈ ਗੁਣਾ ਟੱਪ ਗਏ ਯਾਰ ਇੱਥੇ, ਇਸ ਤਰੀਕੇ ਨਾਲ ਭਵੰਤ ਲੱਗਿਆ ਹੋਇਆ ਅੱਜ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪੰਜਾਬੀਓ, ਆਪਾਂ ਅੱਜ ਗੱਲ ਕਰਨੀ ਹੈ ਭਾਨਾ ਸਿੰਘ ਸਿੱਧੂ ਬਾਰੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਭਾਨਾ ਸਿੰਘ ਨੂੰ ਅੱਜ ਚੌਥਾ ਦਿਨ ਹੈ ਜਦੋਂ ਉਹਨੂੰ ਫੜ ਕੇ ਗ੍ਰਿਫਤਾਰ ਕਰਕੇ ਧਨੌਲੇ ਥਾਣੇ ਤੋਂ ਬਾਅਦ ਲੁਧਿਆਣੇ ਪੁਲਿਸ ਨੂੰ ਦੇ ਦਿੱਤਾ ਗਿਆ ਸੀ, ਤੇ ਉਹ ਤੇ ਮੁਕੱਦਮਾ ਦਰਜ ਕੀਤਾ ਗਿਆ ਸੀ ਕਿ ਇੱਕ ਕਿਸੇ ਕੋਈ ਬੀਬੀ ਹੈ ਜਿਹੜੀ ਏਜੰਟ ਹੈ, ਕਿ ਉਹ ਤੋਂ ਭਾਨੇ ਨੇ 10,000 ਰੁਪਇਆ ਪੈਸੇ ਦੀ ਮੰਗ ਕੀਤੀ ਹੈ। 384 ਦਾ ਮੁਕੱਦਮਾ। ਉਹ ਭਾਨਾ ਸਿੱਧੂ ਜਿਹੜਾ ਲੋਕਾਂ ਦੇ ਲੱਖਾਂ ਨਹੀਂ ਕਰੋੜਾਂ ਰੁਪਇਆ ਪੰਜਾਬ ਦੇ ਲੋਕਾਂ ਦੇ ਠੱਗੇ ਹੋਏ ਪੈਸੇ ਏਜੰਟਾਂ ਦੁਆਰਾ ਉਸ ਇਨਸਾਨ ਨੇ, ਉਸ ਨੌਜਵਾਨ ਨੇ ਉਹਨਾਂ ਲੋਕਾਂ ਨੂੰ ਵਾਪਸ ਦਿਵਾਏ ਆ। ਜਿਹੜਾ ਕੰਮ ਸਰਕਾਰਾਂ ਦਾ ਹੈ, ਜਿਹੜਾ ਕੰਮ ਪ੍ਰਸ਼ਾਸਨ ਦਾ ਹੈ, ਉਹ ਕੰਮ ਇੱਕ ਉਹ ਨੌਜਵਾਨ ਕਰ ਰਿਹਾ ਸੀ। ਪਰ ਕਿਉਂਕਿ ਉਹ ਲਗਾਤਾਰ ਜੋ ਇਹ ਸਰਕਾਰ ਹੈ, ਜੋ ਇਹਦੀਆਂ ਗਲਤ ਨੀਤੀਆਂ ਨੇ, ਜੋ ਮਾਰੂ ਨੀਤੀਆਂ ਨੇ ਪੰਜਾਬ ਲਈ, ਲੋਕਾਂ ਲਈ, ਧਰਤੀ ਲਈ, ਉਹਦੇ ਲਗਾਤਾਰ ਉਹ ਬੋਲਦਾ ਰਹਿੰਦਾ ਸੀ। ਸੋ ਇਹ ਤਾਂ ਤੋਂ ਬਰਦਾਸ਼ਤ ਨਹੀਂ ਹੋਇਆ। ਸੋ ਹੱਦ, ਜ਼ੁਲਮ ਦੀ ਜਿਹੜੀ ਹੱਦ ਹੈ, ਬੁੱਚੜਪਣੇ ਦੀ ਜਿਹੜੀ ਹੱਦ ਹੈ, ਆਪਾਂ ਸੁਣਦੇ ਆਏ ਹਾਂ ਹੁਣ ਤੱਕ। ਆਪਾਂ ਸਾਰੇ ਬਿਆਨਤੇ ਨੂੰ ਬੁੱਚੜ ਕਹਿੰਦੇ ਆ ਕਿ ਕਿਵੇਂ ਸਾਡੀਆਂ ਧੀਆਂ ਭੈਣਾਂ ਦੀਆਂ ਬੇਪੱਤੀਆਂ ਹੁੰਦੀਆਂ ਰਹੀਆਂ, ਕਿਵੇਂ ਸਾਡੀਆਂ ਨੌਜਵਾਨ ਕੁੜੀਆਂ ਥਾਣਿਆਂ 'ਚ ਨੰਗੀਆਂ ਕਰਕੇ ਉੱਤੇ ਭਰਾਵਾਂ ਨੂੰ, ਪਿਓ ਨੂੰ ਪਾਇਆ ਜਾਂਦਾ ਰਿਹਾ, ਕਿਵੇਂ ਸਾਡੇ ਨੌਜਵਾਨ ਨੰਗੇ ਕਰਕੇ ਤਸੀਹੇ ਦੇ ਕੇ, ਚੱਡੇ ਪਾੜ ਕੇ ਅੱਖਾਂ ਕੱਢ ਦਿੱਤੀਆਂ ਜਾਂਦੀਆਂ ਰਹੀਆਂ, ਤੇ ਕਿਵੇਂ ਉਦੋਂ ਬਾਅਦ ਉਹਨਾਂ ਦੀਆਂ ਲਾਸ਼ਾਂ ਨੂੰ ਦਰਿਆਵਾਂ ਜਾਂ ਨਹਿਰਾਂ 'ਚ ਰੁੜ ਦਿੱਤਾ ਜਾਂਦਾ ਰਿਹਾ। ਇਹ ਆਪਾਂ ਸਾਰੀ ਦਾਸਤਾਨ ਹੁਣ ਤੱਕ ਸੁਣਦੇ ਆਏ ਆ, ਤੇ ਹੁਣ ਆਪਣੇ ਸਾਹਮਣੇ ਖੁਲਾਸੇ ਵੀ ਹੋ ਰਹੇ ਆ ਭਾਈ ਜਥੇਦਾਰ ਗੁਰਦੇਵ ਸਿੰਘ ਕੌਂਕੇ ਵਰਗਿਆਂ ਦੇ, ਜੋ ਹੋਰ ਜਿਹੜੀਆਂ ਕਹਾਣੀਆਂ, ਘਟਨਾਵਾਂ ਹੋਈਆਂ ਨੇ ਵੱਖ-ਵੱਖ ਸਮੇਂ ਤੇ ਸਾਡੇ ਸਾਹਮਣੇ ਆ ਰਹੀਆਂ ਨੇ। ਇਹ ਉਹੀ ਦੌਰ ਜਿਹੜਾ 80 ਤੋਂ ਲੈ ਕੇ 95 ਤੱਕ ਸਾਡੀ ਜਵਾਨੀ ਦਾ ਜੋ ਘਾਣ ਹੋਇਆ, ਜੋ ਤਸ਼ੱਦਦ ਹੋਇਆ, ਉਹੀ ਦੌਰ ਦੁਬਾਰਾ ਸ਼ੁਰੂ ਹੋ ਗਿਆ। ਬੜੇ ਚਾਵਾਂ ਨਾਲ ਮੁੱਖ ਮੰਤਰੀ ਚੁਣਿਆ ਪੰਜਾਬ ਦੇ ਲੋਕਾਂ ਨੇ। ਭਗਵੰਤ ਸਿੰਘ ਰੱਬ ਦਾ ਖੌਫ ਖਾ, ਖੌਫ ਰੱਬ ਦਾ। ਇਹ ਸਦੀਵ ਹੀ ਨਹੀਂ ਹੁੰਦੀਆਂ ਪਾਵਰਾਂ, ਤਾਕਤਾਂ, ਕੁਰਸੀਆਂ, ਸਦਾ ਨਹੀਂ ਰਹਿੰਦੀਆਂ ਇਹ। ਪਰ ਜੋ ਤੂੰ ਕੀਤਾ, ਪਰਚਾ ਝੂਠਾ ਕਰਾ ਕੇ ਅੰਦਰ ਸਟਾਤਾ ਨੂੰ, ਉਦੋਂ ਬਾਅਦ ਜੋ ਉਹਦੇ ਨਾਲ ਸੀਏ ਸਟਾਫ ਦੇ ਵਿੱਚ ਤੂੰ ਕਰਾਇਆ, ਮੈਂ ਕਹਿੰਦਾ ਰੌਂਗਟੇ ਖੜੇ ਕਰ ਦੇਣ ਵਾਲੀ ਗੱਲ ਹੈ ਯਾਰ। ਜੇ ਹਲੇ ਵੀ ਨਾ ਪੰਜਾਬੀਆਂ ਦਾ ਅੰਦਰ ਰੋਹ ਤੇ ਗੁੱਸਾ ਪੈਦਾ ਹੁੰਦਾ, ਹਲੇ ਵੀ ਨਹੀਂ ਅਸੀਂ ਉੱਠ ਕੇ ਬਾਹਰ ਆਉਂਦੇ, ਤਾਂ ਸਮਝ ਲਓ ਅਸੀਂ ਮਰ ਚੁੱਕੇ ਹਾਂ, ਜ਼ਮੀਰਾਂ ਸਾਡੀਆਂ ਮਰ ਚੁੱਕੀਆਂ ਬਈ। ਭਾਨੇ ਸਿੱਧੂ ਨੂੰ ਰਾਤ ਨੂੰ ਨੰਗਾ ਕਰਕੇ, ਆ ਇੰਨੀ ਠੰਡ ਹੈ, ਕਿੰਨਾ ਤੁਸੀਂ ਦੇਖ ਲਓ ਵੀ ਕਿੰਨੇ ਕਿੱਥੇ ਫਿਰਦਾ ਤਾਪਮਾਨ, ਬੰਦੇ ਨੇ ਕਿੰਨੇ ਲੀੜੇ ਪਾਏ ਹੁੰਦੇ, ਰਾਤ ਨੂੰ ਬੰਦਾ ਰਜਾਈ 'ਚ ਪਿਆ ਵੀ ਠਰਦਾ। ਉਹਨੂੰ ਅਲਫ ਨੰਗਾ ਕਰਕੇ ਸੀਏ ਸਟਾਫ ਲੁਧਿਆਣਾ ਦੇ ਵਿੱਚ ਬਾਹਰ ਨੰਗਾ ਰੱਖਿਆ ਗਿਆ, ਉਹਦੇ ਉੱਤੇ ਠੰਡਾ ਬਰਫ ਵਾਲਾ ਪਾਣੀ ਪਾਇਆ ਗਿਆ। ਉਹਨੂੰ ਇੰਨਾ ਬੁਖਾਰ ਹੋਇਆ, ਉਹਦੇ ਬੁਖਾਰ ਹੋਣ ਦੇ ਬਾਵਜੂਦ ਵੀ ਉਹਦੇ ਉੱਤੇ
ठंडा पानी पा के ਉਹਦੀ ਕੁੱਟਮਾਰ ਕੀਤੀ ਗਈ क्योंकि पंजाब ਦੇ ਮੁੱਖ ਮੰਤਰੀ ਜਿਨ੍ਹਾਂ ਦੇ ਦਿਮਾਗ ਨੂੰ ਨਸ਼ਾ ਚੜ ਚੁੱਕਿਆ ਤਾਕਤ ਦਾ ਕੁਰਸੀ ਦਾ ਪਾਵਰ ਦਾ ਉਹ ਚਾਹੁੰਦਾ ਸੀ ਕਿ ਵੀਡੀਓ ਕਾਲ ਕਰਕੇ ਕਹਿੰਦਾ ਸੀ ਪੁਲਿਸ ਨੂੰ ਕਿ ਮੈਨੂੰ ਭਾਨਾ ਦਿਖਾਓ ਤੁਸੀਂ ਇਹਦੇ ਨਾਲ ਕੀ ਕਰ ਰਹੇ ਆ ਹੱਦ ਹੋ ਗਈ ਯਾਰ ਐਡਾ ਕਿਹੜਾ ਜ਼ੁਲਮ ਕੀਤਾ ਭਾਨੇ ਨੇ ਐਡੀ ਕਿਹੜੀ ਨਿੱਜੀ ਦੁਸ਼ਮਣੀ ਆ ਭਾਂਸਿਆਂ ਤੇਰੀ ਭਾਨੇ ਦੇ ਨਾਲ ਤੂੰ ਇੱਕ ਪੁਲਿਸ ਮੁਲਾਜ਼ਮ ਨੂੰ ਕਹਿ ਰਿਹਾ ਉੱਥੇ ਕਿ ਭਾਈ ਇਹਦੀ ਵੀਡੀਓ ਕਾਲ ਤੇ ਮੈਨੂੰ ਦਿਖਾ ਭਾਨਾ ਨੰਗਾ ਕੀਤਾ ਕਿ ਨਹੀਂ ਕੀਤਾ ਭਾਨਾ ਕੁੱਟ ਰਹੇ ਹੋ ਕਿ ਨਹੀਂ ਕੁੱਟ ਰਹੇ ਹੋ ਧੱਕੇ ਨਾਲ ਭਾਨੇ ਦੇ ਕੁੱਟ ਕੇ ਭਾਨੇ ਨੂੰ ਧੱਕੇ ਨਾਲ ਕਹਿ ਰਹੇ ਸੀਗੇ ਕਿ ਦੁਬਾਰਾ ਮੁੱਖ ਮੰਤਰੀ ਦੇ ਖਿਲਾਫ ਬੋਲੇਗਾ ਕਿਸੇ ਯਾਤਰਾ ਦੇ ਲੱਖੇ ਨਾਲ ਜਾਏਗਾ ਕੋਈ ਮੁੜ ਕੇ ਗੱਲ ਕਰੇਗਾ ਇਹ ਧੱਕੇ ਦੇ ਨਾਲ ਇਹ 2 ਰਾਤਾਂ ਦੇ ਵਿੱਚ ਸੀਏ ਸਟਾਫ ਦੇ ਵਿੱਚ ਜੋ ਭਾਨੇ ਨਾਲ ਹੋਇਆ ਤੁਹਾਨੂੰ ਉਹ ਦੱਸ ਰਿਹਾ ਅੱਜ ਹੀ ਮੇਰੇ ਸਾਥੀ ਭਾਨੇ ਨੂੰ ਮਿਲ ਕੇ ਆਇਆ ਜੇਲ੍ਹ ਭੇਜਿਆ ਉਹਨਾਂ ਨੇ ਸਾਰੀ ਗੱਲ ਭਾਨੇ ਨੇ ਆਪਣੇ ਸਾਥੀਆਂ ਨੂੰ ਮੇਰੇ ਨਾਲ ਦੇ ਨੂੰ ਦੱਸੀ ਹੈ ਕਹਿੰਦਾ ਬਾਈ ਜੋ 2 ਰਾਤਾਂ 'ਚ ਮੇਰੇ ਨਾਲ ਹੋਇਆ ਵੀ ਕਿਸ ਤਰੀਕੇ ਨਾਲ ਮੈਨੂੰ ਰਾਤ ਨੂੰ ਬਾਹਰ ਠੰਡ 'ਚ ਰੱਖ ਕੇ ਬੰਨ ਕੇ ਵਿਹੜੇ ਸੀਏ ਸਟਾਫ ਦੇ ਉੱਤੇ ਠੰਡਾ ਪਾਣੀ ਪਾਉਂਦੇ ਰਹੇ ਬਰਫ ਵਾਲਾ ਤੇ ਨੰਗਾ ਕਰਕੇ ਮੇਰੀ ਵੀਡੀਓ ਬਣਾ ਕੇ ਮੁੱਖ ਮੰਤਰੀ ਸਾਹਿਬ ਕਹਿ ਰਹੇ ਸੀਗੇ ਕਿ ਇਹਦੀ ਵੀਡੀਓ ਬਣਾ ਕੇ ਨੰਗਾ ਕਰਕੇ ਇਹਦੀ ਕੁੱਟਦੇ ਦੀ ਇਹਦੇ ਪਾਣੀ ਪਾਉਂਦੇ ਦੀ ਮੈਨੂੰ ਭੇਜੋ ਇਹ ਹੋਇਆ ਭਾਨੇ ਨਾਲ ਇਹ ਦਰਿੰਦਗੀ ਦੀ ਹੱਦ ਹੈ ਐਵੇਂ ਦਾ ਕੋਈ ਜਿਹੜਾ ਬੰਦਾ ਕਹਿੰਦੇ ਆ ਕਿ ਯਾਰ ਜਿਹੜਾ ਬੰਦਾ ਕੋਈ ਬਹੁਤ ਜ਼ਿਆਦਾ ਜ਼ਾਲਮ ਕਰੂਰ ਬੰਦਾ ਹੁੰਦਾ ਕੋਈ ਉਹ ਵੀ ਨਹੀਂ ਐ ਕਰਦਾ ਯਾਰ ਇਹ ਅੱਜ ਉਹਨਾਂ ਜ਼ਕਰੀਆ ਖਾਨ ਵਰਗਿਆਂ ਨੂੰ ਮਾਤ ਪਾ ਰਿਹਾ ਜੋ ਹਾਲਾਤ ਅੱਜ ਭਾਨੇ ਨਾਲ ਹੋਏ ਆ ਮੈਂ ਕਹਿੰਦਾ ਬੰਦੇ ਦੀ ਰੂਹ ਕੰਬ ਜਾਂਦੀ ਆ ਜਿਹੜੇ ਗੱਲ ਸੁਣ ਕੇ ਵੀ ਇੰਨਾ ਧੱਕਾ ਯਾਰ ਇੰਨਾ ਜ਼ੁਲਮ ਐਡਾ ਕਿਹੜਾ ਭਾਨਾ ਚਿੱਟਾ ਵੇਚਦਾ ਸੀ ਭਾਨਾ ਕੋਈ ਗੈਂਗਸਟਰ ਸੀ ਭਾਨਾ ਕੋਈ ਅੱਤਵਾਦੀ ਸੀ ਸਿਰਫ ਭਾਨਾ ਭਗਵੰਤ ਨੂੰ ਸਵਾਲ ਪੁੱਛਦਾ ਸੀ ਜੋ ਭਗਵੰਤ ਨੇ ਹੁਣ ਤੱਕ ਲੋਕਾਂ ਨਾਲ ਵਾਅਦੇ ਕੀਤੇ ਤੇ ਖੜਾ ਨਹੀਂ ਉਤਰਿਆ ਭਾਨਾ ਉਹਦੇ ਉੱਤੇ ਕਟਾਸ ਕਰਦਾ ਸੀ ਇਹ ਬਰਦਾਸ਼ਤ ਨਹੀਂ ਹੋਇਆ ਭਾਨਾ ਇਹਨਾਂ ਤੋਂ ਪਰ ਸਾਡੇ ਲੋਕ ਹਾਲੇ ਵੀ ਚੁੱਪ ਬੈਠੇ ਐ ਉਹ ਬਾਰੀ ਸਾਹਿਬ ਦੀ ਆਉਣੀ ਆ ਯਾਦ ਰੱਖਿਓ ਇਹ ਸਾਡੇ ਨੌਜਵਾਨ ਮੁੰਡਿਆਂ ਨੂੰ ਖੁੱਲੀ ਛੁੱਟੀ ਦਿੱਤੀ ਹੋਈ ਆ ਭਗਵੰਤ ਸਿੰਘ ਨੇ ਕਿ ਜਿੰਨੇ ਮਰਜ਼ੀ ਕੋਈ ਗੱਲ ਇਨਕਾਊਂਟਰ ਕਰ ਦਿਓ ਹੋ ਵੀ ਰਹੇ ਆ ਪੰਜਾਬ 'ਚ ਸਾਡੇ ਨੌਜਵਾਨਾਂ ਨੂੰ ਨੰਗੇ ਕਰਕੇ ਤਾਂ ਇਹ ਕਰਨ ਲੱਗ ਗਿਆ ਕਾਰਵਾਈਆਂ ਥਾਣਿਆਂ 'ਚ ਤੁਹਾਡੀਆਂ ਧੀਆਂ ਭੈਣਾਂ ਨੂੰ ਵੀ ਇਹੀ ਖੁਸ਼ਹਾਲ ਕਰਨਗੇ ਯਾਦ ਰੱਖਿਓ ਮੇਰੀ ਗੱਲ ਇਹ ਸਾਰਿਆਂ ਨੂੰ ਪਿੱਛੇ ਛੱਡੂਗਾ ਇਸ ਕੰਮ ਦੇ ਵਿੱਚ ਅੱਜ ਮੇਰਾ ਇੰਨਾ ਮਨ ਖਰਾਬ ਹੋਇਆ ਗੱਲ ਸੁਣ ਕੇ ਯਾਰ ਸਵੇਰ ਦਾ ਵੀ ਯਾਰ ਜਮਾ ਹੀ ਯਾਰ ਹੱਦ ਕਰਤੀ ਤੁਸੀਂ ਅੰਦਰੋਂ ਬੰਦੇ ਨੂੰ ਬੁਖਾਰ ਵੀ ਨਹੀਂ ਦੇਖ ਰਹੇ ਉਹਦਾ ਵੀ ਤਾਪ ਚੜਿਆ ਹੋਇਆ ਬੰਦੇ ਨੂੰ ਨੰਗਾ ਕਰਕੇ ਉੱਤੇ ਠੰਡਾ ਪਾਣੀ ਪਾ ਰਹੇ ਹੋ ਫਿਰ ਵੀਡੀਓ ਕਾਲ ਤੇ ਮੁੱਖ ਮੰਤਰੀ ਨੂੰ ਦਿਖਾ ਰਹੇ ਆ ਵੀ ਆਹ ਦੇਖੋ ਜੀ ਭਾਨੇ ਦਾ ਕੀ ਹਾਲ ਕਰਿਆ ਤੇ ਫਿਰ ਕਹਿ ਰਿਹਾ ਕਿ ਦੁਬਾਰਾ ਇਹ ਬੋਲੂਗਾ ਨਹੀਂ ਇਹ ਆਵਾਜ਼ ਨਹੀਂ ਕੱਢੂਗਾ ਦੁਬਾਰੇ ਭਾਂਸਿਆਂ ਯਾਦ ਰੱਖੀ ਇੱਕ ਗੱਲ ਮੈਂ ਫੇਰ ਕਹਿਣਾ ਉਹ ਡਰ ਰੱਬ ਤੋਂ ਸਦਾ ਨਹੀਂ ਇੱਥੇ ਕੋਈ ਰਿਹਾ ਤੈਨੂੰ ਗੱਲ ਸੁਣਾਉਣਾ ਪਤਾ ਤੈਨੂੰ ਵੀ ਹੋਣਾ ਧਿਆਨ 'ਚ ਰੱਖੀ ਗੱਲ ਇੱਥੇ ਇੱਕ ਸਮਾਂ ਸੀ ਭਰਤਿੰਦਰ ਚਹਿਲ ਬਾਰੇ ਸਭ ਨੇ ਸੁਣਿਆ ਭਰਤਿੰਦਰ ਚਹਿਲ ਨੂੰ ਬਾਦਲ ਸਰਕਾਰ ਵੇਲੇ ਜਦੋਂ ਬਾਦਲਾਂ ਦੀ ਸਰਕਾਰ ਬਣੀ ਭਰਤਿੰਦਰ ਚਹਿਲ ਨੂੰ ਚੱਕ ਲਿਆ ਗਿਆ ਇੱਕ ਗਰੇਵਾਲ ਐਸਐਸਪੀ ਲੱਗਿਆ ਹੁੰਦਾ ਸੀ ਭਰਤਿੰਦਰ ਚਹਿਲ ਨੂੰ ਫੜ ਲਿਆ ਗਿਆ ਗਰੇਵਾਲ ਵਰਗਿਆਂ ਨੇ ਗਰੇਵਾਲ ਤਾਂ ਕੌਣ ਹੁੰਦਾ ਪਿੱਛੇ ਸਰਕਾਰ ਖੜੀ ਸੀ ਉਸ ਸਮੇਂ ਦੀ ਗਰੇਵਾਲ ਵਰਗਿਆਂ ਨੇ ਭਰਤਿੰਦਰ ਚਹਿਲ ਨੂੰ ਨੰਗਾ ਕਰਕੇ ਉਹਦੇ ਜਮਾਈ ਨੂੰ ਉੱਥੇ ਲਿਆਂਦਾ ਗਿਆ ਭਰਤਿੰਦਰ ਚਹਿਲ ਦੇ ਮੂੰਹ ਦੇ ਵਿੱਚ ਉਹਦੇ ਜਮਾਈ ਦਾ ਗੁਪਤ ਅੰਗ ਤੇ ਉਹਦੇ ਜਮਾਈ ਦੇ ਮੂੰਹ 'ਚ ਭਰਤਿੰਦਰ ਚਹਿਲ ਦਾ ਗੁਪਤ ਅੰਗ ਪਾਇਆ ਗਿਆ ਸੀ ਇਹ ਅਫਸਰਾਂ ਨੂੰ ਵੀ ਪਤਾ ਪੁਲਿਸ ਨੂੰ ਵੀ ਪਤਾ ਪ੍ਰਸ਼ਾਸਨ ਨੂੰ ਤੇ ਇਹ ਲੀਡਰਾਂ ਨੂੰ ਵੀ ਪਤਾ ਕਿ ਉਦੋਂ ਭਰਤਿੰਦਰ ਚਹਿਲ ਨਾਲ ਕੀ ਹੋਇਆ ਸੀ ਸਮਾਂ ਪਲਟਿਆ ਸੱਤਾ ਪਲਟੀ ਉਹੀ ਥਾਣੇ ਉਹੀ ਬੰਦੇ ਉਹੀ ਪ੍ਰਸ਼ਾਸਨ ਤੇ ਉਸੇ ਗਰੇਵਾਲ ਐਸਐਸਪੀ ਨੂੰ ਇੱਕ 20 ਰੁਪਈਆਂ ਦੀ ਪਰਚੀ ਪਿੱਛੇ
ਜਿਹੜੇ ਪਟਵਾਰੀ ਨੇ 20 ਰੁਪਈਆਂ ਦੀ ਇੱਕ ਫੀਸ ਲਈ ਸੀ ਕਿਸੇ ਬੰਦੇ ਤੋਂ ਤੇ ਉਹਨੂੰ ਫਸਾ ਦਿੱਤਾ ਗਿਆ ਸੀ। ਉਸੇ ਪਟਵਾਰੀ ਤੋਂ ਦਰਖਾਸਤ ਦਵਾ ਕੇ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਵਾਲੇ ਚੱਕਰ ਦੇ ਵਿੱਚ ਉਸੇ ਗਰੇਵਾਲ ਨੂੰ ਚੱਕ ਕੇ ਉਸੇ ਥਾਣੇ 'ਚ ਲਿਆਂਦਾ ਗਿਆ ਸੀ। ਤੇ ਫਿਰ ਉਹੀ ਗੁਪਤੰਗ, ਉਹੀ ਉਹਦਾ ਜਵਾਈ ਉੱਥੇ ਬੁਲਾ ਕੇ ਉਹੀ ਉਹਦਾ ਗੁਪਤੰਗ ਉਹਦੇ ਜਵਾਈ ਦੇ ਮੂੰਹ 'ਚ ਉਹਦੇ ਜਵਾਈ ਦਾ ਗੁਪਤੰਗ ਉਹਦੇ ਮੂੰਹ 'ਚ ਪਵਾਇਆ ਗਿਆ ਸੀ। ਸਮਾਂ ਬਦਲਦਾ ਹੈ, ਬਦਲਦਾ ਸਮਾਂ। ਇਹ ਧੱਕੇ ਚੰਗੇ ਨਹੀਂ ਹੁੰਦੇ। ਇਹ ਜਿਹੜਾ ਤੂੰ ਕਰ ਰਿਹਾ, ਸਾਡੇ ਇੱਕ ਨੌਜਵਾਨ ਭਰਾ ਨੂੰ, ਸਾਥੀ ਨੂੰ, ਸਾਡੇ ਨੂੰ ਨੰਗਾ ਕਰਕੇ ਉਹਦੀਆਂ ਵੀਡੀਓ ਕਾਲ ਦੇ ਉੱਤੇ ਦੇਖਦਾ, ਪੁਲਿਸ ਪ੍ਰਸ਼ਾਸਨ ਨੂੰ ਕਹਿਣਾ ਕਿ ਇਹਦੀ ਵੀਡੀਓ ਬਣਾ ਕੇ ਭੇਜੋ, ਇਹਦੀ ਨੰਗੇ ਦੀ, ਇਹਦੀ ਕੁੱਟਮਾਰ ਕਰਦਿਆਂ ਦੀ, ਇਹਨੂੰ ਜਲੀਲ ਕਰਦਿਆਂ ਦੀ। ਇਹ ਸਮਾਂ ਸੀ ਕੋਈ ਕਿ ਕਦੇ ਇੱਥੇ ਦੂਜੀਆਂ ਸਰਕਾਰਾਂ ਵੀ ਦੂਜੇ ਬੰਦਿਆਂ ਨੂੰ ਅੰਦਰ ਕਰਕੇ ਉੱਤੇ ਕੈਮਰੇ ਫਿੱਟ ਕਰਦੀਆਂ ਹੁੰਦੀਆਂ ਸੀ। ਅੱਜ ਤੂੰ ਵੀ ਕੀਤਾ। ਸੁਖਪਾਲ ਸਿੰਘ ਖਹਿਰੇ ਦੀ ਬੈਰਕ ਦੇ ਵਿੱਚ ਕੈਮਰਾ ਲਵਾਇਆ ਕਿ ਟੇਢਾ ਪੈਂਦਾ, ਸਿੱਧਾ ਪੈਂਦਾ, ਰੋਟੀ ਕਿਵੇਂ ਖਾਂਦਾ, ਕਿੰਨੀਆਂ ਰੋਟੀਆਂ ਖਾਂਦਾ। ਇਹ ਕੱਲੀ ਤੂੰ ਉਹਦੀ ਹਰਕਤ ਦੇਖ ਰਿਹਾ ਸੀ ਉੱਥੇ ਬੈਠਾ ਸੀ ਹਾਊਸ। ਸਮੇਂ ਨੇ ਪਲਟਣਾ, ਯਾਦ ਰੱਖੀ। ਅੱਤ ਤੇ ਖੁਦਾ ਦਾ ਵੈਰ ਹੁੰਦਾ ਹੈ ਤਾਂ ਲੋਕ ਪਲਟਾ ਮਾਰਦੇ ਆ ਤੇ ਲੋਕਾਂ 'ਚ ਰੱਬ ਵਸਦਾ ਹੁੰਦਾ ਹੈ। ਰੱਬ ਹਮੇਸ਼ਾ ਅੱਤ ਦਾ ਅੰਤ ਕਰਦਾ ਆ। ਐਡਾ ਤੂੰ ਇੱਕ ਐਡਾ ਤੇਰਾ ਪੱਧਰ ਯਾਰ, ਇੱਕ ਸਟੇਟ ਦਾ ਮੁੱਖ ਮੰਤਰੀ ਹੋਵੇ ਤੇ ਇੱਕ ਆਮ ਨੌਜਵਾਨ ਮੁੰਡੇ ਨੂੰ ਜਿਹਦਾ ਕਸੂਰ ਹੀ ਕੋਈ ਨਹੀਂ ਕਹੇ ਕਿ ਇਹਦੀ ਨੰਗੇ ਦੀ ਵੀਡੀਓ ਭੇਜੋ। ਇਹਦੀ ਵੀਡੀਓ ਕਾਲ ਕਰਕੇ ਮੈਨੂੰ ਦਿਖਾਓ ਕੀ ਕਰ ਰਹੇ ਆ ਇਹਦੇ ਨਾਲ। ਸੋ ਪੰਜਾਬ ਦੇ ਲੋਕੋ, ਤੁਹਾਨੂੰ ਅਪੀਲ ਆ ਬਾਈ, ਬਾਰ-ਬਾਰ ਮੈਂ ਬੇਨਤੀਆਂ ਅਪੀਲਾਂ ਕਰਦਾ। ਇਹਦੇ ਬਹੁਤ ਬੰਦੇ ਖਪਾਤੇ ਇਹਨਾਂ ਨੇ, ਜੇਲ੍ਹਾਂ 'ਚ ਮਰਵਾ ਕੇ ਸਭ ਦੀ ਆਵਾਜ਼ ਬੰਦ ਕਰਨ ਤੇ ਲੱਗੇ ਹੋਏ ਆ। ਇਹਦੇ ਰਹਿ ਕਿੰਨੇ ਗਿਣਤੀ ਦੇ ਰਹਿ ਗਏ ਬਾਈ, ਯਾਦ ਰੱਖਿਓ। ਕੋਈ ਗੱਲ ਨਹੀਂ, ਅਸੀਂ ਤਾਂ ਲੱਗੇ ਹੋਏ ਆ, ਅਸੀਂ ਤਾਂ ਜਾਵਾਂਗੇ ਆਪਣੇ ਸਿਰਾਂ ਨਾਲ ਨਿਭਾ ਕੇ। ਅਸੀਂ ਤਾਂ ਪੰਜਾਬ ਦੀ ਗੱਲ ਕਰਨੀ ਹੈ, ਚਾਹੇ ਮਰਵਾ ਦੇਣ, ਚਾਹੇ ਜੇਲ੍ਹਾਂ 'ਚ ਬੰਦ ਕਰ ਦੇਣ, ਅਸੀਂ ਨਹੀਂ ਪਿੱਛੇ ਹਟਦੇ। ਪਰ ਫੈਸਲਾ ਤੁਹਾਡੇ ਹੱਥ ਹੈ ਕਿ ਆਪਾਂ ਘਰਾਂ 'ਚ ਬੈਠੇ ਰਹਿਣਾ, ਚੁੱਪ ਕਰੇ ਰਹਿਣਾ, ਕਿ ਮਗਰੋਂ ਭੋਗਾਂ ਤੇ ਬਰਸੀਆਂ ਤੇ ਇਕੱਠ ਕਰਨੇ ਆ, ਕਿ ਜਿਉਂਦੇ ਜੀ ਅਸੀਂ ਬੰਦੇ ਦੇ ਨਾਲ ਖੜਨਾ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਹੋਕਾ ਦੇਵਾਂਗੇ ਤੁਹਾਨੂੰ, ਆ ਜਿਓ। ਆ ਤੁਹਾਨੂੰ ਕਹਾਣੀ ਹਲੇ ਭਾਨਾ ਆਪ ਦੱਸ ਦੂ ਆ ਕੇ ਵੀ ਹੋਇਆ ਕੀ ਹੈ। ਇੱਕ ਨਹੀਂ ਕਈ ਪਰਚੇ ਹੋਰ ਤਿਆਰ ਕਰੀ ਬੈਠੇ ਉਹਦੇ ਤੇ ਵੀ ਨਿਕਲ ਨਹੀਂ ਦੇਣਾ। ਕੋਈ ਹੁਸ਼ਿਆਰਪੁਰ, ਕੋਈ ਜਲੰਧਰ, ਕੋਈ ਮੋਹਾਲੀ, ਹਲੇ ਹੋਰ ਵੀ ਤਿਆਰ ਕਰੀ ਬੈਠੇ ਹੈ। ਪਾਂਸਿਆਂ ਜ਼ੁਲਮ ਉਹਨਾਂ ਕਰ ਸਜਣਾ, ਉਹਨਾਂ ਕਰ ਜਿੰਨਾ ਚੱਲ ਲੈ, ਉਹਨਾਂ ਕਰ। ਇਹ ਚੰਗਾ ਨਹੀਂ ਹੁੰਦਾ। ਜਿਹੜਾ ਹੰਕਾਰ ਤੈਨੂੰ ਸਤਾ ਦਾ ਹੋ ਗਿਆ, ਇਹ ਚੰਗਾ ਨਹੀਂ। ਇਹ ਮਾੜੀਆਂ ਹੁੰਦੀਆਂ ਨੇ ਗੱਲਾਂ। ਤੂੰ ਤਾਂ ਯਾਰ ਐਂ ਕਿਹੜਾ ਕੱਢਣ ਲੱਗ ਗਿਆ। ਐਂ ਤਾਂ ਕਿਹੜ ਕੋਈ ਜਿਹਦੇ ਨਾਲ ਬਹੁਤ ਵੱਡੀ ਦੁਸ਼ਮਣੀ ਹੁੰਦੀ ਹੈ, ਜਿਹੜੀ ਕਿਸੇ ਬੰਦੇ ਨੇ ਕਿਸੇ ਦਾ ਕੋਈ ਬੰਦਾ ਮਾਰਿਆ ਹੁੰਦਾ ਹੈ, ਕਿਸੇ ਬੰਦੇ ਨੇ ਕੋਈ ਕਿਸੇ ਦੀ ਜ਼ਮੀਨ ਦੱਬੀ ਹੁੰਦੀ ਹੈ, ਕਿਸੇ ਬੰਦੇ ਨੇ ਕਿਸੇ ਦੇ ਕੋਈ ਧੀ ਭੈਣ ਨਾਲ ਗਲਤ ਹਰਕਤ ਕੀਤੀ ਹੁੰਦੀ ਹੈ। ਇੰਨੀ ਯਾਰ ਕਰੂਰਤਾ, ਇੰਨੀ ਦਰਿੰਦਗੀ ਤਾਂ ਉਹ ਬੰਦਾ ਨਹੀਂ ਦਿਖਾਉਂਦਾ ਯਾਰ, ਜਿੰਨੀ ਤੂੰ ਸਾਡੇ ਪੰਜਾਬ ਦੀ ਨੌਜਵਾਨੀ ਨਾਲ ਕਰ ਰਿਹਾ। ਹੁਣ ਮੈਂ ਗੱਲ ਕਰਨੀ ਚਾਹੁੰਦਾ ਵੀ ਕੀ ਇਸ ਦੇਸ਼ ਦੀਆਂ ਜਿਹੜੀਆਂ ਕੋਰਟਾਂ ਨੇ, ਅਦਾਲਤਾਂ ਨੇ, ਕੀ ਉਹ ਸੋ ਮੋਟੋ ਨੋਟਿਸ ਲੈਣਗੀਆਂ? ਕੀ ਜਿਹੜੇ ਕੋਈ ਮਨੁੱਖੀ ਅਧਿਕਾਰ ਕਮਿਸ਼ਨ ਬਣੇ ਨੇ, ਕੋਈ ਮਨੁੱਖੀ ਅਧਿਕਾਰਾਂ ਦਾ ਰੌਲਾ ਪਾਉਣ ਵਾਲੇ ਬੰਦੇ ਨੇ, ਐਡੀ ਦਰਿੰਦਗੀ ਹੋਈ ਆ ਉਸ ਨੌਜਵਾਨ ਦੇ ਨਾਲ ਸੀਏ ਸਟਾਫ ਲੁਧਿਆਣੇ ਦੇ ਵਿੱਚ, ਉਹ ਕੀ ਆਵਾਜ਼ ਬੁਲੰਦ ਕਰਨਗੇ? ਉਹ ਖੜਨਗੇ?
ਸੋ ਦੇਖਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਕੌਣ ਖੜਦਾ ਬਾਈ। ਪਰ ਪੰਜਾਬ ਦੇ ਲੋਕੋ ਤੁਹਾਨੂੰ ਅਪੀਲ ਹੈ ਕਿ ਆਹ ਬੰਦਾ ਅਸੀਂ ਪਹਿਲੇ ਦਿਨ ਤੋਂ ਹੀ ਕਹਿੰਦਾ ਸੀ ਕਿ ਸਾਰਿਆਂ ਬੰਦਿਆਂ ਨੂੰ ਇਹ ਮਾਤ ਪਾਊਗਾ ਬੰਦਾ, ਇਸ ਕੰਮ ਦੇ ਵਿੱਚ ਉਹ ਪਾ ਰਿਹਾ। ਜਿਹੜੇ ਕੰਮ ਤੇ ਉਹ ਤੁਰਿਆ ਹੋਇਆ ਕੋਈ ਪਰਵਾਹ ਨਹੀਂ ਵੀ ਕੀ ਹੋਈ ਜਾਂਦਾ। ਐਡਾ ਵੱਡਾ ਘਾਣ ਮਨੁੱਖਤਾ ਦਾ ਯਾਰ। ਕਿੱਥੇ ਗਏ ਉਹ ਜਿਹੜੇ ਜਿਹਨੇ ਭਾਨੇ ਦੇ ਜਿੰਨਾ ਬੰਦਿਆਂ ਦੇ ਕਿਸੇ ਦਾ 10 ਲੱਖ, ਕਿਸੇ ਦਾ 20 ਲੱਖ, ਕਿਸੇ ਦਾ 30 ਲੱਖ ਮੜਵਾਇਆ ਬਾਈ। ਅੱਜ ਉਹ ਵੀ ਚੁੱਪ ਨੇ। ਉਦੋਂ ਬਿਲਕਦੇ ਹੁੰਦੇ ਆ ਕੇ ਭਾਨਾ ਸਾਡੀ ਕੁੜੀ ਬਾਹਰ ਭੇਜਣੀ ਸੀ, ਉਹ ਇੱਥੇ ਰਹਿ ਗਈ, ਸਾਡਾ ਮੁੰਡਾ ਭੇਜਣਾ ਸੀ, ਸਾਡੀ ਜ਼ਮੀਨ ਵੀ ਵਿਕ ਗਈ। ਆਉਣ ਵਾਲੇ ਦਿਨਾਂ ਦੇ ਤੁਹਾਨੂੰ ਦਾ ਸੱਦਾ ਦੇਵਾਂਗੇ ਬਾਈ, ਹੁੱਕਾ ਮਾਰਾਂਗੇ, ਸੁਨੇਹੇ ਲਾਵਾਂਗੇ ਵੀ ਭਾਈ ਆ ਜਿਓ। ਇਹ ਹੁਣ ਲੜਨਾ ਪੈਣਾ ਬਾਈ। ਨਹੀਂ ਯਾਦ ਰੱਖਿਓ ਤੇ ਕੋਈ ਬੰਦਾ ਤੁਹਾਡੀ ਗੱਲ ਕਰਨ ਵਾਲਾ ਨਹੀਂ ਛੱਡਣਾ ਇਹਨਾਂ ਨੇ। ਇੱਕ ਬੰਦਾ ਨਹੀਂ ਬਖਸ਼ਣਾ ਇੱਥੇ ਇਹਨਾਂ ਨੇ। ਇਹ ਕਹਿੰਦੇ ਮੋਦੀ ਐ ਕਰਦਾ, ਧੱਕੇ ਕਰਦਾ, ਸਾਡੇ ਬੰਦੇ ਅੰਦਰ ਛੱਡਤੇ। ਮੈਂ ਕਹਿੰਦਾ ਮੋਦੀ ਨੂੰ ਤਾਂ ਕਈ ਗੁਣਾ ਟੱਪ ਗਏ ਯਾਰ। ਇੱਥੇ ਇਸ ਤਰੀਕੇ ਨਾਲ ਭਵੰਤ ਲੱਗਿਆ ਹੋਇਆ ਅੱਜ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪੰਜਾਬੀਓ, ਆਪਾਂ ਅੱਜ ਗੱਲ ਕਰਨੀ ਹੈ ਭਾਨਾ ਸਿੰਘ ਸਿੱਧੂ ਬਾਰੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਭਾਨਾ ਸਿੰਘ ਨੂੰ ਅੱਜ ਚੌਥਾ ਦਿਨ ਹੈ ਜਦੋਂ ਉਹਨੂੰ ਫੜ ਕੇ ਗ੍ਰਿਫਤਾਰ ਕਰਕੇ ਧਨੌਲੇ ਥਾਣੇ ਤੋਂ ਬਾਅਦ ਲੁਧਿਆਣੇ ਪੁਲਿਸ ਨੂੰ ਦੇ ਦਿੱਤਾ ਗਿਆ ਸੀ। ਤੇ ਉਹ ਤੇ ਮੁਕੱਦਮਾ ਦਰਜ ਕੀਤਾ ਗਿਆ ਸੀ ਕਿ ਇੱਕ ਕਿਸੇ ਕੋਈ ਬੀਬੀ ਹੈ ਜਿਹੜੀ ਏਜੰਟ ਹੈ ਕਿ ਉਹ ਤੋਂ ਭਾਨੇ ਨੇ 10,000 ਰੁਪਇਆ ਪੈਸੇ ਦੀ ਮੰਗ ਕੀਤੀ ਹੈ। 384 ਦਾ ਮੁਕੱਦਮਾ। ਉਹ ਭਾਨਾ ਸਿੱਧੂ ਜਿਹੜਾ ਲੋਕਾਂ ਦੇ ਲੱਖਾਂ ਨਹੀਂ ਕਰੋੜਾਂ ਰੁਪਇਆ ਪੰਜਾਬ ਦੇ ਲੋਕਾਂ ਦੇ ਠੱਗੇ ਹੋਏ ਪੈਸੇ ਏਜੰਟਾਂ ਦੁਆਰਾ ਉਸ ਇਨਸਾਨ ਨੇ, ਉਸ ਨੌਜਵਾਨ ਨੇ ਉਹਨਾਂ ਲੋਕਾਂ ਨੂੰ ਵਾਪਸ ਦਿਵਾਏ ਆ। ਜਿਹੜਾ ਕੰਮ ਸਰਕਾਰਾਂ ਦਾ ਹੈ, ਜਿਹੜਾ ਕੰਮ ਪ੍ਰਸ਼ਾਸਨ ਦਾ ਹੈ, ਉਹ ਕੰਮ ਇੱਕ ਉਹ ਨੌਜਵਾਨ ਕਰ ਰਿਹਾ ਸੀ। ਪਰ ਕਿਉਂਕਿ ਉਹ ਲਗਾਤਾਰ ਜੋ ਇਹ ਸਰਕਾਰ ਹੈ, ਜੋ ਇਹਦੀਆਂ ਗਲਤ ਨੀਤੀਆਂ ਨੇ, ਜੋ ਮਾਰੂ ਨੀਤੀਆਂ ਨੇ ਪੰਜਾਬ ਲਈ, ਲੋਕਾਂ ਲਈ, ਧਰਤੀ ਲਈ, ਉਹਦੇ ਲਗਾਤਾਰ ਉਹ ਬੋਲਦਾ ਰਹਿੰਦਾ ਸੀ। ਸੋ ਇਹ ਤਾਂ ਤੋਂ ਬਰਦਾਸ਼ਤ ਨਹੀਂ ਹੋਇਆ। ਸੋ ਹੱਦ, ਜ਼ੁਲਮ ਦੀ ਜਿਹੜੀ ਹੱਦ ਹੈ, ਬੁੱਚੜਪਣੇ ਦੀ ਜਿਹੜੀ ਹੱਦ ਹੈ, ਆਪਾਂ ਸੁਣਦੇ ਆਏ ਹਾਂ ਹੁਣ ਤੱਕ। ਆਪਾਂ ਸਾਰੇ ਬਿਆਨਤੇ ਨੂੰ ਬੁੱਚੜ ਕਹਿੰਦੇ ਆ ਕਿ ਕਿਵੇਂ ਸਾਡੀਆਂ ਧੀਆਂ ਭੈਣਾਂ ਦੀਆਂ ਬੇਪੱਤੀਆਂ ਹੁੰਦੀਆਂ ਰਹੀਆਂ, ਕਿਵੇਂ ਸਾਡੀਆਂ ਨੌਜਵਾਨ ਕੁੜੀਆਂ ਥਾਣਿਆਂ 'ਚ ਨੰਗੀਆਂ ਕਰਕੇ ਉੱਤੇ ਭਰਾਵਾਂ ਨੂੰ, ਪਿਓ ਨੂੰ ਪਾਇਆ ਜਾਂਦਾ ਰਿਹਾ, ਕਿਵੇਂ ਸਾਡੇ ਨੌਜਵਾਨ ਨੰਗੇ ਕਰਕੇ ਤਸੀਹੇ ਦੇ ਕੇ, ਚੱਡੇ ਪਾੜ ਕੇ ਅੱਖਾਂ ਕੱਢ ਦਿੱਤੀਆਂ ਜਾਂਦੀਆਂ ਰਹੀਆਂ, ਤੇ ਕਿਵੇਂ ਉਦੋਂ ਬਾਅਦ ਉਹਨਾਂ ਦੀਆਂ ਲਾਸ਼ਾਂ ਨੂੰ ਦਰਿਆਵਾਂ ਜਾਂ ਨਹਿਰਾਂ 'ਚ ਰੁੜ ਦਿੱਤਾ ਜਾਂਦਾ ਰਿਹਾ। ਇਹ ਆਪਾਂ ਸਾਰੀ ਦਾਸਤਾਨ ਹੁਣ ਤੱਕ ਸੁਣਦੇ ਆਏ ਆ। ਤੇ ਹੁਣ ਆਪਣੇ ਸਾਹਮਣੇ ਖੁਲਾਸੇ ਵੀ ਹੋ ਰਹੇ ਆ ਭਾਈ ਜਥੇਦਾਰ ਗੁਰਦੇਵ ਸਿੰਘ ਕੌਂਕੇ ਵਰਗਿਆਂ ਦੇ, ਜਾਂ ਹੋਰ ਜਿਹੜੀਆਂ ਕਹਾਣੀਆਂ, ਘਟਨਾਵਾਂ ਹੋਈਆਂ ਨੇ ਵੱਖ-ਵੱਖ ਸਮੇਂ ਤੇ ਸਾਡੇ ਸਾਹਮਣੇ ਆ ਰਹੀਆਂ ਨੇ। ਇਹ ਉਹੀ ਦੌਰ ਜਿਹੜਾ 80 ਤੋਂ ਲੈ ਕੇ 95 ਤੱਕ ਸਾਡੀ ਜਵਾਨੀ ਦਾ ਜੋ ਘਾਣ ਹੋਇਆ, ਜੋ ਤਸ਼ੱਦਦ ਹੋਇਆ, ਉਹੀ ਦੌਰ ਦੁਬਾਰਾ ਸ਼ੁਰੂ ਹੋ ਗਿਆ। ਬੜੇ ਚਾਵਾਂ ਨਾਲ ਮੁੱਖ ਮੰਤਰੀ ਚੁਣਿਆ ਪੰਜਾਬ ਦੇ ਲੋਕਾਂ ਨੇ। ਭਗਵੰਤ ਸਿੰਘ ਰੱਬ ਦਾ ਖੌਫ ਖਾ, ਖੌਫ ਰੱਬ ਦਾ। ਇਹ ਸਦੀਵ ਹੀ ਨਹੀਂ ਹੁੰਦੀਆਂ ਪਾਵਰਾਂ, ਤਾਕਤਾਂ, ਕੁਰਸੀਆਂ, ਸਦਾ ਨਹੀਂ ਰਹਿੰਦੀਆਂ ਇਹ। ਪਰ ਜੋ ਤੂੰ ਕੀਤਾ, ਪਰਚਾ ਝੂਠਾ ਕਰਾ ਕੇ ਅੰਦਰ ਸਟਾਤਾ ਉਹਨੂੰ, ਉਦੋਂ ਬਾਅਦ ਜੋ ਉਹਦੇ ਨਾਲ ਸੀਏ ਸਟਾਫ ਦੇ ਵਿੱਚ ਤੂੰ ਕਰਾਇਆ, ਮੈਂ ਕਹਿੰਦਾ ਰੌਂਗਟੇ ਖੜੇ ਕਰ ਦੇਣ ਵਾਲੀ ਗੱਲ ਹੈ ਯਾਰ। ਜੇ ਹਲੇ ਵੀ ਨਾ ਪੰਜਾਬੀਆਂ ਦਾ ਅੰਦਰ ਰੋਹ ਤੇ ਗੁੱਸਾ ਪੈਦਾ ਹੁੰਦਾ, ਹਲੇ ਵੀ ਨਹੀਂ ਅਸੀਂ ਉੱਠ ਕੇ ਬਾਹਰ ਆਉਂਦੇ,
ਤਾਂ ਫਿਰ ਸਮਝ ਲਓ ਅਸੀਂ ਮਰ ਚੁੱਕੇ ਹਾਂ, ਜ਼ਮੀਰਾਂ ਸਾਡੀਆਂ ਮਰ ਚੁੱਕੀਆਂ ਬਈ। ਭਾਨੇ ਸਿੱਧੂ ਨੂੰ ਰਾਤ ਨੂੰ ਨੰਗਾ ਕਰਕੇ ਆ ਇੰਨੀ ਠੰਡ ਹੈ, ਕਿੰਨਾ ਤੁਸੀਂ ਦੇਖ ਲਓ ਵੀ ਕਿੰਨੇ ਕਿੱਥੇ ਫਿਰਦਾ ਤਾਪਮਾਨ, ਬੰਦੇ ਦੇ ਕਿੰਨੇ ਲੀੜੇ ਪਾਏ ਹੁੰਦੇ, ਰਾਤ ਨੂੰ ਬੰਦਾ ਰਜਾਈ 'ਚ ਪਿਆ ਵੀ ਠਰਦਾ ਹੈ। ਉਹਨੂੰ ਅਲਫ ਨੰਗਾ ਕਰਕੇ ਸੀਏ ਸਟਾਫ ਲੁਧਿਆਣਾ ਦੇ ਵਿੱਚ ਬਾਹਰ ਨੰਗਾ ਰੱਖਿਆ ਗਿਆ, ਉਹਦੇ ਉੱਤੇ ਠੰਡਾ ਬਰਫ ਵਾਲਾ ਪਾਣੀ ਪਾਇਆ ਗਿਆ। ਉਹਨੂੰ ਇੰਨਾ ਬੁਖਾਰ ਹੋਇਆ, ਉਹਦੇ ਬੁਖਾਰ ਹੋਣ ਦੇ ਬਾਵਜੂਦ ਵੀ ਉਹਦੇ ਉੱਤੇ ਠੰਡਾ ਪਾਣੀ ਪਾ ਕੇ ਉਹਦੀ ਕੁੱਟਮਾਰ ਕੀਤੀ ਗਈ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਜਿਨ੍ਹਾਂ ਦੇ ਦਿਮਾਗ ਨੂੰ ਨਸ਼ਾ ਚੜ ਚੁੱਕਿਆ, ਤਾਕਤ ਦਾ, ਕੁਰਸੀ ਦਾ, ਪਾਵਰ ਦਾ, ਉਹ ਚਾਹੁੰਦਾ ਸੀ ਕਿ ਵੀਡੀਓ ਕਾਲ ਕਰਕੇ ਕਹਿੰਦਾ ਸੀ ਪੁਲਿਸ ਨੂੰ ਕਿ ਮੈਨੂੰ ਭਾਨਾ ਦਿਖਾਓ, ਤੁਸੀਂ ਇਹਦੇ ਨਾਲ ਕੀ ਕਰ ਰਹੇ ਆ। ਹੱਦ ਹੋ ਗਈ ਯਾਰ। ਐਡਾ ਕਿਹੜਾ ਜ਼ੁਲਮ ਕੀਤਾ ਭਾਨੇ ਨੇ, ਐਡੀ ਕਿਹੜੀ ਨਿੱਜੀ ਦੁਸ਼ਮਣੀ ਆ ਭਾਂਸਿਆਂ ਤੇਰੀ ਭਾਨੇ ਦੇ ਨਾਲ। ਤੂੰ ਇੱਕ ਪੁਲਿਸ ਮੁਲਾਜ਼ਮ ਨੂੰ ਕਹਿ ਰਿਹਾ ਉੱਥੇ ਕਿ ਭਾਈ ਇਹਦੀ ਵੀਡੀਓ ਕਾਲ ਤੇ ਮੈਨੂੰ ਦਿਖਾ, ਭਾਨਾ ਨੰਗਾ ਕੀਤਾ ਕਿ ਨਹੀਂ ਕੀਤਾ, ਭਾਨਾ ਕੁੱਟ ਰਹੇ ਹੋ ਕਿ ਨਹੀਂ ਕੁੱਟ ਰਹੇ ਹੋ। ਧੱਕੇ ਨਾਲ ਭਾਨੇ ਦੇ ਕੁੱਟ ਕੇ ਭਾਨੇ ਨੂੰ ਧੱਕੇ ਨਾਲ ਕਹਿ ਰਹੇ ਸੀਗੇ ਕਿ ਦੁਬਾਰਾ ਮੁੱਖ ਮੰਤਰੀ ਦੇ ਖਿਲਾਫ ਬੋਲੇਗਾ, ਕਿਸੇ ਯਾਤਰਾ ਦੇ ਲੱਖੇ ਨਾਲ ਜਾਏਗਾ, ਕੋਈ ਮੁੜ ਕੇ ਗੱਲ ਕਰੇਗਾ। ਇਹ ਧੱਕੇ ਦੇ ਨਾਲ ਇਹ 2 ਰਾਤਾਂ ਦੇ ਵਿੱਚ ਸੀਏ ਸਟਾਫ ਦੇ ਵਿੱਚ ਜੋ ਭਾਨੇ ਨਾਲ ਹੋਇਆ ਤੁਹਾਨੂੰ ਉਹ ਦੱਸ ਰਿਹਾ। ਅੱਜ ਹੀ ਮੇਰੇ ਸਾਥੀ ਭਾਨੇ ਨੂੰ ਮਿਲ ਕੇ ਆਇਆ, ਜੇਲ੍ਹ ਭੇਜਿਆ, ਉਹਨਾਂ ਨੇ ਸਾਰੀ ਗੱਲ ਭਾਨੇ ਨੇ ਆਪਣੇ ਸਾਥੀਆਂ ਨੂੰ ਮੇਰੇ ਨਾਲ ਦੇ ਨੂੰ ਦੱਸੀ ਹੈ। ਕਹਿੰਦਾ ਬਾਈ ਜੋ 2 ਰਾਤਾਂ 'ਚ ਮੇਰੇ ਨਾਲ ਹੋਇਆ ਵੀ ਕਿਸ ਤਰੀਕੇ ਨਾਲ ਮੈਨੂੰ ਰਾਤ ਨੂੰ ਬਾਹਰ ਠੰਡ 'ਚ ਰੱਖ ਕੇ ਬੰਨ੍ਹ ਕੇ ਵਿਹੜੇ ਸੀਏ ਸਟਾਫ ਦੇ ਉੱਤੇ ਠੰਡਾ ਪਾਣੀ ਪਾਉਂਦੇ ਰਹੇ ਬਰਫ ਵਾਲਾ, ਤੇ ਨੰਗਾ ਕਰਕੇ ਮੇਰੀ ਵੀਡੀਓ ਬਣਾ ਕੇ ਮੁੱਖ ਮੰਤਰੀ ਸਾਹਿਬ ਕਹਿ ਰਹੇ ਸੀਗੇ ਕਿ ਇਹਦੀ ਵੀਡੀਓ ਬਣਾ ਕੇ ਨੰਗਾ ਕਰਕੇ ਇਹਦੀ ਕੁੱਟਦੇ ਦੀ, ਇਹਦੇ ਪਾਣੀ ਪਾਉਂਦੇ ਦੀ ਮੈਨੂੰ ਭੇਜੋ। ਇਹ ਹੋਇਆ ਭਾਨੇ ਨਾਲ। ਇਹ ਦਰਿੰਦਗੀ ਦੀ ਹੱਦ ਹੈ। ਐਵੇਂ ਦਾ ਕੋਈ ਜਿਹੜਾ ਬੰਦਾ ਆਪਾਂ ਕਹਿੰਦੇ ਆ ਕਿ ਯਾਰ ਜਿਹੜਾ ਬੰਦਾ ਕੋਈ ਬਹੁਤ ਜ਼ਿਆਦਾ ਜ਼ਾਲਮ ਕਰੂਰ ਬੰਦਾ ਹੁੰਦਾ ਕੋਈ, ਉਹ ਵੀ ਨਹੀਂ ਐ ਕਰਦਾ ਯਾਰ। ਇਹ ਅੱਜ ਉਹਨਾਂ ਜ਼ਕਰੀਆ ਖਾਨ ਵਰਗਿਆਂ ਨੂੰ ਮਾਤ ਪਾ ਰਿਹਾ। ਜੋ ਹਾਲਾਤ ਅੱਜ ਭਾਨੇ ਨਾਲ ਹੋਏ ਆ, ਮੈਂ ਕਹਿੰਦਾ ਬੰਦੇ ਦੀ ਰੂਹ ਕੰਬ ਜਾਂਦੀ ਹੈ ਜਿਹੜੇ ਗੱਲ ਸੁਣ ਕੇ ਵੀ ਇੰਨਾ ਧੱਕਾ ਯਾਰ, ਇੰਨਾ ਜ਼ੁਲਮ। ਐਡਾ ਕਿਹੜਾ ਭਾਨਾ ਚਿੱਟਾ ਵੇਚਦਾ ਸੀ, ਭਾਨਾ ਕੋਈ ਗੈਂਗਸਟਰ ਸੀ, ਭਾਨਾ ਕੋਈ ਅੱਤਵਾਦੀ ਸੀ। ਸਿਰਫ ਭਾਨਾ ਭਗਵੰਤ ਨੂੰ ਸਵਾਲ ਪੁੱਛਦਾ ਸੀ, ਜੋ ਭਗਵੰਤ ਨੇ ਹੁਣ ਤੱਕ ਲੋਕਾਂ ਨਾਲ ਵਾਅਦੇ ਕੀਤੇ ਤੇ ਖੜਾ ਨਹੀਂ ਉਤਰਿਆ, ਭਾਨਾ ਉਹਦੇ ਉੱਤੇ ਕਟਾਸ ਕਰਦਾ ਸੀ। ਇਹ ਬਰਦਾਸ਼ਤ ਨਹੀਂ ਹੋਇਆ ਭਾਨਾ ਇਹਨਾਂ ਤੋਂ। ਪਰ ਸਾਡੇ ਲੋਕ ਹਾਲੇ ਵੀ ਚੁੱਪ ਬੈਠੇ ਐ। ਉਹ ਬਾਰੀ ਸਾਹਿਬ ਦੀ ਆਉਣੀ ਆ, ਯਾਦ ਰੱਖਿਓ। ਇਹ ਸਾਡੇ ਨੌਜਵਾਨ ਮੁੰਡਿਆਂ ਨੂੰ ਖੁੱਲੀ ਛੁੱਟੀ ਦਿੱਤੀ ਹੋਈ ਆ ਭਗਵੰਤ ਸਿੰਘ ਨੇ ਕਿ ਜਿੰਨੇ ਮਰਜ਼ੀ ਕੋਈ ਗੱਲ ਇਨਕਾਊਂਟਰ ਕਰ ਦਿਓ। ਹੋ ਵੀ ਰਹੇ ਆ ਪੰਜਾਬ 'ਚ। ਸਾਡੇ ਨੌਜਵਾਨਾਂ ਨੂੰ ਨੰਗੇ ਕਰਕੇ ਤਾਂ ਇਹ ਕਰਨ ਲੱਗ ਗਿਆ ਕਾਰਵਾਈਆਂ ਥਾਣਿਆਂ 'ਚ। ਤੁਹਾਡੀਆਂ ਧੀਆਂ ਭੈਣਾਂ ਨੂੰ ਵੀ ਇਹੀ ਕੁਛ ਹਾਲ ਕਰਨਗੇ, ਯਾਦ ਰੱਖਿਓ ਮੇਰੀ ਗੱਲ। ਇਹ ਸਾਰਿਆਂ ਨੂੰ ਪਿੱਛੇ ਛੱਡੂਗਾ ਇਸ ਕੰਮ ਦੇ ਵਿੱਚ। ਅੱਜ ਮੇਰਾ ਇੰਨਾ ਮਨ ਖਰਾਬ ਹੋਇਆ ਗੱਲ ਸੁਣ ਕੇ ਯਾਰ ਸਵੇਰ ਦਾ, ਵੀ ਯਾਰ ਜਮਾ ਹੀ ਯਾਰ ਹੱਦ ਕਰਤੀ ਤੁਸੀਂ। ਅੰਦਰੋਂ ਬੰਦੇ ਨੂੰ ਬੁਖਾਰ ਵੀ ਨਹੀਂ ਦੇਖ ਰਹੇ, ਉਹਦਾ ਵੀ ਤਾਪ ਚੜਿਆ ਹੋਇਆ ਬੰਦੇ ਨੂੰ ਨੰਗਾ ਕਰਕੇ ਉੱਤੇ ਠੰਡਾ ਪਾਣੀ ਪਾ ਰਹੇ ਹੋ, ਫਿਰ ਵੀਡੀਓ ਕਾਲ ਤੇ ਮੁੱਖ ਮੰਤਰੀ ਨੂੰ ਦਿਖਾ ਰਹੇ ਆ ਵੀ ਆਹ ਦੇਖੋ ਜੀ ਭਾਨੇ ਦਾ ਕੀ ਹਾਲ ਕਰਿਆ, ਤੇ ਫਿਰ ਕਹਿ ਰਿਹਾ ਕਿ ਦੁਬਾਰਾ ਇਹ ਬੋਲੂਗਾ ਨਹੀਂ, ਇਹ ਆਵਾਜ਼ ਨਹੀਂ ਕੱਢੂਗਾ ਦੁਬਾਰੇ। ਭਾਂਸਿਆਂ ਯਾਦ ਰੱਖੀ ਇੱਕ ਗੱਲ, ਮੈਂ ਫੇਰ ਕਹਿਣਾ, ਉਹ ਡਰ ਰੱਬ ਤੋਂ ਸਦਾ ਨਹੀਂ ਇੱਥੇ ਕੋਈ ਰਿਹਾ। ਤੈਨੂੰ ਗੱਲ ਸੁਣਾਉਣਾ ਪਤਾ ਤੈਨੂੰ ਵੀ ਹੋਣਾ, ਧਿਆਨ 'ਚ ਰੱਖੀ ਗੱਲ। ਇੱਥੇ ਇੱਕ ਸਮਾਂ ਸੀ, ਭਰਤਿੰਦਰ ਚਹਿਲ ਬਾਰੇ ਸਭ ਨੇ ਸੁਣਿਆ। ਭਰਤਿੰਦਰ ਚਹਿਲ ਨੂੰ ਬਾਦਲ ਸਰਕਾਰ ਵੇਲੇ, ਜਦੋਂ ਬਾਦਲਾਂ ਦੀ ਸਰਕਾਰ ਬਣੀ, ਭਰਤਿੰਦਰ ਚਹਿਲ ਨੂੰ ਚੱਕ ਲਿਆ ਗਿਆ। ਇੱਕ ਗਰੇਵਾਲ SSP ਲੱਗਿਆ ਹੁੰਦਾ ਸੀ। ਭਰਤਿੰਦਰ ਚਹਿਲ ਨੂੰ ਫੜ ਲਿਆ ਗਿਆ। ਗਰੇਵਾਲ ਵਰਗਿਆਂ ਨੇ, ਗਰੇਵਾਲ ਤਾਂ ਕੌਣ ਹੁੰਦਾ, ਪਿੱਛੇ ਸਰਕਾਰ ਖੜੀ ਸੀ ਉਸ ਸਮੇਂ ਦੀ। ਗਰੇਵਾਲ ਵਰਗਿਆਂ ਨੇ
ਭਰਤਿੰਦਰ ਝੈਲ ਨੂੰ ਨੰਗਾ ਕਰਕੇ ਉਹਦੇ ਜਮਾਈ ਨੂੰ ਉੱਥੇ ਲਿਆਂਦਾ ਗਿਆ। ਭਰਤਿੰਦਰ ਝੈਲ ਦੇ ਮੂੰਹ ਦੇ ਵਿੱਚ ਉਹਦੇ ਜਮਾਈ ਦਾ ਗੁਪਤ ਅੰਗ ਤੇ ਉਹਦੇ ਜਮਾਈ ਦੇ ਮੂੰਹ 'ਚ ਭਰਤਿੰਦਰ ਝੈਲ ਦਾ ਗੁਪਤ ਅੰਗ ਪਾਇਆ ਗਿਆ ਸੀ। ਇਹ ਅਫਸਰਾਂ ਨੂੰ ਵੀ ਪਤਾ, ਪੁਲਿਸ ਨੂੰ ਵੀ ਪਤਾ, ਪ੍ਰਸ਼ਾਸਨ ਨੂੰ, ਤੇ ਇਹ ਲੀਡਰਾਂ ਨੂੰ ਵੀ ਪਤਾ ਕਿ ਉਦੋਂ ਭਰਤਿੰਦਰ ਝੈਲ ਨਾਲ ਕੀ ਹੋਇਆ ਸੀ। ਸਮਾਂ ਪਲਟਿਆ, ਸੱਤਾ ਪਲਟੀ, ਉਹੀ ਥਾਣੇ, ਉਹੀ ਬੰਦੇ, ਉਹੀ ਪ੍ਰਸ਼ਾਸਨ, ਤੇ ਉਸੇ ਗਰੇਵਾਲ ਐਸਐਸਪੀ ਨੂੰ ਇੱਕ 20 ਰੁਪਈਆਂ ਦੀ ਪਰਚੀ ਪਿੱਛੇ ਜਿਹੜੇ ਪਟਵਾਰੀ ਨੇ 20 ਰੁਪਈਆਂ ਦੀ ਇੱਕ ਫੀਸ ਲਈ ਸੀ ਕਿਸੇ ਬੰਦੇ ਤੋਂ ਤੇ ਉਹਨੂੰ ਫਸਾ ਦਿੱਤਾ ਗਿਆ ਸੀ। ਉਸੇ ਪਟਵਾਰੀ ਤੋਂ ਦਰਖਾਸਤ ਦਵਾ ਕੇ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਵਾਲੇ ਚੱਕਰ ਦੇ ਵਿੱਚ ਉਸੇ ਗਰੇਵਾਲ ਨੂੰ ਚੱਕ ਕੇ ਉਸੇ ਥਾਣੇ 'ਚ ਲਿਆਂਦਾ ਗਿਆ ਸੀ। ਤੇ ਫਿਰ ਉਹੀ ਗੁਪਤ ਅੰਗ, ਉਹੀ ਉਹਦਾ ਜਵਾਈ ਉੱਥੇ ਬੁਲਾ ਕੇ ਉਹੀ ਉਹਦਾ ਗੁਪਤ ਅੰਗ ਉਹਦੇ ਜਵਾਈ ਦੇ ਮੂੰਹ 'ਚ ਉਹਦੇ ਜਵਾਈ ਦਾ ਗੁਪਤ ਅੰਗ ਉਹਦੇ ਮੂੰਹ 'ਚ ਪਾਇਆ ਗਿਆ ਸੀ। ਸਮਾਂ ਬਦਲਦਾ ਹੈ, ਬਦਲਦਾ ਸਮਾਂ। ਇਹ ਧੱਕੇ ਚੰਗੇ ਨਹੀਂ ਹੁੰਦੇ। ਇਹ ਜਿਹੜਾ ਤੂੰ ਕਰ ਰਿਹਾ, ਸਾਡੇ ਇੱਕ ਨੌਜਵਾਨ ਭਰਾ ਨੂੰ, ਸਾਥੀ ਨੂੰ, ਸਾਡੇ ਨੂੰ ਨੰਗਾ ਕਰਕੇ ਉਹਦੀਆਂ ਵੀਡੀਓ ਕਾਲ ਦੇ ਉੱਤੇ ਦੇਖਦਾ, ਪੁਲਿਸ ਪ੍ਰਸ਼ਾਸਨ ਨੂੰ ਕਹਿਣਾ ਕਿ ਇਹਦੀ ਵੀਡੀਓ ਬਣਾ ਕੇ ਭੇਜੋ, ਇਹਦੀ ਨੰਗੇ ਦੀ, ਇਹਦੀ ਕੁੱਟਮਾਰ ਕਰਦਿਆਂ ਦੀ, ਇਹਨੂੰ ਜਲੀਲ ਕਰਦਿਆਂ ਦੀ। ਇਹ ਸਮਾਂ ਸੀ ਕੋਈ ਕਿ ਕਦੇ ਇੱਥੇ ਦੂਜੀਆਂ ਸਰਕਾਰਾਂ ਵੀ ਦੂਜੇ ਬੰਦਿਆਂ ਨੂੰ ਅੰਦਰ ਕਰਕੇ ਉੱਤੇ ਕੈਮਰੇ ਫਿੱਟ ਕਰਦੀਆਂ ਹੁੰਦੀਆਂ ਸੀ। ਅੱਜ ਤੂੰ ਵੀ ਕੀਤਾ। ਸੁਖਪਾਲ ਸਿੰਘ ਖਹਿਰੇ ਦੀ ਬੈਰਕ ਦੇ ਵਿੱਚ ਕੈਮਰਾ ਲਵਾਇਆ ਕਿ ਟੇਢਾ ਪੈਂਦਾ, ਸਿੱਧਾ ਪੈਂਦਾ, ਰੋਟੀ ਕਿਵੇਂ ਖਾਂਦਾ, ਕਿੰਨੀਆਂ ਰੋਟੀਆਂ ਖਾਂਦਾ। ਇਹ ਕੱਲੀ ਤੂੰ ਉਹਦੀ ਹਰਕਤ ਦੇਖ ਰਿਹਾ ਸੀ, ਉੱਥੇ ਬੈਠਾ ਸੀ ਹਾਊਸ। ਸਮੇਂ ਨੇ ਪਲਟਣਾ, ਯਾਦ ਰੱਖੀ। ਅੱਤ ਤੇ ਖੁਦਾ ਦਾ ਵੈਰ ਹੁੰਦਾ ਹੈ ਤਾਂ ਲੋਕ ਪਲਟਾ ਮਾਰਦੇ ਆ ਤੇ ਲੋਕਾਂ 'ਚ ਰੱਬ ਵਸਦਾ ਹੁੰਦਾ ਹੈ। ਰੱਬ ਹਮੇਸ਼ਾ ਅੱਤ ਦਾ ਅੰਤ ਕਰਦਾ ਆ। ਐਡਾ ਤੂੰ ਇੱਕ ਐਡਾ ਤੇਰਾ ਪੱਧਰ ਯਾਰ, ਇੱਕ ਸਟੇਟ ਦਾ ਮੁੱਖ ਮੰਤਰੀ ਹੋਵੇ ਤੇ ਇੱਕ ਆਮ ਨੌਜਵਾਨ ਮੁੰਡੇ ਨੂੰ ਜਿਹਦਾ ਕਸੂਰ ਹੀ ਕੋਈ ਨਹੀਂ ਕਹੇ ਕਿ ਇਹਦੀ ਨੰਗੇ ਦੀ ਵੀਡੀਓ ਭੇਜੋ। ਇਹਦੀ ਵੀਡੀਓ ਕਾਲ ਕਰਕੇ ਮੈਨੂੰ ਦਿਖਾਓ ਕੀ ਕਰ ਰਹੇ ਆ ਇਹਦੇ ਨਾਲ। ਸੋ ਪੰਜਾਬ ਦੇ ਲੋਕੋ, ਤੁਹਾਨੂੰ ਅਪੀਲ ਆ ਬਾਈ, ਬਾਰ-ਬਾਰ ਮੈਂ ਬੇਨਤੀਆਂ ਅਪੀਲਾਂ ਕਰਦਾ। ਇਹਦੇ ਬਹੁਤ ਬੰਦੇ ਖਪਾਤੇ ਇਹਨਾਂ ਨੇ, ਜੇਲ੍ਹਾਂ 'ਚ ਮਰਵਾ ਕੇ ਸਭ ਦੀ ਆਵਾਜ਼ ਬੰਦ ਕਰਨ ਤੇ ਲੱਗੇ ਹੋਏ ਆ। ਇਹਦੇ ਰਹਿ ਕਿੰਨੇ ਗਿਣਤੀ ਦੇ ਰਹਿ ਗਏ ਬਾਈ, ਯਾਦ ਰੱਖਿਓ। ਕੋਈ ਗੱਲ ਨਹੀਂ, ਅਸੀਂ ਤਾਂ ਲੱਗੇ ਹੋਏ ਆ, ਅਸੀਂ ਤਾਂ ਜਾਵਾਂਗੇ ਆਪਣੇ ਸਿਰਾਂ ਨਾਲ ਨਿਭਾ ਕੇ। ਅਸੀਂ ਤਾਂ ਪੰਜਾਬ ਦੀ ਗੱਲ ਕਰਨੀ ਹੈ, ਚਾਹੇ ਮਰਵਾ ਦੇਣ, ਚਾਹੇ ਜੇਲ੍ਹਾਂ 'ਚ ਬੰਦ ਕਰ ਦੇਣ, ਅਸੀਂ ਨਹੀਂ ਪਿੱਛੇ ਹਟਦੇ। ਪਰ ਫੈਸਲਾ ਤੁਹਾਡੇ ਹੱਥ ਹੈ ਕਿ ਆਪਾਂ ਘਰਾਂ 'ਚ ਬੈਠੇ ਰਹਿਣਾ, ਚੁੱਪ ਕਰੇ ਰਹਿਣਾ, ਕਿ ਮਗਰੋਂ ਭੋਗਾਂ ਤੇ ਵਰਸੀਆਂ ਤੇ ਇਕੱਠ ਕਰਨੇ ਆ, ਕਿ ਜਿਉਂਦੇ ਜੀ ਅਸੀਂ ਬੰਦੇ ਦੇ ਨਾਲ ਖੜਨਾ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਹੋਕਾ ਦੇਵਾਂਗੇ ਤੁਹਾਨੂੰ, ਆ ਜਿਓ। ਆ ਤੁਹਾਨੂੰ ਕਹਾਣੀ ਹਲੇ ਭਾਨਾ ਆਪ ਦੱਸ ਦੂ ਆ ਕੇ ਵੀ ਹੋਇਆ ਕੀ ਹੈ। ਇੱਕ ਨਹੀਂ ਕਈ ਪਰਚੇ ਹੋਰ ਤਿਆਰ ਕਰੀ ਬੈਠੇ ਉਹਦੇ ਤੇ ਵੀ ਨਿਕਲ ਨਹੀਂ ਦੇਣਾ। ਕੋਈ ਹੁਸ਼ਿਆਰਪੁਰ ਆ, ਕੋਈ ਜਲੰਧਰ ਆ, ਕੋਈ ਮੋਹਾਲੀ, ਹਲੇ ਹੋਰ ਵੀ ਤਿਆਰ ਕਰੀ ਬੈਠੇ ਆ। ਪਾਂਸਿਆਂ ਜ਼ੁਲਮ ਉਹਨਾਂ ਕਰ ਸੱਜਣਾ, ਉਹਨਾਂ ਕਰ ਜਿੰਨਾ ਚੱਲ ਲੈ, ਉਹਨਾਂ ਕਰ। ਇਹ ਚੰਗਾ ਨਹੀਂ ਹੁੰਦਾ। ਜਿਹੜਾ ਹੰਕਾਰ ਤੈਨੂੰ ਸਤਾ ਦਾ ਹੋ ਗਿਆ, ਇਹ ਚੰਗਾ ਨਹੀਂ। ਇਹ ਮਾੜੀਆਂ ਹੁੰਦੀਆਂ ਨੇ ਗੱਲਾਂ। ਤੂੰ ਤਾਂ ਯਾਰ ਐਂ ਕਿਹੜਾ ਕੱਢਣ ਲੱਗ ਗਿਆ। ਐਂ ਤਾਂ ਕਿਹੜ ਕੋਈ ਜਿਹਦੇ ਨਾਲ ਬਹੁਤ ਵੱਡੀ ਦੁਸ਼ਮਣੀ ਹੁੰਦੀ ਹੈ, ਜਿਹੜੀ ਕਿਸੇ ਬੰਦੇ ਨੇ ਕਿਸੇ ਦਾ ਕੋਈ ਬੰਦਾ ਮਾਰਿਆ ਹੁੰਦਾ ਹੈ, ਕਿਸੇ ਬੰਦੇ ਨੇ ਕੋਈ ਕਿਸੇ ਦੀ ਜ਼ਮੀਨ ਦੱਬੀ ਹੁੰਦੀ ਹੈ, ਕਿਸੇ ਬੰਦੇ ਨੇ ਕਿਸੇ ਦੇ ਕੋਈ ਧੀ ਭੈਣ ਨਾਲ ਗਲਤ ਹਰਕਤ ਕੀਤੀ ਹੁੰਦੀ ਹੈ,
ਇੰਨੀ ਯਾਰ ਕਰੂਰਤਾ, ਇੰਨੀ ਦਰਿੰਦਗੀ ਤਾਂ ਉਹ ਬੰਦਾ ਨਹੀਂ ਦਿਖਾਉਂਦਾ ਯਾਰ, ਜਿੰਨੀ ਤੂੰ ਸਾਡੇ ਪੰਜਾਬ ਦੀ ਨੌਜਵਾਨੀ ਨਾਲ ਕਰ ਰਿਹਾ। ਹੁਣ ਮੈਂ ਗੱਲ ਕਰਨੀ ਚਾਹੁੰਦਾ ਵੀ ਕੀ ਇਸ ਦੇਸ਼ ਦੀਆਂ ਜਿਹੜੀਆਂ ਕੋਰਟਾਂ ਨੇ, ਅਦਾਲਤਾਂ ਨੇ, ਕੀ ਉਹ ਸੋ ਮੋਟੋ ਨੋਟਿਸ ਲੈਣਗੀਆਂ? ਕੀ ਜਿਹੜੇ ਕੋਈ ਮਨੁੱਖੀ ਅਧਿਕਾਰ ਕਮਿਸ਼ਨ ਬਣੇ ਨੇ, ਕੋਈ ਮਨੁੱਖੀ ਅਧਿਕਾਰਾਂ ਦਾ ਰੌਲਾ ਪਾਉਣ ਵਾਲੇ ਬੰਦੇ ਨੇ, ਐਡੀ ਦਰਿੰਦਗੀ ਹੋਈ ਆ ਉਸ ਨੌਜਵਾਨ ਦੇ ਨਾਲ ਸੀਏ ਸਟਾਫ ਲੁਧਿਆਣੇ ਦੇ ਵਿੱਚ, ਉਹ ਕੀ ਆਵਾਜ਼ ਬੁਲੰਦ ਕਰਨਗੇ? ਉਹ ਖੜਨਗੇ? ਸੋ ਦੇਖਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਕੌਣ ਖੜਦਾ ਬਾਈ। ਪਰ ਪੰਜਾਬ ਦੇ ਲੋਕੋ ਸੋਨੂੰ ਅਪੀਲ ਹੈ ਕਿ ਆਹ ਬੰਦਾ, ਅਸੀਂ ਪਹਿਲੇ ਦਿਨ ਤੋਂ ਹੀ ਕਹਿੰਦਾ ਸੀ ਕਿ ਸਾਰਿਆਂ ਬੰਦਿਆਂ ਨੂੰ ਇਹ ਮਾਤ ਪਾਊਗਾ ਬੰਦਾ, ਇਸ ਕੰਮ ਦੇ ਵਿੱਚ ਉਹ ਪਾ ਰਿਹਾ। ਜਿਹੜੇ ਕੰਮ ਤੇ ਉਹ ਤੁਰਿਆ ਹੋਇਆ, ਕੋਈ ਪਰਵਾਹ ਨਹੀਂ ਵੀ ਕੀ ਹੋਈ ਜਾਂਦਾ। ਐਡਾ ਵੱਡਾ ਘਾਣ ਮਨੁੱਖਤਾ ਦਾ ਯਾਰ। ਕਿੱਥੇ ਗਏ ਉਹ ਜਿਹੜੇ ਜਿਹਨੇ ਭਾਨੇ ਦੇ, ਜਿੰਨਾ ਬੰਦਿਆਂ ਦੇ, ਕਿਸੇ ਦਾ 10 ਲੱਖ, ਕਿਸੇ ਦਾ 20 ਲੱਖ, ਕਿਸੇ ਦਾ 30 ਲੱਖ ਮੜਵਾਇਆ ਬਾਈ? ਅੱਜ ਉਹ ਵੀ ਚੁੱਪ ਨੇ। ਉਦੋਂ ਬਿਲਕਦੇ ਹੁੰਦੇ ਆ ਕੇ ਭਾਨਾ ਸਾਡੀ ਕੁੜੀ ਬਾਹਰ ਭੇਜਣੀ ਸੀ, ਉਹ ਇੱਥੇ ਰਹਿ ਗਈ, ਸਾਡਾ ਮੁੰਡਾ ਭੇਜਣਾ ਸੀ, ਸਾਡੀ ਜ਼ਮੀਨ ਵੀ ਵਿਕ ਗਈ। ਆਉਣ ਵਾਲੇ ਦਿਨਾਂ ਦੇ ਤੁਹਾਨੂੰ ਸੱਦਾ ਦੇਵਾਂਗੇ ਬਾਈ, ਹੁੱਕਾ ਮਾਰਾਂਗੇ, ਸੁਨੇਹੇ ਲਾਵਾਂਗੇ ਵੀ ਭਾਈ ਆ ਜਿਓ। ਇਹ ਹੁਣ ਲੜਨਾ ਪੈਣਾ ਬਾਈ, ਨਹੀਂ ਯਾਦ ਰੱਖਿਓ ਤੇ ਕੋਈ ਬੰਦਾ ਤੁਹਾਡੀ ਗੱਲ ਕਰਨ ਵਾਲਾ ਨਹੀਂ ਛੱਡਣਾ ਇਹਨਾਂ ਨੇ। ਇੱਕ ਬੰਦਾ ਨਹੀਂ ਬਖਸ਼ਣਾ ਇੱਥੇ ਇਹਨਾਂ ਨੇ। ਇਹ ਕਹਿੰਦੇ ਮੋਦੀ ਐਂ ਕਰਦਾ, ਧੱਕੇ ਕਰਦਾ, ਸਾਡੇ ਬੰਦੇ ਅੰਦਰ ਛੱਡਤੇ। ਮੈਂ ਕਹਿੰਦਾ ਮੋਦੀ ਨੂੰ ਤਾਂ ਕਈ ਗੁਣਾ ਟੱਪ ਗਏ ਯਾਰ ਇਹ ਇੱਥੇ, ਜਿਸ ਤਰੀਕੇ ਨਾਲ ਭਵੰਤ ਲੱਗਿਆ ਹੋਇਆ ਅੱਜ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪੰਜਾਬੀਓ, ਆਪਾਂ ਅੱਜ ਗੱਲ ਕਰਨੀ ਹੈ ਭਾਨਾ ਸਿੰਘ ਸਿੱਧੂ ਬਾਰੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਭਾਨਾ ਸਿੰਘ ਨੂੰ ਅੱਜ ਚੌਥਾ ਦਿਨ ਹੈ ਜਦੋਂ ਉਹਨੂੰ ਫੜ ਕੇ ਗ੍ਰਿਫਤਾਰ ਕਰਕੇ ਧਨੌਲੇ ਥਾਣੇ ਤੋਂ ਬਾਅਦ ਲੁਧਿਆਣੇ ਪੁਲਿਸ ਨੂੰ ਦੇ ਦਿੱਤਾ ਗਿਆ ਸੀ। ਤੇ ਉਹ ਤੇ ਮੁਕੱਦਮਾ ਦਰਜ ਕੀਤਾ ਗਿਆ ਸੀ ਕਿ ਇੱਕ ਕਿਸੇ ਕੋਈ ਬੀਬੀ ਹੈ ਜਿਹੜੀ ਏਜੰਟ ਹੈ, ਕਿ ਉਹ ਤੋਂ ਭਾਨੇ ਨੇ 10,000 ਰੁਪਇਆ ਪੈਸੇ ਦੀ ਮੰਗ ਕੀਤੀ ਹੈ। 384 ਦਾ ਮੁਕੱਦਮਾ। ਉਹ ਭਾਨਾ ਸਿੱਧੂ ਜਿਹੜਾ ਲੋਕਾਂ ਦੇ ਲੱਖਾਂ ਨਹੀਂ ਕਰੋੜਾਂ ਰੁਪਇਆ ਪੰਜਾਬ ਦੇ ਲੋਕਾਂ ਦੇ ਠੱਗੇ ਹੋਏ ਪੈਸੇ ਏਜੰਟਾਂ ਦੁਆਰਾ ਉਸ ਇਨਸਾਨ ਨੇ, ਉਸ ਨੌਜਵਾਨ ਨੇ ਉਹਨਾਂ ਲੋਕਾਂ ਨੂੰ ਵਾਪਸ ਦਿਵਾਏ ਆ। ਜਿਹੜਾ ਕੰਮ ਸਰਕਾਰਾਂ ਦਾ ਹੈ, ਜਿਹੜਾ ਕੰਮ ਪ੍ਰਸ਼ਾਸਨ ਦਾ ਹੈ, ਉਹ ਕੰਮ ਇੱਕ ਉਹ ਨੌਜਵਾਨ ਕਰ ਰਿਹਾ ਸੀ। ਪਰ ਕਿਉਂਕਿ ਉਹ ਲਗਾਤਾਰ ਜੋ ਇਹ ਸਰਕਾਰ ਹੈ, ਜੋ ਇਹਦੀਆਂ ਗਲਤ ਨੀਤੀਆਂ ਨੇ, ਜੋ ਮਾਰੂ ਨੀਤੀਆਂ ਨੇ ਪੰਜਾਬ ਲਈ, ਲੋਕਾਂ ਲਈ, ਧਰਤੀ ਲਈ, ਉਹਦੇ ਲਗਾਤਾਰ ਉਹ ਬੋਲਦਾ ਰਹਿੰਦਾ ਸੀ। ਸੋ ਇਹ ਤਾਂ ਤੋਂ ਬਰਦਾਸ਼ਤ ਨਹੀਂ ਹੋਇਆ। ਸੋ ਹੱਦ, ਜ਼ੁਲਮ ਦੀ ਜਿਹੜੀ ਹੱਦ ਹੈ, ਬੁੱਚੜਪਣੇ ਦੀ ਜਿਹੜੀ ਹੱਦ ਹੈ, ਆਪਾਂ ਸੁਣਦੇ ਆਏ ਹਾਂ ਹੁਣ ਤੱਕ। ਆਪਾਂ ਸਾਰੇ ਬਿਆਨਤੇ ਨੂੰ ਬੁੱਚੜ ਕਹਿੰਦੇ ਆ ਕਿ ਕਿਵੇਂ ਸਾਡੀਆਂ ਧੀਆਂ ਭੈਣਾਂ ਦੀਆਂ ਬੇਪੱਤੀਆਂ ਹੁੰਦੀਆਂ ਰਹੀਆਂ, ਕਿਵੇਂ ਸਾਡੀਆਂ ਨੌਜਵਾਨ ਕੁੜੀਆਂ ਥਾਣਿਆਂ 'ਚ ਨੰਗੀਆਂ ਕਰਕੇ ਉੱਤੇ ਭਰਾਵਾਂ ਨੂੰ, ਪਿਓ ਨੂੰ ਪਾਇਆ ਜਾਂਦਾ ਰਿਹਾ, ਕਿਵੇਂ ਸਾਡੇ ਨੌਜਵਾਨ ਨੰਗੇ ਕਰਕੇ ਤਸੀਹੇ ਦੇ ਕੇ, ਚੱਡੇ ਪਾੜ ਕੇ ਅੱਖਾਂ ਕੱਢ ਦਿੱਤੀਆਂ ਜਾਂਦੀਆਂ ਰਹੀਆਂ, ਤੇ ਕਿਵੇਂ ਉਦੋਂ ਬਾਅਦ ਉਹਨਾਂ ਦੀਆਂ ਲਾਸ਼ਾਂ ਨੂੰ ਦਰਿਆਵਾਂ ਜਾਂ ਨਹਿਰਾਂ 'ਚ ਰੁੜ ਦਿੱਤਾ ਜਾਂਦਾ ਰਿਹਾ। ਇਹ ਆਪਾਂ ਸਾਰੀ ਦਾਸਤਾਨ ਹੁਣ ਤੱਕ ਸੁਣਦੇ ਆਏ ਆ। ਤੇ ਹੁਣ ਆਪਣੇ ਸਾਹਮਣੇ ਖੁਲਾਸੇ ਵੀ ਹੋ ਰਹੇ ਆ ਭਾਈ ਜਥੇਦਾਰ ਗੁਰਦੇਵ ਸਿੰਘ ਕੌਂਕੇ ਵਰਗਿਆਂ ਦੇ, ਜਾਂ ਹੋਰ ਜਿਹੜੀਆਂ ਕਹਾਣੀਆਂ, ਘਟਨਾਵਾਂ ਹੋਈਆਂ ਨੇ ਵੱਖ-ਵੱਖ ਸਮੇਂ ਤੇ ਸਾਡੇ ਸਾਹਮਣੇ ਆ ਰਹੀਆਂ ਨੇ। ਇਹ ਉਹੀ ਦੌਰ ਜਿਹੜਾ 80 ਤੋਂ ਲੈ ਕੇ 95 ਤੱਕ ਸਾਡੀ ਜਵਾਨੀ ਦਾ ਜੋ ਘਾਣ ਹੋਇਆ, ਜੋ ਤਸ਼ੱਦਦ ਹੋਇਆ, ਉਹੀ ਦੌਰ ਦੁਬਾਰਾ ਸ਼ੁਰੂ ਹੋ ਗਿਆ।
बड़े चावां नाल मुख मंत्री चुनिया पंजाब दे लोकां ने। भगवंत सिंह रब दा खौफ खा, खौफ रब दा। ਇਹ ਸਦੀਵ ਹੀ ਨਹੀਂ ਹੁੰਦੀਆਂ ਪਾਵਰਾਂ, ਤਾਕਤਾਂ, ਕੁਰਸੀਆਂ ਸਦਾ ਨਹੀਂ ਰਹਿੰਦੀਆਂ ਇਹ। ਪਰ ਜੋ ਤੂੰ ਕੀਤਾ ਪਰਚਾ ਝੂਠਾ ਕਰਾ ਕੇ ਅੰਦਰ ਸਟਾਤਾ ਨੂੰ, ਉਦੋਂ ਬਾਅਦ ਜੋ ਉਹਦੇ ਨਾਲ ਸੀਏ ਸਟਾਫ ਦੇ ਵਿੱਚ ਤੂੰ ਕਰਾਇਆ, ਮੈਂ ਕਹਿੰਦਾ ਰੌਂਗਟੇ ਖੜੇ ਕਰ ਦੇਣ ਵਾਲੀ ਗੱਲ ਹੈ ਯਾਰ। ਜੇ ਹਲੇ ਵੀ ਨਾ ਪੰਜਾਬੀਆਂ ਦਾ ਅੰਦਰ ਰੋਹ ਤੇ ਗੁੱਸਾ ਪੈਦਾ ਹੁੰਦਾ, ਹਲੇ ਵੀ ਨਹੀਂ ਅਸੀਂ ਉੱਠ ਕੇ ਬਾਹਰ ਆਉਂਦੇ, ਤਾਂ ਸਮਝ ਲਓ ਅਸੀਂ ਮਰ ਚੁੱਕੇ ਹਾਂ। ਜ਼ਮੀਰਾਂ ਸਾਡੀਆਂ ਮਰ ਚੁੱਕੀਆਂ ਬਈ। ਭਾਨੇ ਸਿੱਧੂ ਨੂੰ ਰਾਤ ਨੂੰ ਨੰਗਾ ਕਰਕੇ, ਆ ਇੰਨੀ ਠੰਡ ਹੈ, ਕਿੰਨਾ ਤੁਸੀਂ ਦੇਖ ਲਓ ਵੀ ਕਿੰਨੇ ਕਿੱਥੇ ਫਿਰਦਾ ਤਾਪਮਾਨ, ਬੰਦੇ ਨੇ ਕਿੰਨੇ ਲੀੜੇ ਪਾਏ ਹੁੰਦੇ, ਰਾਤ ਨੂੰ ਬੰਦਾ ਰਜਾਈ 'ਚ ਪਿਆ ਵੀ ਠਰਦਾ। ਉਹਨੂੰ ਅਲਫ ਨੰਗਾ ਕਰਕੇ ਸੀਏ ਸਟਾਫ ਲੁਧਿਆਣਾ ਦੇ ਵਿੱਚ ਬਾਹਰ ਨੰਗਾ ਰੱਖਿਆ ਗਿਆ। ਉਹਦੇ ਉੱਤੇ ਠੰਡਾ ਬਰਫ ਵਾਲਾ ਪਾਣੀ ਪਾਇਆ ਗਿਆ। ਉਹਨੂੰ ਇੰਨਾ ਬੁਖਾਰ ਹੋਇਆ, ਉਹਦੇ ਬੁਖਾਰ ਹੋਣ ਦੇ ਬਾਵਜੂਦ ਵੀ ਉਹਦੇ ਉੱਤੇ ਠੰਡਾ ਪਾਣੀ ਪਾ ਕੇ ਉਹਦੀ ਕੁੱਟਮਾਰ ਕੀਤੀ ਗਈ। ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਜਿਨ੍ਹਾਂ ਦੇ ਦਿਮਾਗ ਨੂੰ ਨਸ਼ਾ ਚੜ ਚੁੱਕਿਆ, ਤਾਕਤ ਦਾ, ਕੁਰਸੀ ਦਾ, ਪਾਵਰ ਦਾ, ਉਹ ਚਾਹੁੰਦਾ ਸੀ ਕਿ ਵੀਡੀਓ ਕਾਲ ਕਰਕੇ ਕਹਿੰਦਾ ਸੀ ਪੁਲਿਸ ਨੂੰ ਕਿ ਮੈਨੂੰ ਭਾਨਾ ਦਿਖਾਓ, ਤੁਸੀਂ ਇਹਦੇ ਨਾਲ ਕੀ ਕਰ ਰਹੇ ਆ। ਹੱਦ ਹੋ ਗਈ ਯਾਰ। ਐਡਾ ਕਿਹੜਾ ਜ਼ੁਲਮ ਕੀਤਾ ਭਾਨੇ ਨੇ, ਐਡੀ ਕਿਹੜੀ ਨਿੱਜੀ ਦੁਸ਼ਮਣੀ ਆ ਭਗਵੰਤ ਸਿੰਘ ਤੇਰੀ ਭਾਨੇ ਦੇ ਨਾਲ। ਤੂੰ ਇੱਕ ਪੁਲਿਸ ਮੁਲਾਜ਼ਮ ਨੂੰ ਕਹਿ ਰਿਹਾ ਉੱਥੇ ਕਿ ਭਾਈ ਇਹਦੀ ਵੀਡੀਓ ਕਾਲ ਤੇ ਮੈਨੂੰ ਦਿਖਾ, ਭਾਨਾ ਨੰਗਾ ਕੀਤਾ ਕਿ ਨਹੀਂ ਕੀਤਾ, ਭਾਨਾ ਕੁੱਟ ਰਹੇ ਹੋ ਕਿ ਨਹੀਂ ਕੁੱਟ ਰਹੇ ਹੋ। ਧੱਕੇ ਨਾਲ ਭਾਨੇ ਨੇ ਕੁੱਟ ਕੇ ਭਾਨੇ ਨੂੰ ਧੱਕੇ ਨਾਲ ਕਹਿ ਰਹੇ ਸੀਗੇ ਕਿ ਦੁਬਾਰਾ ਮੁੱਖ ਮੰਤਰੀ ਦੇ ਖਿਲਾਫ ਬੋਲੇਗਾ, ਕਿਸੇ ਯਾਤਰਾ ਦੇ ਲੱਖੇ ਨਾਲ ਜਾਏਗਾ, ਕੋਈ ਮੁੜ ਕੇ ਗੱਲ ਕਰੇਗਾ। ਇਹ ਧੱਕੇ ਦੇ ਨਾਲ ਇਹ 2 ਰਾਤਾਂ ਦੇ ਵਿੱਚ ਸੀਏ ਸਟਾਫ ਦੇ ਵਿੱਚ ਜੋ ਭਾਨੇ ਨਾਲ ਹੋਇਆ, ਤੁਹਾਨੂੰ ਉਹ ਦੱਸ ਰਿਹਾ। ਅੱਜ ਹੀ ਮੇਰੇ ਸਾਥੀ ਭਾਨੇ ਨੂੰ ਮਿਲ ਕੇ ਆਇਆ, ਜੇਲ੍ਹ ਭੇਜਿਆ। ਉਹਨਾਂ ਨੇ ਸਾਰੀ ਗੱਲ ਭਾਨੇ ਨੇ ਆਪਣੇ ਸਾਥੀਆਂ ਨੂੰ, ਮੇਰੇ ਨਾਲ ਦੇ ਨੂੰ ਦੱਸੀ ਹੈ। ਕਹਿੰਦਾ ਬਾਈ ਜੋ 2 ਰਾਤਾਂ 'ਚ ਮੇਰੇ ਨਾਲ ਹੋਇਆ, ਵੀ ਕਿਸ ਤਰੀਕੇ ਨਾਲ ਮੈਨੂੰ ਰਾਤ ਨੂੰ ਬਾਹਰ ਠੰਡ 'ਚ ਰੱਖ ਕੇ ਬੰਨ ਕੇ ਵਿਹੜੇ ਸੀਏ ਸਟਾਫ ਦੇ ਉੱਤੇ ਠੰਡਾ ਪਾਣੀ ਪਾਉਂਦੇ ਰਹੇ ਬਰਫ ਵਾਲਾ, ਤੇ ਨੰਗਾ ਕਰਕੇ ਮੇਰੀ ਵੀਡੀਓ ਬਣਾ ਕੇ ਮੁੱਖ ਮੰਤਰੀ ਸਾਹਿਬ ਕਹਿ ਰਹੇ ਸੀਗੇ ਕਿ ਇਹਦੀ ਵੀਡੀਓ ਬਣਾ ਕੇ ਨੰਗਾ ਕਰਕੇ ਇਹਦੀ ਕੁੱਟਦੇ ਦੀ, ਇਹਦੇ ਪਾਣੀ ਪਾਉਂਦੇ ਦੀ ਮੈਨੂੰ ਭੇਜੋ। ਇਹ ਹੋਇਆ ਭਾਨੇ ਨਾਲ। ਇਹ ਦਰਿੰਦਗੀ ਦੀ ਹੱਦ ਹੈ। ਐਵੇਂ ਦਾ ਕੋਈ ਜਿਹੜਾ ਬੰਦਾ ਆਪਾਂ ਕਹਿੰਦੇ ਆ ਕਿ ਯਾਰ ਜਿਹੜਾ ਬੰਦਾ ਕੋਈ ਬਹੁਤ ਜ਼ਿਆਦਾ ਜ਼ਾਲਮ ਕਰੂਰ ਬੰਦਾ ਹੁੰਦਾ ਕੋਈ, ਉਹ ਵੀ ਨਹੀਂ ਐ ਕਰਦਾ ਯਾਰ। ਇਹ ਅੱਜ ਉਹਨਾਂ ਜ਼ਕਰੀਆ ਖਾਨ ਵਰਗਿਆਂ ਨੂੰ ਮਾਤ ਪਾ ਰਿਹਾ। ਜੋ ਹਾਲਾਤ ਅੱਜ ਭਾਨੇ ਨਾਲ ਹੋਏ ਆ, ਮੈਂ ਕਹਿੰਦਾ ਬੰਦੇ ਦੀ ਰੂਹ ਕੰਬ ਜਾਂਦੀ ਆ ਜਿਹੜੇ ਗੱਲ ਸੁਣ ਕੇ ਵੀ ਇੰਨਾ ਧੱਕਾ ਯਾਰ, ਇੰਨਾ ਜ਼ੁਲਮ। ਐਡਾ ਕਿਹੜਾ ਭਾਨਾ ਚਿੱਟਾ ਵੇਚਦਾ ਸੀ, ਭਾਨਾ ਕੋਈ ਗੈਂਗਸਟਰ ਸੀ, ਭਾਨਾ ਕੋਈ ਅੱਤਵਾਦੀ ਸੀ। ਸਿਰਫ ਭਾਨਾ ਭਗਵੰਤ ਨੂੰ ਸਵਾਲ ਪੁੱਛਦਾ ਸੀ। ਜੋ ਭਗਵੰਤ ਨੇ ਹੁਣ ਤੱਕ ਲੋਕਾਂ ਨਾਲ ਵਾਅਦੇ ਕੀਤੇ ਤੇ ਖੜਾ ਨਹੀਂ ਉਤਰਿਆ, ਭਾਨਾ ਉਹਦੇ ਉੱਤੇ ਕਟਾਸ ਕਰਦਾ ਸੀ। ਇਹ ਬਰਦਾਸ਼ਤ ਨਹੀਂ ਹੋਇਆ ਭਾਨਾ ਇਹਨਾਂ ਤੋਂ। ਪਰ ਸਾਡੇ ਲੋਕ ਹਾਲੇ ਵੀ ਚੁੱਪ ਬੈਠੇ ਐ। ਉਹ ਬਾਰੀ ਸਾਹਿਬ ਦੀ ਆਉਣੀ ਆ, ਯਾਦ ਰੱਖਿਓ। ਇਹ ਸਾਡੇ ਨੌਜਵਾਨ ਮੁੰਡਿਆਂ ਨੂੰ ਖੁੱਲੀ ਛੁੱਟੀ ਦਿੱਤੀ ਹੋਈ ਆ ਭਗਵੰਤ ਸਿੰਘ ਨੇ ਕਿ ਜਿੰਨੇ ਮਰਜ਼ੀ ਕੋਈ ਗੱਲ ਇਨਕਾਊਂਟਰ ਕਰ ਦਿਓ। ਹੋ ਵੀ ਰਹੇ ਆ ਪੰਜਾਬ 'ਚ। ਸਾਡੇ ਨੌਜਵਾਨਾਂ ਨੂੰ ਨੰਗੇ ਕਰਕੇ ਤਾਂ ਇਹ ਕਰਨ ਲੱਗ ਗਿਆ ਕਾਰਵਾਈਆਂ ਥਾਣਿਆਂ 'ਚ। ਤੁਹਾਡੀਆਂ ਧੀਆਂ ਭੈਣਾਂ ਨੂੰ ਵੀ ਇਹੀ ਕੁਛ ਹਾਲ ਕਰਨਗੇ, ਯਾਦ ਰੱਖਿਓ ਮੇਰੀ ਗੱਲ। ਇਹ ਸਾਰਿਆਂ ਨੂੰ ਪਿੱਛੇ ਛੱਡੂਗਾ ਇਸ ਕੰਮ ਦੇ ਵਿੱਚ। ਅੱਜ ਮੇਰਾ ਇੰਨਾ ਮਨ ਖਰਾਬ ਹੋਇਆ ਗੱਲ ਸੁਣ ਕੇ ਯਾਰ ਸਵੇਰ ਦਾ, ਵੀ ਯਾਰ ਜਮਾ ਹੀ ਯਾਰ ਹੱਦ ਕਰਤੀ ਤੁਸੀਂ। ਅੰਦਰੋਂ ਬੰਦੇ ਨੂੰ ਬੁਖਾਰ ਵੀ ਨਹੀਂ ਦੇਖ ਰਹੇ, ਉਹਦਾ ਵੀ ਤਾਪ ਚੜਿਆ ਹੋਇਆ ਬੰਦੇ ਨੂੰ ਨੰਗਾ ਕਰਕੇ ਉੱਤੇ ਠੰਡਾ ਪਾਣੀ ਪਾ ਰਹੇ ਹੋ। ਫਿਰ ਵੀਡੀਓ ਕਾਲ ਤੇ ਮੁੱਖ ਮੰਤਰੀ ਨੂੰ ਦਿਖਾ ਰਹੇ ਆ ਵੀ ਆਹ ਦੇਖੋ ਜੀ ਭਾਨੇ ਦਾ ਕੀ ਹਾਲ ਕਰਿਆ। ਤੇ ਫਿਰ ਕਹਿ ਰਿਹਾ ਕਿ ਦੁਬਾਰਾ ਇਹ ਬੋਲੂਗਾ ਨਹੀਂ, ਇਹ ਆਵਾਜ਼ ਨਹੀਂ ਕੱਢੂਗਾ ਦੁਬਾਰੇ। ਭਗਵੰਤ ਸਿੰਘ ਯਾਦ ਰੱਖੀ ਇੱਕ ਗੱਲ, ਮੈਂ ਫੇਰ ਕਹਿਣਾ, ਉਹ ਡਰ ਰੱਬ ਤੋਂ ਸਦਾ ਨਹੀਂ ਇੱਥੇ ਕੋਈ ਰਿਹਾ।
ਤੈਨੂੰ ਗੱਲ ਸੁਣਾਉਣਾ, ਪਤਾ ਤੈਨੂੰ ਵੀ ਹੋਣਾ, ਧਿਆਨ ਚ ਰੱਖੀ ਗੱਲ। ਇੱਥੇ ਇੱਕ ਸਮਾਂ ਸੀ, ਭਰਤਿੰਦਰ ਚਹਿਲ ਬਾਰੇ ਸਭ ਨੇ ਸੁਣਿਆ। ਭਰਤਿੰਦਰ ਚਹਿਲ ਨੂੰ ਬਾਦਲ ਸਰਕਾਰ ਵੇਲੇ, ਜਦੋਂ ਬਾਦਲਾਂ ਦੀ ਸਰਕਾਰ ਬਣੀ, ਭਰਤਿੰਦਰ ਚਹਿਲ ਨੂੰ ਚੱਕ ਲਿਆ ਗਿਆ। ਇੱਕ ਗਰੇਵਾਲ SSP ਲੱਗਿਆ ਹੁੰਦਾ ਸੀ। ਭਰਤਿੰਦਰ ਚਹਿਲ ਨੂੰ ਫੜ ਲਿਆ ਗਿਆ। ਗਰੇਵਾਲ ਵਰਗਿਆਂ ਨੇ, ਗਰੇਵਾਲ ਤਾਂ ਕੌਣ ਹੁੰਦਾ, ਪਿੱਛੇ ਸਰਕਾਰ ਖੜੀ ਸੀ ਉਸ ਸਮੇਂ ਦੀ, ਗਰੇਵਾਲ ਵਰਗਿਆਂ ਨੇ ਭਰਤਿੰਦਰ ਚਹਿਲ ਨੂੰ ਨੰਗਾ ਕਰਕੇ ਉਹਦੇ ਜਮਾਈ ਨੂੰ ਉੱਥੇ ਲਿਆਂਦਾ ਗਿਆ। ਭਰਤਿੰਦਰ ਚਹਿਲ ਦੇ ਮੂੰਹ ਦੇ ਵਿੱਚ ਉਹਦੇ ਜਮਾਈ ਦਾ ਗੁਪਤ ਅੰਗ ਤੇ ਉਹਦੇ ਜਮਾਈ ਦੇ ਮੂੰਹ 'ਚ ਭਰਤਿੰਦਰ ਚਹਿਲ ਦਾ ਗੁਪਤ ਅੰਗ ਪਾਇਆ ਗਿਆ ਸੀ। ਇਹ ਅਫਸਰਾਂ ਨੂੰ ਵੀ ਪਤਾ, ਪੁਲਿਸ ਨੂੰ ਵੀ ਪਤਾ, ਪ੍ਰਸ਼ਾਸਨ ਨੂੰ, ਤੇ ਇਹ ਲੀਡਰਾਂ ਨੂੰ ਵੀ ਪਤਾ ਕਿ ਉਦੋਂ ਭਰਤਿੰਦਰ ਚਹਿਲ ਨਾਲ ਕੀ ਹੋਇਆ ਸੀ। ਸਮਾਂ ਪਲਟਿਆ, ਸੱਤਾ ਪਲਟੀ, ਉਹੀ ਥਾਣੇ, ਉਹੀ ਬੰਦੇ, ਉਹੀ ਪ੍ਰਸ਼ਾਸਨ, ਤੇ ਉਸੇ ਗਰੇਵਾਲ SSP ਨੂੰ ਇੱਕ 20 ਰੁਪਈਆਂ ਦੀ ਪਰਚੀ ਪਿੱਛੇ, ਜਿਹੜੇ ਪਟਵਾਰੀ ਨੇ 20 ਰੁਪਈਆਂ ਦੀ ਇੱਕ ਫੀਸ ਲਈ ਸੀ ਕਿਸੇ ਬੰਦੇ ਤੋਂ, ਤੇ ਉਹਨੂੰ ਫਸਾ ਦਿੱਤਾ ਗਿਆ ਸੀ। ਉਸੇ ਪਟਵਾਰੀ ਤੋਂ ਦਰਖਾਸਤ ਦਵਾ ਕੇ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਵਾਲੇ ਚੱਕਰ ਦੇ ਵਿੱਚ ਉਸੇ ਗਰੇਵਾਲ ਨੂੰ ਚੱਕ ਕੇ ਉਸੇ ਥਾਣੇ 'ਚ ਲਿਆਂਦਾ ਗਿਆ ਸੀ। ਤੇ ਫਿਰ ਉਹੀ ਗੁਪਤ ਅੰਗ, ਉਹੀ ਉਹਦਾ ਜਵਾਈ ਉੱਥੇ ਬੁਲਾ ਕੇ, ਉਹੀ ਉਹਦਾ ਗੁਪਤ ਅੰਗ ਉਹਦੇ ਜਵਾਈ ਦੇ ਮੂੰਹ 'ਚ, ਉਹਦੇ ਜਵਾਈ ਦਾ ਗੁਪਤ ਅੰਗ ਉਹਦੇ ਮੂੰਹ 'ਚ ਪਵਾਇਆ ਗਿਆ ਸੀ। ਸਮਾਂ ਬਦਲਦਾ ਹੈ, ਬਦਲਦਾ ਸਮਾਂ। ਇਹ ਧੱਕੇ ਚੰਗੇ ਨਹੀਂ ਹੁੰਦੇ। ਇਹ ਜਿਹੜਾ ਤੂੰ ਕਰ ਰਿਹਾ, ਸਾਡੇ ਇੱਕ ਨੌਜਵਾਨ ਭਰਾ ਨੂੰ, ਸਾਥੀ ਨੂੰ, ਸਾਡੇ ਨੂੰ ਨੰਗਾ ਕਰਕੇ ਉਹਦੀਆਂ ਵੀਡੀਓ ਕਾਲ ਦੇ ਉੱਤੇ ਦੇਖਦਾ, ਪੁਲਿਸ ਪ੍ਰਸ਼ਾਸਨ ਨੂੰ ਕਹਿਣਾ ਕਿ ਇਹਦੀ ਵੀਡੀਓ ਬਣਾ ਕੇ ਭੇਜੋ, ਇਹਦੀ ਨੰਗੇ ਦੀ, ਇਹਦੀ ਕੁੱਟਮਾਰ ਕਰਦਿਆਂ ਦੀ, ਇਹਨੂੰ ਜਲੀਲ ਕਰਦਿਆਂ ਦੀ। ਇਹ ਸਮਾਂ ਸੀ ਕੋਈ ਕਿ ਕਦੇ ਇੱਥੇ ਦੂਜੀਆਂ ਸਰਕਾਰਾਂ ਵੀ ਦੂਜੇ ਬੰਦਿਆਂ ਨੂੰ ਅੰਦਰ ਕਰਕੇ ਉੱਤੇ ਕੈਮਰੇ ਫਿੱਟ ਕਰਦੀਆਂ ਹੁੰਦੀਆਂ ਸੀ। ਅੱਜ ਤੂੰ ਵੀ ਕੀਤਾ। ਸੁਖਪਾਲ ਸਿੰਘ ਖਹਿਰੇ ਦੀ ਬੈਰਕ ਦੇ ਵਿੱਚ ਕੈਮਰਾ ਲਵਾਇਆ ਕਿ ਟੇਢਾ ਪੈਂਦਾ, ਸਿੱਧਾ ਪੈਂਦਾ, ਰੋਟੀ ਕਿਵੇਂ ਖਾਂਦਾ, ਕਿੰਨੀਆਂ ਰੋਟੀਆਂ ਖਾਂਦਾ। ਇਹ ਕੱਲੀ ਤੂੰ ਉਹਦੀ ਹਰਕਤ ਦੇਖ ਰਿਹਾ ਸੀ, ਉੱਥੇ ਬੈਠਾ ਸੀ ਹਾਊਸ। ਸਮੇਂ ਨੇ ਪਲਟਣਾ, ਯਾਦ ਰੱਖੀ। ਅੱਤ ਤੇ ਖੁਦਾ ਦਾ ਵੈਰ ਹੁੰਦਾ ਹੈ ਤਾਂ ਲੋਕ ਪਲਟਾ ਮਾਰਦੇ ਆ ਤੇ ਲੋਕਾਂ 'ਚ ਰੱਬ ਵਸਦਾ ਹੁੰਦਾ ਹੈ। ਰੱਬ ਹਮੇਸ਼ਾ ਅੱਤ ਦਾ ਅੰਤ ਕਰਦਾ ਆ। ਐਡਾ ਤੂੰ ਇੱਕ ਐਡਾ ਤੇਰਾ ਪੱਧਰ ਯਾਰ, ਇੱਕ ਸਟੇਟ ਦਾ ਮੁੱਖ ਮੰਤਰੀ ਹੋਵੇ ਤੇ ਇੱਕ ਆਮ ਨੌਜਵਾਨ ਮੁੰਡੇ ਨੂੰ ਜਿਹਦਾ ਕਸੂਰ ਹੀ ਕੋਈ ਨਹੀਂ ਕਹੇ ਕਿ ਇਹਦੀ ਨੰਗੇ ਦੀ ਵੀਡੀਓ ਭੇਜੋ। ਇਹਦੀ ਵੀਡੀਓ ਕਾਲ ਕਰਕੇ ਮੈਨੂੰ ਦਿਖਾਓ ਕੀ ਕਰ ਰਹੇ ਆ ਇਹਦੇ ਨਾਲ। ਸੋ ਪੰਜਾਬ ਦੇ ਲੋਕੋ, ਤੁਹਾਨੂੰ ਅਪੀਲ ਆ ਬਾਈ, ਬਾਰ-ਬਾਰ ਮੈਂ ਬੇਨਤੀਆਂ ਅਪੀਲਾਂ ਕਰਦਾ। ਇਹਦੇ ਬਹੁਤ ਬੰਦੇ ਖਪਾਤੇ ਇਹਨਾਂ ਨੇ, ਜੇਲ੍ਹਾਂ 'ਚ ਮਰਵਾ ਕੇ ਸਭ ਦੀ ਆਵਾਜ਼ ਬੰਦ ਕਰਨ ਤੇ ਲੱਗੇ ਹੋਏ ਆ। ਇਹਦੇ ਰਹਿ ਕਿੰਨੇ ਗਿਣਤੀ ਦੇ ਰਹਿ ਗਏ ਬਾਈ, ਯਾਦ ਰੱਖਿਓ। ਕੋਈ ਗੱਲ ਨਹੀਂ, ਅਸੀਂ ਤਾਂ ਲੱਗੇ ਹੋਏ ਆ, ਅਸੀਂ ਤਾਂ ਜਾਵਾਂਗੇ ਆਪਣੇ ਸਿਰਾਂ ਨਾਲ ਨਿਭਾ ਕੇ। ਅਸੀਂ ਤਾਂ ਪੰਜਾਬ ਦੀ ਗੱਲ ਕਰਨੀ ਹੈ, ਚਾਹੇ ਮਰਵਾ ਦੇਣ, ਚਾਹੇ ਜੇਲ੍ਹਾਂ 'ਚ ਬੰਦ ਕਰ ਦੇਣ, ਅਸੀਂ ਨਹੀਂ ਪਿੱਛੇ ਹਟਦੇ। ਪਰ ਫੈਸਲਾ ਤੁਹਾਡੇ ਹੱਥ ਹੈ ਕਿ ਆਪਾਂ ਘਰਾਂ 'ਚ ਬੈਠੇ ਰਹਿਣਾ, ਚੁੱਪ ਕਰੇ ਰਹਿਣਾ, ਕਿ ਮਗਰੋਂ ਭੋਗਾਂ ਤੇ ਵਰਸੀਆਂ ਤੇ ਇਕੱਠ ਕਰਨੇ ਆ, ਕਿ ਜਿਉਂਦੇ ਜੀ ਅਸੀਂ ਬੰਦੇ ਦੇ ਨਾਲ ਖੜਨਾ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਹੋਕਾ ਦੇਵਾਂਗੇ ਤੁਹਾਨੂੰ, ਆ ਜਿਓ। ਆ ਤੁਹਾਨੂੰ ਕਹਾਣੀ ਹਲੇ ਭਾਨਾ ਆਪ ਦੱਸ ਦੂ ਆ ਕੇ ਵੀ ਹੋਇਆ ਕੀ ਹੈ। ਇੱਕ ਨਹੀਂ ਕਈ ਪਰਚੇ ਹੋਰ ਤਿਆਰ ਕਰੀ ਬੈਠੇ ਉਹਦੇ ਤੇ, ਵੀ ਨਿਕਲ ਨਹੀਂ ਦੇਣਾ। ਕੋਈ ਹੁਸ਼ਿਆਰਪੁਰ, ਕੋਈ ਜਲੰਧਰ, ਕੋਈ ਮੋਹਾਲੀ, ਹਲੇ ਹੋਰ ਵੀ ਤਿਆਰ ਕਰੀ ਬੈਠੇ ਆ।
ਪਾਂਸਿਆਂ ਜ਼ੁਲਮ ਉਹਨਾਂ ਕਰ ਸੱਜਣਾ, ਉਹਨਾਂ ਕਰ ਜਿੰਨਾ ਚੱਲ ਲੈ, ਉਹਨਾਂ ਕਰ। ਇਹ ਚੰਗਾ ਨਹੀਂ ਹੁੰਦਾ। ਜਿਹੜਾ ਹੰਕਾਰ ਤੈਨੂੰ ਸਤਾ ਦਾ ਹੋ ਗਿਆ, ਇਹ ਚੰਗਾ ਨਹੀਂ। ਇਹ ਮਾੜੀਆਂ ਹੁੰਦੀਆਂ ਨੇ ਗੱਲਾਂ। ਤੂੰ ਤਾਂ ਯਾਰ ਐਂ ਕਿਹੜਾ ਕੱਢਣ ਲੱਗ ਗਿਆ। ਐਂ ਤਾਂ ਕਿਹੜ ਕੋਈ ਜਿਹਦੇ ਨਾਲ ਬਹੁਤ ਵੱਡੀ ਦੁਸ਼ਮਣੀ ਹੁੰਦੀ ਹੈ, ਜਿਹੜੀ ਕਿਸੇ ਬੰਦੇ ਨੇ ਕਿਸੇ ਦਾ ਕੋਈ ਬੰਦਾ ਮਾਰਿਆ ਹੁੰਦਾ ਹੈ, ਕਿਸੇ ਬੰਦੇ ਨੇ ਕੋਈ ਕਿਸੇ ਦੀ ਜ਼ਮੀਨ ਦੱਬੀ ਹੁੰਦੀ ਹੈ, ਕਿਸੇ ਬੰਦੇ ਨੇ ਕਿਸੇ ਦੇ ਕੋਈ ਧੀ ਭੈਣ ਨਾਲ ਗਲਤ ਹਰਕਤ ਕੀਤੀ ਹੁੰਦੀ ਹੈ, ਇੰਨੀ ਯਾਰ ਕਰੂਰਤਾ, ਇੰਨੀ ਦਰਿੰਦਗੀ ਤਾਂ ਉਹ ਬੰਦਾ ਨਹੀਂ ਦਿਖਾਉਂਦਾ ਯਾਰ, ਜਿੰਨੀ ਤੂੰ ਸਾਡੇ ਪੰਜਾਬ ਦੀ ਨੌਜਵਾਨੀ ਨਾਲ ਕਰ ਰਿਹਾ। ਹੁਣ ਮੈਂ ਗੱਲ ਕਰਨੀ ਚਾਹੁੰਦਾ ਵੀ ਕੀ ਇਸ ਦੇਸ਼ ਦੀਆਂ ਜਿਹੜੀਆਂ ਕੋਰਟਾਂ ਨੇ, ਅਦਾਲਤਾਂ ਨੇ, ਕੀ ਉਹ ਸੋ ਮੋਟੋ ਨੋਟਿਸ ਲੈਣਗੀਆਂ? ਕੀ ਜਿਹੜੇ ਕੋਈ ਮਨੁੱਖੀ ਅਧਿਕਾਰ ਕਮਿਸ਼ਨ ਬਣੇ ਨੇ, ਕੋਈ ਮਨੁੱਖੀ ਅਧਿਕਾਰਾਂ ਦਾ ਰੌਲਾ ਪਾਉਣ ਵਾਲੇ ਬੰਦੇ ਨੇ, ਐਡੀ ਦਰਿੰਦਗੀ ਹੋਈ ਆ ਉਸ ਨੌਜਵਾਨ ਦੇ ਨਾਲ ਸੀਏ ਸਟਾਫ ਲੁਧਿਆਣੇ ਦੇ ਵਿੱਚ, ਉਹ ਕੀ ਆਵਾਜ਼ ਬੁਲੰਦ ਕਰਨਗੇ? ਉਹ ਖੜਨਗੇ? ਸੋ ਦੇਖਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਕੌਣ ਖੜਦਾ ਬਾਈ। ਪਰ ਪੰਜਾਬ ਦੇ ਲੋਕੋ ਸੋਨੂੰ ਅਪੀਲ ਹੈ ਕਿ ਆਹ ਬੰਦਾ, ਅਸੀਂ ਪਹਿਲੇ ਦਿਨ ਤੋਂ ਹੀ ਕਹਿੰਦਾ ਸੀ ਕਿ ਸਾਰਿਆਂ ਬੰਦਿਆਂ ਨੂੰ ਇਹ ਮਾਤ ਪਾਊਗਾ ਬੰਦਾ, ਇਸ ਕੰਮ ਦੇ ਵਿੱਚ ਉਹ ਪਾ ਰਿਹਾ। ਜਿਹੜੇ ਕੰਮ ਤੇ ਉਹ ਤੁਰਿਆ ਹੋਇਆ, ਕੋਈ ਪਰਵਾਹ ਨਹੀਂ ਵੀ ਕੀ ਹੋਈ ਜਾਂਦਾ। ਐਡਾ ਵੱਡਾ ਘਾਣ ਮਨੁੱਖਤਾ ਦਾ ਯਾਰ। ਕਿੱਥੇ ਗਏ ਉਹ ਜਿਹੜੇ ਜਿਹਨੇ ਭਾਨੇ ਦੇ, ਜਿੰਨਾ ਬੰਦਿਆਂ ਦੇ ਕਿਸੇ ਦਾ 10 ਲੱਖ, ਕਿਸੇ ਦਾ 20 ਲੱਖ, ਕਿਸੇ ਦਾ 30 ਲੱਖ ਮੜਵਾਇਆ ਬਾਈ? ਅੱਜ ਉਹ ਵੀ ਚੁੱਪ ਨੇ। ਉਦੋਂ ਬਿਲਕਦੇ ਹੁੰਦੇ ਆ ਕੇ ਭਾਨਾ ਸਾਡੀ ਕੁੜੀ ਬਾਹਰ ਭੇਜਣੀ ਸੀ, ਉਹ ਇੱਥੇ ਰਹਿ ਗਈ, ਸਾਡਾ ਮੁੰਡਾ ਭੇਜਣਾ ਸੀ, ਸਾਡੀ ਜ਼ਮੀਨ ਵੀ ਵਿਕ ਗਈ। ਆਉਣ ਵਾਲੇ ਦਿਨਾਂ ਦੇ ਤੁਹਾਨੂੰ ਸੱਦਾ ਦੇਵਾਂਗੇ ਬਾਈ, ਹੁੱਕਾ ਮਾਰਾਂਗੇ, ਸੁਨੇਹੇ ਲਾਵਾਂਗੇ ਵੀ ਭਾਈ ਆ ਜਿਓ। ਇਹ ਹੁਣ ਲੜਨਾ ਪੈਣਾ ਬਾਈ, ਨਹੀਂ ਯਾਦ ਰੱਖਿਓ ਤੇ ਕੋਈ ਬੰਦਾ ਤੁਹਾਡੀ ਗੱਲ ਕਰਨ ਵਾਲਾ ਨਹੀਂ ਛੱਡਣਾ ਇਹਨਾਂ ਨੇ। ਇੱਕ ਬੰਦਾ ਨਹੀਂ ਬਖਸ਼ਣਾ ਇੱਥੇ ਇਹਨਾਂ ਨੇ। ਇਹ ਕਹਿੰਦੇ ਮੋਦੀ ਐਂ ਕਰਦਾ, ਧੱਕੇ ਕਰਦਾ, ਸਾਡੇ ਬੰਦੇ ਅੰਦਰ ਛੱਡਤੇ। ਮੈਂ ਕਹਿੰਦਾ ਮੋਦੀ ਨੂੰ ਤਾਂ ਕਈ ਗੁਣਾ ਟੱਪ ਗਏ ਯਾਰ ਇਹ ਇੱਥੇ, ਜਿਸ ਤਰੀਕੇ ਨਾਲ ਭਵੰਤ ਲੱਗਿਆ ਹੋਇਆ ਅੱਜ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪੰਜਾਬੀਓ, ਆਪਾਂ ਅੱਜ ਗੱਲ ਕਰਨੀ ਹੈ ਭਾਨਾ ਸਿੰਘ ਸਿੱਧੂ ਬਾਰੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਭਾਨਾ ਸਿੰਘ ਨੂੰ ਅੱਜ ਚੌਥਾ ਦਿਨ ਹੈ ਜਦੋਂ ਉਹਨੂੰ ਫੜ ਕੇ ਗ੍ਰਿਫਤਾਰ ਕਰਕੇ ਧਨੌਲੇ ਥਾਣੇ ਤੋਂ ਬਾਅਦ ਲੁਧਿਆਣੇ ਪੁਲਿਸ ਨੂੰ ਦੇ ਦਿੱਤਾ ਗਿਆ ਸੀ। ਤੇ ਉਹ ਤੇ ਮੁਕੱਦਮਾ ਦਰਜ ਕੀਤਾ ਗਿਆ ਸੀ ਕਿ ਇੱਕ ਕਿਸੇ ਕੋਈ ਬੀਬੀ ਹੈ ਜਿਹੜੀ ਏਜੰਟ ਹੈ, ਕਿ ਉਹ ਤੋਂ ਭਾਨੇ ਨੇ 10,000 ਰੁਪਇਆ ਪੈਸੇ ਦੀ ਮੰਗ ਕੀਤੀ ਹੈ। 384 ਦਾ ਮੁਕੱਦਮਾ। ਉਹ ਭਾਨਾ ਸਿੱਧੂ ਜਿਹੜਾ ਲੋਕਾਂ ਦੇ ਲੱਖਾਂ ਨਹੀਂ ਕਰੋੜਾਂ ਰੁਪਇਆ ਪੰਜਾਬ ਦੇ ਲੋਕਾਂ ਦੇ ਠੱਗੇ ਹੋਏ ਪੈਸੇ ਏਜੰਟਾਂ ਦੁਆਰਾ ਉਸ ਇਨਸਾਨ ਨੇ, ਉਸ ਨੌਜਵਾਨ ਨੇ ਉਹਨਾਂ ਲੋਕਾਂ ਨੂੰ ਵਾਪਸ ਦਿਵਾਏ ਆ। ਜਿਹੜਾ ਕੰਮ ਸਰਕਾਰਾਂ ਦਾ ਹੈ, ਜਿਹੜਾ ਕੰਮ ਪ੍ਰਸ਼ਾਸਨ ਦਾ ਹੈ, ਉਹ ਕੰਮ ਇੱਕ ਉਹ ਨੌਜਵਾਨ ਕਰ ਰਿਹਾ ਸੀ। ਪਰ ਕਿਉਂਕਿ ਉਹ ਲਗਾਤਾਰ ਜੋ ਇਹ ਸਰਕਾਰ ਹੈ, ਜੋ ਇਹਦੀਆਂ ਗਲਤ ਨੀਤੀਆਂ ਨੇ, ਜੋ ਮਾਰੂ ਨੀਤੀਆਂ ਨੇ ਪੰਜਾਬ ਲਈ, ਲੋਕਾਂ ਲਈ, ਧਰਤੀ ਲਈ, ਉਹਦੇ ਲਗਾਤਾਰ ਉਹ ਬੋਲਦਾ ਰਹਿੰਦਾ ਸੀ। ਸੋ ਇਹ ਤਾਂ ਤੋਂ ਬਰਦਾਸ਼ਤ ਨਹੀਂ ਹੋਇਆ। ਸੋ ਹੱਦ, ਜ਼ੁਲਮ ਦੀ ਜਿਹੜੀ ਹੱਦ ਹੈ, ਬੁੱਚੜਪਣੇ ਦੀ ਜਿਹੜੀ ਹੱਦ ਹੈ, ਆਪਾਂ ਸੁਣਦੇ ਆਏ ਹਾਂ ਹੁਣ ਤੱਕ। ਆਪਾਂ ਸਾਰੇ ਬਿਆਨਤੇ ਨੂੰ ਬੁੱਚੜ ਕਹਿੰਦੇ ਆ ਕਿ ਕਿਵੇਂ ਸਾਡੀਆਂ ਧੀਆਂ ਭੈਣਾਂ ਦੀਆਂ ਬੇਪੱਤੀਆਂ ਹੁੰਦੀਆਂ ਰਹੀਆਂ, ਕਿਵੇਂ ਸਾਡੀਆਂ ਨੌਜਵਾਨ ਕੁੜੀਆਂ ਥਾਣਿਆਂ 'ਚ ਨੰਗੀਆਂ ਕਰਕੇ ਉੱਤੇ ਭਰਾਵਾਂ ਨੂੰ, ਪਿਓ ਨੂੰ ਪਾਇਆ ਜਾਂਦਾ ਰਿਹਾ, ਕਿਵੇਂ ਸਾਡੇ ਨੌਜਵਾਨ ਨੰਗੇ ਕਰਕੇ ਤਸੀਹੇ ਦੇ ਕੇ
ਚੱਡੇ ਪਾੜ ਕੇ ਅੱਖਾਂ ਕੱਢ ਦਿੱਤੀਆਂ ਜਾਂਦੀਆਂ ਰਹੀਆਂ ਤੇ ਕਿਵੇਂ ਉਦੋਂ ਬਾਅਦ ਉਹਨਾਂ ਦੀਆਂ ਲਾਸ਼ਾਂ ਨੂੰ ਦਰਿਆਵਾਂ ਜਾਂ ਨਹਿਰਾਂ 'ਚ ਰੁੜ ਦਿੱਤਾ ਜਾਂਦਾ ਰਿਹਾ। ਇਹ ਆਪਾਂ ਸਾਰੀ ਦਾਸਤਾਨ ਹੁਣ ਤੱਕ ਸੁਣਦੇ ਆਏ ਆ ਤੇ ਹੁਣ ਆਪਣੇ ਸਾਹਮਣੇ ਖੁਲਾਸੇ ਵੀ ਹੋ ਰਹੇ ਆ ਭਾਈ ਜਥੇਦਾਰ ਗੁਰਦੇਵ ਸਿੰਘ ਕੌਂਕੇ ਵਰਗਿਆਂ ਦੇ, ਜਾਂ ਹੋਰ ਜਿਹੜੀਆਂ ਕਹਾਣੀਆਂ ਘਟਨਾਵਾਂ ਹੋਈਆਂ ਨੇ ਵੱਖ-ਵੱਖ ਸਮੇਂ ਤੇ ਸਾਡੇ ਸਾਹਮਣੇ ਆ ਰਹੀਆਂ ਨੇ। ਇਹ ਉਹੀ ਦੌਰ ਜਿਹੜਾ 80 ਤੋਂ ਲੈ ਕੇ 95 ਤੱਕ ਸਾਡੀ ਜਵਾਨੀ ਦਾ ਜੋ ਘਾਣ ਹੋਇਆ, ਜੋ ਤਸ਼ੱਦਦ ਹੋਇਆ, ਉਹੀ ਦੌਰ ਦੁਬਾਰਾ ਸ਼ੁਰੂ ਹੋ ਗਿਆ। ਬੜੇ ਚਾਵਾਂ ਨਾਲ ਮੁੱਖ ਮੰਤਰੀ ਚੁਣਿਆ ਪੰਜਾਬ ਦੇ ਲੋਕਾਂ ਨੇ। ਭਗਵੰਤ ਸਿੰਘ ਰੱਬ ਦਾ ਖੌਫ ਖਾ, ਖੌਫ ਰੱਬ ਦਾ। ਇਹ ਸਦੀਵ ਹੀ ਨਹੀਂ ਹੁੰਦੀਆਂ ਪਾਵਰਾਂ, ਤਾਕਤਾਂ, ਕੁਰਸੀਆਂ, ਸਦਾ ਨਹੀਂ ਰਹਿੰਦੀਆਂ ਇਹ। ਪਰ ਜੋ ਤੂੰ ਕੀਤਾ, ਪਰਚਾ ਝੂਠਾ ਕਰਾ ਕੇ ਅੰਦਰ ਸਟਾਤਾ ਉਹਨੂੰ, ਉਦੋਂ ਬਾਅਦ ਜੋ ਉਹਦੇ ਨਾਲ ਸੀਏ ਸਟਾਫ ਦੇ ਵਿੱਚ ਤੂੰ ਕਰਾਇਆ ਹੈ, ਮੈਂ ਕਹਿੰਦਾ ਰੌਂਗਟੇ ਖੜੇ ਕਰ ਦੇਣ ਵਾਲੀ ਗੱਲ ਹੈ ਯਾਰ। ਜੇ ਹਲੇ ਵੀ ਨਾ ਪੰਜਾਬੀਆਂ ਦਾ ਅੰਦਰ ਰੋਹ ਤੇ ਗੁੱਸਾ ਪੈਦਾ ਹੁੰਦਾ, ਹਲੇ ਵੀ ਨਹੀਂ ਅਸੀਂ ਉੱਠ ਕੇ ਬਾਹਰ ਆਉਂਦੇ, ਤਾਂ ਸਮਝ ਲਓ ਅਸੀਂ ਮਰ ਚੁੱਕੇ ਹਾਂ, ਜ਼ਮੀਰਾਂ ਸਾਡੀਆਂ ਮਰ ਚੁੱਕੀਆਂ ਬਈ। ਭਾਨੇ ਸਿੱਧੂ ਨੂੰ ਰਾਤ ਨੂੰ ਨੰਗਾ ਕਰਕੇ, ਆ ਇੰਨੀ ਠੰਡ ਹੈ, ਕਿੰਨਾ ਤੁਸੀਂ ਦੇਖ ਲਓ ਵੀ ਕਿੰਨੇ ਕਿੱਥੇ ਫਿਰਦਾ ਤਾਪਮਾਨ, ਬੰਦੇ ਨੇ ਕਿੰਨੇ ਲੀੜੇ ਪਾਏ ਹੁੰਦੇ ਆ, ਰਾਤ ਨੂੰ ਬੰਦਾ ਰਜਾਈ 'ਚ ਪਿਆ ਵੀ ਠਰਦਾ ਹੈ। ਉਹਨੂੰ ਅਲਫ ਨੰਗਾ ਕਰਕੇ ਸੀਏ ਸਟਾਫ ਲੁਧਿਆਣਾ ਦੇ ਵਿੱਚ ਬਾਹਰ ਨੰਗਾ ਰੱਖਿਆ ਗਿਆ। ਉਹਦੇ ਉੱਤੇ ਠੰਡਾ ਬਰਫ ਵਾਲਾ ਪਾਣੀ ਪਾਇਆ ਗਿਆ। ਉਹਨੂੰ ਇੰਨਾ ਬੁਖਾਰ ਹੋਇਆ, ਉਹਦੇ ਬੁਖਾਰ ਹੋਣ ਦੇ ਬਾਵਜੂਦ ਵੀ ਉਹਦੇ ਉੱਤੇ ਠੰਡਾ ਪਾਣੀ ਪਾ ਕੇ ਉਹਦੀ ਕੁੱਟਮਾਰ ਕੀਤੀ ਗਈ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਜਿਨ੍ਹਾਂ ਦੇ ਦਿਮਾਗ ਨੂੰ ਨਸ਼ਾ ਚੜ ਚੁੱਕਿਆ, ਤਾਕਤ ਦਾ, ਕੁਰਸੀ ਦਾ, ਪਾਵਰ ਦਾ, ਉਹ ਚਾਹੁੰਦਾ ਸੀ ਕਿ ਵੀਡੀਓ ਕਾਲ ਕਰਕੇ ਕਹਿੰਦਾ ਸੀ ਪੁਲਿਸ ਨੂੰ ਕਿ ਮੈਨੂੰ ਭਾਨਾ ਦਿਖਾਓ, ਤੁਸੀਂ ਇਹਦੇ ਨਾਲ ਕੀ ਕਰ ਰਹੇ ਆ। ਹੱਦ ਹੋ ਗਈ ਯਾਰ। ਐਡਾ ਕਿਹੜਾ ਜ਼ੁਲਮ ਕੀਤਾ ਭਾਨੇ ਨੇ, ਐਡੀ ਕਿਹੜੀ ਨਿੱਜੀ ਦੁਸ਼ਮਣੀ ਆ ਭਗਵੰਤ ਸਿੰਘ ਤੇਰੀ ਭਾਨੇ ਦੇ ਨਾਲ। ਤੂੰ ਇੱਕ ਪੁਲਿਸ ਮੁਲਾਜ਼ਮ ਨੂੰ ਕਹਿ ਰਿਹਾ ਉੱਥੇ ਕਿ ਭਾਈ ਇਹਦੀ ਵੀਡੀਓ ਕਾਲ ਤੇ ਮੈਨੂੰ ਦਿਖਾ, ਭਾਨਾ ਨੰਗਾ ਕੀਤਾ ਕਿ ਨਹੀਂ ਕੀਤਾ, ਭਾਨਾ ਕੁੱਟ ਰਹੇ ਹੋ ਕਿ ਨਹੀਂ ਕੁੱਟ ਰਹੇ ਹੋ। ਧੱਕੇ ਨਾਲ ਭਾਨੇ ਦੇ ਕੁੱਟ ਕੇ ਭਾਨੇ ਨੂੰ ਧੱਕੇ ਨਾਲ ਕਹਿ ਰਹੇ ਸੀਗੇ ਕਿ ਦੁਬਾਰਾ ਮੁੱਖ ਮੰਤਰੀ ਦੇ ਖਿਲਾਫ ਬੋਲੇਗਾ, ਕਿਸੇ ਯਾਤਰਾ ਦੇ ਲੱਖੇ ਨਾਲ ਜਾਏਗਾ, ਕੋਈ ਮੁੜ ਕੇ ਗੱਲ ਕਰੇਗਾ। ਇਹ ਧੱਕੇ ਦੇ ਨਾਲ ਇਹ 2 ਰਾਤਾਂ ਦੇ ਵਿੱਚ ਸੀਏ ਸਟਾਫ ਦੇ ਵਿੱਚ ਜੋ ਭਾਨੇ ਨਾਲ ਹੋਇਆ, ਤੁਹਾਨੂੰ ਉਹ ਦੱਸ ਰਿਹਾ। ਅੱਜ ਹੀ ਮੇਰੇ ਸਾਥੀ ਭਾਨੇ ਨੂੰ ਮਿਲ ਕੇ ਆਇਆ, ਜੇਲ੍ਹ ਭੇਜਿਆ। ਉਹਨਾਂ ਨੇ ਸਾਰੀ ਗੱਲ ਭਾਨੇ ਨੇ ਆਪਣੇ ਸਾਥੀਆਂ ਨੂੰ, ਮੇਰੇ ਨੂੰ ਨਾਲ ਦੇ ਨੂੰ ਦੱਸੀ ਹੈ। ਕਹਿੰਦਾ ਬਾਈ ਜੋ 2 ਰਾਤਾਂ 'ਚ ਮੇਰੇ ਨਾਲ ਹੋਇਆ, ਵੀ ਕਿਸ ਤਰੀਕੇ ਨਾਲ ਮੈਨੂੰ ਰਾਤ ਨੂੰ ਬਾਹਰ ਠੰਡ 'ਚ ਰੱਖ ਕੇ ਬੰਨ੍ਹ ਕੇ ਵਿਹੜੇ ਸੀਏ ਸਟਾਫ ਦੇ ਉੱਤੇ ਠੰਡਾ ਪਾਣੀ ਪਾਉਂਦੇ ਰਹੇ ਬਰਫ ਵਾਲਾ, ਤੇ ਨੰਗਾ ਕਰਕੇ ਮੇਰੀ ਵੀਡੀਓ ਬਣਾ ਕੇ ਮੁੱਖ ਮੰਤਰੀ ਸਾਹਿਬ ਕਹਿ ਰਹੇ ਸੀਗੇ ਕਿ ਇਹਦੀ ਵੀਡੀਓ ਬਣਾ ਕੇ ਨੰਗਾ ਕਰਕੇ ਇਹਦੀ ਕੁੱਟਦੇ ਦੀ, ਇਹਦੇ ਪਾਣੀ ਪਾਉਂਦੇ ਦੀ ਮੈਨੂੰ ਭੇਜੋ। ਇਹ ਹੋਇਆ ਭਾਨੇ ਨਾਲ। ਇਹ ਦਰਿੰਦਗੀ ਦੀ ਹੱਦ ਹੈ। ਐਵੇਂ ਦਾ ਕੋਈ ਜਿਹੜਾ ਬੰਦਾ ਆਪਾਂ ਕਹਿੰਦੇ ਆ ਕਿ ਯਾਰ ਜਿਹੜਾ ਬੰਦਾ ਕੋਈ ਬਹੁਤ ਜ਼ਿਆਦਾ ਜ਼ਾਲਮ ਕਰੂਰ ਬੰਦਾ ਹੁੰਦਾ ਕੋਈ, ਉਹ ਵੀ ਨਹੀਂ ਐ ਕਰਦਾ ਯਾਰ। ਇਹ ਅੱਜ ਉਹਨਾਂ ਜ਼ਕਰੀਆ ਖਾਨ ਵਰਗਿਆਂ ਨੂੰ ਮਾਤ ਪਾ ਰਿਹਾ। ਜੋ ਹਾਲਾਤ ਅੱਜ ਭਾਨੇ ਨਾਲ ਹੋਏ ਆ, ਮੈਂ ਕਹਿੰਦਾ ਬੰਦੇ ਦੀ ਰੂਹ ਕੰਬ ਜਾਂਦੀ ਹੈ ਜਿਹੜੇ ਗੱਲ ਸੁਣ ਕੇ, ਵੀ ਇੰਨਾ ਧੱਕਾ ਯਾਰ, ਇੰਨਾ ਜ਼ੁਲਮ। ਐਡਾ ਕਿਹੜਾ ਭਾਨਾ ਚਿੱਟਾ ਵੇਚਦਾ ਸੀ, ਭਾਨਾ ਕੋਈ ਗੈਂਗਸਟਰ ਸੀ, ਭਾਨਾ ਕੋਈ ਅੱਤਵਾਦੀ ਸੀ। ਸਿਰਫ ਭਾਨਾ ਭਗਵੰਤ ਨੂੰ ਸਵਾਲ ਪੁੱਛਦਾ ਸੀ। ਜੋ ਭਗਵੰਤ ਨੇ ਹੁਣ ਤੱਕ ਲੋਕਾਂ ਨਾਲ ਵਾਅਦੇ ਕੀਤੇ ਤੇ ਖੜਾ ਨਹੀਂ ਉਤਰਿਆ, ਭਾਨਾ ਉਹਦੇ ਉੱਤੇ ਕਟਾਸ ਕਰਦਾ ਸੀ। ਇਹ ਬਰਦਾਸ਼ਤ ਨਹੀਂ ਹੋਇਆ ਭਾਨਾ ਇਹਨਾਂ ਤੋਂ। ਪਰ ਸਾਡੇ ਲੋਕ ਹਾਲੇ ਵੀ ਚੁੱਪ ਬੈਠੇ ਐ। ਉਹ ਬਾਰੀ ਸਾਹਿਬ ਦੀ ਆਉਣੀ ਆ, ਯਾਦ ਰੱਖਿਓ। ਇਹ ਸਾਡੇ ਨੌਜਵਾਨ ਮੁੰਡਿਆਂ ਨੂੰ ਖੁੱਲੀ ਛੁੱਟੀ ਦਿੱਤੀ ਹੋਈ ਆ ਭਗਵੰਤ ਸਿੰਘ ਨੇ ਕਿ ਜਿੰਨੇ ਮਰਜ਼ੀ ਕੋਈ ਗੱਲ ਇਨਕਾਊਂਟਰ ਕਰ ਦਿਓ। ਹੋ ਵੀ ਰਹੇ ਆ ਪੰਜਾਬ 'ਚ। ਸਾਡੇ ਨੌਜਵਾਨਾਂ ਨੂੰ ਨੰਗੇ ਕਰਕੇ ਤਾਂ ਇਹ ਕਰਨ ਲੱਗ ਗਿਆ ਕਾਰਵਾਈਆਂ ਥਾਣਿਆਂ 'ਚ। ਤੁਹਾਡੀਆਂ ਧੀਆਂ ਭੈਣਾਂ ਨੂੰ ਵੀ ਇਹੀ ਕੁਛ ਹਾਲ ਕਰਨਗੇ, ਯਾਦ ਰੱਖਿਓ ਮੇਰੀ ਗੱਲ।
ਇਹ ਸਾਰਿਆਂ ਨੂੰ ਪਿੱਛੇ ਛੱਡੂਗਾ ਇਸ ਕੰਮ ਦੇ ਪਿੱਛੇ ਵਿੱਚ। ਅੱਜ ਮੇਰਾ ਇੰਨਾ ਮਨ ਖਰਾਬ ਹੋਇਆ ਗੱਲ ਸੁਣ ਕੇ ਯਾਰ ਸਵੇਰ ਦਾ, ਵੀ ਯਾਰ ਜਮਾ ਹੀ ਯਾਰ ਹੱਦ ਕਰਤੀ ਤੁਸੀਂ। ਅੰਦਰੋਂ ਬੰਦੇ ਨੂੰ ਬੁਖਾਰ ਵੀ ਨਹੀਂ ਦੇਖ ਰਹੇ, ਉਹਦਾ ਵੀ ਤਾਪ ਚੜਿਆ ਹੋਇਆ ਬੰਦੇ ਨੂੰ ਨੰਗਾ ਕਰਕੇ ਉੱਤੇ ਠੰਡਾ ਪਾਣੀ ਪਾ ਰਹੇ ਹੋ, ਫਿਰ ਵੀਡੀਓ ਕਾਲ ਤੇ ਮੁੱਖ ਮੰਤਰੀ ਨੂੰ ਦਿਖਾ ਰਹੇ ਆ ਵੀ ਆਹ ਦੇਖੋ ਜੀ ਭਾਣੇ ਦਾ ਕੀ ਹਾਲ ਕਰਿਆ, ਤੇ ਫਿਰ ਕਹਿ ਰਿਹਾ ਕਿ ਦੁਬਾਰਾ ਇਹ ਬੋਲੂਗਾ ਨਹੀਂ, ਇਹ ਆਵਾਜ਼ ਨਹੀਂ ਕੱਢੂਗਾ ਦੁਬਾਰੇ। ਪੁਆਂਸਿਆਂ ਯਾਦ ਰੱਖੀ ਇੱਕ ਗੱਲ, ਮੈਂ ਫੇਰ ਕਹਿਣਾ, ਉਹ ਡਰ ਰੱਬ ਤੋਂ, ਸਦਾ ਨਹੀਂ ਇੱਥੇ ਕੋਈ ਰਿਹਾ। ਤੈਨੂੰ ਗੱਲ ਸੁਣਾਉਣਾ ਪਤਾ ਤੈਨੂੰ ਵੀ ਹੋਣਾ, ਧਿਆਨ ਚ ਰੱਖੀ ਗੱਲ। ਇੱਥੇ ਇੱਕ ਸਮਾਂ ਸੀ, ਭਰਤਿੰਦਰ ਚਹਿਲ ਬਾਰੇ ਸਭ ਨੇ ਸੁਣਿਆ। ਭਰਤਿੰਦਰ ਚਹਿਲ ਨੂੰ ਬਾਦਲ ਸਰਕਾਰ ਵੇਲੇ, ਜਦੋਂ ਬਾਦਲਾਂ ਦੀ ਸਰਕਾਰ ਬਣੀ, ਭਰਤਿੰਦਰ ਚਹਿਲ ਨੂੰ ਚੱਕ ਲਿਆ ਗਿਆ। ਇੱਕ ਗਰੇਵਾਲ ਐਸਐਸਪੀ ਲੱਗਿਆ ਹੁੰਦਾ ਸੀ, ਭਰਤਿੰਦਰ ਚਹਿਲ ਨੂੰ ਫੜ ਲਿਆ ਗਿਆ। ਗਰੇਵਾਲ ਵਰਗਿਆਂ ਨੇ, ਗਰੇਵਾਲ ਤਾਂ ਕੌਣ ਹੁੰਦਾ, ਪਿੱਛੇ ਸਰਕਾਰ ਖੜੀ ਸੀ ਉਸ ਸਮੇਂ ਦੀ, ਗਰੇਵਾਲ ਵਰਗਿਆਂ ਨੇ ਭਰਤਿੰਦਰ ਚਹਿਲ ਨੂੰ ਨੰਗਾ ਕਰਕੇ ਉਹਦੇ ਜਮਾਈ ਨੂੰ ਉੱਥੇ ਲਿਆਂਦਾ ਗਿਆ। ਭਰਤਿੰਦਰ ਚਹਿਲ ਦੇ ਮੂੰਹ ਦੇ ਵਿੱਚ ਉਹਦੇ ਜਮਾਈ ਦਾ ਗੁਪਤ ਅੰਗ, ਤੇ ਉਹਦੇ ਜਮਾਈ ਦੇ ਮੂੰਹ 'ਚ ਭਰਤਿੰਦਰ ਚਹਿਲ ਦਾ ਗੁਪਤ ਅੰਗ ਪਾਇਆ ਗਿਆ ਸੀ। ਇਹ ਅਫਸਰਾਂ ਨੂੰ ਵੀ ਪਤਾ, ਪੁਲਿਸ ਨੂੰ ਵੀ ਪਤਾ, ਪ੍ਰਸ਼ਾਸਨ ਨੂੰ, ਤੇ ਇਹ ਲੀਡਰਾਂ ਨੂੰ ਵੀ ਪਤਾ ਕਿ ਉਦੋਂ ਭਰਤਿੰਦਰ ਚਹਿਲ ਨਾਲ ਕੀ ਹੋਇਆ ਸੀ। ਸਮਾਂ ਪਲਟਿਆ, ਸੱਤਾ ਪਲਟੀ, ਉਹੀ ਥਾਣੇ, ਉਹੀ ਬੰਦੇ, ਉਹੀ ਪ੍ਰਸ਼ਾਸਨ, ਤੇ ਉਸੇ ਗਰੇਵਾਲ ਐਸਐਸਪੀ ਨੂੰ ਇੱਕ 20 ਰੁਪਈਆਂ ਦੀ ਪਰਚੀ ਪਿੱਛੇ, ਜਿਹੜੇ ਪਟਵਾਰੀ ਨੇ 20 ਰੁਪਈਆਂ ਦੀ ਇੱਕ ਫੀਸ ਲਈ ਸੀ ਕਿਸੇ ਬੰਦੇ ਤੋਂ, ਤੇ ਉਹਨੂੰ ਫਸਾ ਦਿੱਤਾ ਗਿਆ ਸੀ। ਉਸੇ ਪਟਵਾਰੀ ਤੋਂ ਦਰਖਾਸਤ ਦਵਾ ਕੇ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਵਾਲੇ ਚੱਕਰ ਦੇ ਵਿੱਚ ਉਸੇ ਗਰੇਵਾਲ ਨੂੰ ਚੱਕ ਕੇ ਉਸੇ ਥਾਣੇ 'ਚ ਲਿਆਂਦਾ ਗਿਆ ਸੀ। ਤੇ ਫਿਰ ਉਹੀ ਗੁਪਤ ਅੰਗ, ਉਹੀ ਉਹਦਾ ਜਵਾਈ ਉੱਥੇ ਬੁਲਾ ਕੇ, ਉਹੀ ਉਹਦਾ ਗੁਪਤ ਅੰਗ ਉਹਦੇ ਜਵਾਈ ਦੇ ਮੂੰਹ 'ਚ, ਉਹਦੇ ਜਵਾਈ ਦਾ ਗੁਪਤ ਅੰਗ ਉਹਦੇ ਮੂੰਹ 'ਚ ਪਵਾਇਆ ਗਿਆ ਸੀ। ਸਮਾਂ ਬਦਲਦਾ ਹੈ, ਬਦਲਦਾ ਸਮਾਂ। ਇਹ ਧੱਕੇ ਚੰਗੇ ਨਹੀਂ ਹੁੰਦੇ। ਇਹ ਜਿਹੜਾ ਤੂੰ ਕਰ ਰਿਹਾ, ਸਾਡੇ ਇੱਕ ਨੌਜਵਾਨ ਭਰਾ ਨੂੰ, ਸਾਥੀ ਨੂੰ, ਸਾਡੇ ਨੂੰ ਨੰਗਾ ਕਰਕੇ ਉਹਦੀਆਂ ਵੀਡੀਓ ਕਾਲ ਦੇ ਉੱਤੇ ਦੇਖਦਾ, ਪੁਲਿਸ ਪ੍ਰਸ਼ਾਸਨ ਨੂੰ ਕਹਿਣਾ ਕਿ ਇਹਦੀ ਵੀਡੀਓ ਬਣਾ ਕੇ ਭੇਜੋ, ਇਹਦੀ ਨੰਗੇ ਦੀ, ਇਹਦੀ ਕੁੱਟਮਾਰ ਕਰਦਿਆਂ ਦੀ, ਇਹਨੂੰ ਜਲੀਲ ਕਰਦਿਆਂ ਦੀ। ਇਹ ਸਮਾਂ ਸੀ ਕੋਈ ਕਿ ਕਦੇ ਇੱਥੇ ਦੂਜੀਆਂ ਸਰਕਾਰਾਂ ਵੀ ਦੂਜੇ ਬੰਦਿਆਂ ਨੂੰ ਅੰਦਰ ਕਰਕੇ ਉੱਤੇ ਕੈਮਰੇ ਫਿੱਟ ਕਰਦੀਆਂ ਹੁੰਦੀਆਂ ਸੀ। ਅੱਜ ਤੂੰ ਵੀ ਕੀਤਾ, ਸੁਖਪਾਲ ਸਿੰਘ ਖਹਿਰੇ ਦੀ ਬੈਰਕ ਦੇ ਵਿੱਚ ਕੈਮਰਾ ਲਵਾਇਆ ਕਿ ਟੇਢਾ ਪੈਂਦਾ, ਸਿੱਧਾ ਪੈਂਦਾ, ਰੋਟੀ ਕਿਵੇਂ ਖਾਂਦਾ, ਕਿੰਨੀਆਂ ਰੋਟੀਆਂ ਖਾਂਦਾ। ਇਹ ਕੱਲੀ ਕੱਲੀ ਤੂੰ ਉਹਦੀ ਹਰਕਤ ਦੇਖ ਰਿਹਾ ਸੀ, ਉੱਥੇ ਬੈਠਾ ਸੀ ਹਾਊਸ। ਸਮੇਂ ਨੇ ਪਲਟਣਾ, ਯਾਦ ਰੱਖੀ। ਅੱਤ ਤੇ ਖੁਦਾ ਦਾ ਵੈਰ ਹੁੰਦਾ ਹੈ, ਤਾਂ ਲੋਕ ਪਲਟਾ ਮਾਰਦੇ ਆ, ਤੇ ਲੋਕਾਂ 'ਚ ਰੱਬ ਵਸਦਾ ਹੁੰਦਾ ਹੈ। ਰੱਬ ਹਮੇਸ਼ਾ ਅੱਤ ਦਾ ਅੰਤ ਕਰਦਾ ਆ। ਐਡਾ ਤੂੰ ਇੱਕ ਐਡਾ ਤੇਰਾ ਪੱਧਰ ਯਾਰ, ਇੱਕ ਸਟੇਟ ਦਾ ਮੁੱਖ ਮੰਤਰੀ ਹੋਵੇ ਤੇ ਇੱਕ ਆਮ ਨੌਜਵਾਨ ਮੁੰਡੇ ਨੂੰ ਜਿਹਦਾ ਕਸੂਰ ਹੀ ਕੋਈ ਨਹੀਂ ਕਹੇ ਕਿ ਇਹਦੀ ਨੰਗੇ ਦੀ ਵੀਡੀਓ ਭੇਜੋ। ਇਹਦੀ ਵੀਡੀਓ ਕਾਲ ਕਰਕੇ ਮੈਨੂੰ ਦਿਖਾਓ ਕੀ ਕਰ ਰਹੇ ਆ ਇਹਦੇ ਨਾਲ। ਸੋ ਪੰਜਾਬ ਦੇ ਲੋਕੋ, ਤੁਹਾਨੂੰ ਅਪੀਲ ਆ ਬਾਈ, ਬਾਰ-ਬਾਰ ਮੈਂ ਬੇਨਤੀਆਂ ਅਪੀਲਾਂ ਕਰਦਾ। ਇਹਦੇ ਬਹੁਤ ਬੰਦੇ ਖਪਾਤੇ ਇਹਨਾਂ ਨੇ, ਜੇਲ੍ਹਾਂ 'ਚ ਮਰਵਾ ਕੇ ਸਭ ਦੀ ਆਵਾਜ਼ ਬੰਦ ਕਰਨ ਤੇ ਲੱਗੇ ਹੋਏ ਆ। ਇਹਦੇ ਰਹਿ ਕਿੰਨੇ ਗਿਣਤੀ ਦੇ ਰਹਿ ਗਏ ਬਾਈ, ਯਾਦ ਰੱਖਿਓ। ਕੋਈ ਗੱਲ ਨਹੀਂ, ਅਸੀਂ ਤਾਂ ਲੱਗੇ ਹੋਏ ਆ, ਅਸੀਂ ਤਾਂ ਜਾਵਾਂਗੇ ਆਪਣੇ ਸਿਰਾਂ ਨਾਲ ਨਿਭਾ ਕੇ। ਅਸੀਂ ਤਾਂ ਪੰਜਾਬ ਦੀ ਗੱਲ ਕਰਨੀ ਹੈ, ਚਾਹੇ ਮਰਵਾ ਦੇਣ, ਚਾਹੇ ਜੇਲ੍ਹਾਂ 'ਚ ਬੰਦ ਕਰ ਦੇਣ, ਅਸੀਂ ਨਹੀਂ ਪਿੱਛੇ ਹਟਦੇ।
पर फैसला थोड़े हथ है कि आप घर च बैठे रहना है, चुप करे रहना है, कि मगरों भोगां ते बरसियां ते इकट्ठ करने आ, कि जिउंदे जी असीं बंदे दे नाल खड़ना है। हुण आउण वाले दिनां दे विच असीं होका देवांगे सोनू, आ जिओ। आ तुहानूं कहानी हले भाना आप दस दू आके भी होया की है। एक नहीं कई परचे होर तैयार करी बैठे ਉਹਦੇ ਤੇ भी निकल नहीं देना। कोई हुशियारपुर, कोई जलंधर, कोई मोहाली, हले होर भी तैयार करी बैठे है। पांसियां जुल्म ओना कर सजना, ओना कर जिन्ना चल ले, ओना कर। ये चंगा नहीं हुंदा। जिहड़ा हंकार तैनूं सता दा हो गया, ये चंगा नहीं। ये माड़ियां हुंदियां ने गल्लां। तू तो यार ऐ किड़ा कड्ढण लग गया। ऐ दा किड़ कोई जिन्ना बहुत बड़ी दुश्मनी हुंदी है, जिहड़ी किसी बंदे ने किसी दा कोई बंदा मारिया हुंदा है, किसी बंदे ने कोई किसी जमीन दब्बी हुंदी है, किसी बंदे ने किसी दे कोई धी भैण नाल गलत हरकत कीती हुंदी है। ਇੰਨੀ यार क्रूरता, ਇੰਨੀ दरिंदगी ਦਾ ਉਹ ਬੰਦਾ ਨਹੀਂ ਦਿਖਾਉਂਦਾ ਯਾਰ, ਜਿੰਨੀ ਤੂੰ ਸਾਡੇ ਪੰਜਾਬ ਦੀ ਨੌਜਵਾਨੀ ਨਾਲ ਕਰ ਰਿਹਾ। ਹੁਣ ਮੈਂ ਗੱਲ ਕਰਨੀ ਚਾਹੁੰਦਾ ਵੀ ਕੀ ਇਸ ਦੇਸ਼ ਦੀਆਂ ਜਿਹੜੀਆਂ ਕੋਰਟਾਂ ਨੇ, ਅਦਾਲਤਾਂ ਨੇ, ਕੀ ਉਹ ਸੋ ਮੋਟੋ ਨੋਟਿਸ ਲੈਣਗੀਆਂ? ਕੀ ਜਿਹੜੇ ਕੋਈ ਮਨੁੱਖੀ ਅਧਿਕਾਰ ਕਮਿਸ਼ਨ ਬਣੇ ਨੇ, ਕੋਈ ਮਨੁੱਖੀ ਅਧਿਕਾਰਾਂ ਦਾ ਰੌਲਾ ਪਾਉਣ ਵਾਲੇ ਬੰਦੇ ਨੇ, ਐਡੀ ਦਰਿੰਦਗੀ ਹੋਈ ਆ ਉਸ ਨੌਜਵਾਨ ਦੇ ਨਾਲ ਸੀਏ ਸਟਾਫ ਲੁਧਿਆਣੇ ਦੇ ਵਿੱਚ, ਉਹ ਕੀ ਆਵਾਜ਼ ਬੁਲੰਦ ਕਰਨਗੇ? ਉਹ ਖੜਨਗੇ? ਸੋ ਦੇਖਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਕੌਣ ਖੜਦਾ ਬਾਈ। ਪਰ ਪੰਜਾਬ ਦੇ ਲੋਕੋ ਸੋਨੂੰ ਅਪੀਲ ਹੈ ਕਿ ਆਹ ਬੰਦਾ ਅਸੀਂ ਪਹਿਲੇ ਦਿਨ ਤੋਂ ਹੀ ਕਹਿੰਦਾ ਸੀ ਕਿ ਸਾਰਿਆਂ ਬੰਦਿਆਂ ਨੂੰ ਇਹ ਮਾਤ ਪਾਊਗਾ ਬੰਦਾ, ਇਸ ਕੰਮ ਦੇ ਵਿੱਚ ਉਹ ਪਾ ਰਿਹਾ। ਜਿਹੜੇ ਕੰਮ ਤੇ ਉਹ ਤੁਰਿਆ ਹੋਇਆ, ਕੋਈ ਪਰਵਾਹ ਨਹੀਂ ਵੀ ਕੀ ਹੋਈ ਜਾਂਦਾ। ਐਡਾ ਵੱਡਾ ਘਾਣ ਮਨੁੱਖਤਾ ਦਾ ਯਾਰ। ਕਿੱਥੇ ਗਏ ਉਹ ਜਿਹੜੇ ਜਿਹਨੇ ਭਾਨੇ ਦੇ ਜਿੰਨਾ ਬੰਦਿਆਂ ਦੇ ਕਿਸੇ ਦਾ 10 ਲੱਖ, ਕਿਸੇ ਦਾ 20 ਲੱਖ, ਕਿਸੇ ਦਾ 30 ਲੱਖ ਮੜਵਾਇਆ ਬਾਈ? ਅੱਜ ਉਹ ਵੀ ਚੁੱਪ ਨੇ। ਉਦੋਂ ਬਿਲਕਦੇ ਹੁੰਦੇ ਆ ਕੇ ਭਾਨਾ ਸਾਡੀ ਕੁੜੀ ਬਾਹਰ ਭੇਜਣੀ ਸੀ, ਉਹ ਇੱਥੇ ਰਹਿ ਗਈ, ਸਾਡਾ ਮੁੰਡਾ ਭੇਜਣਾ ਸੀ, ਸਾਡੀ ਜ਼ਮੀਨ ਵੀ ਵਿਕ ਗਈ। ਆਉਣ ਵਾਲੇ ਦਿਨਾਂ ਦੇ ਤੁਹਾਨੂੰ ਦਾ ਸੱਦਾ ਦੇਵਾਂਗੇ ਬਾਈ, ਹੁੱਕਾ ਮਾਰਾਂਗੇ, ਸੁਨੇਹੇ ਲਾਵਾਂਗੇ ਵੀ ਭਾਈ ਆ ਜਿਓ। ਇਹ ਹੁਣ ਲੜਨਾ ਪੈਣਾ ਬਾਈ। ਨਹੀਂ ਯਾਦ ਰੱਖਿਓ ਤੇ ਕੋਈ ਬੰਦਾ ਤੁਹਾਡੀ ਗੱਲ ਕਰਨ ਵਾਲਾ ਨਹੀਂ ਛੱਡਣਾ ਇਹਨਾਂ ਨੇ। ਇੱਕ ਬੰਦਾ ਨਹੀਂ ਬਖਸ਼ਣਾ ਇੱਥੇ ਇਹਨਾਂ ਨੇ। ਇਹ ਕਹਿੰਦੇ ਮੋਦੀ ਐ ਕਰਦਾ, ਧੱਕੇ ਕਰਦਾ, ਸਾਡੇ ਬੰਦੇ ਅੰਦਰ ਛੱਡਤੇ। ਮੈਂ ਕਹਿੰਦਾ ਮੋਦੀ ਨੂੰ ਤਾਂ ਕਈ ਗੁਣਾ ਟੱਪ ਗਏ ਯਾਰ ਇੱਥੇ, ਜਿਸ ਤਰੀਕੇ ਨਾਲ ਭਵੰਤ ਲੱਗਿਆ ਹੋਇਆ ਅੱਜ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪੰਜਾਬੀਓ, ਆਪਾਂ ਅੱਜ ਗੱਲ ਕਰਨੀ ਹੈ ਭਾਨਾ ਸਿੰਘ ਸਿੱਧੂ ਬਾਰੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਭਾਨਾ ਸਿੰਘ ਨੂੰ ਅੱਜ ਚੌਥਾ ਦਿਨ ਹੈ ਜਦੋਂ ਉਹਨੂੰ ਫੜ ਕੇ ਗ੍ਰਿਫਤਾਰ ਕਰਕੇ ਧਨੌਲੇ ਥਾਣੇ ਤੋਂ ਬਾਅਦ ਲੁਧਿਆਣੇ ਪੁਲਿਸ ਨੂੰ ਦੇ ਦਿੱਤਾ ਗਿਆ ਸੀ। ਤੇ ਉਹ ਤੇ ਮੁਕੱਦਮਾ ਦਰਜ ਕੀਤਾ ਗਿਆ ਸੀ ਕਿ ਇੱਕ ਕਿਸੇ ਕੋਈ ਬੀਬੀ ਹੈ ਜਿਹੜੀ ਏਜੰਟ ਹੈ, ਕਿ ਉਹ ਤੋਂ ਭਾਨੇ ਨੇ 10,000 ਰੁਪਇਆ ਪੈਸੇ ਦੀ ਮੰਗ ਕੀਤੀ ਹੈ। 384 ਦਾ ਮੁਕੱਦਮਾ। ਉਹ ਭਾਨਾ ਸਿੱਧੂ ਜਿਹੜਾ ਲੋਕਾਂ ਦੇ ਲੱਖਾਂ ਨਹੀਂ ਕਰੋੜਾਂ ਰੁਪਇਆ ਪੰਜਾਬ ਦੇ ਲੋਕਾਂ ਦੇ ਠੱਗੇ ਹੋਏ ਪੈਸੇ ਏਜੰਟਾਂ ਦੁਆਰਾ ਉਸ ਇਨਸਾਨ ਨੇ, ਉਸ ਨੌਜਵਾਨ ਨੇ ਉਹਨਾਂ ਲੋਕਾਂ ਨੂੰ ਵਾਪਸ ਦਿਵਾਏ ਆ। ਜਿਹੜਾ ਕੰਮ ਸਰਕਾਰਾਂ ਦਾ, ਜਿਹੜਾ ਕੰਮ ਪ੍ਰਸ਼ਾਸਨ ਦਾ, ਉਹ ਕੰਮ ਇੱਕ ਉਹ ਨੌਜਵਾਨ ਕਰ ਰਿਹਾ ਸੀ। ਪਰ ਕਿਉਂਕਿ ਉਹ ਲਗਾਤਾਰ ਜੋ ਇਹ ਸਰਕਾਰ ਹੈ, ਜੋ ਇਹਦੀਆਂ ਗਲਤ ਨੀਤੀਆਂ ਨੇ, ਜੋ ਮਾਰੂ ਨੀਤੀਆਂ ਨੇ,
ਪੰਜਾਬ ਲਈ, ਲੋਕਾਂ ਲਈ, ਧਰਤੀ ਲਈ ਉਹਦੇ ਲਗਾਤਾਰ ਉਹ ਬੋਲਦਾ ਰਹਿੰਦਾ ਸੀ। ਸੋ ਇਹ ਤਾਂ ਤੋਂ ਬਰਦਾਸ਼ਤ ਨਹੀਂ ਹੋਇਆ। ਸੋ ਹੱਦ, ਜ਼ੁਲਮ ਦੀ ਜਿਹੜੀ ਹੱਦ ਹੈ, ਬੁੱਚੜਪਣੇ ਦੀ ਜਿਹੜੀ ਹੱਦ ਹੈ, ਆਪਾਂ ਸੁਣਦੇ ਆਏ ਹਾਂ ਹੁਣ ਤੱਕ। ਆਪਾਂ ਸਾਰੇ ਬਿਆਨਤੇ ਨੂੰ ਬੁੱਚੜ ਕਹਿੰਦੇ ਆ ਕਿ ਕਿਵੇਂ ਸਾਡੀਆਂ ਧੀਆਂ ਭੈਣਾਂ ਦੀਆਂ ਬੇਪੱਤੀਆਂ ਹੁੰਦੀਆਂ ਰਹੀਆਂ, ਕਿਵੇਂ ਸਾਡੀਆਂ ਨੌਜਵਾਨ ਕੁੜੀਆਂ ਠਾਣਿਆਂ 'ਚ ਨੰਗੀਆਂ ਕਰਕੇ ਉੱਤੇ ਭਰਾਵਾਂ ਨੂੰ, ਪਿਓ ਨੂੰ ਪਾਇਆ ਜਾਂਦਾ ਰਿਹਾ, ਕਿਵੇਂ ਸਾਡੇ ਨੌਜਵਾਨ ਨੰਗੇ ਕਰਕੇ ਤਸੀਹੇ ਦੇ ਕੇ, ਚੱਡੇ ਪਾੜ ਕੇ ਅੱਖਾਂ ਕੱਢ ਦਿੱਤੀਆਂ ਜਾਂਦੀਆਂ ਰਹੀਆਂ, ਤੇ ਕਿਵੇਂ ਉਦੋਂ ਬਾਅਦ ਉਹਨਾਂ ਦੀਆਂ ਲਾਸ਼ਾਂ ਨੂੰ ਦਰਿਆਵਾਂ ਜਾਂ ਨਹਿਰਾਂ 'ਚ ਰੁੜ ਦਿੱਤਾ ਜਾਂਦਾ ਰਿਹਾ। ਇਹ ਆਪਾਂ ਸਾਰੀ ਦਾਸਤਾਨ ਹੁਣ ਤੱਕ ਸੁਣਦੇ ਆਏ ਆ, ਤੇ ਹੁਣ ਆਪਣੇ ਸਾਹਮਣੇ ਖੁਲਾਸੇ ਵੀ ਹੋ ਰਹੇ ਆ ਭਾਈ ਜਥੇਦਾਰ ਗੁਰਦੇਵ ਸਿੰਘ ਕੌਂਕੇ ਵਰਗਿਆਂ ਦੇ, ਜਾਂ ਹੋਰ ਜਿਹੜੀਆਂ ਕਹਾਣੀਆਂ, ਘਟਨਾਵਾਂ ਹੋਈਆਂ ਨੇ ਵੱਖ-ਵੱਖ ਸਮੇਂ ਤੇ ਸਾਡੇ ਸਾਹਮਣੇ ਆ ਰਹੀਆਂ ਨੇ। ਇਹ ਉਹੀ ਦੌਰ ਜਿਹੜਾ 80 ਤੋਂ ਲੈ ਕੇ 95 ਤੱਕ ਸਾਡੀ ਜਵਾਨੀ ਦਾ ਜੋ ਘਾਣ ਹੋਇਆ, ਜੋ ਤਸ਼ੱਦਦ ਹੋਇਆ, ਉਹੀ ਦੌਰ ਦੁਬਾਰਾ ਸ਼ੁਰੂ ਹੋ ਗਿਆ। ਬੜੇ ਚਾਵਾਂ ਨਾਲ ਮੁੱਖ ਮੰਤਰੀ ਚੁਣਿਆ ਪੰਜਾਬ ਦੇ ਲੋਕਾਂ ਨੇ। ਭਗਵੰਤ ਸਿੰਘ ਰੱਬ ਦਾ ਖੌਫ ਖਾ, ਖੌਫ ਰੱਬ ਦਾ। ਇਹ ਸਦੀਵ ਹੀ ਨਹੀਂ ਹੁੰਦੀਆਂ ਪਾਵਰਾਂ, ਤਾਕਤਾਂ, ਕੁਰਸੀਆਂ, ਸਦਾ ਨਹੀਂ ਰਹਿੰਦੀਆਂ ਇਹ। ਪਰ ਜੋ ਤੂੰ ਕੀਤਾ, ਪਰਚਾ ਝੂਠਾ ਕਰਾ ਕੇ ਅੰਦਰ ਸਟਾਤਾ ਉਹਨੂੰ, ਉਦੋਂ ਬਾਅਦ ਜੋ ਉਹਦੇ ਨਾਲ ਸੀਏ ਸਟਾਫ ਦੇ ਵਿੱਚ ਤੂੰ ਕਰਾਇਆ, ਮੈਂ ਕਹਿੰਦਾ ਰੌਂਗਟੇ ਖੜੇ ਕਰ ਦੇਣ ਵਾਲੀ ਗੱਲ ਹੈ ਯਾਰ। ਜੇ ਹਲੇ ਵੀ ਨਾ ਪੰਜਾਬੀਆਂ ਦਾ ਅੰਦਰ ਰੋਹ ਤੇ ਗੁੱਸਾ ਪੈਦਾ ਹੁੰਦਾ, ਹਲੇ ਵੀ ਨਹੀਂ ਅਸੀਂ ਉੱਠ ਕੇ ਬਾਹਰ ਆਉਂਦੇ, ਤਾਂ ਸਮਝ ਲਓ ਅਸੀਂ ਮਰ ਚੁੱਕੇ ਹਾਂ। ਜ਼ਮੀਰਾਂ ਸਾਡੀਆਂ ਮਰ ਚੁੱਕੀਆਂ ਬਈ। ਭਾਨੇ ਸਿੱਧੂ ਨੂੰ ਰਾਤ ਨੂੰ ਨੰਗਾ ਕਰਕੇ, ਆ ਇੰਨੀ ਠੰਡ ਹੈ, ਕਿੰਨਾ ਤੁਸੀਂ ਦੇਖ ਲਓ ਵੀ ਕਿੰਨੇ ਕਿੱਥੇ ਫਿਰਦਾ ਤਾਪਮਾਨ, ਬੰਦੇ ਨੇ ਕਿੰਨੇ ਲੀੜੇ ਪਾਏ ਹੁੰਦੇ, ਰਾਤ ਨੂੰ ਬੰਦਾ ਰਜਾਈ 'ਚ ਪਿਆ ਵੀ ਠਰਦਾ ਹੈ। ਉਹਨੂੰ ਅਲਫ ਨੰਗਾ ਕਰਕੇ ਸੀਏ ਸਟਾਫ ਲੁਧਿਆਣਾ ਦੇ ਵਿੱਚ ਬਾਹਰ ਨੰਗਾ ਰੱਖਿਆ ਗਿਆ। ਉਹਦੇ ਉੱਤੇ ਠੰਡਾ ਬਰਫ ਵਾਲਾ ਪਾਣੀ ਪਾਇਆ ਗਿਆ। ਉਹਨੂੰ ਇੰਨਾ ਬੁਖਾਰ ਹੋਇਆ, ਉਹਦੇ ਬੁਖਾਰ ਹੋਣ ਦੇ ਬਾਵਜੂਦ ਵੀ ਉਹਦੇ ਉੱਤੇ ਠੰਡਾ ਪਾਣੀ ਪਾ ਕੇ ਉਹਦੀ ਕੁੱਟਮਾਰ ਕੀਤੀ ਗਈ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ, ਜਿਨ੍ਹਾਂ ਦੇ ਦਿਮਾਗ ਨੂੰ ਨਸ਼ਾ ਚੜ ਚੁੱਕਿਆ, ਤਾਕਤ ਦਾ, ਕੁਰਸੀ ਦਾ, ਪਾਵਰ ਦਾ, ਉਹ ਚਾਹੁੰਦਾ ਸੀ ਕਿ ਵੀਡੀਓ ਕਾਲ ਕਰਕੇ ਕਹਿੰਦਾ ਸੀ ਪੁਲਿਸ ਨੂੰ ਕਿ ਮੈਨੂੰ ਭਾਨਾ ਦਿਖਾਓ, ਤੁਸੀਂ ਇਹਦੇ ਨਾਲ ਕੀ ਕਰ ਰਹੇ ਆ। ਹੱਦ ਹੋ ਗਈ ਯਾਰ। ਐਡਾ ਕਿਹੜਾ ਜ਼ੁਲਮ ਕੀਤਾ ਭਾਨੇ ਨੇ, ਐਡੀ ਕਿਹੜੀ ਨਿੱਜੀ ਦੁਸ਼ਮਣੀ ਆ ਭਗਵੰਤ ਸਿੰਘ ਤੇਰੀ ਭਾਨੇ ਦੇ ਨਾਲ। ਤੂੰ ਇੱਕ ਪੁਲਿਸ ਮੁਲਾਜ਼ਮ ਨੂੰ ਕਹਿ ਰਿਹਾ ਉੱਥੇ ਕਿ ਭਾਈ ਇਹਦੀ ਵੀਡੀਓ ਕਾਲ ਤੇ ਮੈਨੂੰ ਦਿਖਾ, ਭਾਨਾ ਨੰਗਾ ਕੀਤਾ ਕਿ ਨਹੀਂ ਕੀਤਾ, ਭਾਨਾ ਕੁੱਟ ਰਹੇ ਹੋ ਕਿ ਨਹੀਂ ਕੁੱਟ ਰਹੇ ਹੋ। ਧੱਕੇ ਨਾਲ ਭਾਨੇ ਦੇ ਕੁੱਟ ਕੇ, ਭਾਨੇ ਨੂੰ ਧੱਕੇ ਨਾਲ ਕਹਿ ਰਹੇ ਸੀਗੇ ਕਿ ਦੁਬਾਰਾ ਮੁੱਖ ਮੰਤਰੀ ਦੇ ਖਿਲਾਫ ਬੋਲੇਗਾ, ਕਿਸੇ ਯਾਤਰਾ ਦੇ ਲੱਖੇ ਨਾਲ ਜਾਏਗਾ, ਕੋਈ ਮੁੜ ਕੇ ਗੱਲ ਕਰੇਗਾ। ਇਹ ਧੱਕੇ ਦੇ ਨਾਲ ਇਹ 2 ਰਾਤਾਂ ਦੇ ਵਿੱਚ ਸੀਏ ਸਟਾਫ ਦੇ ਵਿੱਚ ਜੋ ਭਾਨੇ ਨਾਲ ਹੋਇਆ, ਤੁਹਾਨੂੰ ਉਹ ਦੱਸ ਰਿਹਾ। ਅੱਜ ਹੀ ਮੇਰੇ ਸਾਥੀ ਭਾਨੇ ਨੂੰ ਮਿਲ ਕੇ ਆਇਆ, ਜੇਲ੍ਹ ਭੇਜਿਆ। ਉਹਨਾਂ ਨੇ ਸਾਰੀ ਗੱਲ ਭਾਨੇ ਨੇ ਆਪਣੇ ਸਾਥੀਆਂ ਨੂੰ, ਮੇਰੇ ਨਾਲ ਦੇ ਨੂੰ ਦੱਸੀ ਹੈ। ਕਹਿੰਦਾ ਬਾਈ ਜੋ 2 ਰਾਤਾਂ 'ਚ ਮੇਰੇ ਨਾਲ ਹੋਇਆ, ਵੀ ਕਿਸ ਤਰੀਕੇ ਨਾਲ ਮੈਨੂੰ ਰਾਤ ਨੂੰ ਬਾਹਰ ਠੰਡ 'ਚ ਰੱਖ ਕੇ ਬੰਨ੍ਹ ਕੇ ਵਿਹੜੇ ਸੀਏ ਸਟਾਫ ਦੇ ਉੱਤੇ ਠੰਡਾ ਪਾਣੀ ਪਾਉਂਦੇ ਰਹੇ ਬਰਫ ਵਾਲਾ, ਤੇ ਨੰਗਾ ਕਰਕੇ ਮੇਰੀ ਵੀਡੀਓ ਬਣਾ ਕੇ ਮੁੱਖ ਮੰਤਰੀ ਸਾਹਿਬ ਕਹਿ ਰਹੇ ਸੀਗੇ ਕਿ ਇਹਦੀ ਵੀਡੀਓ ਬਣਾ ਕੇ ਨੰਗਾ ਕਰਕੇ ਇਹਦੀ ਕੁੱਟਦੇ ਦੀ, ਇਹਦੇ ਪਾਣੀ ਪਾਉਂਦੇ ਦੀ ਮੈਨੂੰ ਭੇਜੋ। ਇਹ ਹੋਇਆ ਭਾਨੇ ਨਾਲ। ਇਹ ਦਰਿੰਦਗੀ ਦੀ ਹੱਦ ਹੈ। ਐਵੇਂ ਦਾ ਕੋਈ ਜਿਹੜਾ ਬੰਦਾ ਆਪਾਂ ਕਹਿੰਦੇ ਆ ਕਿ ਯਾਰ ਜਿਹੜਾ ਬੰਦਾ ਕੋਈ ਬਹੁਤ ਜ਼ਿਆਦਾ ਜ਼ਾਲਮ ਕਰੂਰ ਬੰਦਾ ਹੁੰਦਾ ਕੋਈ, ਉਹ ਵੀ ਨਹੀਂ ਐ ਕਰਦਾ ਯਾਰ। ਇਹ ਅੱਜ ਉਹਨਾਂ ਜ਼ਕਰੀਆ ਖਾਨ ਵਰਗਿਆਂ ਨੂੰ ਮਾਤ ਪਾ ਰਿਹਾ। ਜੋ ਹਾਲਾਤ ਅੱਜ ਭਾਨੇ ਨਾਲ ਹੋਏ ਆ, ਮੈਂ ਕਹਿੰਦਾ ਬੰਦੇ ਦੀ ਰੂਹ ਕੰਬ ਜਾਂਦੀ ਹੈ ਜਿਹੜੇ ਗੱਲ ਸੁਣ ਕੇ, ਵੀ ਇੰਨਾ ਧੱਕਾ ਯਾਰ, ਇੰਨਾ ਜ਼ੁਲਮ। ਐਡਾ ਕਿਹੜਾ ਭਾਨਾ ਚਿੱਟਾ ਵੇਚਦਾ ਸੀ, ਭਾਨਾ ਕੋਈ ਗੈਂਗਸਟਰ ਸੀ, ਭਾਨਾ ਕੋਈ ਅੱਤਵਾਦੀ ਸੀ। ਸਿਰਫ ਭਾਨਾ ਭਗਵੰਤ ਨੂੰ ਸਵਾਲ ਪੁੱਛਦਾ ਸੀ,
ਜੋ ਭਗਵੰਤ ਨੇ ਹੁਣ ਤੱਕ ਲੋਕਾਂ ਨਾਲ ਵਾਅਦੇ ਕੀਤੇ ਤੇ ਖੜਾ ਨਹੀਂ ਉਤਰਿਆ, ਭਾਨਾ ਉਹਦੇ ਉੱਤੇ ਕਟਾਸ ਕਰਦਾ ਸੀ। ਇਹ ਬਰਦਾਸ਼ਤ ਨਹੀਂ ਹੋਇਆ ਭਾਨਾ ਇਹਨਾਂ ਤੋਂ। ਪਰ ਸਾਡੇ ਲੋਕ ਹਾਲੇ ਵੀ ਚੁੱਪ ਬੈਠੇ ਐ। ਉਹ ਬਾਰੀ ਸਭ ਦੀ ਆਉਣੀ ਆ, ਯਾਦ ਰੱਖਿਓ। ਇਹ ਸਾਡੇ ਨੌਜਵਾਨ ਮੁੰਡਿਆਂ ਨੂੰ ਖੁੱਲੀ ਛੁੱਟੀ ਦਿੱਤੀ ਹੋਈ ਆ ਭਗਵੰਤ ਸਿੰਘ ਨੇ ਕਿ ਜਿੰਨੇ ਮਰਜ਼ੀ ਕੋਈ ਗੱਲ ਇਨਕਾਊਂਟਰ ਕਰ ਦਿਓ। ਹੋ ਵੀ ਰਹੇ ਆ ਪੰਜਾਬ 'ਚ। ਸਾਡੇ ਨੌਜਵਾਨਾਂ ਨੂੰ ਨੰਗੇ ਕਰਕੇ ਤਾਂ ਇਹ ਕਰਨ ਲੱਗ ਗਿਆ ਕਾਰਵਾਈਆਂ ਥਾਣਿਆਂ 'ਚ। ਤੁਹਾਡੀਆਂ ਧੀਆਂ ਭੈਣਾਂ ਨੂੰ ਵੀ ਇਹੀ ਕੁਛ ਹਾਲ ਕਰਨਗੇ, ਯਾਦ ਰੱਖਿਓ ਮੇਰੀ ਗੱਲ। ਇਹ ਸਾਰਿਆਂ ਨੂੰ ਪਿੱਛੇ ਛੱਡੂਗਾ ਇਸ ਕੰਮ ਦੇ ਵਿੱਚ। ਅੱਜ ਮੇਰਾ ਇੰਨਾ ਮਨ ਖਰਾਬ ਹੋਇਆ ਗੱਲ ਸੁਣ ਕੇ ਯਾਰ ਸਵੇਰ ਦਾ, ਵੀ ਯਾਰ ਜਮਾ ਹੀ ਯਾਰ ਹੱਦ ਕਰਤੀ ਤੁਸੀਂ। ਅੰਦਰੋਂ ਬੰਦੇ ਨੂੰ ਬੁਖਾਰ ਵੀ ਨਹੀਂ ਦੇਖ ਰਹੇ, ਉਹਦਾ ਵੀ ਤਾਪ ਚੜਿਆ ਹੋਇਆ ਬੰਦੇ ਨੂੰ ਨੰਗਾ ਕਰਕੇ ਉੱਤੇ ਠੰਡਾ ਪਾਣੀ ਪਾ ਰਹੇ ਹੋ। ਫਿਰ ਵੀਡੀਓ ਕਾਲ ਤੇ ਮੁੱਖ ਮੰਤਰੀ ਨੂੰ ਦਿਖਾ ਰਹੇ ਆ ਵੀ ਆਹ ਦੇਖੋ ਜੀ ਭਾਣੇ ਦਾ ਕੀ ਹਾਲ ਕਰਿਆ। ਤੇ ਫਿਰ ਕਹਿ ਰਿਹਾ ਕਿ ਦੁਬਾਰਾ ਇਹ ਬੋਲੂਗਾ ਨਹੀਂ, ਇਹ ਆਵਾਜ਼ ਨਹੀਂ ਕੱਢੂਗਾ ਦੁਬਾਰੇ। ਭਗਵੰਤ ਸਿੰਘ ਯਾਦ ਰੱਖੀ ਇੱਕ ਗੱਲ, ਮੈਂ ਫੇਰ ਕਹਿਣਾ, ਉਹ ਡਰ ਰੱਬ ਤੋਂ ਸਦਾ ਨਹੀਂ ਇੱਥੇ ਕੋਈ ਰਿਹਾ। ਤੈਨੂੰ ਗੱਲ ਸੁਣਾਉਣਾ ਪਤਾ ਤੈਨੂੰ ਵੀ ਹੋਣਾ, ਧਿਆਨ 'ਚ ਰੱਖੀ ਗੱਲ। ਇੱਥੇ ਇੱਕ ਸਮਾਂ ਸੀ, ਭਰਤਿੰਦਰ ਚਹਿਲ ਬਾਰੇ ਸਭ ਨੇ ਸੁਣਿਆ। ਭਰਤਿੰਦਰ ਚਹਿਲ ਨੂੰ ਬਾਦਲ ਸਰਕਾਰ ਵੇਲੇ, ਜਦੋਂ ਬਾਦਲਾਂ ਦੀ ਸਰਕਾਰ ਬਣੀ, ਭਰਤਿੰਦਰ ਚਹਿਲ ਨੂੰ ਚੱਕ ਲਿਆ ਗਿਆ। ਇੱਕ ਗਰੇਵਾਲ SSP ਲੱਗਿਆ ਹੁੰਦਾ ਸੀ। ਭਰਤਿੰਦਰ ਚਹਿਲ ਨੂੰ ਫੜ ਲਿਆ ਗਿਆ। ਗਰੇਵਾਲ ਵਰਗਿਆਂ ਨੇ, ਗਰੇਵਾਲ ਤਾਂ ਕੌਣ ਹੁੰਦਾ, ਪਿੱਛੇ ਸਰਕਾਰ ਖੜੀ ਸੀ ਉਸ ਸਮੇਂ ਦੀ। ਗਰੇਵਾਲ ਵਰਗਿਆਂ ਨੇ ਭਰਤਿੰਦਰ ਚਹਿਲ ਨੂੰ ਨੰਗਾ ਕਰਕੇ ਉਹਦੇ ਜਮਾਈ ਨੂੰ ਉੱਥੇ ਲਿਆਂਦਾ ਗਿਆ। ਭਰਤਿੰਦਰ ਚਹਿਲ ਦੇ ਮੂੰਹ ਦੇ ਵਿੱਚ ਉਹਦੇ ਜਮਾਈ ਦਾ ਗੁਪਤ ਅੰਗ ਤੇ ਉਹਦੇ ਜਮਾਈ ਦੇ ਮੂੰਹ 'ਚ ਭਰਤਿੰਦਰ ਚਹਿਲ ਦਾ ਗੁਪਤ ਅੰਗ ਪਾਇਆ ਗਿਆ ਸੀ। ਇਹ ਅਫਸਰਾਂ ਨੂੰ ਵੀ ਪਤਾ, ਪੁਲਿਸ ਨੂੰ ਵੀ ਪਤਾ, ਪ੍ਰਸ਼ਾਸਨ ਨੂੰ, ਤੇ ਇਹ ਲੀਡਰਾਂ ਨੂੰ ਵੀ ਪਤਾ ਕਿ ਉਦੋਂ ਭਰਤਿੰਦਰ ਚਹਿਲ ਨਾਲ ਕੀ ਹੋਇਆ ਸੀ। ਸਮਾਂ ਪਲਟਿਆ, ਸੱਤਾ ਪਲਟੀ, ਉਹੀ ਥਾਣੇ, ਉਹੀ ਬੰਦੇ, ਉਹੀ ਪ੍ਰਸ਼ਾਸਨ। ਤੇ ਉਸੇ ਗਰੇਵਾਲ SSP ਨੂੰ ਇੱਕ 20 ਰੁਪਈਆਂ ਦੀ ਪਰਚੀ ਪਿੱਛੇ, ਜਿਹੜੇ ਪਟਵਾਰੀ ਨੇ 20 ਰੁਪਈਆਂ ਦੀ ਇੱਕ ਫੀਸ ਲਈ ਸੀ ਕਿਸੇ ਬੰਦੇ ਤੋਂ, ਤੇ ਉਹਨੂੰ ਫਸਾ ਦਿੱਤਾ ਗਿਆ ਸੀ। ਉਸੇ ਪਟਵਾਰੀ ਤੋਂ ਦਰਖਾਸਤ ਦਵਾ ਕੇ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਵਾਲੇ ਚੱਕਰ ਦੇ ਵਿੱਚ ਉਸੇ ਗਰੇਵਾਲ ਨੂੰ ਚੱਕ ਕੇ ਉਸੇ ਥਾਣੇ 'ਚ ਲਿਆਂਦਾ ਗਿਆ ਸੀ। ਤੇ ਫਿਰ ਉਹੀ ਗੁਪਤ ਅੰਗ, ਉਹੀ ਉਹਦਾ ਜਵਾਈ ਉੱਥੇ ਬੁਲਾ ਕੇ, ਉਹੀ ਉਹਦਾ ਗੁਪਤ ਅੰਗ ਉਹਦੇ ਜਵਾਈ ਦੇ ਮੂੰਹ 'ਚ, ਉਹਦੇ ਜਵਾਈ ਦਾ ਗੁਪਤ ਅੰਗ ਉਹਦੇ ਮੂੰਹ 'ਚ ਪਵਾਇਆ ਗਿਆ ਸੀ। ਸਮਾਂ ਬਦਲਦਾ ਹੈ, ਬਦਲਦਾ ਸਮਾਂ। ਇਹ ਧੱਕੇ ਚੰਗੇ ਨਹੀਂ ਹੁੰਦੇ। ਇਹ ਜਿਹੜਾ ਤੂੰ ਕਰ ਰਿਹਾ, ਸਾਡੇ ਇੱਕ ਨੌਜਵਾਨ ਭਰਾ ਨੂੰ, ਸਾਥੀ ਨੂੰ, ਸਾਡੇ ਨੂੰ ਨੰਗਾ ਕਰਕੇ ਉਹਦੀਆਂ ਵੀਡੀਓ ਕਾਲ ਦੇ ਉੱਤੇ ਦੇਖਦਾ, ਪੁਲਿਸ ਪ੍ਰਸ਼ਾਸਨ ਨੂੰ ਕਹਿਣਾ ਕਿ ਇਹਦੀ ਵੀਡੀਓ ਬਣਾ ਕੇ ਭੇਜੋ, ਇਹਦੀ ਨੰਗੇ ਦੀ, ਇਹਦੀ ਕੁੱਟਮਾਰ ਕਰਦਿਆਂ ਦੀ, ਇਹਨੂੰ ਜਲੀਲ ਕਰਦਿਆਂ ਦੀ। ਇਹ ਸਮਾਂ ਸੀ ਕੋਈ ਕਿ ਕਦੇ ਇੱਥੇ ਦੂਜੀਆਂ ਸਰਕਾਰਾਂ ਵੀ ਦੂਜੇ ਬੰਦਿਆਂ ਨੂੰ ਅੰਦਰ ਕਰਕੇ ਉੱਤੇ ਕੈਮਰੇ ਫਿੱਟ ਕਰਦੀਆਂ ਹੁੰਦੀਆਂ ਸੀ। ਅੱਜ ਤੂੰ ਵੀ ਕੀਤਾ, ਸੁਖਪਾਲ ਸਿੰਘ ਖਹਿਰੇ ਦੀ ਬੈਰਕ ਦੇ ਵਿੱਚ ਕੈਮਰਾ ਲਵਾਇਆ ਕਿ ਟੇਢਾ ਪੈਂਦਾ, ਸਿੱਧਾ ਪੈਂਦਾ, ਰੋਟੀ ਕਿਵੇਂ ਖਾਂਦਾ, ਕਿੰਨੀਆਂ ਰੋਟੀਆਂ ਖਾਂਦਾ। ਇਹ ਕੱਲੀ ਤੂੰ ਉਹਦੀ ਹਰਕਤ ਦੇਖ ਰਿਹਾ ਸੀ, ਉੱਥੇ ਬੈਠਾ ਸੀ ਹਾਊਸ। ਸਮੇਂ ਨੇ ਪਲਟਣਾ, ਯਾਦ ਰੱਖੀ। ਅੱਤ ਤੇ ਖੁਦਾ ਦਾ ਵੈਰ ਹੁੰਦਾ ਹੈ। ਤਾਂ ਲੋਕ ਪਲਟਾ ਮਾਰਦੇ ਆ ਤੇ ਲੋਕਾਂ 'ਚ ਰੱਬ ਵਸਦਾ ਹੁੰਦਾ ਹੈ। ਰੱਬ ਹਮੇਸ਼ਾ ਅੱਤ ਦਾ ਅੰਤ ਕਰਦਾ ਆ। ਐਡਾ ਤੂੰ ਇੱਕ ਐਡਾ ਤੇਰਾ ਪੱਧਰ ਯਾਰ, ਇੱਕ ਸਟੇਟ ਦਾ ਮੁੱਖ ਮੰਤਰੀ ਹੋਵੇ ਤੇ ਇੱਕ ਆਮ ਨੌਜਵਾਨ ਮੁੰਡੇ ਨੂੰ ਜਿਹਦਾ ਕਸੂਰ ਹੀ ਕੋਈ ਨਹੀਂ ਕਹੇ ਕਿ ਇਹਦੀ ਨੰਗੇ ਦੀ ਵੀਡੀਓ ਭੇਜੋ। ਇਹਦੀ ਵੀਡੀਓ ਕਾਲ ਕਰਕੇ ਮੈਨੂੰ ਦਿਖਾਓ ਕੀ ਕਰ ਰਹੇ ਆ ਇਹਦੇ ਨਾਲ।
ਸੋ ਪੰਜਾਬ ਦੇ ਲੋਕੋ ਤੁਹਾਨੂੰ ਅਪੀਲ ਆ ਬਾਈ, ਬਾਰ-ਬਾਰ ਮੈਂ ਬੇਨਤੀਆਂ ਅਪੀਲਾਂ ਕਰਦਾ। ਇਹਦੇ ਬਹੁਤ ਬੰਦੇ ਖਪਾਤੇ ਇਹਨਾਂ ਨੇ, ਜੇਲ੍ਹਾਂ 'ਚ ਮਰਵਾ ਕੇ ਸਭ ਦੀ ਆਵਾਜ਼ ਬੰਦ ਕਰਨ ਤੇ ਲੱਗੇ ਹੋਏ ਆ। ਇਹਦੇ ਰਹਿ ਕਿੰਨੇ ਗਿਣਤੀ ਦੇ ਰਹਿ ਗਏ ਬਾਈ, ਯਾਦ ਰੱਖਿਓ। ਕੋਈ ਗੱਲ ਨਹੀਂ, ਅਸੀਂ ਤਾਂ ਲੱਗੇ ਹੋਏ ਆ, ਅਸੀਂ ਤਾਂ ਜਾਵਾਂਗੇ ਆਪਣੇ ਸਿਰਾਂ ਨਾਲ ਨਿਭਾ ਕੇ। ਅਸੀਂ ਤਾਂ ਪੰਜਾਬ ਦੀ ਗੱਲ ਕਰਨੀ ਹੈ, ਚਾਹੇ ਮਰਵਾ ਦੇਣ, ਚਾਹੇ ਜੇਲ੍ਹਾਂ 'ਚ ਬੰਦ ਕਰ ਦੇਣ, ਅਸੀਂ ਨਹੀਂ ਪਿੱਛੇ ਹਟਦੇ। ਪਰ ਫੈਸਲਾ ਤੁਹਾਡੇ ਹੱਥ ਹੈ ਕਿ ਆਪਾਂ ਘਰਾਂ 'ਚ ਬੈਠੇ ਰਹਿਣਾ, ਚੁੱਪ ਕਰੇ ਰਹਿਣਾ, ਕਿ ਮਗਰੋਂ ਭੋਗਾਂ ਤੇ ਬਰਸੀਆਂ ਤੇ ਇਕੱਠ ਕਰਨੇ ਆ, ਕਿ ਜਿਉਂਦੇ ਜੀ ਅਸੀਂ ਬੰਦੇ ਦੇ ਨਾਲ ਖੜਨਾ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਹੋਕਾ ਦੇਵਾਂਗੇ ਤੁਹਾਨੂੰ, ਆ ਜਿਓ। ਆ ਤੁਹਾਨੂੰ ਕਹਾਣੀ ਹਲੇ ਭਾਨਾ ਆਪ ਦੱਸ ਦੂ ਆ ਕੇ ਵੀ ਹੋਇਆ ਕੀ ਹੈ। ਇੱਕ ਨਹੀਂ ਕਈ ਪਰਚੇ ਹੋਰ ਤਿਆਰ ਕਰੀ ਬੈਠੇ ਉਹਦੇ ਤੇ, ਵੀ ਨਿਕਲ ਨਹੀਂ ਦੇਣਾ। ਕੋਈ ਹੁਸ਼ਿਆਰਪੁਰ ਆ, ਕੋਈ ਜਲੰਧਰ ਆ, ਕੋਈ ਮੋਹਾਲੀ, ਹਲੇ ਹੋਰ ਵੀ ਤਿਆਰ ਕਰੀ ਬੈਠੇ ਆ। ਪਾਂਸਿਆਂ ਜ਼ੁਲਮ ਉਹਨਾਂ ਕਰ ਸੱਜਣਾ, ਉਹਨਾਂ ਕਰ ਜਿੰਨਾ ਚੱਲ ਲੈ, ਉਹਨਾਂ ਕਰ। ਇਹ ਚੰਗਾ ਨਹੀਂ ਹੁੰਦਾ। ਜਿਹੜਾ ਹੰਕਾਰ ਤੈਨੂੰ ਸਤਾ ਦਾ ਹੋ ਗਿਆ, ਇਹ ਚੰਗਾ ਨਹੀਂ। ਇਹ ਮਾੜੀਆਂ ਹੁੰਦੀਆਂ ਨੇ ਗੱਲਾਂ। ਤੂੰ ਤਾਂ ਯਾਰ ਐਂ ਕਿਹੜਾ ਕੱਢਣ ਲੱਗ ਗਿਆ। ਐਂ ਤਾਂ ਕਿਹੜ ਕੋਈ ਜਿਹਦੇ ਨਾਲ ਬਹੁਤ ਵੱਡੀ ਦੁਸ਼ਮਣੀ ਹੁੰਦੀ ਹੈ, ਜਿਹੜੀ ਕਿਸੇ ਬੰਦੇ ਨੇ ਕਿਸੇ ਦਾ ਕੋਈ ਬੰਦਾ ਮਾਰਿਆ ਹੁੰਦਾ ਹੈ, ਕਿਸੇ ਬੰਦੇ ਨੇ ਕੋਈ ਕਿਸੇ ਦੀ ਜ਼ਮੀਨ ਦੱਬੀ ਹੁੰਦੀ ਹੈ, ਕਿਸੇ ਬੰਦੇ ਨੇ ਕਿਸੇ ਦੇ ਕੋਈ ਧੀ ਭੈਣ ਨਾਲ ਗਲਤ ਹਰਕਤ ਕੀਤੀ ਹੁੰਦੀ ਹੈ। ਇੰਨੀ ਯਾਰ ਕਰੂਰਤਾ, ਇੰਨੀ ਦਰਿੰਦਗੀ ਤਾਂ ਉਹ ਬੰਦਾ ਨਹੀਂ ਦਿਖਾਉਂਦਾ ਯਾਰ, ਜਿੰਨੀ ਤੂੰ ਸਾਡੇ ਪੰਜਾਬ ਦੀ ਨੌਜਵਾਨੀ ਨਾਲ ਕਰ ਰਿਹਾ। ਹੁਣ ਮੈਂ ਗੱਲ ਕਰਨੀ ਚਾਹੁੰਦਾ ਵੀ ਕੀ ਇਸ ਦੇਸ਼ ਦੀਆਂ ਜਿਹੜੀਆਂ ਕੋਰਟਾਂ ਨੇ, ਅਦਾਲਤਾਂ ਨੇ, ਕੀ ਉਹ ਸੋ ਮੋਟੋ ਨੋਟਿਸ ਲੈਣਗੀਆਂ? ਕੀ ਜਿਹੜੇ ਕੋਈ ਮਨੁੱਖੀ ਅਧਿਕਾਰ ਕਮਿਸ਼ਨ ਬਣੇ ਨੇ, ਕੋਈ ਮਨੁੱਖੀ ਅਧਿਕਾਰਾਂ ਦਾ ਰੌਲਾ ਪਾਉਣ ਵਾਲੇ ਬੰਦੇ ਨੇ, ਐਡੀ ਦਰਿੰਦਗੀ ਹੋਈ ਆ ਉਸ ਨੌਜਵਾਨ ਦੇ ਨਾਲ ਸੀਏ ਸਟਾਫ ਲੁਧਿਆਣੇ ਦੇ ਵਿੱਚ, ਉਹ ਕੀ ਆਵਾਜ਼ ਬੁਲੰਦ ਕਰਨਗੇ? ਉਹ ਖੜਨਗੇ? ਸੋ ਦੇਖਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਕੌਣ ਖੜਦਾ ਬਾਈ। ਪਰ ਪੰਜਾਬ ਦੇ ਲੋਕੋ ਸਾਨੂੰ ਅਪੀਲ ਹੈ ਕਿ ਆਹ ਬੰਦਾ, ਅਸੀਂ ਪਹਿਲੇ ਦਿਨ ਤੋਂ ਹੀ ਕਹਿੰਦਾ ਸੀ ਕਿ ਸਾਰਿਆਂ ਬੰਦਿਆਂ ਨੂੰ ਇਹ ਮਾਤ ਪਾਊਗਾ ਬੰਦਾ, ਇਸ ਕੰਮ ਦੇ ਵਿੱਚ ਉਹ ਪਾ ਰਿਹਾ। ਜਿਹੜੇ ਕੰਮ ਤੇ ਉਹ ਤੁਰਿਆ ਹੋਇਆ, ਕੋਈ ਪਰਵਾਹ ਨਹੀਂ ਵੀ ਕੀ ਹੋਈ ਜਾਂਦਾ। ਐਡਾ ਵੱਡਾ ਘਾਣ ਮਨੁੱਖਤਾ ਦਾ ਯਾਰ। ਕਿੱਥੇ ਗਏ ਉਹ ਜਿਹੜੇ ਜਿਹਨੇ ਭਾਨੇ ਦੇ, ਜਿੰਨਾ ਬੰਦਿਆਂ ਦੇ ਕਿਸੇ ਦਾ 10 ਲੱਖ, ਕਿਸੇ ਦਾ 20 ਲੱਖ, ਕਿਸੇ ਦਾ 30 ਲੱਖ ਮੜਵਾਇਆ ਬਾਈ? ਅੱਜ ਉਹ ਵੀ ਚੁੱਪ ਨੇ। ਉਦੋਂ ਬਿਲਕਦੇ ਹੁੰਦੇ ਆ ਕੇ ਭਾਨਾ ਸਾਡੀ ਕੁੜੀ ਬਾਹਰ ਭੇਜਣੀ ਸੀ, ਉਹ ਇੱਥੇ ਰਹਿ ਗਈ, ਸਾਡਾ ਮੁੰਡਾ ਭੇਜਣਾ ਸੀ, ਸਾਡੀ ਜ਼ਮੀਨ ਵੀ ਵਿਕ ਗਈ। ਆਉਣ ਵਾਲੇ ਦਿਨਾਂ ਦੇ ਤੁਹਾਨੂੰ ਸੱਦਾ ਦੇਵਾਂਗੇ ਬਾਈ, ਹੁੱਕਾ ਮਾਰਾਂਗੇ, ਸੁਨੇਹੇ ਲਾਵਾਂਗੇ ਵੀ ਭਾਈ ਆ ਜਿਓ। ਇਹ ਹੁਣ ਲੜਨਾ ਪੈਣਾ ਬਾਈ, ਨਹੀਂ ਯਾਦ ਰੱਖਿਓ। ਤੇ ਕੋਈ ਬੰਦਾ ਤੁਹਾਡੀ ਗੱਲ ਕਰਨ ਵਾਲਾ ਨਹੀਂ ਛੱਡਣਾ ਇਹਨਾਂ ਨੇ, ਇੱਕ ਬੰਦਾ ਨਹੀਂ ਬਖਸ਼ਣਾ ਇੱਥੇ ਇਹਨਾਂ ਨੇ। ਇਹ ਕਹਿੰਦੇ ਮੋਦੀ ਐਂ ਕਰਦਾ, ਧੱਕੇ ਕਰਦਾ, ਸਾਡੇ ਬੰਦੇ ਅੰਦਰ ਛੱਡਤੇ। ਮੈਂ ਕਹਿੰਦਾ ਮੋਦੀ ਨੂੰ ਤਾਂ ਕਈ ਗੁਣਾ ਟੱਪ ਗਏ ਯਾਰ ਇੱਥੇ, ਇਸ ਤਰੀਕੇ ਨਾਲ ਭਵੰਤ ਲੱਗਿਆ ਹੋਇਆ ਅੱਜ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪੰਜਾਬੀਓ, ਆਪਾਂ ਅੱਜ ਗੱਲ ਕਰਨੀ ਹੈ ਭਾਨਾ ਸਿੰਘ ਸਿੱਧੂ ਬਾਰੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਭਾਨਾ ਸਿੰਘ ਨੂੰ ਅੱਜ ਚੌਥਾ ਦਿਨ ਹੈ ਜਦੋਂ ਉਹਨੂੰ ਫੜ ਕੇ ਗ੍ਰਿਫਤਾਰ ਕਰਕੇ ਧਨੌਲੇ ਥਾਣੇ ਤੋਂ ਬਾਅਦ ਲੁਧਿਆਣੇ ਪੁਲਿਸ ਨੂੰ ਦੇ ਦਿੱਤਾ ਗਿਆ ਸੀ। ਤੇ ਉਹ ਤੇ ਮੁਕੱਦਮਾ ਦਰਜ ਕੀਤਾ ਗਿਆ ਸੀ ਕਿ ਇੱਕ ਕਿਸੇ ਕੋਈ ਬੀਬੀ ਹੈ ਜਿਹੜੀ ਏਜੰਟ ਹੈ, ਕਿ ਉਹ ਤੋਂ ਭਾਨੇ ਨੇ 10,000 ਰੁਪਇਆ ਪੈਸੇ ਦੀ ਮੰਗ ਕੀਤੀ ਹੈ। 384 ਦਾ ਮੁਕੱਦਮਾ। ਉਹ ਭਾਨਾ ਸਿੱਧੂ ਜਿਹੜਾ
ਲੋਕਾਂ ਦੇ ਲੱਖਾਂ ਨਹੀਂ ਕਰੋੜਾਂ ਰੁਪਈਆ ਪੰਜਾਬ ਦੇ ਲੋਕਾਂ ਦੇ ਠੱਗੇ ਹੋਏ ਪੈਸੇ ਏਜੰਟਾਂ ਦੁਆਰਾ ਉਸ ਇਨਸਾਨ ਨੇ, ਉਸ ਨੌਜਵਾਨ ਨੇ ਉਹਨਾਂ ਲੋਕਾਂ ਨੂੰ ਵਾਪਸ ਦਿਵਾਏ ਆ। ਜਿਹੜਾ ਕੰਮ ਸਰਕਾਰਾਂ ਦਾ ਹੈ, ਜਿਹੜਾ ਕੰਮ ਪ੍ਰਸ਼ਾਸਨ ਦਾ ਹੈ, ਉਹ ਕੰਮ ਇੱਕ ਉਹ ਨੌਜਵਾਨ ਕਰ ਰਿਹਾ ਸੀ। ਪਰ ਕਿਉਂਕਿ ਉਹ ਲਗਾਤਾਰ ਜੋ ਇਹ ਸਰਕਾਰ ਹੈ, ਜੋ ਇਹਦੀਆਂ ਗਲਤ ਨੀਤੀਆਂ ਨੇ, ਜੋ ਮਾਰੂ ਨੀਤੀਆਂ ਨੇ, ਪੰਜਾਬ ਲਈ, ਲੋਕਾਂ ਲਈ, ਧਰਤੀ ਲਈ, ਉਹਦੇ ਲਗਾਤਾਰ ਉਹ ਬੋਲਦਾ ਰਹਿੰਦਾ ਸੀ। ਸੋ ਇਹ ਤਾਂ ਤੋਂ ਬਰਦਾਸ਼ਤ ਨਹੀਂ ਹੋਇਆ। ਸੋ ਹੱਦ, ਜ਼ੁਲਮ ਦੀ ਜਿਹੜੀ ਹੱਦ ਹੈ, ਬੁੱਚੜਪਣੇ ਦੀ ਜਿਹੜੀ ਹੱਦ ਹੈ, ਆਪਾਂ ਸੁਣਦੇ ਆਏ ਹਾਂ ਹੁਣ ਤੱਕ। ਆਪਾਂ ਸਾਰੇ ਬਿਆੰਤੇ ਨੂੰ ਬੁੱਚੜ ਕਹਿੰਦੇ ਆ ਕਿ ਕਿਵੇਂ ਸਾਡੀਆਂ ਧੀਆਂ ਭੈਣਾਂ ਦੀਆਂ ਬੇਪੱਤੀਆਂ ਹੁੰਦੀਆਂ ਰਹੀਆਂ, ਕਿਵੇਂ ਸਾਡੀਆਂ ਨੌਜਵਾਨ ਕੁੜੀਆਂ ਠਾਣਿਆਂ 'ਚ ਨੰਗੀਆਂ ਕਰਕੇ ਉੱਤੇ ਭਰਾਵਾਂ ਨੂੰ, ਪਿਓ ਨੂੰ ਪਾਇਆ ਜਾਂਦਾ ਰਿਹਾ, ਕਿਵੇਂ ਸਾਡੇ ਨੌਜਵਾਨ ਨੰਗੇ ਕਰਕੇ ਤਸੀਹੇ ਦੇ ਕੇ, ਚੱਡੇ ਪਾੜ ਕੇ ਅੱਖਾਂ ਕੱਢ ਦਿੱਤੀਆਂ ਜਾਂਦੀਆਂ ਰਹੀਆਂ, ਤੇ ਕਿਵੇਂ ਉਦੋਂ ਬਾਅਦ ਉਹਨਾਂ ਦੀਆਂ ਲਾਸ਼ਾਂ ਨੂੰ ਦਰਿਆਵਾਂ ਜਾਂ ਨਹਿਰਾਂ 'ਚ ਰੁੜ ਦਿੱਤਾ ਜਾਂਦਾ ਰਿਹਾ। ਇਹ ਆਪਾਂ ਸਾਰੀ ਦਾਸਤਾਨ ਹੁਣ ਤੱਕ ਸੁਣਦੇ ਆਏ ਆ, ਤੇ ਹੁਣ ਆਪਣੇ ਸਾਹਮਣੇ ਖੁਲਾਸੇ ਵੀ ਹੋ ਰਹੇ ਆ ਭਾਈ ਜਥੇਦਾਰ ਗੁਰਦੇਵ ਸਿੰਘ ਕੌਂਕੇ ਵਰਗਿਆਂ ਦੇ, ਜੋ ਹੋਰ ਜਿਹੜੀਆਂ ਕਹਾਣੀਆਂ, ਘਟਨਾਵਾਂ ਹੋਈਆਂ ਨੇ ਵੱਖ-ਵੱਖ ਸਮੇਂ ਤੇ ਸਾਡੇ ਸਾਹਮਣੇ ਆ ਰਹੀਆਂ ਨੇ। ਇਹ ਉਹੀ ਦੌਰ ਜਿਹੜਾ 80 ਤੋਂ ਲੈ ਕੇ 95 ਤੱਕ ਸਾਡੀ ਜਵਾਨੀ ਦਾ ਜੋ ਘਾਣ ਹੋਇਆ, ਜੋ ਤਸ਼ੱਦਦ ਹੋਇਆ, ਉਹੀ ਦੌਰ ਦੁਬਾਰਾ ਸ਼ੁਰੂ ਹੋ ਗਿਆ। ਬੜੇ ਚਾਵਾਂ ਨਾਲ ਮੁੱਖ ਮੰਤਰੀ ਚੁਣਿਆ ਪੰਜਾਬ ਦੇ ਲੋਕਾਂ ਨੇ। ਭਗਵੰਤ ਸਿੰਘ ਰੱਬ ਦਾ ਖੌਫ ਖਾ, ਖੌਫ ਰੱਬ ਦਾ। ਇਹ ਸਦੀਵ ਹੀ ਨਹੀਂ ਹੁੰਦੀਆਂ ਪਾਵਰਾਂ, ਤਾਕਤਾਂ, ਕੁਰਸੀਆਂ, ਸਦਾ ਨਹੀਂ ਰਹਿੰਦੀਆਂ ਇਹ। ਪਰ ਜੋ ਤੂੰ ਕੀਤਾ, ਪਰਚਾ ਝੂਠਾ ਕਰਾ ਕੇ ਅੰਦਰ ਸਟਾਤਾ ਨੂੰ, ਉਦੋਂ ਬਾਅਦ ਜੋ ਉਹਦੇ ਨਾਲ ਸੀਏ ਸਟਾਫ ਦੇ ਵਿੱਚ ਤੂੰ ਕਰਾਇਆ, ਮੈਂ ਕਹਿੰਦਾ ਰੌਂਗਟੇ ਖੜੇ ਕਰ ਦੇਣ ਵਾਲੀ ਗੱਲ ਹੈ ਯਾਰ। ਜੇ ਹਲੇ ਵੀ ਨਾ ਪੰਜਾਬੀਆਂ ਦਾ ਅੰਦਰ ਰੋਹ ਤੇ ਗੁੱਸਾ ਪੈਦਾ ਹੁੰਦਾ, ਹਲੇ ਵੀ ਨਹੀਂ ਅਸੀਂ ਉੱਠ ਕੇ ਬਾਹਰ ਆਉਂਦੇ, ਤਾਂ ਸਮਝ ਲਓ ਅਸੀਂ ਮਰ ਚੁੱਕੇ ਹਾਂ, ਜ਼ਮੀਰਾਂ ਸਾਡੀਆਂ ਮਰ ਚੁੱਕੀਆਂ ਬਈ। ਭਾਨੇ ਸਿੱਧੂ ਨੂੰ ਰਾਤ ਨੂੰ ਨੰਗਾ ਕਰਕੇ, ਆ ਇੰਨੀ ਠੰਡ ਹੈ, ਕਿੰਨਾ ਤੁਸੀਂ ਦੇਖ ਲਓ ਵੀ ਕਿੰਨੇ ਕਿੱਥੇ ਫਿਰਦਾ ਤਾਪਮਾਨ, ਬੰਦੇ ਨੇ ਕਿੰਨੇ ਲੀੜੇ ਪਾਏ ਹੁੰਦੇ, ਰਾਤ ਨੂੰ ਬੰਦਾ ਰਜਾਈ 'ਚ ਪਿਆ ਵੀ ਠਰਦਾ। ਉਹਨੂੰ ਅਲਫ ਨੰਗਾ ਕਰਕੇ ਸੀਏ ਸਟਾਫ ਲੁਧਿਆਣਾ ਦੇ ਵਿੱਚ ਬਾਹਰ ਨੰਗਾ ਰੱਖਿਆ ਗਿਆ, ਉਹਦੇ ਉੱਤੇ ਠੰਡਾ ਬਰਫ ਵਾਲਾ ਪਾਣੀ ਪਾਇਆ ਗਿਆ। ਉਹਨੂੰ ਇੰਨਾ ਬੁਖਾਰ ਹੋਇਆ, ਉਹਦੇ ਬੁਖਾਰ ਹੋਣ ਦੇ ਬਾਵਜੂਦ ਵੀ ਉਹਦੇ ਉੱਤੇ ਠੰਡਾ ਪਾਣੀ ਪਾ ਕੇ ਉਹਦੀ ਕੁੱਟਮਾਰ ਕੀਤੀ ਗਈ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ, ਜਿਨ੍ਹਾਂ ਦੇ ਦਿਮਾਗ ਨੂੰ ਨਸ਼ਾ ਚੜ ਚੁੱਕਿਆ, ਤਾਕਤ ਦਾ, ਕੁਰਸੀ ਦਾ, ਪਾਵਰ ਦਾ, ਉਹ ਚਾਹੁੰਦਾ ਸੀ ਕਿ ਵੀਡੀਓ ਕਾਲ ਕਰਕੇ ਕਹਿੰਦਾ ਸੀ ਪੁਲਿਸ ਨੂੰ ਕਿ ਮੈਨੂੰ ਭਾਨਾ ਦਿਖਾਓ, ਤੁਸੀਂ ਇਹਦੇ ਨਾਲ ਕੀ ਕਰ ਰਹੇ ਆ। ਹੱਦ ਹੋ ਗਈ ਯਾਰ। ਐਡਾ ਕਿਹੜਾ ਜ਼ੁਲਮ ਕੀਤਾ ਭਾਨੇ ਨੇ, ਐਡੀ ਕਿਹੜੀ ਨਿੱਜੀ ਦੁਸ਼ਮਣੀ ਆ ਭਗਵੰਤ ਸਿੰਘ ਤੇਰੀ ਭਾਨੇ ਦੇ ਨਾਲ। ਤੂੰ ਇੱਕ ਪੁਲਿਸ ਮੁਲਾਜ਼ਮ ਨੂੰ ਕਹਿ ਰਿਹਾ ਉੱਥੇ ਕਿ ਭਾਈ ਇਹਦੀ ਵੀਡੀਓ ਕਾਲ ਤੇ ਮੈਨੂੰ ਦਿਖਾ, ਭਾਨਾ ਨੰਗਾ ਕੀਤਾ ਕਿ ਨਹੀਂ ਕੀਤਾ, ਭਾਨਾ ਕੁੱਟ ਰਹੇ ਹੋ ਕਿ ਨਹੀਂ ਕੁੱਟ ਰਹੇ ਹੋ। ਧੱਕੇ ਨਾਲ ਭਾਨੇ ਦੇ ਕੁੱਟ ਕੇ ਭਾਨੇ ਨੂੰ ਧੱਕੇ ਨਾਲ ਕਹਿ ਰਹੇ ਸੀਗੇ ਕਿ ਦੁਬਾਰਾ ਮੁੱਖ ਮੰਤਰੀ ਦੇ ਖਿਲਾਫ ਬੋਲੇਗਾ, ਕਿਸੇ ਯਾਤਰਾ ਦੇ ਲੱਖੇ ਨਾਲ ਜਾਏਗਾ, ਕੋਈ ਮੁੜ ਕੇ ਗੱਲ ਕਰੇਗਾ। ਇਹ ਧੱਕੇ ਦੇ ਨਾਲ ਇਹ 2 ਰਾਤਾਂ ਦੇ ਵਿੱਚ ਸੀਏ ਸਟਾਫ ਦੇ ਵਿੱਚ ਜੋ ਭਾਨੇ ਨਾਲ ਹੋਇਆ, ਤੁਹਾਨੂੰ ਉਹ ਦੱਸ ਰਿਹਾ। ਅੱਜ ਹੀ ਮੇਰੇ ਸਾਥੀ ਭਾਨੇ ਨੂੰ ਮਿਲ ਕੇ ਆਇਆ, ਜੇਲ੍ਹ ਭੇਜਿਆ। ਉਹਨਾਂ ਨੇ ਸਾਰੀ ਗੱਲ ਭਾਨੇ ਨੇ ਆਪਣੇ ਸਾਥੀਆਂ ਨੂੰ, ਮੇਰੇ ਨੂੰ ਨਾਲ ਦੇਣ ਨੂੰ ਦੱਸੀ ਹੈ। ਕਹਿੰਦਾ ਬਾਈ ਜੋ 2 ਰਾਤਾਂ 'ਚ ਮੇਰੇ ਨਾਲ ਹੋਇਆ, ਵੀ ਕਿਸ ਤਰੀਕੇ ਨਾਲ ਮੈਨੂੰ ਰਾਤ ਨੂੰ ਬਾਹਰ ਠੰਡ 'ਚ ਰੱਖ ਕੇ ਬੰਨ ਕੇ ਵਿਹੜੇ ਸੀਏ ਸਟਾਫ ਦੇ ਉੱਤੇ ਠੰਡਾ ਪਾਣੀ ਪਾਉਂਦੇ ਰਹੇ ਬਰਫ ਵਾਲਾ, ਤੇ ਨੰਗਾ ਕਰਕੇ ਮੇਰੀ ਵੀਡੀਓ ਬਣਾ ਕੇ ਮੁੱਖ ਮੰਤਰੀ ਸਾਹਿਬ ਕਹਿ ਰਹੇ ਸੀਗੇ ਕਿ ਇਹਦੀ ਵੀਡੀਓ ਬਣਾ ਕੇ ਨੰਗਾ ਕਰਕੇ ਇਹਦੀ ਕੁੱਟਦੇ ਦੀ, ਇਹਦੇ ਪਾਣੀ ਪਾਉਂਦੇ ਦੀ ਮੈਨੂੰ ਭੇਜੋ। ਇਹ ਹੋਇਆ ਭਾਨੇ ਨਾਲ। ਇਹ ਦਰਿੰਦਗੀ ਦੀ ਹੱਦ ਹੈ। ਐਵੇਂ ਦਾ ਕੋਈ ਜਿਹੜਾ ਬੰਦਾ ਆਪਾਂ ਕਹਿੰਦੇ ਆ ਕਿ ਯਾਰ ਜਿਹੜਾ ਬੰਦਾ
कोई बहुत ज्यादा जालम क्रूर बंदा हुंदा कोई वो भी नहीं ऐ करदा यार। ये अज उन्हां जकरिया खान वर्गिਆਂ ਨੂੰ मात पा रहा जो हालात अज भाने नाल होए आ। मैं कहना बंदे दी रूह कंब जांदी है जेह्ड़ी गल सुन के भी इन्ना धक्का यार, इन्ना जुल्म। एडा किहड़ा भाना चिट्टा बेचदा सी, भाना कोई गैंगस्टर सी, भाना कोई अतवादी सी। सिर्फ भाना भगवंत नूं सवाल पुछदा सी, जो भगवंत ने हुण तक लोकां नाल वादे कीते ते खड़ा नहीं उतरिया, भाना उहदे उत्ते कटाक्ष करदा सी। ये बर्दाश्त नहीं होया भाना इन्हां तों। पर साडे लोग हाले भी चुप बैठे है। वो बारी साहब दी आउणी याद रखियो। ये साडे नौजवान मुंडियां नूं खुली छुट्टी दी हुई है भगवंत सिंह ने कि जिन्ने मर्जी कोई गल इनकाउंटर कर दिओ। हो भी रहे पंजाब च। साडे नौजवानों नूं नंगे करके तां इह करन लग गया कार्रवाइयां थाणिਆਂ च। तुहाडीआं धीआं भैणां नूं भी यही कुछ हाल करनगे। याद रखियो मेरी गल। ये सारिਆਂ नूं पिछे छड्डूगा इस काम दे पिछे विच। अज मेरा इन्ना मन खराब होया गल सुन के यार सवेर दा। उसे गरेवाल नूं चक के उसे थाणे च लिआंदा गया सी ते फिर उही गुप्तंग उही ओहदा जवाई उत्थे बुला के उही ओहदा गुप्तंग ओहदे जवाई दे मूंह च ओहदे जवाई दा गुप्तंग ओहदे मूंह च पवाया गया सी। समा बदलदा समा। ये धक्के चंगे नहीं हुंदे। ये जिहड़ा तू कर रहा साडे एक नौजवान भरा नूं साथी नूं साडे नूं नंगा करके ओहदियां वीडियो कॉल दे उत्ते देखदा है। पुलिस प्रशासन नूं कहना है कि इहदी वीडियो बना के भेजो, इहदी नंगे दी इहदी कुੱਟਮਾਰ करदियां दी, इहनूं जलील करदियां दी। ਇਹ ਸਮਾਂ ਸੀ ਕੋਈ ਕਿ ਕਦੇ ਇੱਥੇ ਦੂਜੀਆਂ ਸਰਕਾਰਾਂ ਵੀ ਦੂਜੇ ਬੰਦਿਆਂ ਨੂੰ ਅੰਦਰ ਕਰਕੇ ਉੱਤੇ ਕੈਮਰੇ ਫਿੱਟ ਕਰਦੀਆਂ ਹੁੰਦੀਆਂ ਸੀ। ਅੱਜ ਤੂੰ ਵੀ ਕੀਤਾ ਸੁਖਪਾਲ ਸਿੰਘ ਖਹਿਰੇ ਦੀ ਬੈਰਕ ਦੇ ਵਿੱਚ ਕੈਮਰਾ ਲਵਾਇਆ ਕਿ ਟੇਢਾ ਪੈਂਦਾ ਸਿੱਧਾ ਪੈਂਦਾ ਰੋਟੀ ਕਿਵੇਂ ਖਾਂਦਾ, ਕਿੰਨੀਆਂ ਰੋਟੀਆਂ ਖਾਂਦਾ। ਇਹ ਕੱਲੀ ਤੂੰ ਉਹਦੀ ਹਰਕਤ ਦੇਖ ਰਿਹਾ ਸੀ ਉੱਥੇ ਬੈਠਾ ਸੀ ਹਾਊਸ। ਸਮੇਂ ਨੇ ਪਲਟਣਾ, ਯਾਦ ਰੱਖੀ। ਅੱਤ ਤੇ ਖੁਦਾ ਦਾ ਵੈਰ ਹੁੰਦਾ ਹੈ ਤਾਂ ਲੋਕ ਪਲਟਾ ਮਾਰਦੇ ਆ ਤੇ ਲੋਕਾਂ 'ਚ ਰੱਬ ਵਸਦਾ ਹੁੰਦਾ ਹੈ। ਰੱਬ ਹਮੇਸ਼ਾ ਅੱਤ ਦਾ ਅੰਤ ਕਰਦਾ ਆ। ਐਡਾ ਤੂੰ ਇੱਕ ਐਡਾ ਤੇਰਾ ਪੱਧਰ ਯਾਰ, ਇੱਕ ਸਟੇਟ ਦਾ ਮੁੱਖ ਮੰਤਰੀ ਹੋਵੇ ਤੇ ਇੱਕ ਆਮ ਨੌਜਵਾਨ ਮੁੰਡੇ ਨੂੰ ਜਿਹਦਾ ਕਸੂਰ ਹੀ ਕੋਈ ਨਹੀਂ ਕਹੇ ਕਿ ਇਹਦੀ ਨੰਗੇ ਦੀ ਵੀਡੀਓ ਭੇਜੋ। ਇਹਦੀ ਵੀਡੀਓ ਕਾਲ ਕਰਕੇ ਮੈਨੂੰ ਦਿਖਾਓ ਕੀ ਕਰ ਰਹੇ ਆ ਇਹਦੇ ਨਾਲ। ਸੋ ਪੰਜਾਬ ਦੇ ਲੋਕੋ ਤੁਹਾਨੂੰ ਅਪੀਲ ਆ ਬਾਈ, ਬਾਰ-ਬਾਰ ਮੈਂ ਬੇਨਤੀਆਂ ਅਪੀਲਾਂ ਕਰਦਾ। ਇਹਦੇ ਬਹੁਤ ਬੰਦੇ ਖਪਾਤੇ ਇਹਨਾਂ ਨੇ, ਜੇਲ੍ਹਾਂ 'ਚ ਮਰਵਾ ਕੇ ਸਭ ਦੀ ਆਵਾਜ਼ ਬੰਦ ਕਰਨ ਤੇ ਲੱਗੇ ਹੋਏ ਆ। ਇਹਦੇ ਰਹਿ ਕਿੰਨੇ ਗਿਣਤੀ ਦੇ ਰਹਿ ਗਏ ਬਾਈ, ਯਾਦ ਰੱਖਿਓ। ਕੋਈ ਗੱਲ ਨਹੀਂ, ਅਸੀਂ ਤਾਂ ਲੱਗੇ ਹੋਏ ਆ। ਅਸੀਂ ਤਾਂ ਜਾਵਾਂਗੇ ਆਪਣੇ ਸਿਰਾਂ ਨਾਲ ਨਿਭਾ ਕੇ। ਅਸੀਂ ਤਾਂ ਪੰਜਾਬ ਦੀ ਗੱਲ ਕਰਨੀ ਹੈ, ਚਾਹੇ ਮਰਵਾ ਦੇਣ ਚਾਹੇ ਜੇਲ੍ਹਾਂ 'ਚ ਬੰਦ ਕਰ ਦੇਣ। ਅਸੀਂ ਨਹੀਂ ਪਿੱਛੇ ਹਟਦੇ। ਪਰ ਫੈਸਲਾ ਤੁਹਾਡੇ ਹੱਥ ਹੈ ਕਿ ਆਪਾਂ ਘਰਾਂ 'ਚ ਬੈਠੇ ਰਹਿਣਾ, ਚੁੱਪ ਕਰੇ ਰਹਿਣਾ, ਕਿ ਮਗਰੋਂ ਭੋਗਾਂ ਦੇ ਵਰਸੀਆਂ ਤੇ ਇਕੱਠ ਕਰਨੇ ਆ ਕਿ ਜਿਉਂਦੇ ਜੀ ਅਸੀਂ ਬੰਦੇ ਦੇ ਨਾਲ ਖੜਨਾ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਹੋਕਾ ਦੇਵਾਂਗੇ ਤੁਹਾਨੂੰ, ਆ ਜਿਓ। ਆ ਤੁਹਾਨੂੰ ਕਹਾਣੀ ਹਲੇ ਭਾਨਾ ਆਪ ਦੱਸ ਦੂ ਆ ਕੇ ਵੀ ਹੋਇਆ ਕੀ ਹੈ। ਇੱਕ ਨਹੀਂ ਕਈ ਪਰਚੇ ਹੋਰ ਤਿਆਰ ਕਰੀ ਬੈਠੇ ਉਹਦੇ ਤੇ ਵੀ ਨਿਕਲ ਨਹੀਂ ਦੇਣਾ। ਕੋਈ ਹੁਸ਼ਿਆਰਪੁਰ ਆ, ਕੋਈ ਜਲੰਧਰ ਆ, ਕੋਈ ਮੋਹਾਲੀ, ਹਲੇ ਹੋਰ ਵੀ ਤਿਆਰ ਕਰੀ ਬੈਠੇ ਆ। ਪਾਂਸਿਆਂ ਜ਼ੁਲਮ ਉਹਨਾਂ ਕਰ ਸੱਜਣਾ, ਉਹਨਾਂ ਕਰ ਜਿੰਨਾ ਚੱਲ ਲੈ, ਉਹਨਾਂ ਕਰ। ਇਹ ਚੰਗਾ ਨਹੀਂ ਹੁੰਦਾ। ਜਿਹੜਾ ਹੰਕਾਰ ਤੈਨੂੰ ਸਤਾ ਦਾ ਹੋ ਗਿਆ,
ਇਹ ਚੰਗਾ ਨਹੀਂ। ਇਹ ਮਾੜੀਆਂ ਹੁੰਦੀਆਂ ਨੇ ਗੱਲਾਂ। ਤੂੰ ਤਾਂ ਯਾਰ ਐਂ ਕਿਹੜਾ ਕੱਢਣ ਲੱਗ ਗਿਆ। ਐਂ ਤਾਂ ਕਿਹੜ ਕੋਈ ਜਿਹਦੇ ਨਾਲ ਬਹੁਤ ਵੱਡੀ ਦੁਸ਼ਮਣੀ ਹੁੰਦੀ ਹੈ, ਜਿਹੜੀ ਕਿਸੇ ਬੰਦੇ ਨੇ ਕਿਸੇ ਦਾ ਕੋਈ ਬੰਦਾ ਮਾਰਿਆ ਹੁੰਦਾ ਹੈ, ਕਿਸੇ ਬੰਦੇ ਨੇ ਕੋਈ ਕਿਸੇ ਦੀ ਜ਼ਮੀਨ ਦੱਬੀ ਹੁੰਦੀ ਹੈ, ਕਿਸੇ ਬੰਦੇ ਨੇ ਕਿਸੇ ਦੇ ਕੋਈ ਧੀ ਭੈਣ ਨਾਲ ਗਲਤ ਹਰਕਤ ਕੀਤੀ ਹੁੰਦੀ ਹੈ, ਇੰਨੀ ਯਾਰ ਕਰੂਰਤਾ, ਇੰਨੀ ਦਰਿੰਦਗੀ ਤਾਂ ਉਹ ਬੰਦਾ ਨਹੀਂ ਦਿਖਾਉਂਦਾ ਯਾਰ, ਜਿੰਨੀ ਤੂੰ ਸਾਡੇ ਪੰਜਾਬ ਦੀ ਨੌਜਵਾਨੀ ਨਾਲ ਕਰ ਰਿਹਾ। ਹੁਣ ਮੈਂ ਗੱਲ ਕਰਨੀ ਚਾਹੁੰਦਾ ਵੀ ਕੀ ਇਸ ਦੇਸ਼ ਦੀਆਂ ਜਿਹੜੀਆਂ ਕੋਰਟਾਂ ਨੇ, ਅਦਾਲਤਾਂ ਨੇ, ਕੀ ਉਹ ਸੋ ਮੋਟੋ ਨੋਟਿਸ ਲੈਣਗੀਆਂ? ਕੀ ਜਿਹੜੇ ਕੋਈ ਮਨੁੱਖੀ ਅਧਿਕਾਰ ਕਮਿਸ਼ਨ ਬਣੇ ਨੇ, ਕੋਈ ਮਨੁੱਖੀ ਅਧਿਕਾਰਾਂ ਦਾ ਰੌਲਾ ਪਾਉਣ ਵਾਲੇ ਬੰਦੇ ਨੇ, ਐਡੀ ਦਰਿੰਦਗੀ ਹੋਈ ਆ ਉਸ ਨੌਜਵਾਨ ਦੇ ਨਾਲ ਸੀਏ ਸਟਾਫ ਲੁਧਿਆਣੇ ਦੇ ਵਿੱਚ, ਉਹ ਕੀ ਆਵਾਜ਼ ਬੁਲੰਦ ਕਰਨਗੇ? ਉਹ ਖੜਨਗੇ? ਸੋ ਦੇਖਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਕੌਣ ਖੜਦਾ ਬਾਈ। ਪਰ ਪੰਜਾਬ ਦੇ ਲੋਕੋ ਸੋਨੂੰ ਅਪੀਲ ਹੈ ਕਿ ਆਹ ਬੰਦਾ, ਅਸੀਂ ਪਹਿਲੇ ਦਿਨ ਤੋਂ ਹੀ ਕਹਿੰਦਾ ਸੀ ਕਿ ਸਾਰਿਆਂ ਬੰਦਿਆਂ ਨੂੰ ਇਹ ਮਾਤ ਪਾਊਗਾ ਬੰਦਾ, ਇਸ ਕੰਮ ਦੇ ਵਿੱਚ ਉਹ ਪਾ ਰਿਹਾ। ਜਿਹੜੇ ਕੰਮ ਤੇ ਉਹ ਤੁਰਿਆ ਹੋਇਆ, ਕੋਈ ਪਰਵਾਹ ਨਹੀਂ ਵੀ ਕੀ ਹੋਈ ਜਾਂਦਾ। ਐਡਾ ਵੱਡਾ ਘਾਣ ਮਨੁੱਖਤਾ ਦਾ ਯਾਰ। ਕਿੱਥੇ ਗਏ ਉਹ ਜਿਹੜੇ ਜਿਹਨੇ ਭਾਨੇ ਦੇ, ਜਿੰਨਾ ਬੰਦਿਆਂ ਦੇ, ਕਿਸੇ ਦਾ 10 ਲੱਖ, ਕਿਸੇ ਦਾ 20 ਲੱਖ, ਕਿਸੇ ਦਾ 30 ਲੱਖ ਮੜਵਾਇਆ ਬਾਈ? ਅੱਜ ਉਹ ਵੀ ਚੁੱਪ ਨੇ। ਉਦੋਂ ਬਿਲਕਦੇ ਹੁੰਦੇ ਆ ਕੇ ਭਾਨਾ ਸਾਡੀ ਕੁੜੀ ਬਾਹਰ ਭੇਜਣੀ ਸੀ, ਉਹ ਇੱਥੇ ਰਹਿ ਗਈ, ਸਾਡਾ ਮੁੰਡਾ ਭੇਜਣਾ ਸੀ, ਸਾਡੀ ਜ਼ਮੀਨ ਵੀ ਵਿਕ ਗਈ। ਆਉਣ ਵਾਲੇ ਦਿਨਾਂ ਦੇ ਤੁਹਾਨੂੰ ਸੱਦਾ ਦੇਵਾਂਗੇ ਬਾਈ, ਹੁੱਕਾ ਮਾਰਾਂਗੇ, ਸੁਨੇਹੇ ਲਾਵਾਂਗੇ ਵੀ ਭਾਈ ਆ ਜਿਓ। ਇਹ ਹੁਣ ਲੜਨਾ ਪੈਣਾ ਬਾਈ, ਨਹੀਂ ਯਾਦ ਰੱਖਿਓ ਤੇ ਕੋਈ ਬੰਦਾ ਤੁਹਾਡੀ ਗੱਲ ਕਰਨ ਵਾਲਾ ਨਹੀਂ ਛੱਡਣਾ ਇਹਨਾਂ ਨੇ। ਇੱਕ ਬੰਦਾ ਨਹੀਂ ਬਖਸ਼ਣਾ ਇੱਥੇ ਇਹਨਾਂ ਨੇ। ਇਹ ਕਹਿੰਦੇ ਮੋਦੀ ਐਂ ਕਰਦਾ, ਧੱਕੇ ਕਰਦਾ, ਸਾਡੇ ਬੰਦੇ ਅੰਦਰ ਛੱਡਤੇ। ਮੈਂ ਕਹਿੰਦਾ ਮੋਦੀ ਨੂੰ ਤਾਂ ਕਈ ਗੁਣਾ ਟੱਪ ਗਏ ਯਾਰ ਇਹ ਇੱਥੇ, ਜਿਸ ਤਰੀਕੇ ਨਾਲ ਭਵੰਤ ਲੱਗਿਆ ਹੋਇਆ ਅੱਜ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪੰਜਾਬੀਓ, ਆਪਾਂ ਅੱਜ ਗੱਲ ਕਰਨੀ ਹੈ ਭਾਨਾ ਸਿੰਘ ਸਿੱਧੂ ਬਾਰੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਭਾਨਾ ਸਿੰਘ ਨੂੰ ਅੱਜ ਚੌਥਾ ਦਿਨ ਹੈ ਜਦੋਂ ਉਹਨੂੰ ਫੜ ਕੇ ਗ੍ਰਿਫਤਾਰ ਕਰਕੇ ਧਨੌਲੇ ਥਾਣੇ ਤੋਂ ਬਾਅਦ ਲੁਧਿਆਣੇ ਪੁਲਿਸ ਨੂੰ ਦੇ ਦਿੱਤਾ ਗਿਆ ਸੀ। ਤੇ ਉਹ ਤੇ ਮੁਕੱਦਮਾ ਦਰਜ ਕੀਤਾ ਗਿਆ ਸੀ ਕਿ ਇੱਕ ਕਿਸੇ ਕੋਈ ਬੀਬੀ ਹੈ ਜਿਹੜੀ ਏਜੰਟ ਹੈ, ਕਿ ਉਹ ਤੋਂ ਭਾਨੇ ਨੇ 10,000 ਰੁਪਇਆ ਪੈਸੇ ਦੀ ਮੰਗ ਕੀਤੀ ਹੈ। 384 ਦਾ ਮੁਕੱਦਮਾ। ਉਹ ਭਾਨਾ ਸਿੱਧੂ ਜਿਹੜਾ ਲੋਕਾਂ ਦੇ ਲੱਖਾਂ ਨਹੀਂ ਕਰੋੜਾਂ ਰੁਪਇਆ ਪੰਜਾਬ ਦੇ ਲੋਕਾਂ ਦੇ ਠੱਗੇ ਹੋਏ ਪੈਸੇ ਏਜੰਟਾਂ ਦੁਆਰਾ ਉਸ ਇਨਸਾਨ ਨੇ, ਉਸ ਨੌਜਵਾਨ ਨੇ ਉਹਨਾਂ ਲੋਕਾਂ ਨੂੰ ਵਾਪਸ ਦਿਵਾਏ ਆ। ਜਿਹੜਾ ਕੰਮ ਸਰਕਾਰਾਂ ਦਾ ਹੈ, ਜਿਹੜਾ ਕੰਮ ਪ੍ਰਸ਼ਾਸਨ ਦਾ ਹੈ, ਉਹ ਕੰਮ ਇੱਕ ਉਹ ਨੌਜਵਾਨ ਕਰ ਰਿਹਾ ਸੀ। ਪਰ ਕਿਉਂਕਿ ਉਹ ਲਗਾਤਾਰ ਜੋ ਇਹ ਸਰਕਾਰ ਹੈ, ਜੋ ਇਹਦੀਆਂ ਗਲਤ ਨੀਤੀਆਂ ਨੇ, ਜੋ ਮਾਰੂ ਨੀਤੀਆਂ ਨੇ ਪੰਜਾਬ ਲਈ, ਲੋਕਾਂ ਲਈ, ਧਰਤੀ ਲਈ, ਉਹਦੇ ਲਗਾਤਾਰ ਉਹ ਬੋਲਦਾ ਰਹਿੰਦਾ ਸੀ। ਸੋ ਇਹ ਤਾਂ ਤੋਂ ਬਰਦਾਸ਼ਤ ਨਹੀਂ ਹੋਇਆ। ਸੋ ਹੱਦ, ਜ਼ੁਲਮ ਦੀ ਜਿਹੜੀ ਹੱਦ ਹੈ, ਬੁੱਚੜਪਣੇ ਦੀ ਜਿਹੜੀ ਹੱਦ ਹੈ, ਆਪਾਂ ਸੁਣਦੇ ਆਏ ਹਾਂ ਹੁਣ ਤੱਕ। ਆਪਾਂ ਸਾਰੇ ਬਿਆਨਤੇ ਨੂੰ ਬੁੱਚੜ ਕਹਿੰਦੇ ਆ ਕਿ ਕਿਵੇਂ ਸਾਡੀਆਂ ਧੀਆਂ ਭੈਣਾਂ ਦੀਆਂ ਬੇਪੱਤੀਆਂ ਹੁੰਦੀਆਂ ਰਹੀਆਂ, ਕਿਵੇਂ ਸਾਡੀਆਂ ਨੌਜਵਾਨ ਕੁੜੀਆਂ ਥਾਣਿਆਂ 'ਚ ਨੰਗੀਆਂ ਕਰਕੇ ਉੱਤੇ ਭਰਾਵਾਂ ਨੂੰ, ਪਿਓ ਨੂੰ ਪਾਇਆ ਜਾਂਦਾ ਰਿਹਾ, ਕਿਵੇਂ ਸਾਡੇ ਨੌਜਵਾਨ ਨੰਗੇ ਕਰਕੇ ਤਸੀਹੇ ਦੇ ਕੇ, ਚੱਡੇ ਪਾੜ ਕੇ ਅੱਖਾਂ ਕੱਢ ਦਿੱਤੀਆਂ ਜਾਂਦੀਆਂ ਰਹੀਆਂ, ਤੇ ਕਿਵੇਂ ਉਦੋਂ ਬਾਅਦ ਉਹਨਾਂ ਦੀਆਂ ਲਾਸ਼ਾਂ ਨੂੰ ਦਰਿਆਵਾਂ ਜਾਂ ਨਹਿਰਾਂ 'ਚ ਰੁੜ ਦਿੱਤਾ ਜਾਂਦਾ ਰਿਹਾ। ਇਹ ਆਪਾਂ ਸਾਰੀ ਦਾਸਤਾਨ ਹੁਣ ਤੱਕ ਸੁਣਦੇ ਆਏ ਆ, ਤੇ ਹੁਣ ਆਪਣੇ ਸਾਹਮਣੇ ਖੁਲਾਸੇ ਵੀ ਹੋ ਰਹੇ ਆ
ਭਾਈ ਜਥੇਦਾਰ ਗੁਰਦੇਵ ਸਿੰਘ ਕੌਂਕੇ ਵਰਗਿਆਂ ਦੇ ਜਾਂ ਹੋਰ ਜਿਹੜੀਆਂ ਕਹਾਣੀਆਂ ਘਟਨਾਵਾਂ ਹੋਈਆਂ ਨੇ ਵੱਖ-ਵੱਖ ਸਮੇਂ ਤੇ ਸਾਡੇ ਸਾਹਮਣੇ ਆ ਰਹੀਆਂ ਨੇ। ਇਹ ਉਹੀ ਦੌਰ ਜਿਹੜਾ 80 ਤੋਂ ਲੈ ਕੇ 95 ਤੱਕ ਸਾਡੀ ਜਵਾਨੀ ਦਾ ਜੋ ਘਾਣ ਹੋਇਆ, ਜੋ ਤਸ਼ੱਦਦ ਹੋਇਆ, ਉਹੀ ਦੌਰ ਦੁਬਾਰਾ ਸ਼ੁਰੂ ਹੋ ਗਿਆ। ਬੜੇ ਚਾਵਾਂ ਨਾਲ ਮੁੱਖ ਮੰਤਰੀ ਚੁਣਿਆ ਪੰਜਾਬ ਦੇ ਲੋਕਾਂ ਨੇ। ਭਗਵੰਤ ਸਿੰਘ ਰੱਬ ਦਾ ਖੌਫ ਖਾ, ਖੌਫ ਰੱਬ ਦਾ। ਇਹ ਸਦੀਵ ਹੀ ਨਹੀਂ ਹੁੰਦੀਆਂ ਪਾਵਰਾਂ, ਤਾਕਤਾਂ, ਕੁਰਸੀਆਂ, ਸਦਾ ਨਹੀਂ ਰਹਿੰਦੀਆਂ ਇਹ। ਪਰ ਜੋ ਤੂੰ ਕੀਤਾ, ਪਰਚਾ ਝੂਠਾ ਕਰਾ ਕੇ ਅੰਦਰ ਸਟਾਤਾ ਨੂੰ, ਉਦੋਂ ਬਾਅਦ ਜੋ ਉਹਦੇ ਨਾਲ ਸੀਏ ਸਟਾਫ ਦੇ ਵਿੱਚ ਤੂੰ ਕਰਾਇਆ, ਮੈਂ ਕਹਿੰਦਾ ਰੌਂਗਟੇ ਖੜੇ ਕਰ ਦੇਣ ਵਾਲੀ ਗੱਲ ਹੈ ਯਾਰ। ਜੇ ਹਲੇ ਵੀ ਨਾ ਪੰਜਾਬੀਆਂ ਦਾ ਅੰਦਰ ਰੋਹ ਤੇ ਗੁੱਸਾ ਪੈਦਾ ਹੁੰਦਾ, ਹਲੇ ਵੀ ਨਹੀਂ ਅਸੀਂ ਉੱਠ ਕੇ ਬਾਹਰ ਆਉਂਦੇ, ਤਾਂ ਸਮਝ ਲਓ ਅਸੀਂ ਮਰ ਚੁੱਕੇ ਹਾਂ, ਜ਼ਮੀਰਾਂ ਸਾਡੀਆਂ ਮਰ ਚੁੱਕੀਆਂ ਬਈ। ਭਾਨੇ ਸਿੱਧੂ ਨੂੰ ਰਾਤ ਨੂੰ ਨੰਗਾ ਕਰਕੇ, ਆ ਇੰਨੀ ਠੰਡ ਹੈ, ਕਿੰਨਾ ਤੁਸੀਂ ਦੇਖ ਲਓ ਵੀ ਕਿੰਨੇ ਕਿੱਥੇ ਫਿਰਦਾ ਤਾਪਮਾਨ, ਬੰਦੇ ਦੇ ਕਿੰਨੇ ਲੀੜੇ ਪਾਏ ਹੁੰਦੇ, ਰਾਤ ਨੂੰ ਬੰਦਾ ਰਜਾਈ 'ਚ ਪਿਆ ਵੀ ਠਰਦਾ। ਉਹਨੂੰ ਅਲਫ ਨੰਗਾ ਕਰਕੇ ਸੀਏ ਸਟਾਫ ਲੁਧਿਆਣਾ ਦੇ ਵਿੱਚ ਬਾਹਰ ਨੰਗਾ ਰੱਖਿਆ ਗਿਆ। ਉਹਦੇ ਉੱਤੇ ਠੰਡਾ ਬਰਫ ਵਾਲਾ ਪਾਣੀ ਪਾਇਆ ਗਿਆ। ਉਹਨੂੰ ਇੰਨਾ ਬੁਖਾਰ ਹੋਇਆ, ਉਹਦੇ ਬੁਖਾਰ ਹੋਣ ਦੇ ਬਾਵਜੂਦ ਵੀ ਉਹਦੇ ਉੱਤੇ ਠੰਡਾ ਪਾਣੀ ਪਾ ਕੇ ਉਹਦੀ ਕੁੱਟਮਾਰ ਕੀਤੀ ਗਈ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਜਿਨ੍ਹਾਂ ਦੇ ਦਿਮਾਗ ਨੂੰ ਨਸ਼ਾ ਚੜ ਚੁੱਕਿਆ, ਤਾਕਤ ਦਾ, ਕੁਰਸੀ ਦਾ, ਪਾਵਰ ਦਾ, ਉਹ ਚਾਹੁੰਦਾ ਸੀ ਕਿ ਵੀਡੀਓ ਕਾਲ ਕਰਕੇ ਕਹਿੰਦਾ ਸੀ ਪੁਲਿਸ ਨੂੰ ਕਿ ਮੈਨੂੰ ਭਾਨਾ ਦਿਖਾਓ, ਤੁਸੀਂ ਇਹਦੇ ਨਾਲ ਕੀ ਕਰ ਰਹੇ ਆ। ਹੱਦ ਹੋ ਗਈ ਯਾਰ। ਐਡਾ ਕਿਹੜਾ ਜ਼ੁਲਮ ਕੀਤਾ ਭਾਨੇ ਨੇ, ਐਡੀ ਕਿਹੜੀ ਨਿੱਜੀ ਦੁਸ਼ਮਣੀ ਆ ਭਗਵੰਤ ਸਿੰਘ ਤੇਰੀ ਭਾਨੇ ਦੇ ਨਾਲ। ਤੂੰ ਇੱਕ ਪੁਲਿਸ ਮੁਲਾਜ਼ਮ ਨੂੰ ਕਹਿ ਰਿਹਾ ਉੱਥੇ ਕਿ ਭਾਈ ਇਹਦੀ ਵੀਡੀਓ ਕਾਲ ਤੇ ਮੈਨੂੰ ਦਿਖਾ, ਭਾਨਾ ਨੰਗਾ ਕੀਤਾ ਕਿ ਨਹੀਂ ਕੀਤਾ, ਭਾਨਾ ਕੁੱਟ ਰਹੇ ਹੋ ਕਿ ਨਹੀਂ ਕੁੱਟ ਰਹੇ ਹੋ। ਧੱਕੇ ਨਾਲ ਭਾਨੇ ਦੇ ਕੁੱਟ ਕੇ ਭਾਨੇ ਨੂੰ ਧੱਕੇ ਨਾਲ ਕਹਿ ਰਹੇ ਸੀਗੇ ਕਿ ਦੁਬਾਰਾ ਮੁੱਖ ਮੰਤਰੀ ਦੇ ਖਿਲਾਫ ਬੋਲੇਗਾ, ਕਿਸੇ ਯਾਤਰਾ ਦੇ ਲੱਖੇ ਨਾਲ ਜਾਏਗਾ, ਕੋਈ ਮੁੜ ਕੇ ਗੱਲ ਕਰੇਗਾ। ਇਹ ਧੱਕੇ ਦੇ ਨਾਲ ਇਹ 2 ਰਾਤਾਂ ਦੇ ਵਿੱਚ ਸੀਏ ਸਟਾਫ ਦੇ ਵਿੱਚ ਜੋ ਭਾਨੇ ਨਾਲ ਹੋਇਆ, ਤੁਹਾਨੂੰ ਉਹ ਦੱਸ ਰਿਹਾ। ਅੱਜ ਹੀ ਮੇਰੇ ਸਾਥੀ ਭਾਨੇ ਨੂੰ ਮਿਲ ਕੇ ਆਇਆ, ਜੇਲ੍ਹ ਭੇਜਿਆ। ਉਹਨਾਂ ਨੇ ਸਾਰੀ ਗੱਲ ਭਾਨੇ ਨੇ ਆਪਣੇ ਸਾਥੀਆਂ ਨੂੰ, ਮੇਰੇ ਨਾਲ ਦਿਆਂ ਨੂੰ ਦੱਸੀ ਹੈ। ਕਹਿੰਦਾ ਬਾਈ ਜੋ 2 ਰਾਤਾਂ 'ਚ ਮੇਰੇ ਨਾਲ ਹੋਇਆ, ਵੀ ਕਿਸ ਤਰੀਕੇ ਨਾਲ ਮੈਨੂੰ ਰਾਤ ਨੂੰ ਬਾਹਰ ਠੰਡ 'ਚ ਰੱਖ ਕੇ ਬੰਨ ਕੇ ਵਿਹੜੇ ਸੀਏ ਸਟਾਫ ਦੇ ਉੱਤੇ ਠੰਡਾ ਪਾਣੀ ਪਾਉਂਦੇ ਰਹੇ ਬਰਫ ਵਾਲਾ, ਤੇ ਨੰਗਾ ਕਰਕੇ ਮੇਰੀ ਵੀਡੀਓ ਬਣਾ ਕੇ ਮੁੱਖ ਮੰਤਰੀ ਸਾਹਿਬ ਕਹਿ ਰਹੇ ਸੀਗੇ ਕਿ ਇਹਦੀ ਵੀਡੀਓ ਬਣਾ ਕੇ ਨੰਗਾ ਕਰਕੇ ਇਹਦੀ ਕੁੱਟਦੇ ਦੀ, ਇਹਦੇ ਪਾਣੀ ਪਾਉਂਦੇ ਦੀ ਮੈਨੂੰ ਭੇਜੋ। ਇਹ ਹੋਇਆ ਭਾਨੇ ਨਾਲ। ਇਹ ਦਰਿੰਦਗੀ ਦੀ ਹੱਦ ਹੈ। ਐਵੇਂ ਦਾ ਕੋਈ ਜਿਹੜਾ ਬੰਦਾ ਆਪਾਂ ਕਹਿੰਦੇ ਆ ਕਿ ਯਾਰ ਜਿਹੜਾ ਬੰਦਾ ਕੋਈ ਬਹੁਤ ਜ਼ਿਆਦਾ ਜ਼ਾਲਮ ਕਰੂਰ ਬੰਦਾ ਹੁੰਦਾ ਕੋਈ, ਉਹ ਵੀ ਨਹੀਂ ਐ ਕਰਦਾ ਯਾਰ। ਇਹ ਅੱਜ ਉਹਨਾਂ ਜ਼ਕਰੀਆ ਖਾਨ ਵਰਗਿਆਂ ਨੂੰ ਮਾਤ ਪਾ ਰਿਹਾ। ਜੋ ਹਾਲਾਤ ਅੱਜ ਭਾਨੇ ਨਾਲ ਹੋਏ ਆ, ਮੈਂ ਕਹਿੰਦਾ ਬੰਦੇ ਦੀ ਰੂਹ ਕੰਬ ਜਾਂਦੀ ਆ ਜਿਹੜੇ ਗੱਲ ਸੁਣ ਕੇ ਵੀ ਇੰਨਾ ਧੱਕਾ ਯਾਰ, ਇੰਨਾ ਜ਼ੁਲਮ। ਐਡਾ ਕਿਹੜਾ ਭਾਨਾ ਚਿੱਟਾ ਵੇਚਦਾ ਸੀ, ਭਾਨਾ ਕੋਈ ਗੈਂਗਸਟਰ ਸੀ, ਭਾਨਾ ਕੋਈ ਅੱਤਵਾਦੀ ਸੀ। ਸਿਰਫ ਭਾਨਾ ਭਗਵੰਤ ਨੂੰ ਸਵਾਲ ਪੁੱਛਦਾ ਸੀ। ਜੋ ਭਗਵੰਤ ਨੇ ਹੁਣ ਤੱਕ ਲੋਕਾਂ ਨਾਲ ਵਾਅਦੇ ਕੀਤੇ ਤੇ ਖੜਾ ਨਹੀਂ ਉਤਰਿਆ, ਭਾਨਾ ਉਹਦੇ ਉੱਤੇ ਕਟਾਸ ਕਰਦਾ ਸੀ। ਇਹ ਬਰਦਾਸ਼ਤ ਨਹੀਂ ਹੋਇਆ ਭਾਨਾ ਇਹਨਾਂ ਤੋਂ। ਪਰ ਸਾਡੇ ਲੋਕ ਹਾਲੇ ਵੀ ਚੁੱਪ ਬੈਠੇ ਐ। ਉਹ ਬਾਰੀ ਸਾਹਿਬ ਦੀ ਆਉਣੀ ਆ, ਯਾਦ ਰੱਖਿਓ। ਇਹ ਸਾਡੇ ਨੌਜਵਾਨ ਮੁੰਡਿਆਂ ਨੂੰ ਖੁੱਲੀ ਛੁੱਟੀ ਦਿੱਤੀ ਹੋਈ ਆ ਭਗਵੰਤ ਸਿੰਘ ਨੇ ਕਿ ਜਿੰਨੇ ਮਰਜ਼ੀ ਕੋਈ ਗੱਲ ਇਨਕਾਊਂਟਰ ਕਰ ਦਿਓ। ਹੋ ਵੀ ਰਹੇ ਆ ਪੰਜਾਬ 'ਚ। ਸਾਡੇ ਨੌਜਵਾਨਾਂ ਨੂੰ ਨੰਗੇ ਕਰਕੇ ਤਾਂ ਇਹ ਕਰਨ ਲੱਗ ਗਿਆ ਕਾਰਵਾਈਆਂ ਥਾਣਿਆਂ 'ਚ। ਤੁਹਾਡੀਆਂ ਧੀਆਂ ਭੈਣਾਂ ਨੂੰ ਵੀ ਇਹੀ ਖੁਸ਼ਹਾਲ ਕਰਨਗੇ, ਯਾਦ ਰੱਖਿਓ ਮੇਰੀ ਗੱਲ। ਇਹ ਸਾਰਿਆਂ ਨੂੰ ਪਿੱਛੇ ਛੱਡੂਗਾ ਇਸ ਕੰਮ ਦੇ ਵਿੱਚ। ਅੱਜ ਮੇਰਾ ਇੰਨਾ ਮਨ ਖਰਾਬ ਹੋਇਆ ਗੱਲ ਸੁਣ ਕੇ ਯਾਰ ਸਵੇਰ ਦਾ, ਵੀ ਯਾਰ ਜਮਾ ਹੀ ਯਾਰ ਹੱਦ ਕਰਤੀ ਤੁਸੀਂ। ਅੰਦਰੋਂ ਬੰਦੇ ਨੂੰ ਬੁਖਾਰ ਵੀ ਨਹੀਂ ਦੇਖ ਰਹੇ, ਉਹਦਾ ਵੀ ਤਾਪ ਚੜਿਆ ਹੋਇਆ ਬੰਦੇ ਨੂੰ।
नंगा करके उत्ते ठंडा पानी पा रहे हो, फिर वीडियो कॉल ते मुख्यमंत्री नूं दिखा रहे हैं भी आ देखो जी भाने का की हाल करिया, ते फिर कह रहे हैं कि दोबारा ये बोलूगा नहीं, ये आवाज नहीं कढूगा दोबारे। भगवंत सिंह याद रखिए एक गल, मैं फिर कहना और डर रब तो सदा नहीं इत्थे कोई रहा। तेनू गल सुनाउणा पता तेनू भी होना, ध्यान च रखी गल। इत्थे एक समा सी, भरतिंदर चहल बारे सब ने सुनिया है। भरतिंदर चहल नूं बादल सरकार वेले ਜਦੋਂ बादलों की सरकार बनी, भरतिंदर चहल नूं ਚੱਕ लिया गया। एक गरेवाल SSP लग्या हुंदा सी, भरतिंदर चहल नूं फड़ लिया गया। गरेवाल वर्गिਆਂ ने, गरेवाल ਤਾਂ कौन हुंदा है, पिछे सरकार खड़ी सी उस समय दी, गरेवाल वर्गिਆਂ ने भरतिंदर चहल नूं नंगा करके ਉਹਦੇ ਜਮਾਈ ਨੂੰ ਉੱਥੇ ਲਿਆਂਦਾ ਗਿਆ। ਭਰਤਿੰਦਰ ਚਹਿਲ ਦੇ ਮੂੰਹ ਦੇ ਵਿੱਚ ਉਹਦੇ ਜਮਾਈ ਦਾ ਗੁਪਤ ਅੰਗ ਤੇ ਉਹਦੇ ਜਮਾਈ ਦੇ ਮੂੰਹ 'ਚ ਭਰਤਿੰਦਰ ਚਹਿਲ ਦਾ ਗੁਪਤ ਅੰਗ ਪਾਇਆ ਗਿਆ ਸੀ। ਇਹ ਅਫਸਰਾਂ ਨੂੰ ਵੀ ਪਤਾ ਹੈ, ਪੁਲਿਸ ਨੂੰ ਵੀ ਪਤਾ, ਪ੍ਰਸ਼ਾਸਨ ਨੂੰ, ਤੇ ਇਹ ਲੀਡਰਾਂ ਨੂੰ ਵੀ ਪਤਾ ਕਿ ਉਦੋਂ ਭਰਤਿੰਦਰ ਚਹਿਲ ਨਾਲ ਕੀ ਹੋਇਆ ਸੀ। ਸਮਾਂ ਪਲਟਿਆ, ਸੱਤਾ ਪਲਟੀ, ਉਹੀ ਥਾਣੇ, ਉਹੀ ਬੰਦੇ, ਉਹੀ ਪ੍ਰਸ਼ਾਸਨ। ਉਸੇ गरेवाल SSP ਨੂੰ ਇੱਕ 20 ਰੁਪਈਆਂ ਦੀ ਪਰਚੀ ਪਿੱਛੇ ਜਿਹੜੇ ਪਟਵਾਰੀ ਨੇ 20 ਰੁਪਈਆਂ ਦੀ ਇੱਕ ਫੀਸ ਲਈ ਸੀ ਕਿਸੇ ਬੰਦੇ ਤੋਂ ਤੇ ਉਹਨੂੰ ਫਸਾ ਦਿੱਤਾ ਗਿਆ ਸੀ। ਉਸੇ ਪਟਵਾਰੀ ਤੋਂ ਦਰਖਾਸਤ ਦਵਾ ਕੇ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਵਾਲੇ ਚੱਕਰ ਦੇ ਵਿੱਚ ਉਸੇ गरेवाल ਨੂੰ ਚੱਕ ਕੇ ਉਸੇ ਥਾਣੇ 'ਚ ਲਿਆਂਦਾ ਗਿਆ ਸੀ ਤੇ ਫਿਰ ਉਹੀ ਗੁਪਤ ਅੰਗ, ਉਹੀ ਉਹਦਾ ਜਵਾਈ ਉੱਥੇ ਬੁਲਾ ਕੇ ਉਹੀ ਉਹਦਾ ਗੁਪਤ ਅੰਗ ਉਹਦੇ ਜਵਾਈ ਦੇ ਮੂੰਹ 'ਚ, ਉਹਦੇ ਜਵਾਈ ਦਾ ਗੁਪਤ ਅੰਗ ਉਹਦੇ ਮੂੰਹ 'ਚ ਪਵਾਇਆ ਗਿਆ ਸੀ। ਸਮਾਂ ਬਦਲਦਾ ਹੈ, ਬਦਲਦਾ ਸਮਾਂ। ਇਹ ਧੱਕੇ ਚੰਗੇ ਨਹੀਂ ਹੁੰਦੇ। ਇਹ ਜਿਹੜਾ ਤੂੰ ਕਰ ਰਿਹਾ, ਸਾਡੇ ਇੱਕ ਨੌਜਵਾਨ ਭਰਾ ਨੂੰ, ਸਾਥੀ ਨੂੰ, ਸਾਡੇ ਨੂੰ ਨੰਗਾ ਕਰਕੇ ਉਹਦੀਆਂ ਵੀਡੀਓ ਕਾਲ ਦੇ ਉੱਤੇ ਦੇਖਦਾ, ਪੁਲਿਸ ਪ੍ਰਸ਼ਾਸਨ ਨੂੰ ਕਹਿਣਾ ਕਿ ਇਹਦੀ ਵੀਡੀਓ ਬਣਾ ਕੇ ਭੇਜੋ, ਇਹਦੀ ਨੰਗੇ ਦੀ, ਇਹਦੀ ਕੁੱਟਮਾਰ ਕਰਦਿਆਂ ਦੀ, ਇਹਨੂੰ ਜਲੀਲ ਕਰਦਿਆਂ ਦੀ। ਇਹ ਸਮਾਂ ਸੀ ਕੋਈ ਕਿ ਕਦੇ ਇੱਥੇ ਦੂਜੀਆਂ ਸਰਕਾਰਾਂ ਵੀ ਦੂਜੇ ਬੰਦਿਆਂ ਨੂੰ ਅੰਦਰ ਕਰਕੇ ਉੱਤੇ ਕੈਮਰੇ ਫਿੱਟ ਕਰਦੀਆਂ ਹੁੰਦੀਆਂ ਸੀ। ਅੱਜ ਤੂੰ ਵੀ ਕੀਤਾ। ਸੁਖਪਾਲ ਸਿੰਘ ਖਹਿਰੇ ਦੀ ਬੈਰਕ ਦੇ ਵਿੱਚ ਕੈਮਰਾ ਲਵਾਇਆ ਕਿ ਟੇਢਾ ਪੈਂਦਾ, ਸਿੱਧਾ ਪੈਂਦਾ, ਰੋਟੀ ਕਿਵੇਂ ਖਾਂਦਾ, ਕਿੰਨੀਆਂ ਰੋਟੀਆਂ ਖਾਂਦਾ। ਇਹ ਕੱਲੀ ਕੱਲੀ ਤੂੰ ਉਹਦੀ ਹਰਕਤ ਦੇਖ ਰਿਹਾ ਸੀ, ਉੱਥੇ ਬੈਠਾ ਸੀ ਹਾਊਸ। ਸਮੇਂ ਨੇ ਪਲਟਣਾ, ਯਾਦ ਰੱਖੀ। ਅੱਤ ਤੇ ਖੁਦਾ ਦਾ ਵੈਰ ਹੁੰਦਾ ਹੈ ਤਾਂ ਲੋਕ ਪਲਟਾ ਮਾਰਦੇ ਆ ਤੇ ਲੋਕਾਂ 'ਚ ਰੱਬ ਵਸਦਾ ਹੁੰਦਾ ਹੈ। ਰੱਬ ਹਮੇਸ਼ਾ ਅੱਤ ਦਾ ਅੰਤ ਕਰਦਾ ਆ। ਐਡਾ ਤੂੰ ਇੱਕ ਐਡਾ ਤੇਰਾ ਪੱਧਰ ਯਾਰ, ਇੱਕ ਸਟੇਟ ਦਾ ਮੁੱਖ ਮੰਤਰੀ ਹੋਵੇ ਤੇ ਇੱਕ ਆਮ ਨੌਜਵਾਨ ਮੁੰਡੇ ਨੂੰ ਜਿਹਦਾ ਕਸੂਰ ਹੀ ਕੋਈ ਨਹੀਂ ਕਹੇ ਕਿ ਇਹਦੀ ਨੰਗੇ ਦੀ ਵੀਡੀਓ ਭੇਜੋ। ਇਹਦੀ ਵੀਡੀਓ ਕਾਲ ਕਰਕੇ ਮੈਨੂੰ ਦਿਖਾਓ ਕੀ ਕਰ ਰਹੇ ਇਹਦੇ ਨਾਲ। ਸੋ ਪੰਜਾਬ ਦੇ ਲੋਕੋ, ਤੁਹਾਨੂੰ ਅਪੀਲ ਆ ਬਾਈ, ਬਾਰ-ਬਾਰ ਮੈਂ ਬੇਨਤੀਆਂ ਅਪੀਲਾਂ ਕਰਦਾ। ਇਹਦੇ ਬਹੁਤ ਬੰਦੇ ਖਪਾਤੇ ਇਹਨਾਂ ਨੇ, ਜੇਲ੍ਹਾਂ 'ਚ ਮਰਵਾ ਕੇ ਸਭ ਦੀ ਆਵਾਜ਼ ਬੰਦ ਕਰਨ ਤੇ ਲੱਗੇ ਹੋਏ ਆ। ਇਹਦੇ ਰਹਿ ਕਿੰਨੇ ਗਿਣਤੀ ਦੇ ਰਹਿ ਗਏ ਬਾਈ, ਯਾਦ ਰੱਖਿਓ। ਕੋਈ ਗੱਲ ਨਹੀਂ, ਅਸੀਂ ਤਾਂ ਲੱਗੇ ਹੋਏ ਆ, ਅਸੀਂ ਤਾਂ ਜਾਵਾਂਗੇ ਆਪਣੇ ਸਿਰਾਂ ਨਾਲ ਨਿਭਾ ਕੇ। ਅਸੀਂ ਤਾਂ ਪੰਜਾਬ ਦੀ ਗੱਲ ਕਰਨੀ ਹੈ, ਚਾਹੇ ਮਰਵਾ ਦੇਣ, ਚਾਹੇ ਜੇਲ੍ਹਾਂ 'ਚ ਬੰਦ ਕਰ ਦੇਣ, ਅਸੀਂ ਨਹੀਂ ਪਿੱਛੇ ਹਟਦੇ। ਪਰ ਫੈਸਲਾ ਤੁਹਾਡੇ ਹੱਥ ਹੈ ਕਿ ਆਪਾਂ ਘਰਾਂ 'ਚ ਬੈਠੇ ਰਹਿਣਾ, ਚੁੱਪ ਕਰੇ ਰਹਿਣਾ, ਕਿ ਮਗਰੋਂ ਭੋਗਾਂ ਤੇ ਬਰਸੀਆਂ ਤੇ ਇਕੱਠ ਕਰਨੇ ਆ, ਕਿ ਜਿਉਂਦੇ ਜੀ ਅਸੀਂ ਬੰਦੇ ਦੇ ਨਾਲ ਖੜਨਾ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਹੋਕਾ ਦੇਵਾਂਗੇ ਤੁਹਾਨੂੰ, ਆ ਜਿਓ।
ਆ ਤੁਹਾਨੂੰ ਕਹਾਣੀ ਹਲੇ ਭਾਨਾ ਆਪ ਦੱਸ ਦੂ ਆ ਕੇ ਵੀ ਹੋਇਆ ਕੀ ਹੈ। ਇੱਕ ਨਹੀਂ ਕਈ ਪਰਚੇ ਹੋਰ ਤਿਆਰ ਕਰੀ ਬੈਠੇ ਉਹਦੇ ਤੇ ਵੀ ਨਿਕਲ ਨਹੀਂ ਦੇਣਾ। ਕੋਈ ਹੁਸ਼ਿਆਰਪੁਰ ਆ, ਕੋਈ ਜਲੰਧਰ ਆ, ਕੋਈ ਮੋਹਾਲੀ, ਹਲੇ ਹੋਰ ਵੀ ਤਿਆਰ ਕਰੀ ਬੈਠੇ ਆ। ਪਾਂਸਿਆਂ ਜ਼ੁਲਮ ਉਹਨਾਂ ਕਰ ਸਜਣਾ, ਉਹਨਾਂ ਕਰ ਜਿੰਨਾ ਚੱਲ ਲੈ ਉਹਨਾਂ ਕਰ। ਇਹ ਚੰਗਾ ਨਹੀਂ ਹੁੰਦਾ। ਜਿਹੜਾ ਹੰਕਾਰ ਤੈਨੂੰ ਸਤਾ ਦਾ ਹੋ ਗਿਆ, ਇਹ ਚੰਗਾ ਨਹੀਂ। ਇਹ ਮਾੜੀਆਂ ਹੁੰਦੀਆਂ ਨੇ ਗੱਲਾਂ। ਤੂੰ ਤਾਂ ਯਾਰ ਐਂ ਕਿਹੜਾ ਕੱਢਣ ਲੱਗ ਗਿਆ। ਐਂ ਦਾ ਕਿਹੜ ਕੋਈ ਜਿਹਦੇ ਨਾਲ ਬਹੁਤ ਵੱਡੀ ਦੁਸ਼ਮਣੀ ਹੁੰਦੀ ਹੈ, ਜਿਹੜੀ ਕਿਸੇ ਬੰਦੇ ਨੇ ਕਿਸੇ ਦਾ ਕੋਈ ਬੰਦਾ ਮਾਰਿਆ ਹੁੰਦਾ ਹੈ, ਕਿਸੇ ਬੰਦੇ ਨੇ ਕੋਈ ਕਿਸੇ ਦੀ ਜ਼ਮੀਨ ਦੱਬੀ ਹੁੰਦੀ ਹੈ, ਕਿਸੇ ਬੰਦੇ ਨੇ ਕਿਸੇ ਦੇ ਕੋਈ ਧੀ ਭੈਣ ਨਾਲ ਗਲਤ ਹਰਕਤ ਕੀਤੀ ਹੁੰਦੀ ਹੈ। ਇੰਨੀ ਯਾਰ ਕਰੂਰਤਾ, ਇੰਨੀ ਦਰਿੰਦਗੀ ਤਾਂ ਉਹ ਬੰਦਾ ਨਹੀਂ ਦਿਖਾਉਂਦਾ ਯਾਰ, ਜਿਹਨੇ ਤੂੰ ਸਾਡੇ ਪੰਜਾਬ ਦੀ ਨੌਜਵਾਨੀ ਨਾਲ ਕਰ ਰਿਹਾ। ਹੁਣ ਮੈਂ ਗੱਲ ਕਰਨੀ ਚਾਹੁੰਦਾ ਵੀ ਕੀ ਇਸ ਦੇਸ਼ ਦੀਆਂ ਜਿਹੜੀਆਂ ਕੋਰਟਾਂ ਨੇ, ਅਦਾਲਤਾਂ ਨੇ, ਕੀ ਉਹ ਸੋ ਮੋਟੋ ਨੋਟਿਸ ਲੈਣਗੀਆਂ? ਕੀ ਜਿਹੜੇ ਕੋਈ ਮਨੁੱਖੀ ਅਧਿਕਾਰ ਕਮਿਸ਼ਨ ਬਣੇ ਨੇ, ਕੋਈ ਮਨੁੱਖੀ ਅਧਿਕਾਰਾਂ ਦਾ ਰੌਲਾ ਪਾਉਣ ਵਾਲੇ ਬੰਦੇ ਨੇ, ਐਡੀ ਦਰਿੰਦਗੀ ਹੋਈ ਆ ਉਸ ਨੌਜਵਾਨ ਦੇ ਨਾਲ ਸੀਏ ਸਟਾਫ ਲੁਧਿਆਣੇ ਦੇ ਵਿੱਚ, ਉਹ ਕੀ ਆਵਾਜ਼ ਬੁਲੰਦ ਕਰਨਗੇ? ਉਹ ਖੜਨਗੇ? ਸੋ ਦੇਖਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਕੌਣ ਖੜਦਾ ਬਾਈ। ਪਰ ਪੰਜਾਬ ਦੇ ਲੋਕੋ ਸੋਨੂੰ ਅਪੀਲ ਹੈ ਕਿ ਆਹ ਬੰਦਾ, ਅਸੀਂ ਪਹਿਲੇ ਦਿਨ ਤੋਂ ਹੀ ਕਹਿੰਦਾ ਸੀ ਕਿ ਸਾਰਿਆਂ ਬੰਦਿਆਂ ਨੂੰ ਇਹ ਮਾਤ ਪਾਊਗਾ ਬੰਦਾ ਇਸ ਕੰਮ ਦੇ ਵਿੱਚ। ਉਹ ਪਾ ਰਿਹਾ। ਜਿਹੜੇ ਕੰਮ ਤੇ ਉਹ ਤੁਰਿਆ ਹੋਇਆ, ਕੋਈ ਪਰਵਾਹ ਨਹੀਂ ਵੀ ਕੀ ਹੋਈ ਜਾਂਦਾ। ਐਡਾ ਵੱਡਾ ਘਾਣ ਮਨੁੱਖਤਾ ਦਾ ਯਾਰ। ਕਿੱਥੇ ਗਏ ਉਹ ਜਿਹੜੇ ਜਿਹਨੇ ਭਾਨੇ ਦੇ, ਜਿੰਨਾ ਬੰਦਿਆਂ ਦੇ ਕਿਸੇ ਦਾ 10 ਲੱਖ, ਕਿਸੇ ਦਾ 20 ਲੱਖ, ਕਿਸੇ ਦਾ 30 ਲੱਖ ਮੜਵਾਇਆ ਬਾਈ? ਅੱਜ ਉਹ ਵੀ ਚੁੱਪ ਨੇ। ਉਦੋਂ ਬਿਲਕਦੇ ਹੁੰਦੇ ਆ ਕੇ ਭਾਨਾ ਸਾਡੀ ਕੁੜੀ ਬਾਹਰ ਭੇਜਣੀ ਸੀ, ਉਹ ਇੱਥੇ ਰਹਿ ਗਈ, ਸਾਡਾ ਮੁੰਡਾ ਭੇਜਣਾ ਸੀ, ਸਾਡੀ ਜ਼ਮੀਨ ਵੀ ਵਿਕ ਗਈ। ਆਉਣ ਵਾਲੇ ਦਿਨਾਂ ਦੇ ਤੁਹਾਨੂੰ ਦਾ ਸੱਦਾ ਦੇਵਾਂਗੇ ਬਾਈ, ਹੁੱਕਾ ਮਾਰਾਂਗੇ, ਸੁਨੇਹੇ ਲਾਵਾਂਗੇ ਵੀ ਭਾਈ ਆ ਜਿਓ। ਇਹ ਹੁਣ ਲੜਨਾ ਪੈਣਾ ਬਾਈ। ਨਹੀਂ, ਯਾਦ ਰੱਖਿਓ, ਤੇ ਕੋਈ ਬੰਦਾ ਤੁਹਾਡੀ ਗੱਲ ਕਰਨ ਵਾਲਾ ਨਹੀਂ ਛੱਡਣਾ ਇਹਨਾਂ ਨੇ। ਇੱਕ ਬੰਦਾ ਨਹੀਂ ਬਖਸ਼ਣਾ ਇੱਥੇ ਇਹਨਾਂ ਨੇ। ਇਹ ਕਹਿੰਦੇ ਮੋਦੀ ਐਂ ਕਰਦਾ, ਧੱਕੇ ਕਰਦਾ, ਸਾਡੇ ਬੰਦੇ ਅੰਦਰ ਛੱਡਤੇ। ਮੈਂ ਕਹਿੰਦਾ ਮੋਦੀ ਨੂੰ ਤਾਂ ਕਈ ਗੁਣਾ ਟੱਪ ਗਏ ਯਾਰ ਇਹ ਇੱਥੇ, ਇਸ ਤਰੀਕੇ ਨਾਲ ਭਵੰਤ ਲੱਗਿਆ ਹੋਇਆ ਅੱਜ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪੰਜਾਬੀਓ, ਆਪਾਂ ਅੱਜ ਗੱਲ ਕਰਨੀ ਹੈ ਭਾਨਾ ਸਿੰਘ ਸਿੱਧੂ ਬਾਰੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਭਾਨਾ ਸਿੰਘ ਨੂੰ ਅੱਜ ਚੌਥਾ ਦਿਨ ਹੈ ਜਦੋਂ ਉਹਨੂੰ ਫੜ ਕੇ ਗ੍ਰਿਫਤਾਰ ਕਰਕੇ ਧਨੌਲੇ ਥਾਣੇ ਤੋਂ ਬਾਅਦ ਲੁਧਿਆਣੇ ਪੁਲਿਸ ਨੂੰ ਦੇ ਦਿੱਤਾ ਗਿਆ ਸੀ। ਤੇ ਉਹ ਤੇ ਮੁਕੱਦਮਾ ਦਰਜ ਕੀਤਾ ਗਿਆ ਸੀ ਕਿ ਇੱਕ ਕਿਸੇ ਕੋਈ ਬੀਬੀ ਹੈ ਜਿਹੜੀ ਏਜੰਟ ਹੈ, ਕਿ ਉਹ ਤੋਂ ਭਾਨੇ ਨੇ 10,000 ਰੁਪਇਆ ਪੈਸੇ ਦੀ ਮੰਗ ਕੀਤੀ ਹੈ। 384 ਦਾ ਮੁਕੱਦਮਾ। ਉਹ ਭਾਨਾ ਸਿੱਧੂ ਜਿਹੜਾ ਲੋਕਾਂ ਦੇ ਲੱਖਾਂ ਨਹੀਂ ਕਰੋੜਾਂ ਰੁਪਇਆ ਪੰਜਾਬ ਦੇ ਲੋਕਾਂ ਦੇ ਠੱਗੇ ਹੋਏ ਪੈਸੇ ਏਜੰਟਾਂ ਦੁਆਰਾ ਉਸ ਇਨਸਾਨ ਨੇ, ਉਸ ਨੌਜਵਾਨ ਨੇ ਉਹਨਾਂ ਲੋਕਾਂ ਨੂੰ ਵਾਪਸ ਦਿਵਾਏ ਆ। ਜਿਹੜਾ ਕੰਮ ਸਰਕਾਰਾਂ ਦਾ ਹੈ, ਜਿਹੜਾ ਕੰਮ ਪ੍ਰਸ਼ਾਸਨ ਦਾ ਹੈ, ਉਹ ਕੰਮ ਇੱਕ ਉਹ ਨੌਜਵਾਨ ਕਰ ਰਿਹਾ ਸੀ। ਪਰ ਕਿਉਂਕਿ ਉਹ ਲਗਾਤਾਰ ਜੋ ਇਹ ਸਰਕਾਰ ਹੈ, ਜੋ ਇਹਦੀਆਂ ਗਲਤ ਨੀਤੀਆਂ ਨੇ, ਜੋ ਮਾਰੂ ਨੀਤੀਆਂ ਨੇ ਪੰਜਾਬ ਲਈ, ਲੋਕਾਂ ਲਈ, ਧਰਤੀ ਲਈ, ਉਹਦੇ ਲਗਾਤਾਰ ਉਹ ਬੋਲਦਾ ਰਹਿੰਦਾ ਸੀ। ਸੋ ਇਹ ਤਾਂ ਤੋਂ ਬਰਦਾਸ਼ਤ ਨਹੀਂ ਹੋਇਆ। ਸੋ ਹੱਦ, ਜ਼ੁਲਮ ਦੀ ਜਿਹੜੀ ਹੱਦ ਹੈ,
ਬੁੱਚੜਪਣੇ ਦੀ ਜਿਹੜੀ ਹੱਦ ਹੈ ਆਪਾਂ ਸੁਣਦੇ ਆਏ ਆ ਹੁਣ ਤੱਕ। ਆਪਾਂ ਸਾਰੇ ਬਿਆੰਤੇ ਨੂੰ ਬੁੱਚੜ ਕਹਿੰਦੇ ਆ ਕਿ ਕਿਵੇਂ ਸਾਡੀਆਂ ਧੀਆਂ ਭੈਣਾਂ ਦੀਆਂ ਬੇਪੱਤੀਆਂ ਹੁੰਦੀਆਂ ਰਹੀਆਂ, ਕਿਵੇਂ ਸਾਡੀਆਂ ਨੌਜਵਾਨ ਕੁੜੀਆਂ ਠਾਣਿਆਂ 'ਚ ਨੰਗੀਆਂ ਕਰਕੇ ਉੱਤੇ ਭਰਾਵਾਂ ਨੂੰ ਪਿਓ ਨੂੰ ਪਾਇਆ ਜਾਂਦਾ ਰਿਹਾ, ਕਿਵੇਂ ਸਾਡੇ ਨੌਜਵਾਨ ਨੰਗੇ ਕਰਕੇ ਤਸੀਹੇ ਦੇ ਕੇ ਚੱਡੇ ਪਾੜ ਕੇ ਅੱਖਾਂ ਕੱਢ ਦਿੱਤੀਆਂ ਜਾਂਦੀਆਂ ਰਹੀਆਂ, ਤੇ ਕਿਵੇਂ ਉਦੋਂ ਬਾਅਦ ਉਹਨਾਂ ਦੀਆਂ ਲਾਸ਼ਾਂ ਨੂੰ ਦਰਿਆਵਾਂ ਜਾਂ ਨਹਿਰਾਂ 'ਚ ਰੁੜ ਦਿੱਤਾ ਜਾਂਦਾ ਰਿਹਾ। ਇਹ ਆਪਾਂ ਸਾਰੀ ਦਾਸਤਾਨ ਹੁਣ ਤੱਕ ਸੁਣਦੇ ਆਏ ਆ ਤੇ ਹੁਣ ਆਪਣੇ ਸਾਹਮਣੇ ਖੁਲਾਸੇ ਵੀ ਹੋ ਰਹੇ ਆ ਭਾਈ ਜਥੇਦਾਰ ਗੁਰਦੇਵ ਸਿੰਘ ਕੌਂਕੇ ਵਰਗਿਆਂ ਦੇ, ਜਾਂ ਹੋਰ ਜਿਹੜੀਆਂ ਕਹਾਣੀਆਂ ਘਟਨਾਵਾਂ ਹੋਈਆਂ ਨੇ ਵੱਖ-ਵੱਖ ਸਮੇਂ ਤੇ ਸਾਡੇ ਸਾਹਮਣੇ ਆ ਰਹੀਆਂ ਨੇ। ਇਹ ਉਹੀ ਦੌਰ ਜਿਹੜਾ 80 ਤੋਂ ਲੈ ਕੇ 95 ਤੱਕ ਸਾਡੀ ਜਵਾਨੀ ਦਾ ਜੋ ਘਾਣ ਹੋਇਆ, ਜੋ ਤਸ਼ੱਦਦ ਹੋਇਆ, ਉਹੀ ਦੌਰ ਦੁਬਾਰਾ ਸ਼ੁਰੂ ਹੋ ਗਿਆ। ਬੜੇ ਚਾਵਾਂ ਨਾਲ ਮੁੱਖ ਮੰਤਰੀ ਚੁਣਿਆ ਪੰਜਾਬ ਦੇ ਲੋਕਾਂ ਨੇ। ਭਗਵੰਤ ਸਿੰਘ ਰੱਬ ਦਾ ਖੌਫ ਖਾ, ਖੌਫ ਰੱਬ ਦਾ। ਇਹ ਸਦੀਵ ਹੀ ਨਹੀਂ ਹੁੰਦੀਆਂ ਪਾਵਰਾਂ, ਤਾਕਤਾਂ, ਕੁਰਸੀਆਂ, ਸਦਾ ਨਹੀਂ ਰਹਿੰਦੀਆਂ ਇਹ। ਪਰ ਜੋ ਤੂੰ ਕੀਤਾ, ਪਰਚਾ ਝੂਠਾ ਕਰਾ ਕੇ ਅੰਦਰ ਸਟਾਤਾ ਉਹਨੂੰ, ਉਦੋਂ ਬਾਅਦ ਜੋ ਉਹਦੇ ਨਾਲ ਸੀਏ ਸਟਾਫ ਦੇ ਵਿੱਚ ਤੂੰ ਕਰਾਇਆ, ਮੈਂ ਕਹਿੰਦਾ ਰੌਂਗਟੇ ਖੜੇ ਕਰ ਦੇਣ ਵਾਲੀ ਗੱਲ ਹੈ ਯਾਰ। ਜੇ ਹਲੇ ਵੀ ਨਾ ਪੰਜਾਬੀਆਂ ਦਾ ਅੰਦਰ ਰੋਹ ਤੇ ਗੁੱਸਾ ਪੈਦਾ ਹੁੰਦਾ, ਹਲੇ ਵੀ ਨਹੀਂ ਅਸੀਂ ਉੱਠ ਕੇ ਬਾਹਰ ਆਉਂਦੇ, ਤਾਂ ਸਮਝ ਲਓ ਅਸੀਂ ਮਰ ਚੁੱਕੇ ਹਾਂ, ਜ਼ਮੀਰਾਂ ਸਾਡੀਆਂ ਮਰ ਚੁੱਕੀਆਂ ਬਈ। ਭਾਨੇ ਸਿੱਧੂ ਨੂੰ ਰਾਤ ਨੂੰ ਨੰਗਾ ਕਰਕੇ, ਆ ਇੰਨੀ ਠੰਡ ਹੈ, ਕਿੰਨਾ ਤੁਸੀਂ ਦੇਖ ਲਓ ਵੀ ਕਿੰਨੇ ਕਿੱਥੇ ਫਿਰਦਾ ਤਾਪਮਾਨ, ਬੰਦੇ ਨੇ ਕਿੰਨੇ ਲੀੜੇ ਪਾਏ ਹੁੰਦੇ, ਰਾਤ ਨੂੰ ਬੰਦਾ ਰਜਾਈ 'ਚ ਪਿਆ ਵੀ ਠਰਦਾ। ਉਹਨੂੰ ਅਲਫ ਨੰਗਾ ਕਰਕੇ ਸੀਏ ਸਟਾਫ ਲੁਧਿਆਣਾ ਦੇ ਵਿੱਚ ਬਾਹਰ ਨੰਗਾ ਰੱਖਿਆ ਗਿਆ, ਉਹਦੇ ਉੱਤੇ ਠੰਡਾ ਬਰਫ ਵਾਲਾ ਪਾਣੀ ਪਾਇਆ ਗਿਆ। ਉਹਨੂੰ ਇੰਨਾ ਬੁਖਾਰ ਹੋਇਆ, ਉਹਦੇ ਬੁਖਾਰ ਹੋਣ ਦੇ ਬਾਵਜੂਦ ਵੀ ਉਹਦੇ ਉੱਤੇ ਠੰਡਾ ਪਾਣੀ ਪਾ ਕੇ ਉਹਦੀ ਕੁੱਟਮਾਰ ਕੀਤੀ ਗਈ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਜਿਨ੍ਹਾਂ ਦੇ ਦਿਮਾਗ ਨੂੰ ਨਸ਼ਾ ਚੜ ਚੁੱਕਿਆ, ਤਾਕਤ ਦਾ, ਕੁਰਸੀ ਦਾ, ਪਾਵਰ ਦਾ, ਉਹ ਚਾਹੁੰਦਾ ਸੀ ਕਿ ਵੀਡੀਓ ਕਾਲ ਕਰਕੇ ਕਹਿੰਦਾ ਸੀ ਪੁਲਿਸ ਨੂੰ ਕਿ ਮੈਨੂੰ ਭਾਨਾ ਦਿਖਾਓ ਤੁਸੀਂ ਇਹਦੇ ਨਾਲ ਕੀ ਕਰ ਰਹੇ ਆ। ਹੱਦ ਹੋ ਗਈ ਯਾਰ। ਐਡਾ ਕਿਹੜਾ ਜ਼ੁਲਮ ਕੀਤਾ ਭਾਨੇ ਨੇ, ਐਡੀ ਕਿਹੜੀ ਨਿੱਜੀ ਦੁਸ਼ਮਣੀ ਆ ਭਗਵੰਤ ਸਿੰਘ ਤੇਰੀ ਭਾਨੇ ਦੇ ਨਾਲ। ਤੂੰ ਇੱਕ ਪੁਲਿਸ ਮੁਲਾਜ਼ਮ ਨੂੰ ਕਹਿ ਰਿਹਾ ਉੱਥੇ ਕਿ ਭਾਈ ਇਹਦੀ ਵੀਡੀਓ ਕਾਲ ਤੇ ਮੈਨੂੰ ਦਿਖਾ, ਭਾਨਾ ਨੰਗਾ ਕੀਤਾ ਕਿ ਨਹੀਂ ਕੀਤਾ, ਭਾਨਾ ਕੁੱਟ ਰਹੇ ਹੋ ਕਿ ਨਹੀਂ ਕੁੱਟ ਰਹੇ ਹੋ। ਧੱਕੇ ਨਾਲ ਭਾਨੇ ਦੇ ਕੁੱਟ ਕੇ ਭਾਨੇ ਨੂੰ ਧੱਕੇ ਨਾਲ ਕਹਿ ਰਹੇ ਸੀਗੇ ਕਿ ਦੁਬਾਰਾ ਮੁੱਖ ਮੰਤਰੀ ਦੇ ਖਿਲਾਫ ਬੋਲੇਗਾ, ਕਿਸੇ ਯਾਤਰਾ ਦੇ ਲੱਖੇ ਨਾਲ ਜਾਏਗਾ, ਕੋਈ ਮੁੜ ਕੇ ਗੱਲ ਕਰੇਗਾ। ਇਹ ਧੱਕੇ ਦੇ ਨਾਲ ਇਹ 2 ਰਾਤਾਂ ਦੇ ਵਿੱਚ ਸੀਏ ਸਟਾਫ ਦੇ ਵਿੱਚ ਜੋ ਭਾਨੇ ਨਾਲ ਹੋਇਆ, ਤੁਹਾਨੂੰ ਉਹ ਦੱਸ ਰਿਹਾ। ਅੱਜ ਹੀ ਮੇਰੇ ਸਾਥੀ ਭਾਨੇ ਨੂੰ ਮਿਲ ਕੇ ਆਇਆ, ਜੇਲ੍ਹ ਭੇਜਿਆ। ਉਹਨਾਂ ਨੇ ਸਾਰੀ ਗੱਲ ਭਾਨੇ ਨੇ ਆਪਣੇ ਸਾਥੀਆਂ ਨੂੰ, ਮੇਰੇ ਨੂੰ ਨਾਲ ਦੇ ਨੂੰ ਦੱਸੀ ਹੈ। ਕਹਿੰਦਾ ਬਾਈ ਜੋ 2 ਰਾਤਾਂ 'ਚ ਮੇਰੇ ਨਾਲ ਹੋਇਆ, ਵੀ ਕਿਸ ਤਰੀਕੇ ਨਾਲ ਮੈਨੂੰ ਰਾਤ ਨੂੰ ਬਾਹਰ ਠੰਡ 'ਚ ਰੱਖ ਕੇ ਬੰਨ੍ਹ ਕੇ ਵਿਹੜੇ ਸੀਏ ਸਟਾਫ ਦੇ ਉੱਤੇ ਠੰਡਾ ਪਾਣੀ ਪਾਉਂਦੇ ਰਹੇ ਬਰਫ ਵਾਲਾ, ਤੇ ਨੰਗਾ ਕਰਕੇ ਮੇਰੀ ਵੀਡੀਓ ਬਣਾ ਕੇ ਮੁੱਖ ਮੰਤਰੀ ਸਾਹਿਬ ਕਹਿ ਰਹੇ ਸੀਗੇ ਕਿ ਇਹਦੀ ਵੀਡੀਓ ਬਣਾ ਕੇ ਨੰਗਾ ਕਰਕੇ ਇਹਦੀ ਕੁੱਟਦੇ ਦੀ, ਇਹਦੇ ਪਾਣੀ ਪਾਉਂਦੇ ਦੀ ਮੈਨੂੰ ਭੇਜੋ। ਇਹ ਹੋਇਆ ਭਾਨੇ ਨਾਲ। ਇਹ ਦਰਿੰਦਗੀ ਦੀ ਹੱਦ ਹੈ। ਐਵੇਂ ਦਾ ਕੋਈ ਜਿਹੜਾ ਬੰਦਾ ਆਪਾਂ ਕਹਿੰਦੇ ਆ ਕਿ ਯਾਰ ਜਿਹੜਾ ਬੰਦਾ ਕੋਈ ਬਹੁਤ ਜ਼ਿਆਦਾ ਜ਼ਾਲਮ ਕਰੂਰ ਬੰਦਾ ਹੁੰਦਾ ਕੋਈ, ਉਹ ਵੀ ਨਹੀਂ ਐ ਕਰਦਾ ਯਾਰ। ਇਹ ਅੱਜ ਉਹਨਾਂ ਜ਼ਕਰੀਆ ਖਾਨ ਵਰਗਿਆਂ ਨੂੰ ਮਾਤ ਪਾ ਰਿਹਾ, ਜੋ ਹਾਲਾਤ ਅੱਜ ਭਾਨੇ ਨਾਲ ਹੋਏ ਆ। ਮੈਂ ਕਹਿੰਦਾ ਬੰਦੇ ਦੀ ਰੂਹ ਕੰਬ ਜਾਂਦੀ ਹੈ ਜਿਹੜੇ ਗੱਲ ਸੁਣ ਕੇ, ਵੀ ਇੰਨਾ ਧੱਕਾ ਯਾਰ, ਇੰਨਾ ਜ਼ੁਲਮ। ਐਡਾ ਕਿਹੜਾ ਭਾਨਾ ਚਿੱਟਾ ਵੇਚਦਾ ਸੀ, ਭਾਨਾ ਕੋਈ ਗੈਂਗਸਟਰ ਸੀ, ਭਾਨਾ ਕੋਈ ਅੱਤਵਾਦੀ ਸੀ। ਸਿਰਫ ਭਾਨਾ ਭਗਵੰਤ ਨੂੰ ਸਵਾਲ ਪੁੱਛਦਾ ਸੀ, ਜੋ ਭਗਵੰਤ ਨੇ ਹੁਣ ਤੱਕ ਲੋਕਾਂ ਨਾਲ ਵਾਅਦੇ ਕੀਤੇ ਤੇ ਖੜਾ ਨਹੀਂ ਉਤਰਿਆ, ਭਾਨਾ ਉਹਦੇ ਉੱਤੇ ਕਟਾਸ ਕਰਦਾ ਸੀ। ਇਹ ਬਰਦਾਸ਼ਤ ਨਹੀਂ ਹੋਇਆ ਭਾਨਾ ਇਹਨਾਂ ਤੋਂ। ਪਰ ਸਾਡੇ ਲੋਕ ਹਾਲੇ ਵੀ ਚੁੱਪ ਬੈਠੇ ਐ। ਉਹ ਬਾਰੀ ਸਾਹਿਬ ਦੀ ਆਉਣੀ ਆ, ਯਾਦ ਰੱਖਿਓ।
ਇਹ ਸਾਡੇ ਨੌਜਵਾਨ ਮੁੰਡਿਆਂ ਨੂੰ ਖੁੱਲੀ ਛੁੱਟੀ ਦਿੱਤੀ ਹੋਈ ਆ ਭਗਵੰਤ ਸਿੰਘ ਨੇ ਕਿ ਜਿੰਨੇ ਮਰਜ਼ੀ ਕੋਈ ਗੱਲ ਨਹੀਂ ਇਨਕਾਊਂਟਰ ਕਰ ਦਿਓ। ਹੋ ਵੀ ਰਹੇ ਆ ਪੰਜਾਬ 'ਚ। ਸਾਡੇ ਨੌਜਵਾਨਾਂ ਨੂੰ ਨੰਗੇ ਕਰਕੇ ਤਾਂ ਇਹ ਕਰਨ ਲੱਗ ਗਿਆ ਕਾਰਵਾਈਆਂ ਥਾਣਿਆਂ 'ਚ। ਤੁਹਾਡੀਆਂ ਧੀਆਂ ਭੈਣਾਂ ਨੂੰ ਵੀ ਇਹੀ ਕੁਛ ਹਾਲ ਕਰਨਗੇ, ਯਾਦ ਰੱਖਿਓ ਮੇਰੀ ਗੱਲ। ਇਹ ਸਾਰਿਆਂ ਨੂੰ ਪਿੱਛੇ ਛੱਡੂਗਾ ਇਸ ਕੰਮ ਦੇ ਵਿੱਚ। ਅੱਜ ਮੇਰਾ ਇੰਨਾ ਮਨ ਖਰਾਬ ਹੋਇਆ ਗੱਲ ਸੁਣ ਕੇ ਯਾਰ ਸਵੇਰ ਦਾ, ਵੀ ਯਾਰ ਜਮਾ ਹੀ ਯਾਰ ਹੱਦ ਕਰਤੀ ਤੁਸੀਂ। ਅੰਦਰੋਂ ਬੰਦੇ ਨੂੰ ਬੁਖਾਰ ਵੀ ਨਹੀਂ ਦੇਖ ਰਹੇ, ਉਹਦਾ ਵੀ ਤਾਪ ਚੜਿਆ ਹੋਇਆ ਬੰਦੇ ਨੂੰ ਨੰਗਾ ਕਰਕੇ ਉੱਤੇ ਠੰਡਾ ਪਾਣੀ ਪਾ ਰਹੇ ਹੋ, ਫਿਰ ਵੀਡੀਓ ਕਾਲ ਤੇ ਮੁੱਖ ਮੰਤਰੀ ਨੂੰ ਦਿਖਾ ਰਹੇ ਆ ਵੀ ਆਹ ਦੇਖੋ ਜੀ ਭਾਣੇ ਦਾ ਕੀ ਹਾਲ ਕਰਿਆ, ਤੇ ਫਿਰ ਕਹਿ ਰਿਹਾ ਕਿ ਦੁਬਾਰਾ ਇਹ ਬੋਲੂਗਾ ਨਹੀਂ, ਇਹ ਆਵਾਜ਼ ਨਹੀਂ ਕੱਢੂਗਾ ਦੁਬਾਰੇ। ਭਗਵੰਤ ਸਿੰਘ ਯਾਦ ਰੱਖੀ ਇੱਕ ਗੱਲ, ਮੈਂ ਫੇਰ ਕਹਿਣਾ, ਉਹ ਡਰ ਰੱਬ ਤੋਂ ਸਦਾ ਨਹੀਂ ਇੱਥੇ ਕੋਈ ਰਿਹਾ। ਤੈਨੂੰ ਗੱਲ ਸੁਣਾਉਣਾ ਪਤਾ ਤੈਨੂੰ ਵੀ ਹੋਣਾ, ਧਿਆਨ ਚ ਰੱਖੀ ਗੱਲ। ਇੱਥੇ ਇੱਕ ਸਮਾਂ ਸੀ, ਭਰਤਿੰਦਰ ਚਹਿਲ ਬਾਰੇ ਸਭ ਨੇ ਸੁਣਿਆ। ਭਰਤਿੰਦਰ ਚਹਿਲ ਨੂੰ ਬਾਦਲ ਸਰਕਾਰ ਵੇਲੇ, ਜਦੋਂ ਬਾਦਲਾਂ ਦੀ ਸਰਕਾਰ ਬਣੀ, ਭਰਤਿੰਦਰ ਚਹਿਲ ਨੂੰ ਚੱਕ ਲਿਆ ਗਿਆ। ਇੱਕ ਗਰੇਵਾਲ SSP ਲੱਗਿਆ ਹੁੰਦਾ ਸੀ, ਭਰਤਿੰਦਰ ਚਹਿਲ ਨੂੰ ਫੜ ਲਿਆ ਗਿਆ। ਗਰੇਵਾਲ ਵਰਗਿਆਂ ਨੇ, ਗਰੇਵਾਲ ਤਾਂ ਕੌਣ ਹੁੰਦਾ, ਪਿੱਛੇ ਸਰਕਾਰ ਖੜੀ ਸੀ ਉਸ ਸਮੇਂ ਦੀ। ਗਰੇਵਾਲ ਵਰਗਿਆਂ ਨੇ ਭਰਤਿੰਦਰ ਚਹਿਲ ਨੂੰ ਨੰਗਾ ਕਰਕੇ ਉਹਦੇ ਜਮਾਈ ਨੂੰ ਉੱਥੇ ਲਿਆਂਦਾ ਗਿਆ। ਭਰਤਿੰਦਰ ਚਹਿਲ ਦੇ ਮੂੰਹ ਦੇ ਵਿੱਚ ਉਹਦੇ ਜਮਾਈ ਦਾ ਗੁਪਤ ਅੰਗ, ਤੇ ਉਹਦੇ ਜਮਾਈ ਦੇ ਮੂੰਹ 'ਚ ਭਰਤਿੰਦਰ ਚਹਿਲ ਦਾ ਗੁਪਤ ਅੰਗ ਪਾਇਆ ਗਿਆ ਸੀ। ਇਹ ਅਫਸਰਾਂ ਨੂੰ ਵੀ ਪਤਾ, ਪੁਲਿਸ ਨੂੰ ਵੀ ਪਤਾ, ਪ੍ਰਸ਼ਾਸਨ ਨੂੰ, ਤੇ ਇਹ ਲੀਡਰਾਂ ਨੂੰ ਵੀ ਪਤਾ ਕਿ ਉਦੋਂ ਭਰਤਿੰਦਰ ਚਹਿਲ ਨਾਲ ਕੀ ਹੋਇਆ ਸੀ। ਸਮਾਂ ਪਲਟਿਆ, ਸੱਤਾ ਪਲਟੀ, ਉਹੀ ਥਾਣੇ, ਉਹੀ ਬੰਦੇ, ਉਹੀ ਪ੍ਰਸ਼ਾਸਨ, ਤੇ ਉਸੇ ਗਰੇਵਾਲ SSP ਨੂੰ ਇੱਕ 20 ਰੁਪਈਆਂ ਦੀ ਪਰਚੀ ਪਿੱਛੇ, ਜਿਹੜੇ ਪਟਵਾਰੀ ਨੇ 20 ਰੁਪਈਆਂ ਦੀ ਇੱਕ ਫੀਸ ਲਈ ਸੀ ਕਿਸੇ ਬੰਦੇ ਤੋਂ, ਤੇ ਉਹਨੂੰ ਫਸਾ ਦਿੱਤਾ ਗਿਆ ਸੀ। ਉਸੇ ਪਟਵਾਰੀ ਤੋਂ ਦਰਖਾਸਤ ਦਵਾ ਕੇ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਵਾਲੇ ਚੱਕਰ ਦੇ ਵਿੱਚ ਉਸੇ ਗਰੇਵਾਲ ਨੂੰ ਚੱਕ ਕੇ ਉਸੇ ਥਾਣੇ 'ਚ ਲਿਆਂਦਾ ਗਿਆ ਸੀ। ਤੇ ਫਿਰ ਉਹੀ ਗੁਪਤ ਅੰਗ, ਉਹੀ ਉਹਦਾ ਜਵਾਈ ਉੱਥੇ ਬੁਲਾ ਕੇ, ਉਹੀ ਉਹਦਾ ਗੁਪਤ ਅੰਗ ਉਹਦੇ ਜਵਾਈ ਦੇ ਮੂੰਹ 'ਚ, ਉਹਦੇ ਜਵਾਈ ਦਾ ਗੁਪਤ ਅੰਗ ਉਹਦੇ ਮੂੰਹ 'ਚ ਪਵਾਇਆ ਗਿਆ ਸੀ। ਸਮਾਂ ਬਦਲਦਾ ਹੈ, ਬਦਲਦਾ ਸਮਾਂ। ਇਹ ਧੱਕੇ ਚੰਗੇ ਨਹੀਂ ਹੁੰਦੇ। ਇਹ ਜਿਹੜਾ ਤੂੰ ਕਰ ਰਿਹਾ, ਸਾਡੇ ਇੱਕ ਨੌਜਵਾਨ ਭਰਾ ਨੂੰ, ਸਾਥੀ ਨੂੰ, ਸਾਡੇ ਨੂੰ ਨੰਗਾ ਕਰਕੇ ਉਹਦੀਆਂ ਵੀਡੀਓ ਕਾਲ ਦੇ ਉੱਤੇ ਦੇਖਦਾ, ਪੁਲਿਸ ਪ੍ਰਸ਼ਾਸਨ ਨੂੰ ਕਹਿਣਾ ਕਿ ਇਹਦੀ ਵੀਡੀਓ ਬਣਾ ਕੇ ਭੇਜੋ, ਇਹਦੀ ਨੰਗੇ ਦੀ, ਇਹਦੀ ਕੁੱਟਮਾਰ ਕਰਦਿਆਂ ਦੀ, ਇਹਨੂੰ ਜਲੀਲ ਕਰਦਿਆਂ ਦੀ। ਇਹ ਸਮਾਂ ਸੀ ਕੋਈ ਕਿ ਕਦੇ ਇੱਥੇ ਦੂਜੀਆਂ ਸਰਕਾਰਾਂ ਵੀ ਦੂਜੇ ਬੰਦਿਆਂ ਨੂੰ ਅੰਦਰ ਕਰਕੇ ਉੱਤੇ ਕੈਮਰੇ ਫਿੱਟ ਕਰਦੀਆਂ ਹੁੰਦੀਆਂ ਸੀ। ਅੱਜ ਤੂੰ ਵੀ ਕੀਤਾ, ਸੁਖਪਾਲ ਸਿੰਘ ਖਹਿਰੇ ਦੀ ਬੈਰਕ ਦੇ ਵਿੱਚ ਕੈਮਰਾ ਲਵਾਇਆ ਕਿ ਟੇਢਾ ਪੈਂਦਾ, ਸਿੱਧਾ ਪੈਂਦਾ, ਰੋਟੀ ਕਿਵੇਂ ਖਾਂਦਾ, ਕਿੰਨੀਆਂ ਰੋਟੀਆਂ ਖਾਂਦਾ। ਇਹ ਕੱਲੀ ਤੂੰ ਉਹਦੀ ਹਰਕਤ ਦੇਖ ਰਿਹਾ ਸੀ, ਉੱਥੇ ਬੈਠਾ ਸੀ ਹਾਊਸ। ਸਮੇਂ ਨੇ ਪਲਟਣਾ, ਯਾਦ ਰੱਖੀ। ਅੱਤ ਤੇ ਖੁਦਾ ਦਾ ਵੈਰ ਹੁੰਦਾ ਹੈ, ਤਾਂ ਲੋਕ ਪਲਟਾ ਮਾਰਦੇ ਆ, ਤੇ ਲੋਕਾਂ 'ਚ ਰੱਬ ਵਸਦਾ ਹੁੰਦਾ ਹੈ। ਰੱਬ ਹਮੇਸ਼ਾ ਅੱਤ ਦਾ ਅੰਤ ਕਰਦਾ ਆ। ਐਡਾ ਤੂੰ ਇੱਕ ਐਡਾ ਤੇਰਾ ਪੱਧਰ ਯਾਰ, ਇੱਕ ਸਟੇਟ ਦਾ ਮੁੱਖ ਮੰਤਰੀ ਹੋਵੇ ਤੇ ਇੱਕ ਆਮ ਨੌਜਵਾਨ ਮੁੰਡੇ ਨੂੰ ਜਿਹਦਾ ਕਸੂਰ ਹੀ ਕੋਈ ਨਹੀਂ ਕਹੇ ਕਿ ਇਹਦੀ ਨੰਗੇ ਦੀ ਵੀਡੀਓ ਭੇਜੋ। ਇਹਦੀ ਵੀਡੀਓ ਕਾਲ ਕਰਕੇ ਮੈਨੂੰ ਦਿਖਾਓ ਕੀ ਕਰ ਰਹੇ ਆ ਇਹਦੇ ਨਾਲ। ਸੋ ਪੰਜਾਬ ਦੇ ਲੋਕੋ, ਤੁਹਾਨੂੰ ਅਪੀਲ ਆ ਬਾਈ, ਬਾਰ-ਬਾਰ ਮੈਂ ਬੇਨਤੀਆਂ ਅਪੀਲਾਂ ਕਰਦਾ। ਇਹਦੇ ਬਹੁਤ ਬੰਦੇ ਖਪਾਤੇ ਇਹਨਾਂ ਨੇ, ਜੇਲ੍ਹਾਂ 'ਚ ਮਰਵਾ ਕੇ
सब की आवाज बंद करने ते लगे हुए आ। ਇਹਦੇ ਰਹਿ ਕਿੰਨੇ गिणती ਦੇ ਰਹਿ ਗਏ ਬਾਈ, याद रखियो। कोई गल नहीं, असीं तां लगे हुए आ, ਅਸੀਂ ਤਾਂ ਜਾਵਾਂਗੇ ਆਪਣੇ ਸਿਰਾਂ ਨਾਲ ਨਿਭਾ ਕੇ। ਅਸੀਂ ਤਾਂ ਪੰਜਾਬ ਦੀ ਗੱਲ ਕਰਨੀ ਹੈ, ਚਾਹੇ ਮਰਵਾ ਦੇਣ ਚਾਹੇ ਜੇਲ੍ਹਾਂ 'ਚ ਬੰਦ ਕਰ ਦੇਣ, ਅਸੀਂ ਨਹੀਂ ਪਿੱਛੇ ਹਟਦੇ। ਪਰ ਫੈਸਲਾ ਤੁਹਾਡੇ ਹੱਥ ਹੈ ਕਿ ਆਪਾਂ ਘਰਾਂ 'ਚ ਬੈਠੇ ਰਹਿਣਾ, ਚੁੱਪ ਕਰੇ ਰਹਿਣਾ, ਕਿ ਮਗਰੋਂ ਭੋਗਾਂ ਤੇ ਵਰਸੀਆਂ ਤੇ ਇਕੱਠ ਕਰਨੇ ਆ, ਕਿ ਜਿਉਂਦੇ ਜੀ ਅਸੀਂ ਬੰਦੇ ਦੇ ਨਾਲ ਖੜਨਾ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਹੋਕਾ ਦੇਵਾਂਗੇ ਤੁਹਾਨੂੰ, ਆ ਜਿਓ। ਆ ਤੁਹਾਨੂੰ ਕਹਾਣੀ ਹਲੇ ਭਾਨਾ ਆਪ ਦੱਸ ਦੂ ਆ ਕੇ ਵੀ ਹੋਇਆ ਕੀ ਹੈ। ਇੱਕ ਨਹੀਂ ਕਈ ਪਰਚੇ ਹੋਰ ਤਿਆਰ ਕਰੀ ਬੈਠੇ ਉਹਦੇ ਤੇ ਵੀ ਨਿਕਲ ਨਹੀਂ ਦੇਣਾ। ਕੋਈ ਹੁਸ਼ਿਆਰਪੁਰ, ਕੋਈ ਜਲੰਧਰ, ਕੋਈ ਮੋਹਾਲੀ, ਹਲੇ ਹੋਰ ਵੀ ਤਿਆਰ ਕਰੀ ਬੈਠੇ ਹੈ। ਪਾਂਸਿਆਂ ਜ਼ੁਲਮ ਉਹਨਾਂ ਕਰ ਸਜਣਾ, ਉਹਨਾਂ ਕਰ ਜਿੰਨਾ ਚੱਲ ਲੈ, ਉਹਨਾਂ ਕਰ। ਇਹ ਚੰਗਾ ਨਹੀਂ ਹੁੰਦਾ। ਜਿਹੜਾ ਹੰਕਾਰ ਤੈਨੂੰ ਸਤਾ ਦਾ ਹੋ ਗਿਆ, ਇਹ ਚੰਗਾ ਨਹੀਂ। ਇਹ ਮਾੜੀਆਂ ਹੁੰਦੀਆਂ ਨੇ ਗੱਲਾਂ। ਤੂੰ ਤਾਂ ਯਾਰ ਐਂ ਕਿਹੜਾ ਕੱਢਣ ਲੱਗ ਗਿਆ। ਐਂ ਤਾਂ ਕਿਹੜ ਕੋਈ ਜਿਹਦੇ ਨਾਲ ਬਹੁਤ ਵੱਡੀ ਦੁਸ਼ਮਣੀ ਹੁੰਦੀ ਹੈ, ਜਿਹੜੀ ਕਿਸੇ ਬੰਦੇ ਨੇ ਕਿਸੇ ਦਾ ਕੋਈ ਬੰਦਾ ਮਾਰਿਆ ਹੁੰਦਾ ਹੈ, ਕਿਸੇ ਬੰਦੇ ਨੇ ਕੋਈ ਕਿਸੇ ਦੀ ਜ਼ਮੀਨ ਦੱਬੀ ਹੁੰਦੀ ਹੈ, ਕਿਸੇ ਬੰਦੇ ਨੇ ਕਿਸੇ ਦੇ ਕੋਈ ਧੀ ਭੈਣ ਨਾਲ ਗਲਤ ਹਰਕਤ ਕੀਤੀ ਹੁੰਦੀ ਹੈ। ਇੰਨੀ ਯਾਰ ਕਰੂਰਤਾ, ਇੰਨੀ ਦਰਿੰਦਗੀ ਤਾਂ ਉਹ ਬੰਦਾ ਨਹੀਂ ਦਿਖਾਉਂਦਾ ਯਾਰ, ਜਿੰਨੀ ਤੂੰ ਸਾਡੇ ਪੰਜਾਬ ਦੀ ਨੌਜਵਾਨੀ ਨਾਲ ਕਰ ਰਿਹਾ। ਹੁਣ ਮੈਂ ਗੱਲ ਕਰਨੀ ਚਾਹੁੰਦਾ ਵੀ ਕੀ ਇਸ ਦੇਸ਼ ਦੀਆਂ ਜਿਹੜੀਆਂ ਕੋਰਟਾਂ ਨੇ, ਅਦਾਲਤਾਂ ਨੇ, ਕੀ ਉਹ ਸੋ ਮੋਟੋ ਨੋਟਿਸ ਲੈਣਗੀਆਂ? ਕੀ ਜਿਹੜੇ ਕੋਈ ਮਨੁੱਖੀ ਅਧਿਕਾਰ ਕਮਿਸ਼ਨ ਬਣੇ ਨੇ, ਕੋਈ ਮਨੁੱਖੀ ਅਧਿਕਾਰਾਂ ਦਾ ਰੌਲਾ ਪਾਉਣ ਵਾਲੇ ਬੰਦੇ ਨੇ, ਐਡੀ ਦਰਿੰਦਗੀ ਹੋਈ ਆ ਉਸ ਨੌਜਵਾਨ ਦੇ ਨਾਲ ਸੀਏ ਸਟਾਫ ਲੁਧਿਆਣੇ ਦੇ ਵਿੱਚ, ਉਹ ਕੀ ਆਵਾਜ਼ ਬੁਲੰਦ ਕਰਨਗੇ? ਉਹ ਖੜਨਗੇ? ਸੋ ਦੇਖਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਕੌਣ ਖੜਦਾ ਬਾਈ। ਪਰ ਪੰਜਾਬ ਦੇ ਲੋਕੋ ਸੋਨੂੰ ਅਪੀਲ ਹੈ ਕਿ ਆਹ ਬੰਦਾ, ਅਸੀਂ ਪਹਿਲੇ ਦਿਨ ਤੋਂ ਹੀ ਕਹਿੰਦਾ ਸੀ ਕਿ ਸਾਰਿਆਂ ਬੰਦਿਆਂ ਨੂੰ ਇਹ ਮਾਤ ਪਾਊਗਾ ਬੰਦਾ, ਇਸ ਕੰਮ ਦੇ ਵਿੱਚ ਉਹ ਪਾ ਰਿਹਾ। ਜਿਹੜੇ ਕੰਮ ਤੇ ਉਹ ਤੁਰਿਆ ਹੋਇਆ, ਕੋਈ ਪਰਵਾਹ ਨਹੀਂ ਵੀ ਕੀ ਹੋਈ ਜਾਂਦਾ। ਐਡਾ ਵੱਡਾ ਘਾਣ ਮਨੁੱਖਤਾ ਦਾ ਯਾਰ। ਕਿੱਥੇ ਗਏ ਉਹ ਜਿਹੜੇ ਜਿਹਨੇ ਭਾਨੇ ਦੇ, ਜਿੰਨਾ ਬੰਦਿਆਂ ਦੇ ਕਿਸੇ ਦਾ 10 ਲੱਖ, ਕਿਸੇ ਦਾ 20 ਲੱਖ, ਕਿਸੇ ਦਾ 30 ਲੱਖ ਮੜਵਾਇਆ ਬਾਈ? ਅੱਜ ਉਹ ਵੀ ਚੁੱਪ ਨੇ। ਉਦੋਂ ਬਿਲਕਦੇ ਹੁੰਦੇ ਆ ਕੇ ਭਾਨਾ ਸਾਡੀ ਕੁੜੀ ਬਾਹਰ ਭੇਜਣੀ ਸੀ, ਉਹ ਇੱਥੇ ਰਹਿ ਗਈ, ਸਾਡਾ ਮੁੰਡਾ ਭੇਜਣਾ ਸੀ, ਸਾਡੀ ਜ਼ਮੀਨ ਵੀ ਵਿਕ ਗਈ। ਆਉਣ ਵਾਲੇ ਦਿਨਾਂ ਦੇ ਤੁਹਾਨੂੰ ਸੱਦਾ ਦੇਵਾਂਗੇ ਬਾਈ, ਹੁੱਕਾ ਮਾਰਾਂਗੇ, ਸੁਨੇਹੇ ਲਾਵਾਂਗੇ ਵੀ ਭਾਈ ਆ ਜਿਓ। ਇਹ ਹੁਣ ਲੜਨਾ ਪੈਣਾ ਬਾਈ, ਨਹੀਂ ਯਾਦ ਰੱਖਿਓ। ਤੇ ਕੋਈ ਬੰਦਾ ਤੁਹਾਡੀ ਗੱਲ ਕਰਨ ਵਾਲਾ ਨਹੀਂ ਛੱਡਣਾ ਇਹਨਾਂ ਨੇ, ਇੱਕ ਬੰਦਾ ਨਹੀਂ ਬਖਸ਼ਣਾ ਇੱਥੇ ਇਹਨਾਂ ਨੇ। ਇਹ ਕਹਿੰਦੇ ਮੋਦੀ ਐਂ ਕਰਦਾ, ਧੱਕੇ ਕਰਦਾ, ਸਾਡੇ ਬੰਦੇ ਅੰਦਰ ਛੱਡਤੇ। ਮੈਂ ਕਹਿੰਦਾ ਮੋਦੀ ਨੂੰ ਤਾਂ ਕਈ ਗੁਣਾ ਟੱਪ ਗਏ ਯਾਰ ਇਹ ਇੱਥੇ, ਜਿਸ ਤਰੀਕੇ ਨਾਲ ਭਵੰਤ ਲੱਗਿਆ ਹੋਇਆ ਅੱਜ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪੰਜਾਬੀਓ, ਆਪਾਂ ਅੱਜ ਗੱਲ ਕਰਨੀ ਹੈ ਭਾਨਾ ਸਿੰਘ ਸਿੱਧੂ ਬਾਰੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਭਾਨਾ ਸਿੰਘ ਨੂੰ ਅੱਜ ਚੌਥਾ ਦਿਨ ਹੈ ਜਦੋਂ ਉਹਨੂੰ ਫੜ ਕੇ ਗ੍ਰਿਫਤਾਰ ਕਰਕੇ ਧਨੌਲੇ ਥਾਣੇ ਤੋਂ ਬਾਅਦ ਲੁਧਿਆਣੇ ਪੁਲਿਸ ਨੂੰ ਦੇ ਦਿੱਤਾ ਗਿਆ ਸੀ। ਤੇ ਉਹ ਤੇ ਮੁਕੱਦਮਾ ਦਰਜ ਕੀਤਾ ਗਿਆ ਸੀ ਕਿ ਇੱਕ ਕਿਸੇ ਕੋਈ ਬੀਬੀ ਹੈ ਜਿਹੜੀ ਏਜੰਟ ਹੈ, ਕਿ ਉਹ ਤੋਂ ਭਾਨੇ ਨੇ 10,000 ਰੁਪਇਆ ਪੈਸੇ ਦੀ ਮੰਗ ਕੀਤੀ ਹੈ। 384 ਦਾ ਮੁਕੱਦਮਾ। ਉਹ ਭਾਨਾ ਸਿੱਧੂ ਜਿਹੜਾ ਲੋਕਾਂ ਦੇ ਲੱਖਾਂ ਨਹੀਂ ਕਰੋੜਾਂ ਰੁਪਇਆ ਪੰਜਾਬ ਦੇ ਲੋਕਾਂ ਦੇ ਠੱਗੇ ਹੋਏ ਪੈਸੇ ਏਜੰਟਾਂ ਦੁਆਰਾ, ਉਸ ਇਨਸਾਨ ਨੇ, ਉਸ ਨੌਜਵਾਨ ਨੇ
ਉਹਨਾਂ ਲੋਕਾਂ ਨੂੰ ਵਾਪਸ ਦਿਵਾਏ ਆ। ਜਿਹੜਾ ਕੰਮ ਸਰਕਾਰਾਂ ਦਾ ਹੈ, ਜਿਹੜਾ ਕੰਮ ਪ੍ਰਸ਼ਾਸਨ ਦਾ ਹੈ, ਉਹ ਕੰਮ ਇੱਕ ਉਹ ਨੌਜਵਾਨ ਕਰ ਰਿਹਾ ਸੀ। ਪਰ ਕਿਉਂਕਿ ਉਹ ਲਗਾਤਾਰ ਜੋ ਇਹ ਸਰਕਾਰ ਹੈ, ਜੋ ਇਹਦੀਆਂ ਗਲਤ ਨੀਤੀਆਂ ਨੇ, ਜੋ ਮਾਰੂ ਨੀਤੀਆਂ ਨੇ ਪੰਜਾਬ ਲਈ, ਲੋਕਾਂ ਲਈ, ਧਰਤੀ ਲਈ, ਉਹਦੇ ਲਗਾਤਾਰ ਉਹ ਬੋਲਦਾ ਰਹਿੰਦਾ ਸੀ। ਸੋ ਇਹ ਤਾਂ ਤੋਂ ਬਰਦਾਸ਼ਤ ਨਹੀਂ ਹੋਇਆ। ਸੋ ਹੱਦ, ਜ਼ੁਲਮ ਦੀ ਜਿਹੜੀ ਹੱਦ ਹੈ, ਬੁੱਚੜਪਣੇ ਦੀ ਜਿਹੜੀ ਹੱਦ ਹੈ, ਆਪਾਂ ਸੁਣਦੇ ਆਏ ਹਾਂ ਹੁਣ ਤੱਕ। ਆਪਾਂ ਸਾਰੇ ਬਿਆੰਤੇ ਨੂੰ ਬੁੱਚੜ ਕਹਿੰਦੇ ਆ ਕਿ ਕਿਵੇਂ ਸਾਡੀਆਂ ਧੀਆਂ ਭੈਣਾਂ ਦੀਆਂ ਬੇਪੱਤੀਆਂ ਹੁੰਦੀਆਂ ਰਹੀਆਂ, ਕਿਵੇਂ ਸਾਡੀਆਂ ਨੌਜਵਾਨ ਕੁੜੀਆਂ ਥਾਣਿਆਂ 'ਚ ਨੰਗੀਆਂ ਕਰਕੇ ਉੱਤੇ ਭਰਾਵਾਂ ਨੂੰ, ਪਿਓ ਨੂੰ ਪਾਇਆ ਜਾਂਦਾ ਰਿਹਾ, ਕਿਵੇਂ ਸਾਡੇ ਨੌਜਵਾਨ ਨੰਗੇ ਕਰਕੇ ਤਸੀਹੇ ਦੇ ਕੇ, ਚੱਡੇ ਪਾੜ ਕੇ ਅੱਖਾਂ ਕੱਢ ਦਿੱਤੀਆਂ ਜਾਂਦੀਆਂ ਰਹੀਆਂ, ਤੇ ਕਿਵੇਂ ਉਦੋਂ ਬਾਅਦ ਉਹਨਾਂ ਦੀਆਂ ਲਾਸ਼ਾਂ ਨੂੰ ਦਰਿਆਵਾਂ ਜਾਂ ਨਹਿਰਾਂ 'ਚ ਰੁੜ ਦਿੱਤਾ ਜਾਂਦਾ ਰਿਹਾ। ਇਹ ਆਪਾਂ ਸਾਰੀ ਦਾਸਤਾਨ ਹੁਣ ਤੱਕ ਸੁਣਦੇ ਆਏ ਆ, ਤੇ ਹੁਣ ਆਪਣੇ ਸਾਹਮਣੇ ਖੁਲਾਸੇ ਵੀ ਹੋ ਰਹੇ ਆ ਭਾਈ ਜਥੇਦਾਰ ਗੁਰਦੇਵ ਸਿੰਘ ਕੌਂਕੇ ਵਰਗਿਆਂ ਦੇ, ਜਾਂ ਹੋਰ ਜਿਹੜੀਆਂ ਕਹਾਣੀਆਂ, ਘਟਨਾਵਾਂ ਹੋਈਆਂ ਨੇ ਵੱਖ-ਵੱਖ ਸਮੇਂ ਤੇ ਸਾਡੇ ਸਾਹਮਣੇ ਆ ਰਹੀਆਂ ਨੇ। ਇਹ ਉਹੀ ਦੌਰ ਜਿਹੜਾ 80 ਤੋਂ ਲੈ ਕੇ 95 ਤੱਕ ਸਾਡੀ ਜਵਾਨੀ ਦਾ ਜੋ ਘਾਣ ਹੋਇਆ, ਜੋ ਤਸ਼ੱਦਦ ਹੋਇਆ, ਉਹੀ ਦੌਰ ਦੁਬਾਰਾ ਸ਼ੁਰੂ ਹੋ ਗਿਆ। ਬੜੇ ਚਾਵਾਂ ਨਾਲ ਮੁੱਖ ਮੰਤਰੀ ਚੁਣਿਆ ਪੰਜਾਬ ਦੇ ਲੋਕਾਂ ਨੇ। ਭਗਵੰਤ ਸਿੰਘ ਰੱਬ ਦਾ ਖੌਫ ਖਾ, ਖੌਫ ਰੱਬ ਦਾ। ਇਹ ਸਦੀਵ ਹੀ ਨਹੀਂ ਹੁੰਦੀਆਂ ਪਾਵਰਾਂ, ਤਾਕਤਾਂ, ਕੁਰਸੀਆਂ, ਸਦਾ ਨਹੀਂ ਰਹਿੰਦੀਆਂ ਇਹ। ਪਰ ਜੋ ਤੂੰ ਕੀਤਾ, ਪਰਚਾ ਝੂਠਾ ਕਰਾ ਕੇ ਅੰਦਰ ਸਟਾਤਾ ਨੂੰ, ਉਦੋਂ ਬਾਅਦ ਜੋ ਉਹਦੇ ਨਾਲ ਸੀਏ ਸਟਾਫ ਦੇ ਵਿੱਚ ਤੂੰ ਕਰਾਇਆ, ਮੈਂ ਕਹਿੰਦਾ ਰੌਂਗਟੇ ਖੜੇ ਕਰ ਦੇਣ ਵਾਲੀ ਗੱਲ ਹੈ ਯਾਰ। ਜੇ ਹਲੇ ਵੀ ਨਾ ਪੰਜਾਬੀਆਂ ਦਾ ਅੰਦਰ ਰੋਹ ਤੇ ਗੁੱਸਾ ਪੈਦਾ ਹੁੰਦਾ, ਹਲੇ ਵੀ ਨਹੀਂ ਅਸੀਂ ਉੱਠ ਕੇ ਬਾਹਰ ਆਉਂਦੇ, ਤਾਂ ਸਮਝ ਲਓ ਅਸੀਂ ਮਰ ਚੁੱਕੇ ਹਾਂ। ਜ਼ਮੀਰਾਂ ਸਾਡੀਆਂ ਮਰ ਚੁੱਕੀਆਂ ਬਈ। ਭਾਨੇ ਸਿੱਧੂ ਨੂੰ ਰਾਤ ਨੂੰ ਨੰਗਾ ਕਰਕੇ, ਆ ਇੰਨੀ ਠੰਡ ਹੈ, ਕਿੰਨਾ ਤੁਸੀਂ ਦੇਖ ਲਓ ਵੀ ਕਿੰਨੇ ਕਿੱਥੇ ਫਿਰਦਾ ਤਾਪਮਾਨ, ਬੰਦੇ ਨੇ ਕਿੰਨੇ ਲੀੜੇ ਪਾਏ ਹੁੰਦੇ, ਰਾਤ ਨੂੰ ਬੰਦਾ ਰਜਾਈ 'ਚ ਪਿਆ ਵੀ ਠਰਦਾ। ਉਹਨੂੰ ਅਲਫ ਨੰਗਾ ਕਰਕੇ ਸੀਏ ਸਟਾਫ ਲੁਧਿਆਣਾ ਦੇ ਵਿੱਚ ਬਾਹਰ ਨੰਗਾ ਰੱਖਿਆ ਗਿਆ। ਉਹਦੇ ਉੱਤੇ ਠੰਡਾ ਬਰਫ ਵਾਲਾ ਪਾਣੀ ਪਾਇਆ ਗਿਆ। ਉਹਨੂੰ ਇੰਨਾ ਬੁਖਾਰ ਹੋਇਆ, ਉਹਦੇ ਬੁਖਾਰ ਹੋਣ ਦੇ ਬਾਵਜੂਦ ਵੀ ਉਹਦੇ ਉੱਤੇ ਠੰਡਾ ਪਾਣੀ ਪਾ ਕੇ ਉਹਦੀ ਕੁੱਟਮਾਰ ਕੀਤੀ ਗਈ। ਕਿਉਂਕਿ ਪੰਜਾਬ ਦੇ ਮੁੱਖ ਮੰਤਰੀ, ਜਿਨ੍ਹਾਂ ਦੇ ਦਿਮਾਗ ਨੂੰ ਨਸ਼ਾ ਚੜ ਚੁੱਕਿਆ, ਤਾਕਤ ਦਾ, ਕੁਰਸੀ ਦਾ, ਪਾਵਰ ਦਾ, ਉਹ ਚਾਹੁੰਦਾ ਸੀ ਕਿ ਵੀਡੀਓ ਕਾਲ ਕਰਕੇ ਕਹਿੰਦਾ ਸੀ ਪੁਲਿਸ ਨੂੰ ਕਿ ਮੈਨੂੰ ਭਾਨਾ ਦਿਖਾਓ, ਤੁਸੀਂ ਇਹਦੇ ਨਾਲ ਕੀ ਕਰ ਰਹੇ ਆ। ਹੱਦ ਹੋ ਗਈ ਯਾਰ। ਐਡਾ ਕਿਹੜਾ ਜ਼ੁਲਮ ਕੀਤਾ ਭਾਨੇ ਨੇ, ਐਡੀ ਕਿਹੜੀ ਨਿੱਜੀ ਦੁਸ਼ਮਣੀ ਆ ਭਾਂਸਿਆਂ ਤੇਰੀ ਭਾਨੇ ਦੇ ਨਾਲ। ਤੂੰ ਇੱਕ ਪੁਲਿਸ ਮੁਲਾਜ਼ਮ ਨੂੰ ਕਹਿ ਰਿਹਾ ਉੱਥੇ ਕਿ ਭਾਈ ਇਹਦੀ ਵੀਡੀਓ ਕਾਲ ਤੇ ਮੈਨੂੰ ਦਿਖਾ, ਭਾਨਾ ਨੰਗਾ ਕੀਤਾ ਕਿ ਨਹੀਂ ਕੀਤਾ, ਭਾਨਾ ਕੁੱਟ ਰਹੇ ਹੋ ਕਿ ਨਹੀਂ ਕੁੱਟ ਰਹੇ ਹੋ। ਧੱਕੇ ਨਾਲ ਭਾਨੇ ਦੇ ਕੁੱਟ ਕੇ, ਭਾਨੇ ਨੂੰ ਧੱਕੇ ਨਾਲ ਕਹਿ ਰਹੇ ਸੀਗੇ ਕਿ ਦੁਬਾਰਾ ਮੁੱਖ ਮੰਤਰੀ ਦੇ ਖਿਲਾਫ ਬੋਲੇਗਾ, ਕਿਸੇ ਯਾਤਰਾ ਦੇ ਲੱਖੇ ਨਾਲ ਜਾਏਗਾ, ਕੋਈ ਮੁੜ ਕੇ ਗੱਲ ਕਰੇਗਾ। ਇਹ ਧੱਕੇ ਦੇ ਨਾਲ ਇਹ 2 ਰਾਤਾਂ ਦੇ ਵਿੱਚ ਸੀਏ ਸਟਾਫ ਦੇ ਵਿੱਚ ਜੋ ਭਾਨੇ ਨਾਲ ਹੋਇਆ, ਤੁਹਾਨੂੰ ਉਹ ਦੱਸ ਰਿਹਾ। ਅੱਜ ਹੀ ਮੇਰੇ ਸਾਥੀ ਭਾਨੇ ਨੂੰ ਮਿਲ ਕੇ ਆਇਆ, ਜੇਲ੍ਹ ਭੇਜਿਆ। ਉਹਨਾਂ ਨੇ ਸਾਰੀ ਗੱਲ ਭਾਨੇ ਨੇ ਆਪਣੇ ਸਾਥੀਆਂ ਨੂੰ, ਮੇਰੇ ਨਾਲ ਦੇ ਨੂੰ ਦੱਸੀ ਹੈ। ਕਹਿੰਦਾ ਬਾਈ ਜੋ 2 ਰਾਤਾਂ 'ਚ ਮੇਰੇ ਨਾਲ ਹੋਇਆ, ਵੀ ਕਿਸ ਤਰੀਕੇ ਨਾਲ ਮੈਨੂੰ ਰਾਤ ਨੂੰ ਬਾਹਰ ਠੰਡ 'ਚ ਰੱਖ ਕੇ ਬੰਨ੍ਹ ਕੇ ਵਿਹੜੇ ਸੀਏ ਸਟਾਫ ਦੇ ਉੱਤੇ ਠੰਡਾ ਪਾਣੀ ਪਾਉਂਦੇ ਰਹੇ ਬਰਫ ਵਾਲਾ, ਤੇ ਨੰਗਾ ਕਰਕੇ ਮੇਰੀ ਵੀਡੀਓ ਬਣਾ ਕੇ, ਮੁੱਖ ਮੰਤਰੀ ਸਾਹਿਬ ਕਹਿ ਰਹੇ ਸੀਗੇ ਕਿ ਇਹਦੀ ਵੀਡੀਓ ਬਣਾ ਕੇ ਨੰਗਾ ਕਰਕੇ ਇਹਦੀ ਕੁੱਟਦੇ ਦੀ, ਇਹਦੇ ਪਾਣੀ ਪਾਉਂਦੇ ਦੀ ਮੈਨੂੰ ਭੇਜੋ। ਇਹ ਹੋਇਆ ਭਾਨੇ ਨਾਲ। ਇਹ ਦਰਿੰਦਗੀ ਦੀ ਹੱਦ ਹੈ। ਐਵੇਂ ਦਾ ਕੋਈ ਜਿਹੜਾ ਬੰਦਾ ਆਪਾਂ ਕਹਿੰਦੇ ਆ ਕਿ ਯਾਰ ਜਿਹੜਾ ਬੰਦਾ ਕੋਈ ਬਹੁਤ ਜ਼ਿਆਦਾ ਜ਼ਾਲਮ ਕਰੂਰ ਬੰਦਾ ਹੁੰਦਾ ਕੋਈ, ਉਹ ਵੀ ਨਹੀਂ ਐ ਕਰਦਾ ਯਾਰ। ਇਹ ਅੱਜ ਉਹਨਾਂ ਜ਼ਕਰੀਆ ਖਾਨ ਵਰਗਿਆਂ ਨੂੰ ਮਾਤ ਪਾ ਰਿਹਾ।
जो हालात अज भाने नाल होए आ। मैं कहना बंदे दी रूह कंब जाती है ਜਿਹੜੇ गल सुन के भी इन्ना धक्का यार, इन्ना जुल्म। एडा किहड़ा भाना चिट्टा बेचदा सी, भाना कोई गैंगस्टर सी, भाना कोई अतवादी सी। सिर्फ भाना भगवंत नूं सवाल पुछदा सी, जो भगवंत ने हुण तक लोकां नाल वादे कीते ते खड़ा नहीं उतरिया, भाना उहदे उत्ते कटास करदा सी। ये बर्दाश्त नहीं होया भाना इन्हां तों। पर साडे लोग हाले भी चुप बैठे है। वो बारी सब दी आउणी आ, याद रखियो। ये साडे नौजवान मुंडियां नूं खुली छुट्टी दी हुई है भगवंत सिंह ने कि जिन्ने मर्जी कोई गल इनकाउंटर कर दिओ। हो भी रहे आ पंजाब च। साडे नौजवानों नूं नंगे करके तां इह करन लग गया कार्रवाइयां थाणिਆਂ च। तुहाडीਆਂ ਧੀਆਂ ਭੈਣਾਂ ਨੂੰ भी यही कुछ हाल करनगे, याद रखियो मेरी गल। ये सारिਆਂ ਨੂੰ पिछे छड्डूगा इस काम दे पिछे विच। अज मेरा इन्ना मन खराब होया गल सुन के यार सवेर दा भी यार जमा ही यार हद करती तुसीं। अंदरों बंदे नूं बुखार भी नहीं देख रहे, ओहदा भी ताप चढ़िया होया बंदे नूं, नंगा करके उत्ते ठंडा पानी पा रहे हो, फिर वीडियो कॉल ते मुख्यमंत्री नूं दिखा रहे हैं भी आ देखो जी भाने दा की हाल करिया, ते फिर कह रहे हैं कि दोबारा ये बोलूगा नहीं, ये आवाज नहीं कड्डूगा दोबारे। भगवंत सिंह याद रखिए एक गल, मैं फिर कहना और डर रब तो सदा नहीं इत्थे कोई रहा। तेनू गल सुनाउणा पता तेनू भी होना, ध्यान च रखी गल। इत्थे एक समा सी, भरतिंदर चहल बारे सब ने सुनिया। भरतिंदर चहल नूं बादल सरकार वेले जदों बादलों की सरकार बनी, भरतिंदर चहल नूं चक लिया गया। एक गरेवाल SSP लग्या हुंदा सी, भरतिंदर चहल नूं फड़ लिया गया। गरेवाल वर्गियां ने, गरेवाल तां कौन हुंदा है, पिछे सरकार खड़ी सी उस समय दी। गरेवाल वर्गियां ने भरतिंदर चहल नूं नंगा करके उहदे जमाई नूं उत्थे लिआंदा गया। भरतिंदर चहल दे मूंह दे विच उहदे जमाई दा गुप्त अंग ते उहदे जमाई दे मूंह च भरतिंदर चहल दा गुप्त अंग पाया गया सी। ये अफसरां नूं भी पता, पुलिस नूं भी पता, प्रशासन नूं ते इह लीडरां नूं भी पता कि उदों भरतिंदर चहल नाल की होया सी। समा पलटिया, सत्ता पलटी, ਉਹੀ थाने, ਉਹੀ ਬੰਦੇ, ਉਹੀ प्रशासन। ਉਸੇ गरेवाल SSP ਨੂੰ ਇੱਕ 20 ਰੁਪਈਆਂ ਦੀ ਪਰਚੀ ਪਿੱਛੇ ਜਿਹੜੇ ਪਟਵਾਰੀ ਨੇ 20 ਰੁਪਈਆਂ ਦੀ ਇੱਕ ਫੀਸ ਲਈ ਸੀ ਕਿਸੇ ਬੰਦੇ ਤੋਂ ਤੇ ਉਹਨੂੰ ਫਸਾ ਦਿੱਤਾ ਗਿਆ ਸੀ। ਉਸੇ ਪਟਵਾਰੀ ਤੋਂ ਦਰਖਾਸਤ ਦਵਾ ਕੇ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਵਾਲੇ ਚੱਕਰ ਦੇ ਵਿੱਚ ਉਸੇ गरेवाल ਨੂੰ ਚੱਕ ਕੇ ਉਸੇ ਥਾਣੇ 'ਚ ਲਿਆਂਦਾ ਗਿਆ ਸੀ। ਤੇ ਫਿਰ ਉਹੀ ਗੁਪਤ ਅੰਗ, ਉਹੀ ਉਹਦਾ ਜਵਾਈ ਉੱਥੇ ਬੁਲਾ ਕੇ ਉਹੀ ਉਹਦਾ ਗੁਪਤ ਅੰਗ ਉਹਦੇ ਜਵਾਈ ਦੇ ਮੂੰਹ ਚ, ਉਹਦੇ ਜਵਾਈ ਦਾ ਗੁਪਤ ਅੰਗ ਉਹਦੇ ਮੂੰਹ ਚ ਪਵਾਇਆ ਗਿਆ ਸੀ। ਸਮਾਂ ਬਦਲਦਾ ਹੈ, ਬਦਲਦਾ ਸਮਾਂ। ਇਹ ਧੱਕੇ ਚੰਗੇ ਨਹੀਂ ਹੁੰਦੇ। ਇਹ ਜਿਹੜਾ ਤੂੰ ਕਰ ਰਿਹਾ, ਸਾਡੇ ਇੱਕ ਨੌਜਵਾਨ ਭਰਾ ਨੂੰ, ਸਾਥੀ ਨੂੰ, ਸਾਡੇ ਨੂੰ ਨੰਗਾ ਕਰਕੇ ਉਹਦੀਆਂ ਵੀਡੀਓ ਕਾਲ ਦੇ ਉੱਤੇ ਦੇਖਦਾ, ਪੁਲਿਸ ਪ੍ਰਸ਼ਾਸਨ ਨੂੰ ਕਹਿਣਾ ਕਿ ਇਹਦੀ ਵੀਡੀਓ ਬਣਾ ਕੇ ਭੇਜੋ, ਇਹਦੀ ਨੰਗੇ ਦੀ, ਇਹਦੀ ਕੁੱਟਮਾਰ ਕਰਦਿਆਂ ਦੀ, ਇਹਨੂੰ ਜਲੀਲ ਕਰਦਿਆਂ ਦੀ। ਇਹ ਸਮਾਂ ਸੀ ਕੋਈ ਕਿ ਕਦੇ ਇੱਥੇ ਦੂਜੀਆਂ ਸਰਕਾਰਾਂ ਵੀ ਦੂਜੇ ਬੰਦਿਆਂ ਨੂੰ ਅੰਦਰ ਕਰਕੇ ਉੱਤੇ ਕੈਮਰੇ ਫਿੱਟ ਕਰਦੀਆਂ ਹੁੰਦੀਆਂ ਸੀ। ਅੱਜ ਤੂੰ ਵੀ ਕੀਤਾ, ਸੁਖਪਾਲ ਸਿੰਘ ਖਹਿਰੇ ਦੀ ਬੈਰਕ ਦੇ ਵਿੱਚ ਕੈਮਰਾ ਲਵਾਇਆ ਕਿ ਟੇਢਾ ਪੈਂਦਾ, ਸਿੱਧਾ ਪੈਂਦਾ, ਰੋਟੀ ਕਿਵੇਂ ਖਾਂਦਾ, ਕਿੰਨੀਆਂ ਰੋਟੀਆਂ ਖਾਂਦਾ। ਇਹ ਕੱਲੀ ਤੂੰ ਉਹਦੀ ਹਰਕਤ ਦੇਖ ਰਿਹਾ ਸੀ, ਉੱਥੇ ਬੈਠਾ ਸੀ ਹਾਊਸ। ਸਮੇਂ ਨੇ ਪਲਟਣਾ, ਯਾਦ ਰੱਖੀ। ਅੱਤ ਤੇ ਖੁਦਾ ਦਾ ਵੈਰ ਹੁੰਦਾ ਹੈ ਤਾਂ ਲੋਕ ਪਲਟਾ ਮਾਰਦੇ ਆ ਤੇ ਲੋਕਾਂ 'ਚ ਰੱਬ ਵਸਦਾ ਹੁੰਦਾ ਹੈ। ਰੱਬ ਹਮੇਸ਼ਾ ਅੱਤ ਦਾ ਅੰਤ ਕਰਦਾ ਆ। ਐਡਾ ਤੂੰ ਇੱਕ ਐਡਾ ਤੇਰਾ ਪੱਧਰ ਯਾਰ,
ਇੱਕ ਸਟੇਟ ਦਾ ਮੁੱਖ ਮੰਤਰੀ ਹੋਵੇ ਤੇ ਇੱਕ ਆਮ ਨੌਜਵਾਨ ਮੁੰਡੇ ਨੂੰ ਜਿਹਦਾ ਕਸੂਰ ਹੀ ਕੋਈ ਨਹੀਂ ਕਹੇ ਕਿ ਇਹਦੀ ਨੰਗੇ ਦੀ ਵੀਡੀਓ ਭੇਜੋ। ਇਹਦੀ ਵੀਡੀਓ ਕਾਲ ਕਰਕੇ ਮੈਨੂੰ ਦਿਖਾਓ ਕੀ ਕਰ ਰਹੇ ਆ ਇਹਦੇ ਨਾਲ। ਸੋ ਪੰਜਾਬ ਦੇ ਲੋਕੋ ਤੁਹਾਨੂੰ ਅਪੀਲ ਆ ਬਾਈ, ਬਾਰ-ਬਾਰ ਮੈਂ ਬੇਨਤੀਆਂ ਅਪੀਲਾਂ ਕਰਦਾ। ਇਹਦੇ ਬਹੁਤ ਬੰਦੇ ਖਪਾਤੇ ਇਹਨਾਂ ਨੇ, ਜੇਲ੍ਹਾਂ 'ਚ ਮਰਵਾ ਕੇ ਸਭ ਦੀ ਆਵਾਜ਼ ਬੰਦ ਕਰਨ ਤੇ ਲੱਗੇ ਹੋਏ ਆ। ਇਹਦੇ ਰਹਿ ਕਿੰਨੇ ਗਿਣਤੀ ਦੇ ਰਹਿ ਗਏ ਬਾਈ, ਯਾਦ ਰੱਖਿਓ। ਕੋਈ ਗੱਲ ਨਹੀਂ, ਅਸੀਂ ਤਾਂ ਲੱਗੇ ਹੋਏ ਆ, ਅਸੀਂ ਤਾਂ ਜਾਵਾਂਗੇ ਆਪਣੇ ਸਿਰਾਂ ਨਾਲ ਨਿਭਾ ਕੇ। ਅਸੀਂ ਤਾਂ ਪੰਜਾਬ ਦੀ ਗੱਲ ਕਰਨੀ ਹੈ, ਚਾਹੇ ਮਰਵਾ ਦੇਣ ਚਾਹੇ ਜੇਲ੍ਹਾਂ 'ਚ ਬੰਦ ਕਰ ਦੇਣ, ਅਸੀਂ ਨਹੀਂ ਪਿੱਛੇ ਹਟਦੇ। ਪਰ ਫੈਸਲਾ ਤੁਹਾਡੇ ਹੱਥ ਹੈ ਕਿ ਆਪਾਂ ਘਰਾਂ 'ਚ ਬੈਠੇ ਰਹਿਣਾ, ਚੁੱਪ ਕਰੇ ਰਹਿਣਾ, ਕਿ ਮਗਰੋਂ ਭੋਗਾਂ ਤੇ ਵਰਸੀਆਂ ਤੇ ਇਕੱਠ ਕਰਨੇ ਆ, ਕਿ ਜਿਉਂਦੇ ਜੀ ਅਸੀਂ ਬੰਦੇ ਦੇ ਨਾਲ ਖੜਨਾ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਹੋਕਾ ਦੇਵਾਂਗੇ ਤੁਹਾਨੂੰ, ਆ ਜਿਓ। ਆ ਤੁਹਾਨੂੰ ਕਹਾਣੀ ਹਲੇ ਭਾਨਾ ਆਪ ਦੱਸ ਦੂ ਆ ਕੇ ਵੀ ਹੋਇਆ ਕੀ ਹੈ। ਇੱਕ ਨਹੀਂ ਕਈ ਪਰਚੇ ਹੋਰ ਤਿਆਰ ਕਰੀ ਬੈਠੇ ਉਹਦੇ ਤੇ, ਵੀ ਨਿਕਲ ਨਹੀਂ ਦੇਣਾ। ਕੋਈ ਹੁਸ਼ਿਆਰਪੁਰ ਆ, ਕੋਈ ਜਲੰਧਰ ਆ, ਕੋਈ ਮੋਹਾਲੀ, ਹਲੇ ਹੋਰ ਵੀ ਤਿਆਰ ਕਰੀ ਬੈਠੇ ਆ। ਪਾਂਸਿਆਂ ਜ਼ੁਲਮ ਉਹਨਾਂ ਕਰ ਸੱਜਣਾ, ਉਹਨਾਂ ਕਰ ਜਿੰਨਾ ਚੱਲ ਲੈ, ਉਹਨਾਂ ਕਰ। ਇਹ ਚੰਗਾ ਨਹੀਂ ਹੁੰਦਾ। ਜਿਹੜਾ ਹੰਕਾਰ ਤੈਨੂੰ ਸਤਾ ਦਾ ਹੋ ਗਿਆ, ਇਹ ਚੰਗਾ ਨਹੀਂ। ਇਹ ਮਾੜੀਆਂ ਹੁੰਦੀਆਂ ਨੇ ਗੱਲਾਂ। ਤੂੰ ਤਾਂ ਯਾਰ ਐਂ ਕਿਹੜਾ ਕੱਢਣ ਲੱਗ ਗਿਆ। ਐਂ ਤਾਂ ਕਿਹੜ ਕੋਈ ਜਿਹਦੇ ਨਾਲ ਬਹੁਤ ਵੱਡੀ ਦੁਸ਼ਮਣੀ ਹੁੰਦੀ ਹੈ, ਜਿਹੜੀ ਕਿਸੇ ਬੰਦੇ ਨੇ ਕਿਸੇ ਦਾ ਕੋਈ ਬੰਦਾ ਮਾਰਿਆ ਹੁੰਦਾ ਹੈ, ਕਿਸੇ ਬੰਦੇ ਨੇ ਕੋਈ ਕਿਸੇ ਦੀ ਜ਼ਮੀਨ ਦੱਬੀ ਹੁੰਦੀ ਹੈ, ਕਿਸੇ ਬੰਦੇ ਨੇ ਕਿਸੇ ਦੇ ਕੋਈ ਧੀ ਭੈਣ ਨਾਲ ਗਲਤ ਹਰਕਤ ਕੀਤੀ ਹੁੰਦੀ ਹੈ, ਇੰਨੀ ਯਾਰ ਕਰੂਰਤਾ, ਇੰਨੀ ਦਰਿੰਦਗੀ ਤਾਂ ਉਹ ਬੰਦਾ ਨਹੀਂ ਦਿਖਾਉਂਦਾ ਯਾਰ, ਜਿੰਨੀ ਤੂੰ ਸਾਡੇ ਪੰਜਾਬ ਦੀ ਨੌਜਵਾਨੀ ਨਾਲ ਕਰ ਰਿਹਾ। ਹੁਣ ਮੈਂ ਗੱਲ ਕਰਨੀ ਚਾਹੁੰਦਾ ਵੀ ਕੀ ਇਸ ਦੇਸ਼ ਦੀਆਂ ਜਿਹੜੀਆਂ ਕੋਰਟਾਂ ਨੇ, ਅਦਾਲਤਾਂ ਨੇ, ਕੀ ਉਹ ਸੋ ਮੋਟੋ ਨੋਟਿਸ ਲੈਣਗੀਆਂ? ਕੀ ਜਿਹੜੇ ਕੋਈ ਮਨੁੱਖੀ ਅਧਿਕਾਰ ਕਮਿਸ਼ਨ ਬਣੇ ਨੇ, ਕੋਈ ਮਨੁੱਖੀ ਅਧਿਕਾਰਾਂ ਦਾ ਰੌਲਾ ਪਾਉਣ ਵਾਲੇ ਬੰਦੇ ਨੇ, ਐਡੀ ਦਰਿੰਦਗੀ ਹੋਈ ਆ ਉਸ ਨੌਜਵਾਨ ਦੇ ਨਾਲ ਸੀਏ ਸਟਾਫ ਲੁਧਿਆਣੇ ਦੇ ਵਿੱਚ, ਉਹ ਕੀ ਆਵਾਜ਼ ਬੁਲੰਦ ਕਰਨਗੇ? ਉਹ ਖੜਨਗੇ? ਸੋ ਦੇਖਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਕੌਣ ਖੜਦਾ ਬਾਈ। ਪਰ ਪੰਜਾਬ ਦੇ ਲੋਕੋ ਸਾਨੂੰ ਅਪੀਲ ਹੈ ਕਿ ਆਹ ਬੰਦਾ, ਅਸੀਂ ਪਹਿਲੇ ਦਿਨ ਤੋਂ ਹੀ ਕਹਿੰਦਾ ਸੀ ਕਿ ਸਾਰਿਆਂ ਬੰਦਿਆਂ ਨੂੰ ਇਹ ਮਾਤ ਪਾਊਗਾ ਬੰਦਾ, ਇਸ ਕੰਮ ਦੇ ਵਿੱਚ ਉਹ ਪਾ ਰਿਹਾ। ਜਿਹੜੇ ਕੰਮ ਤੇ ਉਹ ਤੁਰਿਆ ਹੋਇਆ, ਕੋਈ ਪਰਵਾਹ ਨਹੀਂ ਵੀ ਕੀ ਹੋਈ ਜਾਂਦਾ। ਐਡਾ ਵੱਡਾ ਘਾਣ ਮਨੁੱਖਤਾ ਦਾ ਯਾਰ। ਕਿੱਥੇ ਗਏ ਉਹ ਜਿਹੜੇ ਜਿਹਨੇ ਭਾਨੇ ਦੇ, ਜਿੰਨਾ ਬੰਦਿਆਂ ਦੇ ਕਿਸੇ ਦਾ 10 ਲੱਖ, ਕਿਸੇ ਦਾ 20 ਲੱਖ, ਕਿਸੇ ਦਾ 30 ਲੱਖ ਮੜਵਾਇਆ ਬਾਈ, ਅੱਜ ਉਹ ਵੀ ਚੁੱਪ ਨੇ। ਉਦੋਂ ਬਿਲਕਦੇ ਹੁੰਦੇ ਆ ਕੇ ਭਾਨਾ ਸਾਡੀ ਕੁੜੀ ਬਾਹਰ ਭੇਜਣੀ ਸੀ, ਉਹ ਇੱਥੇ ਰਹਿ ਗਈ, ਸਾਡਾ ਮੁੰਡਾ ਭੇਜਣਾ ਸੀ, ਸਾਡੀ ਜ਼ਮੀਨ ਵੀ ਵੇਚ ਗਈ। ਆਉਣ ਵਾਲੇ ਦਿਨਾਂ ਦੇ ਤੁਹਾਨੂੰ ਸੱਦਾ ਦੇਵਾਂਗੇ ਬਾਈ, ਹੁੱਕਾ ਮਾਰਾਂਗੇ, ਸੁਨੇਹੇ ਲਾਵਾਂਗੇ ਵੀ ਭਾਈ ਆ ਜਿਓ। ਇਹ ਹੁਣ ਲੜਨਾ ਪੈਣਾ ਬਾਈ, ਨਹੀਂ ਯਾਦ ਰੱਖਿਓ ਤੇ ਕੋਈ ਬੰਦਾ ਤੁਹਾਡੀ ਗੱਲ ਕਰਨ ਵਾਲਾ ਨਹੀਂ ਛੱਡਣਾ ਇਹਨਾਂ ਨੇ। ਇੱਕ ਬੰਦਾ ਨਹੀਂ ਬਖਸ਼ਣਾ ਇੱਥੇ ਇਹਨਾਂ ਨੇ। ਇਹ ਕਹਿੰਦੇ ਮੋਦੀ ਐਂ ਕਰਦਾ, ਧੱਕੇ ਕਰਦਾ, ਸਾਡੇ ਬੰਦੇ ਅੰਦਰ ਛੱਡਤੇ। ਮੈਂ ਕਹਿੰਦਾ ਮੋਦੀ ਨੂੰ ਤਾਂ ਕਈ ਗੁਣਾ ਟੱਪ ਗਏ ਯਾਰ ਇਹ ਇੱਥੇ, ਇਸ ਤਰੀਕੇ ਨਾਲ ਭਵੰਤ ਲੱਗਿਆ ਹੋਇਆ ਅੱਜ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪੰਜਾਬੀਓ, ਆਪਾਂ ਅੱਜ ਗੱਲ ਕਰਨੀ ਹੈ ਭਾਨਾ ਸਿੰਘ ਸਿੱਧੂ ਬਾਰੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਭਾਨਾ ਸਿੰਘ ਨੂੰ ਅੱਜ ਚੌਥਾ ਦਿਨ ਹੈ
ਜਦੋਂ ਉਹਨੂੰ ਫੜ ਕੇ ਗ੍ਰਿਫਤਾਰ ਕਰਕੇ ਧਨੌਲੇ ਥਾਣੇ ਤੋਂ ਬਾਅਦ ਲੁਧਿਆਣੇ ਪੁਲਿਸ ਨੂੰ ਦੇ ਦਿੱਤਾ ਗਿਆ ਸੀ ਤੇ ਉਹ ਤੇ ਮੁਕੱਦਮਾ ਦਰਜ ਕੀਤਾ ਗਿਆ ਸੀ ਕਿ ਇੱਕ ਕਿਸੇ ਕੋਈ ਬੀਬੀ ਹੈ ਜਿਹੜੀ ਏਜੰਟ ਹੈ ਕਿ ਉਹ ਤੋਂ ਭਾਂਦੇ ਨੇ 10,000 ਰੁਪਇਆ ਪੈਸੇ ਦੀ ਮੰਗ ਕੀਤੀ ਹੈ। 384 ਦਾ ਮੁਕੱਦਮਾ। ਉਹ ਭਾਨਾ ਸਿੱਧੂ ਜਿਹੜਾ ਲੋਕਾਂ ਦੇ ਲੱਖਾਂ ਨਹੀਂ ਕਰੋੜਾਂ ਰੁਪਇਆ ਪੰਜਾਬ ਦੇ ਲੋਕਾਂ ਦੇ ਠੱਗੇ ਹੋਏ ਪੈਸੇ ਏਜੰਟਾਂ ਦੁਆਰਾ ਉਸ ਇਨਸਾਨ ਨੇ, ਉਸ ਨੌਜਵਾਨ ਨੇ ਉਹਨਾਂ ਲੋਕਾਂ ਨੂੰ ਵਾਪਸ ਦਿਵਾਏ ਆ। ਜਿਹੜਾ ਕੰਮ ਸਰਕਾਰਾਂ ਦਾ ਹੈ, ਜਿਹੜਾ ਕੰਮ ਪ੍ਰਸ਼ਾਸਨ ਦਾ ਹੈ, ਉਹ ਕੰਮ ਇੱਕ ਉਹ ਨੌਜਵਾਨ ਕਰ ਰਿਹਾ ਸੀ। ਪਰ ਕਿਉਂਕਿ ਉਹ ਲਗਾਤਾਰ ਜੋ ਇਹ ਸਰਕਾਰ ਹੈ, ਜੋ ਇਹਦੀਆਂ ਗਲਤ ਨੀਤੀਆਂ ਨੇ, ਜੋ ਮਾਰੂ ਨੀਤੀਆਂ ਨੇ ਪੰਜਾਬ ਲਈ, ਲੋਕਾਂ ਲਈ, ਧਰਤੀ ਲਈ, ਉਹਦੇ ਲਗਾਤਾਰ ਉਹ ਬੋਲਦਾ ਰਹਿੰਦਾ ਸੀ। ਸੋ ਇਹ ਤਾਂ ਤੋਂ ਬਰਦਾਸ਼ਤ ਨਹੀਂ ਹੋਇਆ। ਸੋ ਹੱਦ, ਜ਼ੁਲਮ ਦੀ ਜਿਹੜੀ ਹੱਦ ਹੈ, ਬੁੱਚੜਪਣੇ ਦੀ ਜਿਹੜੀ ਹੱਦ ਹੈ, ਆਪਾਂ ਸੁਣਦੇ ਆਏ ਹਾਂ ਹੁਣ ਤੱਕ। ਆਪਾਂ ਸਾਰੇ ਬਿਆੰਤੇ ਨੂੰ ਬੁੱਚੜ ਕਹਿੰਦੇ ਆ ਕਿ ਕਿਵੇਂ ਸਾਡੀਆਂ ਧੀਆਂ ਭੈਣਾਂ ਦੀਆਂ ਬੇਪੱਤੀਆਂ ਹੁੰਦੀਆਂ ਰਹੀਆਂ, ਕਿਵੇਂ ਸਾਡੀਆਂ ਨੌਜਵਾਨ ਕੁੜੀਆਂ ਥਾਣਿਆਂ 'ਚ ਨੰਗੀਆਂ ਕਰਕੇ ਉੱਤੇ ਭਰਾਵਾਂ ਨੂੰ, ਪਿਓ ਨੂੰ ਪਾਇਆ ਜਾਂਦਾ ਰਿਹਾ, ਕਿਵੇਂ ਸਾਡੇ ਨੌਜਵਾਨ ਨੰਗੇ ਕਰਕੇ ਤਸੀਹੇ ਦੇ ਕੇ, ਚੱਡੇ ਪਾੜ ਕੇ ਅੱਖਾਂ ਕੱਢ ਦਿੱਤੀਆਂ ਜਾਂਦੀਆਂ ਰਹੀਆਂ, ਤੇ ਕਿਵੇਂ ਉਦੋਂ ਬਾਅਦ ਉਹਨਾਂ ਦੀਆਂ ਲਾਸ਼ਾਂ ਨੂੰ ਦਰਿਆਵਾਂ ਜਾਂ ਨਹਿਰਾਂ 'ਚ ਰੁੜ ਦਿੱਤਾ ਜਾਂਦਾ ਰਿਹਾ। ਇਹ ਆਪਾਂ ਸਾਰੀ ਦਾਸਤਾਨ ਹੁਣ ਤੱਕ ਸੁਣਦੇ ਆਏ ਆ ਤੇ ਹੁਣ ਆਪਣੇ ਸਾਹਮਣੇ ਖੁਲਾਸੇ ਵੀ ਹੋ ਰਹੇ ਆ ਭਾਈ ਜਥੇਦਾਰ ਗੁਰਦੇਵ ਸਿੰਘ ਕੌਂਕੇ ਵਰਗਿਆਂ ਦੇ, ਜੋ ਹੋਰ ਜਿਹੜੀਆਂ ਕਹਾਣੀਆਂ, ਘਟਨਾਵਾਂ ਹੋਈਆਂ ਨੇ ਵੱਖ-ਵੱਖ ਸਮੇਂ ਤੇ ਸਾਡੇ ਸਾਹਮਣੇ ਆ ਰਹੀਆਂ ਨੇ। ਇਹ ਉਹੀ ਦੌਰ ਜਿਹੜਾ 80 ਤੋਂ ਲੈ ਕੇ 95 ਤੱਕ ਸਾਡੀ ਜਵਾਨੀ ਦਾ ਜੋ ਘਾਣ ਹੋਇਆ, ਜੋ ਤਸ਼ੱਦਦ ਹੋਇਆ, ਉਹੀ ਦੌਰ ਦੁਬਾਰਾ ਸ਼ੁਰੂ ਹੋ ਗਿਆ। ਬੜੇ ਚਾਵਾਂ ਨਾਲ ਮੁੱਖ ਮੰਤਰੀ ਚੁਣਿਆ ਪੰਜਾਬ ਦੇ ਲੋਕਾਂ ਨੇ। ਭਗਵੰਤ ਸਿੰਘ ਰੱਬ ਦਾ ਖੌਫ ਖਾ, ਖੌਫ ਰੱਬ ਦਾ। ਇਹ ਸਦੀਵ ਹੀ ਨਹੀਂ ਹੁੰਦੀਆਂ ਪਾਵਰਾਂ, ਤਾਕਤਾਂ, ਕੁਰਸੀਆਂ, ਸਦਾ ਨਹੀਂ ਰਹਿੰਦੀਆਂ ਇਹ। ਪਰ ਜੋ ਤੂੰ ਕੀਤਾ, ਪਰਚਾ ਝੂਠਾ ਕਰਾ ਕੇ ਅੰਦਰ ਸਟਾਤਾ ਨੂੰ, ਉਦੋਂ ਬਾਅਦ ਜੋ ਉਹਦੇ ਨਾਲ ਸੀਏ ਸਟਾਫ ਦੇ ਵਿੱਚ ਤੂੰ ਕਰਾਇਆ, ਮੈਂ ਕਹਿੰਦਾ ਰੌਂਗਟੇ ਖੜੇ ਕਰ ਦੇਣ ਵਾਲੀ ਗੱਲ ਹੈ ਯਾਰ। ਜੇ ਹਲੇ ਵੀ ਨਾ ਪੰਜਾਬੀਆਂ ਦਾ ਅੰਦਰ ਰੋਹ ਤੇ ਗੁੱਸਾ ਪੈਦਾ ਹੁੰਦਾ, ਹਲੇ ਵੀ ਨਹੀਂ ਅਸੀਂ ਉੱਠ ਕੇ ਬਾਹਰ ਆਉਂਦੇ, ਤਾਂ ਸਮਝ ਲਓ ਅਸੀਂ ਮਰ ਚੁੱਕੇ ਹਾਂ, ਜ਼ਮੀਰਾਂ ਸਾਡੀਆਂ ਮਰ ਚੁੱਕੀਆਂ ਬਈ। ਭਾਨੇ ਸਿੱਧੂ ਨੂੰ ਰਾਤ ਨੂੰ ਨੰਗਾ ਕਰਕੇ, ਆ ਇੰਨੀ ਠੰਡ ਹੈ, ਕਿੰਨਾ ਤੁਸੀਂ ਦੇਖ ਲਓ ਵੀ ਕਿੰਨੇ ਕਿੱਥੇ ਫਿਰਦਾ ਤਾਪਮਾਨ, ਬੰਦੇ ਨੇ ਕਿੰਨੇ ਲੀੜੇ ਪਾਏ ਹੁੰਦੇ, ਰਾਤ ਨੂੰ ਬੰਦਾ ਰਜਾਈ 'ਚ ਪਿਆ ਵੀ ਠਰਦਾ। ਉਹਨੂੰ ਅਲਫ ਨੰਗਾ ਕਰਕੇ ਸੀਏ ਸਟਾਫ ਲੁਧਿਆਣਾ ਦੇ ਵਿੱਚ ਬਾਹਰ ਨੰਗਾ ਰੱਖਿਆ ਗਿਆ। ਉਹਦੇ ਉੱਤੇ ਠੰਡਾ ਬਰਫ ਵਾਲਾ ਪਾਣੀ ਪਾਇਆ ਗਿਆ। ਉਹਨੂੰ ਇੰਨਾ ਬੁਖਾਰ ਹੋਇਆ, ਉਹਦੇ ਬੁਖਾਰ ਹੋਣ ਦੇ ਬਾਵਜੂਦ ਵੀ ਉਹਦੇ ਉੱਤੇ ਠੰਡਾ ਪਾਣੀ ਪਾ ਕੇ ਉਹਦੀ ਕੁੱਟਮਾਰ ਕੀਤੀ ਗਈ। ਕਿਉਂਕਿ ਪੰਜਾਬ ਦੇ ਮੁੱਖ ਮੰਤਰੀ, ਜਿਨ੍ਹਾਂ ਦੇ ਦਿਮਾਗ ਨੂੰ ਨਸ਼ਾ ਚੜ ਚੁੱਕਿਆ, ਤਾਕਤ ਦਾ, ਕੁਰਸੀ ਦਾ, ਪਾਵਰ ਦਾ, ਉਹ ਚਾਹੁੰਦਾ ਸੀ ਕਿ ਵੀਡੀਓ ਕਾਲ ਕਰਕੇ ਕਹਿੰਦਾ ਸੀ ਪੁਲਿਸ ਨੂੰ ਕਿ ਮੈਨੂੰ ਭਾਨਾ ਦਿਖਾਓ, ਤੁਸੀਂ ਇਹਦੇ ਨਾਲ ਕੀ ਕਰ ਰਹੇ ਆ। ਹੱਦ ਹੋ ਗਈ ਯਾਰ। ਐਡਾ ਕਿਹੜਾ ਜ਼ੁਲਮ ਕੀਤਾ ਭਾਨੇ ਨੇ, ਐਡੀ ਕਿਹੜੀ ਨਿੱਜੀ ਦੁਸ਼ਮਣੀ ਆ ਭਗਵੰਤ ਸਿੰਘ ਤੇਰੀ ਭਾਨੇ ਦੇ ਨਾਲ। ਤੂੰ ਇੱਕ ਪੁਲਿਸ ਮੁਲਾਜ਼ਮ ਨੂੰ ਕਹਿ ਰਿਹਾ ਉੱਥੇ ਕਿ ਭਾਈ ਇਹਦੀ ਵੀਡੀਓ ਕਾਲ ਤੇ ਮੈਨੂੰ ਦਿਖਾ, ਭਾਨਾ ਨੰਗਾ ਕੀਤਾ ਕਿ ਨਹੀਂ ਕੀਤਾ, ਭਾਨਾ ਕੁੱਟ ਰਹੇ ਹੋ ਕਿ ਨਹੀਂ ਕੁੱਟ ਰਹੇ ਹੋ। ਧੱਕੇ ਨਾਲ ਭਾਨੇ ਦੇ ਕੁੱਟ ਕੇ ਭਾਨੇ ਨੂੰ ਧੱਕੇ ਨਾਲ ਕਹਿ ਰਹੇ ਸੀਗੇ ਕਿ ਦੁਬਾਰਾ ਮੁੱਖ ਮੰਤਰੀ ਦੇ ਖਿਲਾਫ ਬੋਲੇਗਾ, ਕਿਸੇ ਯਾਤਰਾ ਦੇ ਲੱਖੇ ਨਾਲ ਜਾਏਗਾ, ਕੋਈ ਮੁੜ ਕੇ ਗੱਲ ਕਰੇਗਾ। ਇਹ ਧੱਕੇ ਦੇ ਨਾਲ ਇਹ 2 ਰਾਤਾਂ ਦੇ ਵਿੱਚ ਸੀਏ ਸਟਾਫ ਦੇ ਵਿੱਚ ਜੋ ਭਾਨੇ ਨਾਲ ਹੋਇਆ, ਤੁਹਾਨੂੰ ਉਹ ਦੱਸ ਰਿਹਾ। ਅੱਜ ਹੀ ਮੇਰੇ ਸਾਥੀ ਭਾਨੇ ਨੂੰ ਮਿਲ ਕੇ ਆਇਆ, ਜੇਲ੍ਹ ਭੇਜਿਆ। ਉਹਨਾਂ ਨੇ ਸਾਰੀ ਗੱਲ ਭਾਨੇ ਨੇ ਆਪਣੇ ਸਾਥੀਆਂ ਨੂੰ, ਮੇਰੇ ਨੂੰ ਨਾਲ ਦੇਣ ਨੂੰ ਦੱਸੀ ਹੈ। ਕਹਿੰਦਾ ਬਾਈ ਜੋ 2 ਰਾਤਾਂ 'ਚ ਮੇਰੇ ਨਾਲ ਹੋਇਆ, ਵੀ ਕਿਸ ਤਰੀਕੇ ਨਾਲ ਮੈਨੂੰ ਰਾਤ ਨੂੰ ਬਾਹਰ ਠੰਡ 'ਚ ਰੱਖ ਕੇ
ਬੰਨ ਕੇ ਵਿਹੜੇ ਸੀ ਸਟਾਫ ਦੇ ਉੱਤੇ ਠੰਡਾ ਪਾਣੀ ਪਾਉਂਦੇ ਰਹੇ ਬਰਫ ਵਾਲਾ, ਤੇ ਨੰਗਾ ਕਰਕੇ ਮੇਰੀ ਵੀਡੀਓ ਬਣਾ ਕੇ ਮੁੱਖ ਮੰਤਰੀ ਸਾਹਿਬ ਕਹਿ ਰਹੇ ਸੀਗੇ ਕਿ ਇਹਦੀ ਵੀਡੀਓ ਬਣਾ ਕੇ ਨੰਗਾ ਕਰਕੇ ਇਹਦੀ ਕੁੱਟਦੇ ਦੀ, ਇਹਦੇ ਪਾਣੀ ਪਾਉਂਦੇ ਦੀ ਮੈਨੂੰ ਭੇਜੋ। ਇਹ ਹੋਇਆ ਭਾਨੇ ਨਾਲ। ਇਹ ਦਰਿੰਦਗੀ ਦੀ ਹੱਦ ਹੈ। ਐਵੇਂ ਦਾ ਕੋਈ ਜਿਹੜਾ ਬੰਦਾ ਆਪਾਂ ਕਹਿੰਦੇ ਆ ਕਿ ਯਾਰ ਜਿਹੜਾ ਬੰਦਾ ਕੋਈ ਬਹੁਤ ਜ਼ਿਆਦਾ ਜ਼ਾਲਮ ਕਰੂਰ ਬੰਦਾ ਹੁੰਦਾ ਕੋਈ, ਉਹ ਵੀ ਨਹੀਂ ਐ ਕਰਦਾ ਯਾਰ। ਇਹ ਅੱਜ ਉਹਨਾਂ ਜ਼ਕਰੀਆ ਖਾਨ ਵਰਗਿਆਂ ਨੂੰ ਮਾਤ ਪਾ ਰਿਹਾ। ਜੋ ਹਾਲਾਤ ਅੱਜ ਭਾਨੇ ਨਾਲ ਹੋਏ ਆ, ਮੈਂ ਕਹਿੰਦਾ ਬੰਦੇ ਦੀ ਰੂਹ ਕੰਬ ਜਾਂਦੀ ਆ ਜਿਹੜੇ ਗੱਲ ਸੁਣ ਕੇ ਵੀ ਇੰਨਾ ਧੱਕਾ ਯਾਰ, ਇੰਨਾ ਜ਼ੁਲਮ। ਐਡਾ ਕਿਹੜਾ ਭਾਨਾ ਚਿੱਟਾ ਵੇਚਦਾ ਸੀ? ਭਾਨਾ ਕੋਈ ਗੈਂਗਸਟਰ ਸੀ? ਭਾਨਾ ਕੋਈ ਅੱਤਵਾਦੀ ਸੀ? ਸਿਰਫ ਭਾਨਾ ਭਗਵੰਤ ਨੂੰ ਸਵਾਲ ਪੁੱਛਦਾ ਸੀ। ਜੋ ਭਗਵੰਤ ਨੇ ਹੁਣ ਤੱਕ ਲੋਕਾਂ ਨਾਲ ਵਾਅਦੇ ਕੀਤੇ ਤੇ ਖੜਾ ਨਹੀਂ ਉਤਰਿਆ, ਭਾਨਾ ਉਹਦੇ ਉੱਤੇ ਕਟਾਸ ਕਰਦਾ ਸੀ। ਇਹ ਬਰਦਾਸ਼ਤ ਨਹੀਂ ਹੋਇਆ ਭਾਨਾ ਇਹਨਾਂ ਤੋਂ। ਪਰ ਸਾਡੇ ਲੋਕ ਹਾਲੇ ਵੀ ਚੁੱਪ ਬੈਠੇ ਐ। ਉਹ ਬਾਰੀ ਸਾਹਿਬ ਦੀ ਆਉਣੀ ਆ, ਯਾਦ ਰੱਖਿਓ। ਇਹ ਸਾਡੇ ਨੌਜਵਾਨ ਮੁੰਡਿਆਂ ਨੂੰ ਖੁੱਲੀ ਛੁੱਟੀ ਦਿੱਤੀ ਹੋਈ ਆ ਭਗਵੰਤ ਸਿੰਘ ਨੇ ਕਿ ਜਿੰਨੇ ਮਰਜ਼ੀ ਕੋਈ ਗੱਲ ਇਨਕਾਊਂਟਰ ਕਰ ਦਿਓ। ਹੋ ਵੀ ਰਹੇ ਆ ਪੰਜਾਬ 'ਚ। ਸਾਡੇ ਨੌਜਵਾਨਾਂ ਨੂੰ ਨੰਗੇ ਕਰਕੇ ਤਾਂ ਇਹ ਕਰਨ ਲੱਗ ਗਿਆ ਕਾਰਵਾਈਆਂ ਥਾਣਿਆਂ 'ਚ। ਤੁਹਾਡੀਆਂ ਧੀਆਂ ਭੈਣਾਂ ਨੂੰ ਵੀ ਇਹੀ ਖੁਸ਼ਹਾਲ ਕਰਨਗੇ, ਯਾਦ ਰੱਖਿਓ ਮੇਰੀ ਗੱਲ। ਇਹ ਸਾਰਿਆਂ ਨੂੰ ਪਿੱਛੇ ਛੱਡੂਗਾ ਇਸ ਕੰਮ ਦੇ ਵਿੱਚ। ਅੱਜ ਮੇਰਾ ਇੰਨਾ ਮਨ ਖਰਾਬ ਹੋਇਆ ਗੱਲ ਸੁਣ ਕੇ ਯਾਰ ਸਵੇਰ ਦਾ, ਵੀ ਯਾਰ ਜਮਾ ਹੀ ਯਾਰ ਹੱਦ ਕਰਤੀ ਤੁਸੀਂ। ਅੰਦਰੋਂ ਬੰਦੇ ਨੂੰ ਬੁਖਾਰ ਵੀ ਨਹੀਂ ਦੇਖ ਰਹੇ, ਉਹਦਾ ਵੀ ਤਾਪ ਚੜਿਆ ਹੋਇਆ ਬੰਦੇ ਨੂੰ ਨੰਗਾ ਕਰਕੇ ਉੱਤੇ ਠੰਡਾ ਪਾਣੀ ਪਾ ਰਹੇ ਹੋ। ਫਿਰ ਵੀਡੀਓ ਕਾਲ ਤੇ ਮੁੱਖ ਮੰਤਰੀ ਨੂੰ ਦਿਖਾ ਰਹੇ ਆ ਵੀ ਆਹ ਦੇਖੋ ਜੀ ਭਾਨੇ ਦਾ ਕੀ ਹਾਲ ਕਰਿਆ। ਤੇ ਫਿਰ ਕਹਿ ਰਿਹਾ ਕਿ ਦੁਬਾਰਾ ਇਹ ਬੋਲੂਗਾ ਨਹੀਂ, ਇਹ ਆਵਾਜ਼ ਨਹੀਂ ਕੱਢੂਗਾ ਦੁਬਾਰੇ। ਭਗਵੰਤ ਸਿੰਘ ਯਾਦ ਰੱਖੀ ਇੱਕ ਗੱਲ, ਮੈਂ ਫੇਰ ਕਹਿਣਾ, ਉਹ ਡਰ ਰੱਬ ਤੋਂ ਸਦਾ ਨਹੀਂ ਇੱਥੇ ਕੋਈ ਰਿਹਾ। ਤੈਨੂੰ ਗੱਲ ਸੁਣਾਉਣਾ ਪਤਾ ਤੈਨੂੰ ਵੀ ਹੋਣਾ, ਧਿਆਨ 'ਚ ਰੱਖੀ ਗੱਲ। ਇੱਥੇ ਇੱਕ ਸਮਾਂ ਸੀ, ਭਰਤਿੰਦਰ ਚਹਿਲ ਬਾਰੇ ਸਭ ਨੇ ਸੁਣਿਆ। ਭਰਤਿੰਦਰ ਚਹਿਲ ਨੂੰ ਬਾਦਲ ਸਰਕਾਰ ਵੇਲੇ, ਜਦੋਂ ਬਾਦਲਾਂ ਦੀ ਸਰਕਾਰ ਬਣੀ, ਭਰਤਿੰਦਰ ਚਹਿਲ ਨੂੰ ਚੱਕ ਲਿਆ ਗਿਆ। ਇੱਕ ਗਰੇਵਾਲ ਐਸਐਸਪੀ ਲੱਗਿਆ ਹੁੰਦਾ ਸੀ। ਭਰਤਿੰਦਰ ਚਹਿਲ ਨੂੰ ਫੜ ਲਿਆ ਗਿਆ। ਗਰੇਵਾਲ ਵਰਗਿਆਂ ਨੇ, ਗਰੇਵਾਲ ਤਾਂ ਕੌਣ ਹੁੰਦਾ? ਪਿੱਛੇ ਸਰਕਾਰ ਖੜੀ ਸੀ ਉਸ ਸਮੇਂ ਦੀ। ਗਰੇਵਾਲ ਵਰਗਿਆਂ ਨੇ ਭਰਤਿੰਦਰ ਚਹਿਲ ਨੂੰ ਨੰਗਾ ਕਰਕੇ ਉਹਦੇ ਜਮਾਈ ਨੂੰ ਉੱਥੇ ਲਿਆਂਦਾ ਗਿਆ। ਭਰਤਿੰਦਰ ਚਹਿਲ ਦੇ ਮੂੰਹ ਦੇ ਵਿੱਚ ਉਹਦੇ ਜਮਾਈ ਦਾ ਗੁਪਤ ਅੰਗ ਤੇ ਉਹਦੇ ਜਮਾਈ ਦੇ ਮੂੰਹ 'ਚ ਭਰਤਿੰਦਰ ਚਹਿਲ ਦਾ ਗੁਪਤ ਅੰਗ ਪਾਇਆ ਗਿਆ ਸੀ। ਇਹ ਅਫਸਰਾਂ ਨੂੰ ਵੀ ਪਤਾ, ਪੁਲਿਸ ਨੂੰ ਵੀ ਪਤਾ, ਪ੍ਰਸ਼ਾਸਨ ਨੂੰ, ਤੇ ਇਹ ਲੀਡਰਾਂ ਨੂੰ ਵੀ ਪਤਾ ਕਿ ਉਦੋਂ ਭਰਤਿੰਦਰ ਚਹਿਲ ਨਾਲ ਕੀ ਹੋਇਆ ਸੀ। ਸਮਾਂ ਪਲਟਿਆ, ਸੱਤਾ ਪਲਟੀ, ਉਹੀ ਥਾਣੇ, ਉਹੀ ਬੰਦੇ, ਉਹੀ ਪ੍ਰਸ਼ਾਸਨ। ਤੇ ਉਸੇ ਗਰੇਵਾਲ ਐਸਐਸਪੀ ਨੂੰ ਇੱਕ 20 ਰੁਪਈਆਂ ਦੀ ਪਰਚੀ ਪਿੱਛੇ, ਜਿਹੜੇ ਪਟਵਾਰੀ ਨੇ 20 ਰੁਪਈਆਂ ਦੀ ਇੱਕ ਫੀਸ ਲਈ ਸੀ ਕਿਸੇ ਬੰਦੇ ਤੋਂ, ਤੇ ਉਹਨੂੰ ਫਸਾ ਦਿੱਤਾ ਗਿਆ ਸੀ। ਉਸੇ ਪਟਵਾਰੀ ਤੋਂ ਦਰਖਾਸਤ ਦਵਾ ਕੇ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਵਾਲੇ ਚੱਕਰ ਦੇ ਵਿੱਚ ਉਸੇ ਗਰੇਵਾਲ ਨੂੰ ਚੱਕ ਕੇ ਉਸੇ ਥਾਣੇ 'ਚ ਲਿਆਂਦਾ ਗਿਆ ਸੀ। ਤੇ ਫਿਰ ਉਹੀ ਗੁਪਤ ਅੰਗ, ਉਹੀ ਉਹਦਾ ਜਵਾਈ ਉੱਥੇ ਬੁਲਾ ਕੇ, ਉਹੀ ਉਹਦਾ ਗੁਪਤ ਅੰਗ ਉਹਦੇ ਜਵਾਈ ਦੇ ਮੂੰਹ 'ਚ, ਉਹਦੇ ਜਵਾਈ ਦਾ ਗੁਪਤ ਅੰਗ ਉਹਦੇ ਮੂੰਹ 'ਚ ਪਵਾਇਆ ਗਿਆ ਸੀ। ਸਮਾਂ ਬਦਲਦਾ ਹੈ, ਬਦਲਦਾ ਸਮਾਂ। ਇਹ ਧੱਕੇ ਚੰਗੇ ਨਹੀਂ ਹੁੰਦੇ। ਇਹ ਜਿਹੜਾ ਤੂੰ ਕਰ ਰਿਹਾ, ਸਾਡੇ ਇੱਕ ਨੌਜਵਾਨ ਭਰਾ ਨੂੰ, ਸਾਥੀ ਨੂੰ, ਸਾਡੇ ਨੂੰ ਨੰਗਾ ਕਰਕੇ ਉਹਦੀਆਂ ਵੀਡੀਓ ਕਾਲ ਦੇ ਉੱਤੇ ਦੇਖਦਾ, ਪੁਲਿਸ ਪ੍ਰਸ਼ਾਸਨ ਨੂੰ ਕਹਿਣਾ ਕਿ ਇਹਦੀ ਵੀਡੀਓ ਬਣਾ ਕੇ ਭੇਜੋ, ਇਹਦੀ ਨੰਗੇ ਦੀ, ਇਹਦੀ ਕੁੱਟਮਾਰ ਕਰਦਿਆਂ ਦੀ, ਇਹਨੂੰ ਜਲੀਲ ਕਰਦਿਆਂ ਦੀ। ਇਹ ਸਮਾਂ ਸੀ ਕੋਈ ਕਿ ਕਦੇ ਇੱਥੇ ਦੂਜੀਆਂ ਸਰਕਾਰਾਂ ਵੀ ਦੂਜੇ ਬੰਦਿਆਂ ਨੂੰ ਅੰਦਰ ਕਰਕੇ ਉੱਤੇ ਕੈਮਰੇ ਫਿੱਟ ਕਰਦੀਆਂ ਹੁੰਦੀਆਂ ਸੀ। ਅੱਜ ਤੂੰ ਵੀ ਕੀਤਾ। ਸੁਖਪਾਲ ਸਿੰਘ ਖਹਿਰੇ ਦੀ ਬੈਰਕ ਦੇ ਵਿੱਚ ਕੈਮਰਾ ਲਵਾਇਆ ਕਿ ਟੇਢਾ ਪੈਂਦਾ, ਸਿੱਧਾ ਪੈਂਦਾ,
रोटी किवें खांदा, किन्नियां रोटियां खांदा है, एक कल्ली कल्ली तू ओहदी हरकत देख रहा सी, उत्थे बैठा सी हाउस। समय ने पलटना है, याद रखी। अत ते खुदा दा वैर हुंदा है। तो लोग पलटा मारदे है ते लोकां च रब वसदा हुंदा है। रब हमेशा अत दा अंत करदा आया। एडा एडा तू एक एडा तेरा पद्धर यार, एक स्टेट दा मुख मंत्री होवे ते एक आम नौजवान मुंडे नूं जिहदा कसूर ही कोई नहीं कहे कि इहदी नंगे दी वीडियो भेजो। इहदी वीडियो कॉल करके मैनूं दिखाओ की कर रहे हैं इहदे नाल। सो थोनों अपील आ बई, बार बार मैं बेनतियां अपीलां करदा। इहदे बहुत बंदे खपाते इन्हां ने, जेलां च मरवा के सब दी आवाज बंद करन ते लगे हुए आ। इहदे रह किन्ने गिणती दे रह गए बई, याद रखियो। कोई गल नहीं, असीं तां लगे हुए आ, असीं तां जावांगे अपने सिरां नाल निभा के। असीं तां पंजाब दी गल करनी है, चाहे मरवा देण चाहे जेलां च बंद कर देण, असीं नहीं पिछे हटदे। पर फैसला थोड़े हथ है कि आपां घरां 'च बैठे रहना है, चुप करे रहना है, कि मगरों भोगां ते बरसियां ते इकट्ठ करने आ, कि जिउंदे जी असीं बंदे दे नाल खड़ना है। हुण आउण वाले दिनां दे विच असीं होका देवांगे सोनू, आ जिओ। आ तुहानूं कहानी हले भाना आप दस दू आके भी होया की है। एक नहीं कई परचे होर तैयार करी बैठे ਉਹਦੇ ਤੇ भी निकल नहीं देना। कोई हुशियारपुर, कोई जलंधर, कोई मोहाली, हले होर भी तैयार करी बैठे है। पांसियां जुल्म ओना कर सजना, ओना कर जिन्ना चल ले, ओना कर। ये चंगा नहीं हुंदा। जिहड़ा हंकार तैनूं सता दा हो गया, ये चंगा नहीं। ये माड़ियां हुंदियां ने गल्लां। तू तो यार ऐ किड़ा कड्ढण लग गया। ऐ दा किड़ कोई जिहदे नाल बहुत वड्डी दुश्मनी हुंदी है, जिहड़ी किसी बंदे ने किसी दा कोई बंदा मारिया हुंदा है, किसी बंदे ने कोई किसी जमीन दब्बी हुंदी है, किसी बंदे ने किसी दे कोई धी भैण नाल गलत हरकत कीती हुंदी है, ਇੰਨੀ यार क्रूरता, ਇੰਨੀ दरिंदगी ਤਾਂ ਉਹ ਬੰਦਾ ਨਹੀਂ ਦਿਖਾਉਂਦਾ यार, जिन्नी तू साडे पंजाब दी नौजवानी नाल कर रहा। हुण मैं गल करनी चाहुंदा है भी की इस देश दीयां जिहड़ियां कोर्टां ने, अदालतां ने, की ਉਹ सो मोटो नोटिस लैणगीਆਂ? की ਜਿਹੜੇ कोई मनुखी अधिकार कमिशन बने ने, कोई मनुखी अधिकारां दा रौला पाउण वाले बंदे ने, ਐਡੀ दरिंदगी होई है उस नौजवान दे नाल सीए स्टाफ लुधियाणे दे विच, ਉਹ की आवाज बुलंद करनगे? ਉਹ खड़नगे? सो देखते हैं आने वाले दिनों के कौन खड़दा बई। पर पंजाब के लोगों सोनू अपील है कि आ बंदा, असी पहले दिन तो ही कहता सी कि सारे बंदियां नूं मात पाऊगा बंदा इस काम दे विच, पा रहा। ਜਿਹੜੇ ਕੰਮ ਤੇ ਉਹ ਤੁਰਿਆ ਹੋਇਆ ਕੋਈ परवाह नहीं भी की होई ਜਾਂਦਾ है। ਐਡਾ ਵੱਡਾ ਘਾਣ ਮਨੁੱਖਤਾ ਦਾ यार। किथे गए हो ਜਿਹੜੇ जिन्हें भाने दे जिन्हां बंदियां दे किसे दा 10 ਲੱਖ, किसे दा 20 ਲੱਖ, किसे दा 30 ਲੱਖ मड़वाया बई, अज ਉਹ भी चुप ने। उदों बिलकदे हुंदे आके भाना साडी कुड़ी बाहर भेजनी सी, ਉਹ ਇੱਥੇ ਰਹਿ ਗਈ, ਸਾਡਾ ਮੁੰਡਾ भेजना सी, साडी ਜ਼ਮੀਨ भी वेच गई। आने वाले दिनों में तुहानूं सदा देवांगे बई, हुक्का मारांगे, स्नेह लावांगे भी भाई आ जाओ। ये हुण लड़ना पैना बई, नहीं याद रखियो। ते कोई बंदा सोडी गल करन वाला नहीं छड्डना इन्हां ने, एक बंदा नहीं बख्शना इत्थे इन्हां ने। ये कहंदे मोदी ऐ करदा है, धक्के करदा है, साडे बंदे अंदर छड़ते। मैं कहना मोदी नूं तां कई गुना टप गए यार इत्थे।
जिस तरीके नाल भगवंत लग्या होया अज। हाँ जी, वाहिगुरू जी का खालसा, वाहिगुरू जी की फतेह। सो पंजाबीओ, आपां अज गल करनी है भाना सिंह सिद्धू बारे। जिवें कि तुहानूं पता ही है कि भाना सिंह नूं अज चौथा दिन है जदों ਉਹਨੂੰ फड़ के गिरफ्तार करके ਧਨੌਲੇ थाणे तो बाद लुधियाणे पुलिस ਨੂੰ दे दिता गया सी ते ਉਹ ਤੇ मुकदमा दर्ज किया गया सी कि एक किसे कोई बीबी है जिहड़ी एजेंट है कि ਉਹ ਤੋਂ ਭਾਂਦੇ ने 10,000 रुपया पैसे की मंग की है। 384 का मुकदमा। ਉਹ ਭਾਨਾ सिद्धू जिहड़ा लोकां दे ਲੱਖਾਂ नहीं ਕਰੋੜਾਂ रुपया पंजाब दे लोकां दे ठगे हुए पैसे एजेंटां द्वारा उस इंसान ने, उस नौजवान ने उन्हां लोकां नूं वापस दवाए आ। जिहड़ा काम सरकारां दा है, जिहड़ा काम प्रशासन दा है, वो काम एक वो नौजवान कर रहा सी, पर क्योंकि वो लगातार जो ये सरकार है, जो इहदियां गलत नीतियां ने, जो मारू नीतियां ने पंजाब लई, लोकां लई, धरती लई, ਉਹਦੇ लगातार वो बोलदा रहिंदा सी। सो इतां तो बर्दाश्त नहीं होया। सो हद जुल्म दी जिहड़ी हद है, बुचड़पने दी जिहड़ी हद है, आपां सुणदे आए हुण तक। आपां सारे बिआंते नूं बुचड़ कहने आ कि किवें साडीਆਂ ਧੀਆਂ ਭੈਣਾਂ ਦੀਆਂ ਬੇਪੱਤੀਆਂ ਹੁੰਦੀਆਂ ਰਹੀਆਂ, किवें साडीਆਂ नौजवान कुड़ियां थाणिਆਂ 'ਚ नंगीਆਂ करके उत्ते भरावां नूं ਪਿਓ ਨੂੰ ਪਾਇਆ ਜਾਂਦਾ ਰਿਹਾ, किवें साडे नौजवान नंगे करके तसीहे दे के ਚੱਡੇ पाड़ के ਅੱਖਾਂ ਕੱਢ ਦਿੱਤੀਆਂ ਜਾਂਦੀਆਂ ਰਹੀਆਂ, ਤੇ किवें उदों बाद उन्हां ਦੀਆਂ ਲਾਸ਼ਾਂ ਨੂੰ ਦਰਿਆਵਾਂ ਜਾਂ ਨਹਿਰਾਂ 'ਚ ਰੁੜ ਦਿੱਤਾ ਜਾਂਦਾ ਰਿਹਾ। ਇਹ ਆਪਾਂ ਸਾਰੀ ਦਾਸਤਾਨ ਹੁਣ ਤੱਕ ਸੁਣਦੇ ਆਏ ਆ ਤੇ ਹੁਣ ਆਪਣੇ ਸਾਹਮਣੇ ਖੁਲਾਸੇ ਵੀ ਹੋ ਰਹੇ ਆ ਭਾਈ ਜਥੇਦਾਰ ਗੁਰਦੇਵ ਸਿੰਘ ਕੌਂਕੇ ਵਰਗਿਆਂ ਦੇ, ਜੋ ਹੋਰ ਜਿਹੜੀਆਂ ਕਹਾਣੀਆਂ ਘਟਨਾਵਾਂ ਹੋਈਆਂ ਨੇ ਵੱਖ-ਵੱਖ ਸਮੇਂ ਤੇ ਸਾਡੇ ਸਾਹਮਣੇ ਆ ਰਹੀਆਂ ਨੇ। ਇਹ ਉਹੀ ਦੌਰ ਜਿਹੜਾ 80 ਤੋਂ ਲੈ ਕੇ 95 ਤੱਕ ਸਾਡੀ ਜਵਾਨੀ ਦਾ ਜੋ ਘਾਣ ਹੋਇਆ, ਜੋ ਤਸ਼ੱਦਦ ਹੋਇਆ, ਉਹੀ ਦੌਰ ਦੁਬਾਰਾ ਸ਼ੁਰੂ ਹੋ ਗਿਆ। ਬੜੇ ਚਾਵਾਂ ਨਾਲ ਮੁੱਖ ਮੰਤਰੀ ਚੁਣਿਆ ਪੰਜਾਬ ਦੇ ਲੋਕਾਂ ਨੇ। ਭਗਵੰਤ ਸਿੰਘ ਰੱਬ ਦਾ ਖੌਫ ਖਾ, ਖੌਫ ਰੱਬ ਦਾ। ਇਹ ਸਦੀਵ ਹੀ ਨਹੀਂ ਹੁੰਦੀਆਂ ਪਾਵਰਾਂ, ਤਾਕਤਾਂ, ਕੁਰਸੀਆਂ, ਸਦਾ ਨਹੀਂ ਰਹਿੰਦੀਆਂ ਇਹ। ਪਰ ਜੋ ਤੂੰ ਕੀਤਾ ਪਰਚਾ ਝੂਠਾ ਕਰਾ ਕੇ ਅੰਦਰ ਸਟਾਤਾ ਨੂੰ, ਉਦੋਂ ਬਾਅਦ ਜੋ ਉਹਦੇ ਨਾਲ ਸੀਏ ਸਟਾਫ ਦੇ ਵਿੱਚ ਤੂੰ ਕਰਾਇਆ, ਮੈਂ ਕਹਿੰਦਾ ਰੌਂਗਟੇ ਖੜੇ ਕਰ ਦੇਣ ਵਾਲੀ ਗੱਲ ਹੈ ਯਾਰ। ਜੇ ਹਲੇ ਵੀ ਨਾ ਪੰਜਾਬੀਆਂ ਦਾ ਅੰਦਰ ਰੋਹ ਤੇ ਗੁੱਸਾ ਪੈਦਾ ਹੁੰਦਾ, ਹਲੇ ਵੀ ਨਹੀਂ ਅਸੀਂ ਉੱਠ ਕੇ ਬਾਹਰ ਆਉਂਦੇ, ਤਾਂ ਸਮਝ ਲਓ ਅਸੀਂ ਮਰ ਚੁੱਕੇ ਹਾਂ, ਜ਼ਮੀਰਾਂ ਸਾਡੀਆਂ ਮਰ ਚੁੱਕੀਆਂ ਬਈ। ਭਾਨੇ ਸਿੱਧੂ ਨੂੰ ਰਾਤ ਨੂੰ ਨੰਗਾ ਕਰਕੇ, ਆ ਇੰਨੀ ਠੰਡ ਹੈ, ਕਿੰਨਾ ਤੁਸੀਂ ਦੇਖ ਲਓ ਵੀ ਕਿੰਨੇ ਕਿੱਥੇ ਫਿਰਦਾ ਤਾਪਮਾਨ, ਬੰਦੇ ਨੇ ਕਿੰਨੇ ਲੀੜੇ ਪਾਏ ਹੁੰਦੇ, ਰਾਤ ਨੂੰ ਬੰਦਾ ਰਜਾਈ 'ਚ ਪਿਆ ਵੀ ਠਰਦਾ। ਉਹਨੂੰ ਅਲਫ ਨੰਗਾ ਕਰਕੇ ਸੀਏ ਸਟਾਫ ਲੁਧਿਆਣਾ ਦੇ ਵਿੱਚ ਬਾਹਰ ਨੰਗਾ ਰੱਖਿਆ ਗਿਆ। ਉਹਦੇ ਉੱਤੇ ਠੰਡਾ ਬਰਫ ਵਾਲਾ ਪਾਣੀ ਪਾਇਆ ਗਿਆ। ਉਹਨੂੰ ਇੰਨਾ ਬੁਖਾਰ ਹੋਇਆ, ਉਹਦੇ ਬੁਖਾਰ ਹੋਣ ਦੇ ਬਾਵਜੂਦ ਵੀ ਉਹਦੇ ਉੱਤੇ ਠੰਡਾ ਪਾਣੀ ਪਾ ਕੇ ਉਹਦੀ ਕੁੱਟਮਾਰ ਕੀਤੀ ਗਈ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਜਿਨ੍ਹਾਂ ਦੇ ਦਿਮਾਗ ਨੂੰ ਨਸ਼ਾ ਚੜ ਚੁੱਕਿਆ, ਤਾਕਤ ਦਾ, ਕੁਰਸੀ ਦਾ, ਪਾਵਰ ਦਾ, ਉਹ ਚਾਹੁੰਦਾ ਸੀ ਕਿ ਵੀਡੀਓ ਕਾਲ ਕਰਕੇ ਕਹਿੰਦਾ ਸੀ ਪੁਲਿਸ ਨੂੰ ਕਿ ਮੈਨੂੰ ਭਾਨਾ ਦਿਖਾਓ, ਤੁਸੀਂ ਇਹਦੇ ਨਾਲ ਕੀ ਕਰ ਰਹੇ ਆ। ਹੱਦ ਹੋ ਗਈ ਯਾਰ। ਐਡਾ ਕਿਹੜਾ ਜ਼ੁਲਮ ਕੀਤਾ ਭਾਨੇ ਨੇ, ਐਡੀ ਕਿਹੜੀ ਨਿੱਜੀ ਦੁਸ਼ਮਣੀ ਆ ਭਾਂਸਿਆਂ ਤੇਰੀ ਭਾਨੇ ਦੇ ਨਾਲ। ਤੂੰ ਇੱਕ ਪੁਲਿਸ ਮੁਲਾਜ਼ਮ ਨੂੰ ਕਹਿ ਰਿਹਾ ਉੱਥੇ ਕਿ ਭਾਈ ਇਹਦੀ ਵੀਡੀਓ ਕਾਲ ਤੇ ਮੈਨੂੰ ਦਿਖਾ, ਭਾਨਾ ਨੰਗਾ ਕੀਤਾ ਕਿ ਨਹੀਂ ਕੀਤਾ, ਭਾਨਾ ਕੁੱਟ ਰਹੇ ਹੋ ਕਿ ਨਹੀਂ ਕੁੱਟ ਰਹੇ ਹੋ। ਧੱਕੇ ਨਾਲ ਭਾਨੇ ਦੇ ਕੁੱਟ ਕੇ ਭਾਨੇ ਨੂੰ ਧੱਕੇ ਨਾਲ ਕਹਿ ਰਹੇ ਸੀਗੇ
कि दोबारा मुख्यमंत्री के खिलाफ बोलेगा, किसी यात्रा के लखे नाल जाएगा, कोई मुड़ के गल करेगा? ये धक्के दे नाल ये 2 रातां दे विच सीए स्टाफ दे विच जो भाने नाल होया तुहानूं ओह दस रहा। अज ही मेरे साथी भाने नूं मिल के आया, जेल भेजिया, उन्होंने सारी गल भाने ने अपने साथियों नूं मेरे नाल दिਆਂ नूं दसी है। कहना बई जो जो 2 रातां मेरे नाल होया भी किस तरीके नाल मैनूं रात नूं बाहर ठंड च रख के बन के विहड़े सीए स्टाफ दे उत्ते ठंडा पानी पाउंदे रहे बर्फ वाला ते नंगा करके मेरी वीडियो बना के मुख्यमंत्री साहब कह रहे सीगे कि इहदी वीडियो बना के नंगा करके इहदी कुड़दे दी इहदे पानी पाउंदे दी मैनूं भेजो। ਇਹ ਹੋਇਆ ਭਾਨੇ ਨਾਲ। ਇਹ ਦਰਿੰਦਗੀ ਦੀ ਹੱਦ ਹੈ। ਐਵੇਂ ਦਾ ਕੋਈ ਜਿਹੜਾ ਬੰਦਾ ਆਪਾਂ ਕਹਿੰਦੇ ਆ ਕਿ ਯਾਰ ਜਿਹੜਾ ਬੰਦਾ ਕੋਈ ਬਹੁਤ ਜ਼ਿਆਦਾ ਜ਼ਾਲਮ ਕਰੂਰ ਬੰਦਾ ਹੁੰਦਾ ਕੋਈ, ਉਹ ਵੀ ਨਹੀਂ ਐ ਕਰਦਾ ਯਾਰ। ਇਹ ਅੱਜ ਉਹਨਾਂ ਜ਼ਕਰੀਆ ਖਾਨ ਵਰਗਿਆਂ ਨੂੰ ਮਾਤ ਪਾ ਰਿਹਾ। ਜੋ ਹਾਲਾਤ ਅੱਜ ਭਾਨੇ ਨਾਲ ਹੋਏ ਆ, मैं कहना बंदे की रूह कंब जाती है ਜਿਹੜੇ गल सुन के भी इन्ना धक्का यार, इन्ना जुल्म। एडा किहड़ा भाना चिट्टा बेचदा सी, भाना कोई गैंगस्टर सी, भाना कोई अतवादी सी? सिर्फ भाना भगवंत नूं सवाल पुछदा सी, जो भगवंत ने हुण तक लोकां नाल वादे कीते ते खड़ा नहीं उतरिया, भाना उहदे उत्ते कटास करदा सी। ये बर्दाश्त नहीं होया भाना इन्हां तों। पर साडे लोग हाले भी चुप बैठे है। ਉਹ ਬਾਰੀ ਸਾਹਿਬ ਦੀ ਆਉਣੀਆਂ याद रखियो। ਇਹ ਸਾਡੇ नौजवान ਮੁੰਡਿਆਂ ਨੂੰ ਖੁੱਲੀ ਛੁੱਟੀ ਦਿੱਤੀ ਹੋਈ ਹੈ ਭਗਵੰਤ ਸਿੰਘ ਨੇ ਕਿ ਜਿੰਨੇ ਮਰਜ਼ੀ ਕੋਈ ਗੱਲ ਇਨਕਾਊਂਟਰ ਕਰ ਦਿਓ। ਹੋ ਵੀ ਰਹੇ ਆ ਪੰਜਾਬ 'ਚ। ਸਾਡੇ ਨੌਜਵਾਨਾਂ ਨੂੰ ਨੰਗੇ ਕਰਕੇ ਤਾਂ ਇਹ ਕਰਨ ਲੱਗ ਗਿਆ ਕਾਰਵਾਈਆਂ ਥਾਣਿਆਂ 'ਚ। ਤੁਹਾਡੀਆਂ ਧੀਆਂ ਭੈਣਾਂ ਨੂੰ ਵੀ ਇਹੀ ਖੁਸ਼ਹਾਲ ਕਰਨਗੇ, याद ਰੱਖਿਓ ਮੇਰੀ ਗੱਲ। ਇਹ ਸਾਰਿਆਂ ਨੂੰ ਪਿੱਛੇ ਛੱਡੂਗਾ ਇਸ ਕੰਮ ਦੇ ਵਿੱਚ। ਅੱਜ ਮੇਰਾ ਇੰਨਾ ਮਨ ਖਰਾਬ ਹੋਇਆ ਗੱਲ ਸੁਣ ਕੇ ਯਾਰ ਸਵੇਰ ਦਾ ਵੀ ਯਾਰ ਜਮਾ ਹੀ ਯਾਰ ਹੱਦ ਕਰਤੀ ਤੁਸੀਂ। ਅੰਦਰੋਂ ਬੰਦੇ ਨੂੰ ਬੁਖਾਰ ਵੀ ਨਹੀਂ ਦੇਖ ਰਹੇ, ਉਹਦਾ ਵੀ ਤਾਪ ਚੜਿਆ ਹੋਇਆ ਬੰਦੇ ਨੂੰ ਨੰਗਾ ਕਰਕੇ ਉੱਤੇ ਠੰਡਾ ਪਾਣੀ ਪਾ ਰਹੇ ਹੋ, ਫਿਰ ਵੀਡੀਓ ਕਾਲ ਤੇ ਮੁੱਖ ਮੰਤਰੀ ਨੂੰ ਦਿਖਾ ਰਹੇ ਆ ਵੀ ਆਹ ਦੇਖੋ ਜੀ ਭਾਣੇ ਦਾ ਕੀ ਹਾਲ ਕਰਿਆ, ਤੇ ਫਿਰ ਕਹਿ ਰਿਹਾ ਕਿ ਦੁਬਾਰਾ ਇਹ ਬੋਲੂਗਾ ਨਹੀਂ, ਇਹ ਆਵਾਜ਼ ਨਹੀਂ ਕੱਢੂਗਾ ਦੁਬਾਰੇ। ਪੁਆਂਸਿਆਂ याद रखिए एक गल, मैं फिर कहना और डर रब तो सदा नहीं इत्थे कोई रहा। तेनू गल सुनाउणा पता तेनू भी होना, ध्यान च रखी गल। इत्थे एक समा सी, भरतिंदर चहल बारे सब ने सुनिया। भरतिंदर चहल नू बादल सरकार वेले जदों बादलों की सरकार बनी, भरतिंदर चहल नू चक लिया गया। एक गरेवाल SSP लग्या हुंदा सी। भरतिंदर चहल नूं फड़ लिया गया। गरेवाल वर्गियां ने, गरेवाल तां कौन हुंदा है, पिछे सरकार खड़ी सी उस समय दी। गरेवाल वर्गियां ने भरतिंदर चहल नूं नंगा करके उहदे जमाई नूं उत्थे लिआंदा गया। भरतिंदर चहल दे मूंह दे विच उहदे जमाई दा गुप्त अंग ते उहदे जमाई दे मूंह च भरतिंदर चहल दा गुप्त अंग पाया गया सी। ਇਹ ਅਫਸਰਾਂ ਨੂੰ ਵੀ ਪਤਾ, ਪੁਲਿਸ ਨੂੰ ਵੀ ਪਤਾ, ਪ੍ਰਸ਼ਾਸਨ ਨੂੰ, ਤੇ ਇਹ ਲੀਡਰਾਂ ਨੂੰ ਵੀ ਪਤਾ ਕਿ ਉਦੋਂ ਭਰਤਿੰਦਰ ਚਹਿਲ ਨਾਲ ਕੀ ਹੋਇਆ ਸੀ। ਸਮਾਂ ਪਲਟਿਆ, ਸੱਤਾ ਪਲਟੀ, ਉਹੀ ਥਾਣੇ, ਉਹੀ ਬੰਦੇ, ਉਹੀ ਪ੍ਰਸ਼ਾਸਨ। ਤੇ ਉਸੇ गरेवाल SSP ਨੂੰ ਇੱਕ 20 ਰੁਪਈਆਂ ਦੀ ਪਰਚੀ ਪਿੱਛੇ ਜਿਹੜੇ ਪਟਵਾਰੀ ਨੇ 20 ਰੁਪਈਆਂ ਦੀ ਇੱਕ ਫੀਸ ਲਈ ਸੀ ਕਿਸੇ ਬੰਦੇ ਤੋਂ, ਤੇ ਉਹਨੂੰ ਫਸਾ ਦਿੱਤਾ ਗਿਆ ਸੀ। ਉਸੇ ਪਟਵਾਰੀ ਤੋਂ ਦਰਖਾਸਤ ਦਵਾ ਕੇ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਵਾਲੇ ਚੱਕਰ ਦੇ ਵਿੱਚ ਉਸੇ गरेवाल ਨੂੰ ਚੱਕ ਕੇ ਉਸੇ ਥਾਣੇ 'ਚ ਲਿਆਂਦਾ ਗਿਆ ਸੀ। ਤੇ ਫਿਰ ਉਹੀ ਗੁਪਤ ਅੰਗ, ਉਹੀ ਉਹਦਾ ਜਵਾਈ ਉੱਥੇ ਬੁਲਾ ਕੇ, ਉਹੀ ਉਹਦਾ ਗੁਪਤ ਅੰਗ ਉਹਦੇ ਜਵਾਈ ਦੇ ਮੂੰਹ 'ਚ, ਉਹਦੇ ਜਵਾਈ ਦਾ ਗੁਪਤ ਅੰਗ ਉਹਦੇ ਮੂੰਹ 'ਚ ਪਵਾਇਆ ਗਿਆ ਸੀ। ਸਮਾਂ ਬਦਲਦਾ ਹੈ, ਬਦਲਦਾ ਸਮਾਂ। ਇਹ ਧੱਕੇ ਚੰਗੇ ਨਹੀਂ ਹੁੰਦੇ। ਇਹ ਜਿਹੜਾ ਤੂੰ ਕਰ ਰਿਹਾ, ਸਾਡੇ ਇੱਕ ਨੌਜਵਾਨ ਭਰਾ ਨੂੰ, ਸਾਥੀ ਨੂੰ, ਸਾਡੇ ਨੂੰ ਨੰਗਾ ਕਰਕੇ ਉਹਦੀਆਂ ਵੀਡੀਓ ਕਾਲ ਦੇ ਉੱਤੇ ਦੇਖਦਾ, ਪੁਲਿਸ ਪ੍ਰਸ਼ਾਸਨ ਨੂੰ ਕਹਿਣਾ ਕਿ ਇਹਦੀ ਵੀਡੀਓ ਬਣਾ ਕੇ ਭੇਜੋ,
ਇਹਦੀ ਨੰਗੇ ਦੀ, ਇਹਦੀ ਕੁੱਟਮਾਰ ਕਰਦਿਆਂ ਦੀ, ਇਹਨੂੰ ਜਲੀਲ ਕਰਦਿਆਂ ਦੀ। ਇਹ ਸਮਾਂ ਸੀ ਕੋਈ ਕਿ ਕਦੇ ਇੱਥੇ ਦੂਜੀਆਂ ਸਰਕਾਰਾਂ ਵੀ ਦੂਜੇ ਬੰਦਿਆਂ ਨੂੰ ਅੰਦਰ ਕਰਕੇ ਉੱਤੇ ਕੈਮਰੇ ਫਿੱਟ ਕਰਦੀਆਂ ਹੁੰਦੀਆਂ ਸੀ। ਅੱਜ ਤੂੰ ਵੀ ਕੀਤਾ। ਸੁਖਪਾਲ ਸਿੰਘ ਖਹਿਰੇ ਦੀ ਬੈਰਕ ਦੇ ਵਿੱਚ ਕੈਮਰਾ ਲਵਾਇਆ ਕਿ ਟੇਢਾ ਪੈਂਦਾ, ਸਿੱਧਾ ਪੈਂਦਾ, ਰੋਟੀ ਕਿਵੇਂ ਖਾਂਦਾ, ਕਿੰਨੀਆਂ ਰੋਟੀਆਂ ਖਾਂਦਾ। ਇਹ ਕੱਲੀ ਤੂੰ ਉਹਦੀ ਹਰਕਤ ਦੇਖ ਰਿਹਾ ਸੀ ਉੱਥੇ ਬੈਠਾ ਸੀ ਹਾਊਸ। ਸਮੇਂ ਨੇ ਪਲਟਣਾ, ਯਾਦ ਰੱਖੀ। ਅੱਤ ਤੇ ਖੁਦਾ ਦਾ ਵੈਰ ਹੁੰਦਾ ਹੈ ਤਾਂ ਲੋਕ ਪਲਟਾ ਮਾਰਦੇ ਆ ਤੇ ਲੋਕਾਂ 'ਚ ਰੱਬ ਵਸਦਾ ਹੁੰਦਾ ਹੈ। ਰੱਬ ਹਮੇਸ਼ਾ ਅੱਤ ਦਾ ਅੰਤ ਕਰਦਾ ਆ। ਐਡਾ ਤੂੰ ਇੱਕ ਐਡਾ ਤੇਰਾ ਪੱਧਰ ਯਾਰ, ਇੱਕ ਸਟੇਟ ਦਾ ਮੁੱਖ ਮੰਤਰੀ ਹੋਵੇ ਤੇ ਇੱਕ ਆਮ ਨੌਜਵਾਨ ਮੁੰਡੇ ਨੂੰ ਜਿਹਦਾ ਕਸੂਰ ਹੀ ਕੋਈ ਨਹੀਂ ਕਹੇ ਕਿ ਇਹਦੀ ਨੰਗੇ ਦੀ ਵੀਡੀਓ ਭੇਜੋ। ਇਹਦੀ ਵੀਡੀਓ ਕਾਲ ਕਰਕੇ ਮੈਨੂੰ ਦਿਖਾਓ ਕੀ ਕਰ ਰਹੇ ਆ ਇਹਦੇ ਨਾਲ। ਸੋ ਪੰਜਾਬ ਦੇ ਲੋਕੋ, ਤੁਹਾਨੂੰ ਅਪੀਲ ਆ ਬਾਈ, ਬਾਰ-ਬਾਰ ਮੈਂ ਬੇਨਤੀਆਂ ਅਪੀਲਾਂ ਕਰਦਾ। ਇਹਦੇ ਬਹੁਤ ਬੰਦੇ ਖਪਾਤੇ ਇਹਨਾਂ ਨੇ, ਜੇਲ੍ਹਾਂ 'ਚ ਮਰਵਾ ਕੇ ਸਭ ਦੀ ਆਵਾਜ਼ ਬੰਦ ਕਰਨ ਤੇ ਲੱਗੇ ਹੋਏ ਆ। ਇਹਦੇ ਰਹਿ ਕਿੰਨੇ ਗਿਣਤੀ ਦੇ ਰਹਿ ਗਏ ਬਾਈ, ਯਾਦ ਰੱਖਿਓ। ਕੋਈ ਗੱਲ ਨਹੀਂ, ਅਸੀਂ ਤਾਂ ਲੱਗੇ ਹੋਏ ਆ, ਅਸੀਂ ਤਾਂ ਜਾਵਾਂਗੇ ਆਪਣੇ ਸਿਰਾਂ ਨਾਲ ਨਿਭਾ ਕੇ। ਅਸੀਂ ਤਾਂ ਪੰਜਾਬ ਦੀ ਗੱਲ ਕਰਨੀ ਹੈ, ਚਾਹੇ ਮਰਵਾ ਦੇਣ, ਚਾਹੇ ਜੇਲ੍ਹਾਂ 'ਚ ਬੰਦ ਕਰ ਦੇਣ, ਅਸੀਂ ਨਹੀਂ ਪਿੱਛੇ ਹਟਦੇ। ਪਰ ਫੈਸਲਾ ਤੁਹਾਡੇ ਹੱਥ ਹੈ ਕਿ ਆਪਾਂ ਘਰਾਂ 'ਚ ਬੈਠੇ ਰਹਿਣਾ, ਚੁੱਪ ਕਰੇ ਰਹਿਣਾ, ਕਿ ਮਗਰੋਂ ਭੋਗਾਂ ਤੇ ਬਰਸੀਆਂ ਤੇ ਇਕੱਠ ਕਰਨੇ ਆ, ਕਿ ਜਿਉਂਦੇ ਜੀ ਅਸੀਂ ਬੰਦੇ ਦੇ ਨਾਲ ਖੜਨਾ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਹੋਕਾ ਦੇਵਾਂਗੇ ਤੁਹਾਨੂੰ, ਆ ਜਿਓ। ਆ ਤੁਹਾਨੂੰ ਕਹਾਣੀ ਹਲੇ ਭਾਨਾ ਆਪ ਦੱਸ ਦੂ ਆ ਕੇ ਵੀ ਹੋਇਆ ਕੀ ਹੈ। ਇੱਕ ਨਹੀਂ ਕਈ ਪਰਚੇ ਹੋਰ ਤਿਆਰ ਕਰੀ ਬੈਠੇ ਉਹਦੇ ਤੇ ਵੀ ਨਿਕਲ ਨਹੀਂ ਦੇਣਾ। ਕੋਈ ਹੁਸ਼ਿਆਰਪੁਰ, ਕੋਈ ਜਲੰਧਰ, ਕੋਈ ਮੋਹਾਲੀ, ਹਲੇ ਹੋਰ ਵੀ ਤਿਆਰ ਕਰੀ ਬੈਠੇ ਆ। ਪਾਂਸਿਆਂ ਜ਼ੁਲਮ ਉਹਨਾਂ ਕਰ ਸਜਣਾ, ਉਹਨਾਂ ਕਰ ਜਿੰਨਾ ਚੱਲ ਲੈ, ਉਹਨਾਂ ਕਰ। ਇਹ ਚੰਗਾ ਨਹੀਂ ਹੁੰਦਾ। ਜਿਹੜਾ ਹੰਕਾਰ ਤੈਨੂੰ ਸਤਾ ਦਾ ਹੋ ਗਿਆ, ਇਹ ਚੰਗਾ ਨਹੀਂ। ਇਹ ਮਾੜੀਆਂ ਹੁੰਦੀਆਂ ਨੇ ਗੱਲਾਂ। ਤੂੰ ਤਾਂ ਯਾਰ ਐਂ ਕਿਹੜਾ ਕੱਢਣ ਲੱਗ ਗਿਆ। ਐਂ ਤਾਂ ਕਿਹੜ ਕੋਈ ਜਿਹਦੇ ਨਾਲ ਬਹੁਤ ਵੱਡੀ ਦੁਸ਼ਮਣੀ ਹੁੰਦੀ ਹੈ, ਜਿਹੜੀ ਕਿਸੇ ਬੰਦੇ ਨੇ ਕਿਸੇ ਦਾ ਕੋਈ ਬੰਦਾ ਮਾਰਿਆ ਹੁੰਦਾ ਹੈ, ਕਿਸੇ ਬੰਦੇ ਨੇ ਕੋਈ ਕਿਸੇ ਦੀ ਜ਼ਮੀਨ ਦੱਬੀ ਹੁੰਦੀ ਹੈ, ਕਿਸੇ ਬੰਦੇ ਨੇ ਕਿਸੇ ਦੇ ਕੋਈ ਧੀ ਭੈਣ ਨਾਲ ਗਲਤ ਹਰਕਤ ਕੀਤੀ ਹੁੰਦੀ ਹੈ, ਇੰਨੀ ਯਾਰ ਕਰੂਰਤਾ, ਇੰਨੀ ਦਰਿੰਦਗੀ ਤਾਂ ਉਹ ਬੰਦਾ ਨਹੀਂ ਦਿਖਾਉਂਦਾ ਯਾਰ, ਜਿੰਨੀ ਤੂੰ ਸਾਡੇ ਪੰਜਾਬ ਦੀ ਨੌਜਵਾਨੀ ਨਾਲ ਕਰ ਰਿਹਾ। ਹੁਣ ਮੈਂ ਗੱਲ ਕਰਨੀ ਚਾਹੁੰਦਾ ਵੀ ਕੀ ਇਸ ਦੇਸ਼ ਦੀਆਂ ਜਿਹੜੀਆਂ ਕੋਰਟਾਂ ਨੇ, ਅਦਾਲਤਾਂ ਨੇ, ਕੀ ਉਹ ਸੋ ਮੋਟੋ ਨੋਟਿਸ ਲੈਣਗੀਆਂ? ਕੀ ਜਿਹੜੇ ਕੋਈ ਮਨੁੱਖੀ ਅਧਿਕਾਰ ਕਮਿਸ਼ਨ ਬਣੇ ਨੇ, ਕੋਈ ਮਨੁੱਖੀ ਅਧਿਕਾਰਾਂ ਦਾ ਰੌਲਾ ਪਾਉਣ ਵਾਲੇ ਬੰਦੇ ਨੇ, ਐਡੀ ਦਰਿੰਦਗੀ ਹੋਈ ਆ ਉਸ ਨੌਜਵਾਨ ਦੇ ਨਾਲ ਸੀਏ ਸਟਾਫ ਲੁਧਿਆਣੇ ਦੇ ਵਿੱਚ, ਉਹ ਕੀ ਆਵਾਜ਼ ਬੁਲੰਦ ਕਰਨਗੇ? ਉਹ ਖੜਨਗੇ? ਸੋ ਦੇਖਦੇ ਆ ਆਉਣ ਵਾਲੇ ਦਿਨਾਂ ਦੇ ਵਿੱਚ ਕੌਣ ਖੜਦਾ ਬਾਈ। ਪਰ ਪੰਜਾਬ ਦੇ ਲੋਕੋ, ਤੁਹਾਨੂੰ ਅਪੀਲ ਹੈ ਕਿ ਆਹ ਬੰਦਾ, ਅਸੀਂ ਪਹਿਲੇ ਦਿਨ ਤੋਂ ਹੀ ਕਹਿੰਦਾ ਸੀ ਕਿ ਸਾਰਿਆਂ ਬੰਦਿਆਂ ਨੂੰ ਇਹ ਮਾਤ ਪਾਊਗਾ ਬੰਦਾ, ਇਸ ਕੰਮ ਦੇ ਵਿੱਚ ਉਹ ਪਾ ਰਿਹਾ। ਜਿਹੜੇ ਕੰਮ ਤੇ ਉਹ ਤੁਰਿਆ ਹੋਇਆ, ਕੋਈ ਪਰਵਾਹ ਨਹੀਂ ਵੀ ਕੀ ਹੋਈ ਜਾਂਦਾ। ਐਡਾ ਵੱਡਾ ਘਾਣ ਮਨੁੱਖਤਾ ਦਾ ਯਾਰ। ਕਿੱਥੇ ਗਏ ਉਹ ਜਿਹੜੇ ਜਿਹਨੇ ਭਾਨੇ ਦੇ, ਜਿੰਨਾ ਬੰਦਿਆਂ ਦੇ, ਕਿਸੇ ਦਾ 10 ਲੱਖ, ਕਿਸੇ ਦਾ 20 ਲੱਖ, ਕਿਸੇ ਦਾ 30 ਲੱਖ ਮੜਵਾਇਆ ਬਾਈ? ਅੱਜ ਉਹ ਵੀ ਚੁੱਪ ਨੇ। ਉਦੋਂ ਬਿਲਕਦੇ ਹੁੰਦੇ ਆ ਕੇ ਭਾਨਾ ਸਾਡੀ ਕੁੜੀ ਬਾਹਰ ਭੇਜਣੀ ਸੀ, ਉਹ ਇੱਥੇ ਰਹਿ ਗਈ, ਸਾਡਾ ਮੁੰਡਾ ਭੇਜਣਾ ਸੀ, ਸਾਡੀ ਜ਼ਮੀਨ ਵੀ ਵਿਕ ਗਈ।
ਆਉਣ ਵਾਲੇ ਦਿਨਾਂ ਦੇ ਤੁਹਾਨੂੰ ਸੱਦਾ ਦੇਵਾਂਗੇ ਬਾਈ, ਹੁੱਕਾ ਮਾਰਾਂਗੇ, ਸੁਨੇਹੇ ਲਾਵਾਂਗੇ ਵੀ ਭਾਈ ਆ ਜਿਓ। ਇਹ ਹੁਣ ਲੜਨਾ ਪੈਣਾ ਬਾਈ, ਨਹੀਂ ਯਾਦ ਰੱਖਿਓ ਤੇ ਕੋਈ ਬੰਦਾ ਤੁਹਾਡੀ ਗੱਲ ਕਰਨ ਵਾਲਾ ਨਹੀਂ ਛੱਡਣਾ ਇਹਨਾਂ ਨੇ, ਇੱਕ ਬੰਦਾ ਨਹੀਂ ਬਖਸ਼ਣਾ ਇੱਥੇ ਇਹਨਾਂ ਨੇ। ਇਹ ਕਹਿੰਦੇ ਮੋਦੀ ਐ ਕਰਦਾ, ਧੱਕੇ ਕਰਦਾ, ਸਾਡੇ ਬੰਦੇ ਅੰਦਰ ਛੱਡਤੇ। ਮੈਂ ਕਹਿੰਦਾ ਮੋਦੀ ਨੂੰ ਤਾਂ ਕਈ ਗੁਣਾ ਟੱਪ ਗਏ ਯਾਰ ਇੱਥੇ, ਇਸ ਤਰੀਕੇ ਨਾਲ ਭਵੰਤ ਲੱਗਿਆ ਹੋਇਆ ਅੱਜ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪੰਜਾਬੀਓ, ਆਪਾਂ ਅੱਜ ਗੱਲ ਕਰਨੀ ਹੈ ਭਾਨਾ ਸਿੰਘ ਸਿੱਧੂ ਬਾਰੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਭਾਨਾ ਸਿੰਘ ਨੂੰ ਅੱਜ ਚੌਥਾ ਦਿਨ ਹੈ ਜਦੋਂ ਉਹਨੂੰ ਫੜ ਕੇ ਗ੍ਰਿਫਤਾਰ ਕਰਕੇ ਧਨੌਲੇ ਥਾਣੇ ਤੋਂ ਬਾਅਦ ਲੁਧਿਆਣੇ ਪੁਲਿਸ ਨੂੰ ਦੇ ਦਿੱਤਾ ਗਿਆ ਸੀ ਤੇ ਉਹ ਤੇ ਮੁਕੱਦਮਾ ਦਰਜ ਕੀਤਾ ਗਿਆ ਸੀ ਕਿ ਇੱਕ ਕਿਸੇ ਕੋਈ ਬੀਬੀ ਹੈ ਜਿਹੜੀ ਏਜੰਟ ਹੈ ਕਿ ਉਹ ਤੋਂ ਭਾਨੇ ਨੇ 10,000 ਰੁਪਇਆ ਪੈਸੇ ਦੀ ਮੰਗ ਕੀਤੀ ਹੈ। 384 ਦਾ ਮੁਕੱਦਮਾ। ਉਹ ਭਾਨਾ ਸਿੱਧੂ ਜਿਹੜਾ ਲੋਕਾਂ ਦੇ ਲੱਖਾਂ ਨਹੀਂ ਕਰੋੜਾਂ ਰੁਪਇਆ ਪੰਜਾਬ ਦੇ ਲੋਕਾਂ ਦੇ ਠੱਗੇ ਹੋਏ ਪੈਸੇ ਏਜੰਟਾਂ ਦੁਆਰਾ ਉਸ ਇਨਸਾਨ ਨੇ, ਉਸ ਨੌਜਵਾਨ ਨੇ ਉਹਨਾਂ ਲੋਕਾਂ ਨੂੰ ਵਾਪਸ ਦਿਵਾਏ ਆ। ਜਿਹੜਾ ਕੰਮ ਸਰਕਾਰਾਂ ਦਾ ਹੈ, ਜਿਹੜਾ ਕੰਮ ਪ੍ਰਸ਼ਾਸਨ ਦਾ ਹੈ, ਉਹ ਕੰਮ ਇੱਕ ਉਹ ਨੌਜਵਾਨ ਕਰ ਰਿਹਾ ਸੀ। ਪਰ ਕਿਉਂਕਿ ਉਹ ਲਗਾਤਾਰ ਜੋ ਇਹ ਸਰਕਾਰ ਹੈ, ਜੋ ਇਹਦੀਆਂ ਗਲਤ ਨੀਤੀਆਂ ਨੇ, ਜੋ ਮਾਰੂ ਨੀਤੀਆਂ ਨੇ ਪੰਜਾਬ ਲਈ, ਲੋਕਾਂ ਲਈ, ਧਰਤੀ ਲਈ, ਉਹਦੇ ਲਗਾਤਾਰ ਉਹ ਬੋਲਦਾ ਰਹਿੰਦਾ ਸੀ। ਸੋ ਇਹ ਤਾਂ ਤੋਂ ਬਰਦਾਸ਼ਤ ਨਹੀਂ ਹੋਇਆ। ਸੋ ਹੱਦ, ਜ਼ੁਲਮ ਦੀ ਜਿਹੜੀ ਹੱਦ ਹੈ, ਬੁੱਚੜਪਣੇ ਦੀ ਜਿਹੜੀ ਹੱਦ ਹੈ, ਆਪਾਂ ਸੁਣਦੇ ਆਏ ਹਾਂ ਹੁਣ ਤੱਕ। ਆਪਾਂ ਸਾਰੇ ਬਿਆਨਤੇ ਨੂੰ ਬੁੱਚੜ ਕਹਿੰਦੇ ਆ ਕਿ ਕਿਵੇਂ ਸਾਡੀਆਂ ਧੀਆਂ ਭੈਣਾਂ ਦੀਆਂ ਬੇਪੱਤੀਆਂ ਹੁੰਦੀਆਂ ਰਹੀਆਂ, ਕਿਵੇਂ ਸਾਡੀਆਂ ਨੌਜਵਾਨ ਕੁੜੀਆਂ ਥਾਣਿਆਂ 'ਚ ਨੰਗੀਆਂ ਕਰਕੇ ਉੱਤੇ ਭਰਾਵਾਂ ਨੂੰ, ਪਿਓ ਨੂੰ ਪਾਇਆ ਜਾਂਦਾ ਰਿਹਾ, ਕਿਵੇਂ ਸਾਡੇ ਨੌਜਵਾਨ ਨੰਗੇ ਕਰਕੇ ਤਸੀਹੇ ਦੇ ਕੇ, ਚੱਡੇ ਪਾੜ ਕੇ ਅੱਖਾਂ ਕੱਢ ਦਿੱਤੀਆਂ ਜਾਂਦੀਆਂ ਰਹੀਆਂ, ਤੇ ਕਿਵੇਂ ਉਦੋਂ ਬਾਅਦ ਉਹਨਾਂ ਦੀਆਂ ਲਾਸ਼ਾਂ ਨੂੰ ਦਰਿਆਵਾਂ ਜਾਂ ਨਹਿਰਾਂ 'ਚ ਰੁੜ ਦਿੱਤਾ ਜਾਂਦਾ ਰਿਹਾ। ਇਹ ਆਪਾਂ ਸਾਰੀ ਦਾਸਤਾਨ ਹੁਣ ਤੱਕ ਸੁਣਦੇ ਆਏ ਆ ਤੇ ਹੁਣ ਆਪਣੇ ਸਾਹਮਣੇ ਖੁਲਾਸੇ ਵੀ ਹੋ ਰਹੇ ਆ ਭਾਈ ਜਥੇਦਾਰ ਗੁਰਦੇਵ ਸਿੰਘ ਕੌਂਕੇ ਵਰਗਿਆਂ ਦੇ, ਜਾਂ ਹੋਰ ਜਿਹੜੀਆਂ ਕਹਾਣੀਆਂ, ਘਟਨਾਵਾਂ ਹੋਈਆਂ ਨੇ ਵੱਖ-ਵੱਖ ਸਮੇਂ ਤੇ ਸਾਡੇ ਸਾਹਮਣੇ ਆ ਰਹੀਆਂ ਨੇ। ਇਹ ਉਹੀ ਦੌਰ ਜਿਹੜਾ 80 ਤੋਂ ਲੈ ਕੇ 95 ਤੱਕ ਸਾਡੀ ਜਵਾਨੀ ਦਾ ਜੋ ਘਾਣ ਹੋਇਆ, ਜੋ ਤਸ਼ੱਦਦ ਹੋਇਆ, ਉਹੀ ਦੌਰ ਦੁਬਾਰਾ ਸ਼ੁਰੂ ਹੋ ਗਿਆ। ਬੜੇ ਚਾਵਾਂ ਨਾਲ ਮੁੱਖ ਮੰਤਰੀ ਚੁਣਿਆ ਪੰਜਾਬ ਦੇ ਲੋਕਾਂ ਨੇ। ਭਗਵੰਤ ਸਿੰਘ ਰੱਬ ਦਾ ਖੌਫ ਖਾ, ਖੌਫ ਰੱਬ ਦਾ। ਇਹ ਸਦੀਵ ਹੀ ਨਹੀਂ ਹੁੰਦੀਆਂ ਪਾਵਰਾਂ, ਤਾਕਤਾਂ, ਕੁਰਸੀਆਂ, ਸਦਾ ਨਹੀਂ ਰਹਿੰਦੀਆਂ ਇਹ। ਪਰ ਜੋ ਤੂੰ ਕੀਤਾ, ਪਰਚਾ ਝੂਠਾ ਕਰਾ ਕੇ ਅੰਦਰ ਸਟਾਤਾ ਉਹਨੂੰ, ਉਦੋਂ ਬਾਅਦ ਜੋ ਉਹਦੇ ਨਾਲ ਸੀਏ ਸਟਾਫ ਦੇ ਵਿੱਚ ਤੂੰ ਕਰਾਇਆ, ਮੈਂ ਕਹਿੰਦਾ ਰੌਂਗਟੇ ਖੜੇ ਕਰ ਦੇਣ ਵਾਲੀ ਗੱਲ ਹੈ ਯਾਰ। ਜੇ ਹਲੇ ਵੀ ਨਾ ਪੰਜਾਬੀਆਂ ਦਾ ਅੰਦਰ ਰੋਹ ਤੇ ਗੁੱਸਾ ਪੈਦਾ ਹੁੰਦਾ, ਹਲੇ ਵੀ ਨਹੀਂ ਅਸੀਂ ਉੱਠ ਕੇ ਬਾਹਰ ਆਉਂਦੇ, ਤਾਂ ਸਮਝ ਲਓ ਅਸੀਂ ਮਰ ਚੁੱਕੇ ਹਾਂ। ਜ਼ਮੀਰਾਂ ਸਾਡੀਆਂ ਮਰ ਚੁੱਕੀਆਂ ਬਈ। ਭਾਨੇ ਸਿੱਧੂ ਨੂੰ ਰਾਤ ਨੂੰ ਨੰਗਾ ਕਰਕੇ, ਆ ਇੰਨੀ ਠੰਡ ਹੈ, ਕਿੰਨਾ ਤੁਸੀਂ ਦੇਖ ਲਓ ਵੀ ਕਿੰਨੇ ਕਿੱਥੇ ਫਿਰਦਾ ਤਾਪਮਾਨ, ਬੰਦੇ ਨੇ ਕਿੰਨੇ ਲੀੜੇ ਪਾਏ ਹੁੰਦੇ, ਰਾਤ ਨੂੰ ਬੰਦਾ ਰਜਾਈ 'ਚ ਪਿਆ ਵੀ ਠਰਦਾ। ਉਹਨੂੰ ਅਲਫ ਨੰਗਾ ਕਰਕੇ ਸੀਏ ਸਟਾਫ ਲੁਧਿਆਣਾ ਦੇ ਵਿੱਚ ਬਾਹਰ ਨੰਗਾ ਰੱਖਿਆ ਗਿਆ। ਉਹਦੇ ਉੱਤੇ ਠੰਡਾ ਬਰਫ ਵਾਲਾ ਪਾਣੀ ਪਾਇਆ ਗਿਆ। ਉਹਨੂੰ ਇੰਨਾ ਬੁਖਾਰ ਹੋਇਆ, ਉਹਦੇ ਬੁਖਾਰ ਹੋਣ ਦੇ ਬਾਵਜੂਦ ਵੀ ਉਹਦੇ ਉੱਤੇ ਠੰਡਾ ਪਾਣੀ ਪਾ ਕੇ ਉਹਦੀ ਕੁੱਟਮਾਰ ਕੀਤੀ ਗਈ। ਕਿਉਂਕਿ ਪੰਜਾਬ ਦੇ ਮੁੱਖ ਮੰਤਰੀ, ਜਿਨ੍ਹਾਂ ਦੇ ਦਿਮਾਗ ਨੂੰ ਨਸ਼ਾ ਚੜ ਚੁੱਕਿਆ, ਤਾਕਤ ਦਾ, ਕੁਰਸੀ ਦਾ, ਪਾਵਰ ਦਾ, ਉਹ ਚਾਹੁੰਦਾ ਸੀ ਕਿ ਵੀਡੀਓ ਕਾਲ ਕਰਕੇ ਕਹਿੰਦਾ ਸੀ ਪੁਲਿਸ ਨੂੰ
कि मैनू भाना दिखाओ तुसीं इहदे नाल की कर रहे हैं। हद हो गई यार। एडा किहड़ा जुल्म कीता भाने ने, एडी किहड़ी निजी दुश्मनी आ भगवंत सिंह तेरी भाने दे नाल। तू एक पुलिस मुलाजम नूं कह रहा उत्थे कि भाई इहदी वीडियो कॉल ते मैनू दिखा भाना नंगा कीता कि नहीं कीता, भाना कुट रहे हो कि नहीं कुट रहे हो। धक्के नाल भाने ने कुट के भाने नूं धक्के नाल कह रहे सीगे कि दोबारा मुख्यमंत्री के खिलाफ बोलेगा, किसी यात्रा दे लखे नाल जाएगा, कोई मुड़ के गल करेगा। ये धक्के दे नाल ये 2 रातां दे विच सीए स्टाफ दे विच जो भाने नाल होया तुहानूं ओह दस रहा। अज ही मेरे साथी भाने नूं मिल के आया, जेल भेजिया, उन्होंने सारी गल भाने ने अपने साथियों नूं मेरे नाल दे नूं दसी है। कहना बई जो जो 2 रातां च मेरे नाल होया भी किस तरीके नाल मैनूं रात नूं बाहर ठंड च रख के बन के विहड़े सीए स्टाफ दे उत्ते ठंडा पानी पाउंदे रहे बर्फ वाला ते नंगा करके मेरी वीडियो बना के मुख्यमंत्री साहब कह रहे सीगे कि इहदी वीडियो बना के नंगा करके इहदी कुटदे दी इहदे पानी पाउंदे दी मैनूं भेजो। ये होया भाने नाल। ये दरिंदगी दी हद है। एवें दा कोई जिहड़ा बंदा कहने हैं कि यार जिहड़ा बंदा कोई बहुत ज्यादा जालम क्रूर बंदा हुंदा कोई वो भी नहीं ऐ करदा यार। ये अज उन्हां जकरिया खान वर्गियां नूं मात पा रहा। जो हालात अज भाने नाल होए आ, मैं कहना बंदे दी रूह कंब जांदी है जिहड़ी गल सुन के भी इन्ना धक्का यार, इन्ना जुल्म। एडा किहड़ा भाना चिट्टा बेचदा सी, भाना कोई गैंगस्टर सी, भाना कोई अतवादी सी। सिर्फ भाना भगवंत नूं सवाल पुछदा सी, जो भगवंत ने हुण तक लोकां नाल वादे कीते ते खड़ा नहीं उतरिया, भाना उहदे उत्ते कटाक्ष करदा सी। ये बर्दाश्त नहीं होया भाना इन्हां तों। पर साडे लोग हाले भी चुप बैठे है। वो बारी साहब दी आउणी याद रखियो। ये साडे नौजवान मुंडियां नूं खुली छुट्टी दित्ती हुई है भगवंत सिंह ने कि जिन्ने मर्जी कोई गल इनकाउंटर कर दिओ। हो भी रहे पंजाब च। साडे नौजवानों नूं नंगे करके तां इह करन लग गया कार्रवाइयां थाणिਆਂ च। तुहाडीआं धीआं भैणां नूं भी यही कुछ हाल करनगे। याद रखियो मेरी गल। ये सारिਆਂ नूं पिछे छड्डूगा इस काम दे पिछे विच। अज मेरा इन्ना मन खराब होया गल सुन के यार सवेर दा भी यार जमा ही यार हद करती। तुसीं अंदरों बंदे नूं बुखार भी नहीं देख रहे, ओहदा भी ताप चढ़िया होया बंदे नूं नंगा करके उत्ते ठंडा पानी पा रहे हो, फिर वीडियो कॉल ते मुख्यमंत्री नूं दिखा रहे हैं भी आ देखो जी भाने दा की हाल करिया, ते फिर कह रहे हैं कि दोबारा ये बोलूगा नहीं, ये आवाज नहीं कढूगा दोबारे। भगवंत सिंह याद रखिए एक गल, मैं फिर कहना और डर रब तो सदा नहीं इत्थे कोई रहा। तेनू गल सुनाउणा पता तेनू भी होना, ध्यान च रखी गल। इत्थे एक समा सी भरतिंदर चहल बारे सब ने सुनिया। भरतिंदर चहल नूं बादल सरकार वेले जदों बादलों की सरकार बनी, भरतिंदर चहल नूं चक लिया गया। एक गरेवाल SSP लग्या हुंदा सी। भरतिंदर चहल नूं फड़ लिया गया। गरेवाल वर्गियां ने, गरेवाल तां कौन हुंदा है, पिछे सरकार खड़ी सी उस समय दी। गरेवाल वर्गियां ने भरतिंदर चहल नूं नंगा करके उहदे जमाई नूं उत्थे लिआंदा गया। भरतिंदर चहल दे मूंह दे विच उहदे जमाई दा गुप्त अंग ते उहदे जमाई दे मूंह च भरतिंदर चहल दा गुप्त अंग पाया गया सी। ये अफसरां नूं भी पता, पुलिस नूं भी पता, प्रशासन नूं ते इह लीडरां नूं भी पता कि उदों भरतिंदर चहल नाल की होया सी। समा पलटिया, सत्ता पलटी, ਉਹੀ थाने, ਉਹੀ ਬੰਦੇ, ਉਹੀ प्रशासन। ਉਸੇ गरेवाल SSP ਨੂੰ ਇੱਕ 20 ਰੁਪਈਆਂ ਦੀ ਪਰਚੀ ਪਿੱਛੇ ਜਿਹੜੇ ਪਟਵਾਰੀ ਨੇ 20 ਰੁਪਈਆਂ ਦੀ ਇੱਕ ਫੀਸ ਲਈ ਸੀ ਕਿਸੇ ਬੰਦੇ ਤੋਂ ਤੇ ਉਹਨੂੰ ਫਸਾ ਦਿੱਤਾ ਗਿਆ ਸੀ। ਉਸੇ ਪਟਵਾਰੀ ਤੋਂ ਦਰਖਾਸਤ ਦਵਾ ਕੇ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਵਾਲੇ ਚੱਕਰ ਦੇ ਵਿੱਚ
ਉਸੇ ਗਰੇਵਾਲ ਨੂੰ ਚੱਕ ਕੇ ਉਸੇ ਥਾਣੇ 'ਚ ਲਿਆਂਦਾ ਗਿਆ ਸੀ ਤੇ ਫਿਰ ਉਹੀ ਗੁਪਤੰਗ ਉਹੀ ਉਹਦਾ ਜਵਾਈ ਉੱਥੇ ਬੁਲਾ ਕੇ ਉਹੀ ਉਹਦਾ ਗੁਪਤੰਗ ਉਹਦੇ ਜਵਾਈ ਦੇ ਮੂੰਹ 'ਚ ਉਹਦੇ ਜਵਾਈ ਦਾ ਗੁਪਤੰਗ ਉਹਦੇ ਮੂੰਹ 'ਚ ਪਵਾਇਆ ਗਿਆ ਸੀ। ਸਮਾਂ ਬਦਲਦਾ ਸਮਾਂ। ਇਹ ਧੱਕੇ ਚੰਗੇ ਨਹੀਂ ਹੁੰਦੇ। ਇਹ ਜਿਹੜਾ ਤੂੰ ਕਰ ਰਿਹਾ, ਸਾਡੇ ਇੱਕ ਨੌਜਵਾਨ ਭਰਾ ਨੂੰ, ਸਾਥੀ ਨੂੰ, ਸਾਡੇ ਨੂੰ ਨੰਗਾ ਕਰਕੇ ਉਹਦੀਆਂ ਵੀਡੀਓ ਕਾਲ ਦੇ ਉੱਤੇ ਦੇਖਦਾ, ਪੁਲਿਸ ਪ੍ਰਸ਼ਾਸਨ ਨੂੰ ਕਹਿਣਾ ਕਿ ਇਹਦੀ ਵੀਡੀਓ ਬਣਾ ਕੇ ਭੇਜੋ, ਇਹਦੀ ਨੰਗੇ ਦੀ, ਇਹਦੀ ਕੁੱਟਮਾਰ ਕਰਦਿਆਂ ਦੀ, ਇਹਨੂੰ ਜਲੀਲ ਕਰਦਿਆਂ ਦੀ। ਇਹ ਸਮਾਂ ਸੀ ਕੋਈ ਕਿ ਕਦੇ ਇੱਥੇ ਦੂਜੀਆਂ ਸਰਕਾਰਾਂ ਵੀ ਦੂਜੇ ਬੰਦਿਆਂ ਨੂੰ ਅੰਦਰ ਕਰਕੇ ਉੱਤੇ ਕੈਮਰੇ ਫਿੱਟ ਕਰਦੀਆਂ ਹੁੰਦੀਆਂ ਸੀ। ਅੱਜ ਤੂੰ ਵੀ ਕੀਤਾ। ਸੁਖਪਾਲ ਸਿੰਘ ਖਹਿਰੇ ਦੀ ਬੈਰਕ ਦੇ ਵਿੱਚ ਕੈਮਰਾ ਲਵਾਇਆ ਕਿ ਟੇਢਾ ਪੈਂਦਾ, ਸਿੱਧਾ ਪੈਂਦਾ, ਰੋਟੀ ਕਿਵੇਂ ਖਾਂਦਾ, ਕਿੰਨੀਆਂ ਰੋਟੀਆਂ ਖਾਂਦਾ। ਇਹ ਕੱਲੀ ਤੂੰ ਉਹਦੀ ਹਰਕਤ ਦੇਖ ਰਿਹਾ ਸੀ, ਉੱਥੇ ਬੈਠਾ ਸੀ ਹਾਊਸ। ਸਮੇਂ ਨੇ ਪਲਟਣਾ, ਯਾਦ ਰੱਖੀ। ਅੱਤ ਤੇ ਖੁਦਾ ਦਾ ਵੈਰ ਹੁੰਦਾ ਹੈ ਤਾਂ ਲੋਕ ਪਲਟਾ ਮਾਰਦੇ ਆ ਤੇ ਲੋਕਾਂ 'ਚ ਰੱਬ ਵਸਦਾ ਹੁੰਦਾ ਹੈ। ਰੱਬ ਹਮੇਸ਼ਾ ਅੱਤ ਦਾ ਅੰਤ ਕਰਦਾ ਆ। ਐਡਾ ਤੂੰ ਇੱਕ ਐਡਾ ਤੇਰਾ ਪੱਧਰ ਯਾਰ, ਇੱਕ ਸਟੇਟ ਦਾ ਮੁੱਖ ਮੰਤਰੀ ਹੋਵੇ ਤੇ ਇੱਕ ਆਮ ਨੌਜਵਾਨ ਮੁੰਡੇ ਨੂੰ ਜਿਹਦਾ ਕਸੂਰ ਹੀ ਕੋਈ ਨਹੀਂ ਕਹੇ ਕਿ ਇਹਦੀ ਨੰਗੇ ਦੀ ਵੀਡੀਓ ਭੇਜੋ। ਇਹਦੀ ਵੀਡੀਓ ਕਾਲ ਕਰਕੇ ਮੈਨੂੰ ਦਿਖਾਓ ਕੀ ਕਰ ਰਹੇ ਆ ਇਹਦੇ ਨਾਲ। ਸੋ ਪੰਜਾਬ ਦੇ ਲੋਕੋ, ਤੁਹਾਨੂੰ ਅਪੀਲ ਆ ਬਾਈ, ਬਾਰ-ਬਾਰ ਮੈਂ ਬੇਨਤੀਆਂ ਅਪੀਲਾਂ ਕਰਦਾ। ਇਹਦੇ ਬਹੁਤ ਬੰਦੇ ਖਪਾਤੇ ਇਹਨਾਂ ਨੇ, ਜੇਲ੍ਹਾਂ 'ਚ ਮਰਵਾ ਕੇ ਸਭ ਦੀ ਆਵਾਜ਼ ਬੰਦ ਕਰਨ ਤੇ ਲੱਗੇ ਹੋਏ ਆ। ਇਹਦੇ ਰਹਿ ਕਿੰਨੇ ਗਿਣਤੀ ਦੇ ਰਹਿ ਗਏ ਬਾਈ, ਯਾਦ ਰੱਖਿਓ। ਕੋਈ ਗੱਲ ਨਹੀਂ, ਅਸੀਂ ਤਾਂ ਲੱਗੇ ਹੋਏ ਆ, ਅਸੀਂ ਤਾਂ ਜਾਵਾਂਗੇ ਆਪਣੇ ਸਿਰਾਂ ਨਾਲ ਨਿਭਾ ਕੇ। ਅਸੀਂ ਤਾਂ ਪੰਜਾਬ ਦੀ ਗੱਲ ਕਰਨੀ ਹੈ, ਚਾਹੇ ਮਰਵਾ ਦੇਣ, ਚਾਹੇ ਜੇਲ੍ਹਾਂ 'ਚ ਬੰਦ ਕਰ ਦੇਣ, ਅਸੀਂ ਨਹੀਂ ਪਿੱਛੇ ਹਟਦੇ। ਪਰ ਫੈਸਲਾ ਤੁਹਾਡੇ ਹੱਥ ਹੈ ਕਿ ਆਪਾਂ ਘਰਾਂ 'ਚ ਬੈਠੇ ਰਹਿਣਾ, ਚੁੱਪ ਕਰੇ ਰਹਿਣਾ, ਕਿ ਮਗਰੋਂ ਭੋਗਾਂ ਦੇ ਵਰਸੀਆਂ ਤੇ ਇਕੱਠ ਕਰਨੇ ਆ, ਕਿ ਜਿਉਂਦੇ ਜੀ ਅਸੀਂ ਬੰਦੇ ਦੇ ਨਾਲ ਖੜਨਾ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਹੋਕਾ ਦੇਵਾਂਗੇ ਤੁਹਾਨੂੰ, ਆ ਜਿਓ। ਆ ਤੁਹਾਨੂੰ ਕਹਾਣੀ ਹਲੇ ਭਾਨਾ ਆਪ ਦੱਸ ਦੂ ਆ ਕੇ ਵੀ ਹੋਇਆ ਕੀ ਹੈ। ਇੱਕ ਨਹੀਂ ਕਈ ਪਰਚੇ ਹੋਰ ਤਿਆਰ ਕਰੀ ਬੈਠੇ ਉਹਦੇ ਤੇ ਵੀ ਨਿਕਲ ਨਹੀਂ ਦੇਣਾ। ਕੋਈ ਹੁਸ਼ਿਆਰਪੁਰ, ਕੋਈ ਜਲੰਧਰ, ਕੋਈ ਮੋਹਾਲੀ, ਹਲੇ ਹੋਰ ਵੀ ਤਿਆਰ ਕਰੀ ਬੈਠੇ ਹੈ। ਪਾਂਸਿਆਂ ਜ਼ੁਲਮ ਉਹਨਾਂ ਕਰ ਸੱਜਣਾ, ਉਹਨਾਂ ਕਰ ਜਿੰਨਾ ਚੱਲ ਲੈ, ਉਹਨਾਂ ਕਰ। ਇਹ ਚੰਗਾ ਨਹੀਂ ਹੁੰਦਾ। ਜਿਹੜਾ ਹੰਕਾਰ ਤੈਨੂੰ ਸਤਾ ਦਾ ਹੋ ਗਿਆ, ਇਹ ਚੰਗਾ ਨਹੀਂ। ਇਹ ਮਾੜੀਆਂ ਹੁੰਦੀਆਂ ਨੇ ਗੱਲਾਂ। ਤੂੰ ਤਾਂ ਯਾਰ ਐਂ ਕਿਹੜਾ ਕੱਢਣ ਲੱਗ ਗਿਆ। ਐਂ ਤਾਂ ਕਿਹੜ ਕੋਈ ਜਿਹਦੇ ਨਾਲ ਬਹੁਤ ਵੱਡੀ ਦੁਸ਼ਮਣੀ ਹੁੰਦੀ ਹੈ, ਜਿਹੜੀ ਕਿਸੇ ਬੰਦੇ ਨੇ ਕਿਸੇ ਦਾ ਕੋਈ ਬੰਦਾ ਮਾਰਿਆ ਹੁੰਦਾ ਹੈ, ਕਿਸੇ ਬੰਦੇ ਨੇ ਕੋਈ ਕਿਸੇ ਦੀ ਜ਼ਮੀਨ ਦੱਬੀ ਹੁੰਦੀ ਹੈ, ਕਿਸੇ ਬੰਦੇ ਨੇ ਕਿਸੇ ਦੇ ਕੋਈ ਧੀ ਭੈਣ ਨਾਲ ਗਲਤ ਹਰਕਤ ਕੀਤੀ ਹੁੰਦੀ ਹੈ। ਇੰਨੀ ਯਾਰ ਕਰੂਰਤਾ, ਇੰਨੀ ਦਰਿੰਦਗੀ ਤਾਂ ਉਹ ਬੰਦਾ ਨਹੀਂ ਦਿਖਾਉਂਦਾ ਯਾਰ, ਜਿੰਨੀ ਤੂੰ ਸਾਡੇ ਪੰਜਾਬ ਦੀ ਨੌਜਵਾਨੀ ਨਾਲ ਕਰ ਰਿਹਾ। ਹੁਣ ਮੈਂ ਗੱਲ ਕਰਨੀ ਚਾਹੁੰਦਾ ਵੀ ਕੀ ਇਸ ਦੇਸ਼ ਦੀਆਂ ਜਿਹੜੀਆਂ ਕੋਰਟਾਂ ਨੇ, ਅਦਾਲਤਾਂ ਨੇ, ਕੀ ਉਹ ਸੋ ਮੋਟੋ ਨੋਟਿਸ ਲੈਣਗੀਆਂ? ਕੀ ਜਿਹੜੇ ਕੋਈ ਮਨੁੱਖੀ ਅਧਿਕਾਰ ਕਮਿਸ਼ਨ ਬਣੇ ਨੇ, ਕੋਈ ਮਨੁੱਖੀ ਅਧਿਕਾਰਾਂ ਦਾ ਰੌਲਾ ਪਾਉਣ ਵਾਲੇ ਬੰਦੇ ਨੇ, ਐਡੀ ਦਰਿੰਦਗੀ ਹੋਈ ਆ ਉਸ ਨੌਜਵਾਨ ਦੇ ਨਾਲ ਸੀਏ ਸਟਾਫ ਲੁਧਿਆਣੇ ਦੇ ਵਿੱਚ, ਉਹ ਕੀ ਆਵਾਜ਼ ਬੁਲੰਦ ਕਰਨਗੇ? ਉਹ ਖੜਨਗੇ? ਸੋ ਦੇਖਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਕੌਣ ਖੜਦਾ ਬਾਈ। ਪਰ ਪੰਜਾਬ ਦੇ ਲੋਕੋ, ਤੁਹਾਨੂੰ ਅਪੀਲ ਹੈ ਕਿ ਆਹ ਬੰਦਾ, ਅਸੀਂ ਪਹਿਲੇ ਦਿਨ ਤੋਂ ਹੀ ਕਹਿੰਦਾ ਸੀ ਕਿ ਸਾਰਿਆਂ ਬੰਦਿਆਂ ਨੂੰ ਇਹ ਮਾਤ ਪਾਊਗਾ ਬੰਦਾ,
इस काम दे विच पा रहा। ਜਿਹੜੇ ਕੰਮ ਤੇ ਉਹ ਤੁਰਿਆ ਹੋਇਆ ਕੋਈ परवाह नहीं भी की होई जांदा है। एडा वड्डा घाण मनुखता दा यार। कित्थे गए हो ਜਿਹੜੇ जिन्हें भाने दे जिन्हां बंदियां दे किसे दा 10 लाख किसे दा 20 लाख किसे दा 30 लाख मड़वाया बाई, अज वो भी चुप ने। उदों बिलकदे हुंदे आके भाना साडी कुड़ी बाहर भेजनी सी, वो इत्थे रह गई, साडा मुंडा भेजना सी, साडी जमीन भी विक गई। आने वाले दिनों में तुहानूं सदा देवांगे बाई, हुक्का मारांगे, स्नेह लावांगे भी भाई आ जाओ। ये हुण लड़ना पैना बाई। नहीं याद रखियो ते कोई बंदा सोडी गल करन वाला नहीं छड्डना इन्हां ने, एक बंदा नहीं बख्शना इत्थे इन्हां ने। ये कहंदे मोदी ऐ करदा है, धक्के करदा है, साडे बंदे अंदर छड़ते। मैं कहना मोदी नूं तां कई गुना टप गए यार इत्थे, जिस तरीके नाल भगवंत लग्या होया अज। हाँ जी, वाहिगुरू जी का खालसा, वाहिगुरू जी की फतेह। सो पंजाबीओ, आपां अज गल करनी है भाना सिंह सिद्धू बारे। जिवें कि तुहानूं पता ही है कि भाना सिंह नूं अज चौथा दिन है जदों उहनूं फड़ के गिरफ्तार करके धनौले थाणे तो बाद लुधियाणे पुलिस नूं दे दिता गया सी। ते उत्थे मुकदमा दर्ज किया गया सी कि एक किसे कोई बीबी है जिहड़ी एजेंट है कि वो तो भांदे ने 10,000 रुपया पैसे की मंग की है। 384 का मुकदमा। वो भाना सिद्धू जिहड़ा लोकां दे लखां नहीं करोड़ां रुपया पंजाब दे लोकां दे ठगे होए पैसे एजेंटां द्वारा उस इंसान ने, उस नौजवान ने उन्हां लोकां नूं वापस दवाए आ। जिहड़ा काम सरकारां दा है, जिहड़ा काम प्रशासन दा है, वो काम एक वो नौजवान कर रहा सी। पर क्योंकि वह लगातार जो ये सरकार है, जो इहदियां गलत नीतियां ने, जो मारू नीतियां ने पंजाब लई, लोकां लई, धरती लई, ਉਹਦੇ लगातार वो बोलता रहिंदा सी। सो इतां तो बर्दाश्त नहीं होया। सो हद जुल्म की जिहड़ी हद है, बुचड़पने की जिहड़ी हद है, आपां सुणदे आए हां हुण तक। आपां सारे बयांते नूं बुचड़ कहने आ कि किवें साडीआं धीआं भैणां दीआं बेपत्तियां हुंदियां रहीआं, किवें साडीआं नौजवान कुड़ियां थाणिਆਂ 'ਚ नंगीਆਂ करके उत्ते भरावां नूं प्यो नूं पाया जांदा रिहा, किवें साडे नौजवान नंगे करके तसीहे दे के ਚੱਡੇ पाड़ के अखां कढ़ दित्तियां जांदियां रहीआं, ते किवें उदों बाद उन्हां दीआं लाशां नूं दरियावां जां नਹਿਰਾਂ 'ਚ ਰੁੜ ਦਿੱਤਾ ਜਾਂਦਾ ਰਿਹਾ। ਇਹ ਆਪਾਂ ਸਾਰੀ ਦਾਸਤਾਨ ਹੁਣ ਤੱਕ ਸੁਣਦੇ ਆਏ ਆ ਤੇ ਹੁਣ ਆਪਣੇ ਸਾਹਮਣੇ ਖੁਲਾਸੇ ਵੀ ਹੋ ਰਹੇ ਆ ਭਾਈ ਜਥੇਦਾਰ ਗੁਰਦੇਵ ਸਿੰਘ ਕੌਂਕੇ ਵਰਗਿਆਂ ਦੇ, ਜਾਂ ਹੋਰ ਜਿਹੜੀਆਂ ਕਹਾਣੀਆਂ ਘਟਨਾਵਾਂ ਹੋਈਆਂ ਨੇ ਵੱਖ-ਵੱਖ ਸਮੇਂ ਤੇ ਸਾਡੇ ਸਾਹਮਣੇ ਆ ਰਹੀਆਂ ਨੇ। ਇਹ ਉਹੀ ਦੌਰ ਜਿਹੜਾ 80 ਤੋਂ ਲੈ ਕੇ 95 ਤੱਕ ਸਾਡੀ ਜਵਾਨੀ ਦਾ ਜੋ ਘਾਣ ਹੋਇਆ, ਜੋ ਤਸ਼ੱਦਦ ਹੋਇਆ, ਉਹੀ ਦੌਰ ਦੁਬਾਰਾ ਸ਼ੁਰੂ ਹੋ ਗਿਆ। ਬੜੇ ਚਾਵਾਂ ਨਾਲ ਮੁੱਖ ਮੰਤਰੀ ਚੁਣਿਆ ਪੰਜਾਬ ਦੇ ਲੋਕਾਂ ਨੇ। ਭਗਵੰਤ ਸਿੰਘ ਰੱਬ ਦਾ ਖੌਫ ਖਾ, ਖੌਫ ਰੱਬ ਦਾ। ਇਹ ਸਦੀਵ ਹੀ ਨਹੀਂ ਹੁੰਦੀਆਂ ਪਾਵਰਾਂ, ਤਾਕਤਾਂ, ਕੁਰਸੀਆਂ, ਸਦਾ ਨਹੀਂ ਰਹਿੰਦੀਆਂ ਇਹ। ਪਰ ਜੋ ਤੂੰ ਕੀਤਾ परचा झूठा करा के अंदर सटाता नूं, उदों बाद जो उहदे नाल सीए स्टाफ दे विच तूं कराया है, मैं कहना रौंगटे खड़े कर देने वाली गल है यार। जे हले भी ना पंजाबियां दा अंदर रोह ते गुस्सा पैदा हुंदा, हले भी नहीं असीं उठ के बाहर आउंदे, तां समझ लो असीं मर चुके हां, जमीरां साडीआं मर चुकीआं बई। भाने सिद्धू नूं रात नूं नंगा करके आ इन्नी ठंड है, किन्ना तुसीं देख लो भी किन्ने कित्थे फिरदा तापमान,
ਬੰਦੇ ਦੇ ਕਿੰਨੇ ਲੀੜੇ ਪਾਏ ਹੁੰਦੇ, ਰਾਤ ਨੂੰ ਬੰਦਾ ਰਜਾਈ 'ਚ ਪਿਆ ਵੀ ਠਰਦਾ ਹੈ। ਉਹਨੂੰ ਅਲਫ ਨੰਗਾ ਕਰਕੇ ਸੀਆਈ ਸਟਾਫ ਲੁਧਿਆਣਾ ਦੇ ਵਿੱਚ ਬਾਹਰ ਨੰਗਾ ਰੱਖਿਆ ਗਿਆ। ਉਹਦੇ ਉੱਤੇ ਠੰਡਾ ਬਰਫ ਵਾਲਾ ਪਾਣੀ ਪਾਇਆ ਗਿਆ। ਉਹਨੂੰ ਇੰਨਾ ਬੁਖਾਰ ਹੋਇਆ, ਉਹਦੇ ਬੁਖਾਰ ਹੋਣ ਦੇ ਬਾਵਜੂਦ ਵੀ ਉਹਦੇ ਉੱਤੇ ਠੰਡਾ ਪਾਣੀ ਪਾ ਕੇ ਉਹਦੀ ਕੁੱਟਮਾਰ ਕੀਤੀ ਗਈ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਜਿਨ੍ਹਾਂ ਦੇ ਦਿਮਾਗ ਨੂੰ ਨਸ਼ਾ ਚੜ ਚੁੱਕਿਆ, ਤਾਕਤ ਦਾ, ਕੁਰਸੀ ਦਾ, ਪਾਵਰ ਦਾ, ਉਹ ਚਾਹੁੰਦਾ ਸੀ ਕਿ ਵੀਡੀਓ ਕਾਲ ਕਰਕੇ ਕਹਿੰਦਾ ਸੀ ਪੁਲਿਸ ਨੂੰ ਕਿ ਮੈਨੂੰ ਬਹਾਨਾ ਦਿਖਾਓ, ਤੁਸੀਂ ਇਹਦੇ ਨਾਲ ਕੀ ਕਰ ਰਹੇ ਆ। ਹੱਦ ਹੋ ਗਈ ਯਾਰ। ਐਡਾ ਕਿਹੜਾ ਜ਼ੁਲਮ ਕੀਤਾ ਭਾਨੇ ਨੇ, ਐਡੀ ਕਿਹੜੀ ਨਿੱਜੀ ਦੁਸ਼ਮਣੀ ਆ ਭਾਂਸਿਆਂ ਤੇਰੀ ਭਾਨੇ ਦੇ ਨਾਲ। ਤੂੰ ਇੱਕ ਪੁਲਿਸ ਮੁਲਾਜ਼ਮ ਨੂੰ ਕਹਿ ਰਿਹਾ ਉੱਥੇ ਕਿ ਭਾਈ ਇਹਦੀ ਵੀਡੀਓ ਕਾਲ ਤੇ ਮੈਨੂੰ ਦਿਖਾ, ਭਾਨਾ ਨੰਗਾ ਕੀਤਾ ਕਿ ਨਹੀਂ ਕੀਤਾ, ਭਾਨਾ ਕੁੱਟ ਰਹੇ ਹੋ ਕਿ ਨਹੀਂ ਕੁੱਟ ਰਹੇ ਹੋ। ਧੱਕੇ ਨਾਲ ਭਾਨੇ ਦੇ ਕੁੱਟ ਕੇ ਭਾਨੇ ਨੂੰ ਧੱਕੇ ਨਾਲ ਕਹਿ ਰਹੇ ਸੀਗੇ ਕਿ ਦੁਬਾਰਾ ਮੁੱਖ ਮੰਤਰੀ ਦੇ ਖਿਲਾਫ ਬੋਲੇਗਾ, ਕਿਸੇ ਯਾਤਰਾ ਦੇ ਲੱਖੇ ਨਾਲ ਜਾਏਗਾ, ਕੋਈ ਮੁੜ ਕੇ ਗੱਲ ਕਰੇਗਾ। ਇਹ ਧੱਕੇ ਦੇ ਨਾਲ ਇਹ 2 ਰਾਤਾਂ ਦੇ ਵਿੱਚ ਸੀਏ ਸਟਾਫ ਦੇ ਵਿੱਚ ਜੋ ਭਾਨੇ ਨਾਲ ਹੋਇਆ ਤੁਹਾਨੂੰ ਉਹ ਦੱਸ ਰਿਹਾ। ਅੱਜ ਹੀ ਮੇਰੇ ਸਾਥੀ ਭਾਨੇ ਨੂੰ ਮਿਲ ਕੇ ਆਇਆ, ਜੇਲ੍ਹ ਭੇਜਿਆ। ਉਹਨਾਂ ਨੇ ਸਾਰੀ ਗੱਲ ਭਾਨੇ ਨੇ ਆਪਣੇ ਸਾਥੀਆਂ ਨੂੰ, ਮੇਰੇ ਨਾਲ ਦੇ ਨੂੰ ਦੱਸੀ ਹੈ। ਕਹਿੰਦਾ ਬਾਈ ਜੋ 2 ਰਾਤਾਂ 'ਚ ਮੇਰੇ ਨਾਲ ਹੋਇਆ ਵੀ ਕਿਸ ਤਰੀਕੇ ਨਾਲ ਮੈਨੂੰ ਰਾਤ ਨੂੰ ਬਾਹਰ ਠੰਡ 'ਚ ਰੱਖ ਕੇ ਬੰਨ੍ਹ ਕੇ ਵਿਹੜੇ ਸੀਏ ਸਟਾਫ ਦੇ ਉੱਤੇ ਠੰਡਾ ਪਾਣੀ ਪਾਉਂਦੇ ਰਹੇ ਬਰਫ ਵਾਲਾ, ਤੇ ਨੰਗਾ ਕਰਕੇ ਮੇਰੀ ਵੀਡੀਓ ਬਣਾ ਕੇ ਮੁੱਖ ਮੰਤਰੀ ਸਾਹਿਬ ਕਹਿ ਰਹੇ ਸੀਗੇ ਕਿ ਇਹਦੀ ਵੀਡੀਓ ਬਣਾ ਕੇ ਨੰਗਾ ਕਰਕੇ ਇਹਦੀ ਕੁੱਟਦੇ ਦੀ, ਇਹਦੇ ਪਾਣੀ ਪਾਉਂਦੇ ਦੀ ਮੈਨੂੰ ਭੇਜੋ। ਇਹ ਹੋਇਆ ਭਾਨੇ ਨਾਲ। ਇਹ ਦਰਿੰਦਗੀ ਦੀ ਹੱਦ ਹੈ। ਐਵੇਂ ਦਾ ਕੋਈ ਜਿਹੜਾ ਬੰਦਾ ਆਪਾਂ ਕਹਿੰਦੇ ਆ ਕਿ ਯਾਰ ਜਿਹੜਾ ਬੰਦਾ ਕੋਈ ਬਹੁਤ ਜ਼ਿਆਦਾ ਜ਼ਾਲਮ ਕਰੂਰ ਬੰਦਾ ਹੁੰਦਾ ਕੋਈ, ਉਹ ਵੀ ਨਹੀਂ ਐ ਕਰਦਾ ਯਾਰ। ਇਹ ਅੱਜ ਉਹਨਾਂ ਜ਼ਕਰੀਆ ਖਾਨ ਵਰਗਿਆਂ ਨੂੰ ਮਾਤ ਪਾ ਰਿਹਾ। ਜੋ ਹਾਲਾਤ ਅੱਜ ਭਾਨੇ ਨਾਲ ਹੋਏ ਆ, ਮੈਂ ਕਹਿੰਦਾ ਬੰਦੇ ਦੀ ਰੂਹ ਕੰਬ ਜਾਂਦੀ ਆ ਜਿਹੜੇ ਗੱਲ ਸੁਣ ਕੇ ਵੀ ਇੰਨਾ ਧੱਕਾ ਯਾਰ, ਇੰਨਾ ਜ਼ੁਲਮ। ਐਡਾ ਕਿਹੜਾ ਭਾਨਾ ਚਿੱਟਾ ਵੇਚਦਾ ਸੀ, ਭਾਨਾ ਕੋਈ ਗੈਂਗਸਟਰ ਸੀ, ਭਾਨਾ ਕੋਈ ਅੱਤਵਾਦੀ ਸੀ। ਸਿਰਫ ਭਾਨਾ ਭਗਵੰਤ ਨੂੰ ਸਵਾਲ ਪੁੱਛਦਾ ਸੀ। ਜੋ ਭਗਵੰਤ ਨੇ ਹੁਣ ਤੱਕ ਲੋਕਾਂ ਨਾਲ ਵਾਅਦੇ ਕੀਤੇ ਤੇ ਖੜਾ ਨਹੀਂ ਉਤਰਿਆ, ਭਾਨਾ ਉਹਦੇ ਉੱਤੇ ਕਟਾਸ ਕਰਦਾ ਸੀ। ਇਹ ਬਰਦਾਸ਼ਤ ਨਹੀਂ ਹੋਇਆ ਭਾਨਾ ਇਹਨਾਂ ਤੋਂ। ਪਰ ਸਾਡੇ ਲੋਕ ਹਾਲੇ ਵੀ ਚੁੱਪ ਬੈਠੇ ਐ। ਉਹ ਬਾਰੀ ਸਭ ਦੀ ਆਉਣੀ ਆ, ਯਾਦ ਰੱਖਿਓ। ਇਹ ਸਾਡੇ ਨੌਜਵਾਨ ਮੁੰਡਿਆਂ ਨੂੰ ਖੁੱਲੀ ਛੁੱਟੀ ਦਿੱਤੀ ਹੋਈ ਆ ਭਗਵੰਤ ਸਿੰਘ ਨੇ ਕਿ ਜਿੰਨੇ ਮਰਜ਼ੀ ਕੋਈ ਗੱਲ ਇਨਕਾਊਂਟਰ ਕਰ ਦਿਓ। ਹੋ ਵੀ ਰਹੇ ਆ ਪੰਜਾਬ 'ਚ। ਸਾਡੇ ਨੌਜਵਾਨਾਂ ਨੂੰ ਨੰਗੇ ਕਰਕੇ ਤਾਂ ਇਹ ਕਰਨ ਲੱਗ ਗਿਆ ਕਾਰਵਾਈਆਂ ਥਾਣਿਆਂ 'ਚ। ਤੁਹਾਡੀਆਂ ਧੀਆਂ ਭੈਣਾਂ ਨੂੰ ਵੀ ਇਹੀ ਕੁਛ ਹਾਲ ਕਰਨਗੇ, ਯਾਦ ਰੱਖਿਓ ਮੇਰੀ ਗੱਲ। ਇਹ ਸਾਰਿਆਂ ਨੂੰ ਪਿੱਛੇ ਛੱਡੂਗਾ ਇਸ ਕੰਮ ਦੇ ਵਿੱਚ। ਅੱਜ ਮੇਰਾ ਇੰਨਾ ਮਨ ਖਰਾਬ ਹੋਇਆ ਗੱਲ ਸੁਣ ਕੇ ਯਾਰ ਸਵੇਰ ਦਾ, ਵੀ ਯਾਰ ਜਮਾ ਹੀ ਯਾਰ ਹੱਦ ਕਰਤੀ ਤੁਸੀਂ। ਅੰਦਰੋਂ ਬੰਦੇ ਨੂੰ ਬੁਖਾਰ ਵੀ ਨਹੀਂ ਦੇਖ ਰਹੇ, ਉਹਦਾ ਵੀ ਤਾਪ ਚੜਿਆ ਹੋਇਆ ਬੰਦੇ ਨੂੰ ਨੰਗਾ ਕਰਕੇ ਉੱਤੇ ਠੰਡਾ ਪਾਣੀ ਪਾ ਰਹੇ ਹੋ, ਫਿਰ ਵੀਡੀਓ ਕਾਲ ਤੇ ਮੁੱਖ ਮੰਤਰੀ ਨੂੰ ਦਿਖਾ ਰਹੇ ਆ ਵੀ ਆਹ ਦੇਖੋ ਜੀ ਭਾਨੇ ਦਾ ਕੀ ਹਾਲ ਕਰਿਆ, ਤੇ ਫਿਰ ਕਹਿ ਰਿਹਾ ਕਿ ਦੁਬਾਰਾ ਇਹ ਬੋਲੂਗਾ ਨਹੀਂ, ਇਹ ਆਵਾਜ਼ ਨਹੀਂ ਕੱਢੂਗਾ ਦੁਬਾਰੇ। ਭਾਂਸਿਆਂ ਯਾਦ ਰੱਖੀ ਇੱਕ ਗੱਲ, ਮੈਂ ਫੇਰ ਕਹਿਣਾ, ਉਹ ਡਰ ਰੱਬ ਤੋਂ ਸਦਾ ਨਹੀਂ ਇੱਥੇ ਕੋਈ ਰਿਹਾ। ਤੈਨੂੰ ਗੱਲ ਸੁਣਾਉਣਾ ਪਤਾ ਤੈਨੂੰ ਵੀ ਹੋਣਾ, ਧਿਆਨ 'ਚ ਰੱਖੀ ਗੱਲ। ਇੱਥੇ ਇੱਕ ਸਮਾਂ ਸੀ, ਭਰਤਿੰਦਰ ਚਹਿਲ ਬਾਰੇ ਸਭ ਨੇ ਸੁਣਿਆ। ਭਰਤਿੰਦਰ ਚਹਿਲ ਨੂੰ ਬਾਦਲ ਸਰਕਾਰ ਵੇਲੇ, ਜਦੋਂ ਬਾਦਲਾਂ ਦੀ ਸਰਕਾਰ ਬਣੀ, ਭਰਤਿੰਦਰ ਚਹਿਲ ਨੂੰ ਚੱਕ ਲਿਆ ਗਿਆ। ਇੱਕ ਗਰੇਵਾਲ ਐਸਐਸਪੀ ਲੱਗਿਆ ਹੁੰਦਾ ਸੀ। ਭਰਤਿੰਦਰ ਚਹਿਲ ਨੂੰ ਫੜ ਲਿਆ ਗਿਆ। ਗਰੇਵਾਲ ਵਰਗਿਆਂ ਨੇ, ਗਰੇਵਾਲ ਤਾਂ ਕੌਣ ਹੁੰਦਾ, ਪਿੱਛੇ ਸਰਕਾਰ ਖੜੀ ਸੀ ਉਸ ਸਮੇਂ ਦੀ। ਗਰੇਵਾਲ ਵਰਗਿਆਂ ਨੇ ਭਰਤਿੰਦਰ ਚਹਿਲ ਨੂੰ ਨੰਗਾ ਕਰਕੇ ਉਹਦੇ ਜਮਾਈ ਨੂੰ ਉੱਥੇ ਲਿਆਂਦਾ ਗਿਆ। ਭਰਤਿੰਦਰ ਚਹਿਲ ਦੇ ਮੂੰਹ ਦੇ ਵਿੱਚ ਉਹਦੇ ਜਮਾਈ ਦਾ ਗੁਪਤ ਅੰਗ, ਤੇ ਉਹਦੇ ਜਮਾਈ ਦੇ ਮੂੰਹ 'ਚ ਭਰਤਿੰਦਰ ਚਹਿਲ ਦਾ ਗੁਪਤ ਅੰਗ ਪਾਇਆ ਗਿਆ ਸੀ।
ਇਹ ਅਫਸਰਾਂ ਨੂੰ ਵੀ ਪਤਾ, ਪੁਲਿਸ ਨੂੰ ਵੀ ਪਤਾ, ਪ੍ਰਸ਼ਾਸਨ ਨੂੰ, ਤੇ ਇਹ ਲੀਡਰਾਂ ਨੂੰ ਵੀ ਪਤਾ ਕਿ ਉਦੋਂ ਭਰਤਿੰਦਰ ਚਹਿਲ ਨਾਲ ਕੀ ਹੋਇਆ ਸੀ। ਸਮਾਂ ਪਲਟਿਆ, ਸੱਤਾ ਪਲਟੀ, ਉਹੀ ਥਾਣੇ, ਉਹੀ ਬੰਦੇ, ਉਹੀ ਪ੍ਰਸ਼ਾਸਨ, ਤੇ ਉਸੇ ਗਰੇਵਾਲ ਐਸਐਸਪੀ ਨੂੰ ਇੱਕ 20 ਰੁਪਈਆਂ ਦੀ ਪਰਚੀ ਪਿੱਛੇ ਜਿਹੜੇ ਪਟਵਾਰੀ ਨੇ 20 ਰੁਪਈਆਂ ਦੀ ਇੱਕ ਫੀਸ ਲਈ ਸੀ ਕਿਸੇ ਬੰਦੇ ਤੋਂ, ਤੇ ਉਹਨੂੰ ਫਸਾ ਦਿੱਤਾ ਗਿਆ ਸੀ। ਉਸੇ ਪਟਵਾਰੀ ਤੋਂ ਦਰਖਾਸਤ ਦਵਾ ਕੇ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਵਾਲੇ ਚੱਕਰ ਦੇ ਵਿੱਚ ਉਸੇ ਗਰੇਵਾਲ ਨੂੰ ਚੱਕ ਕੇ ਉਸੇ ਥਾਣੇ 'ਚ ਲਿਆਂਦਾ ਗਿਆ ਸੀ। ਤੇ ਫਿਰ ਉਹੀ ਗੁਪਤੰਗ, ਉਹੀ ਉਹਦਾ ਜਵਾਈ ਉੱਥੇ ਬੁਲਾ ਕੇ, ਉਹੀ ਉਹਦਾ ਗੁਪਤੰਗ ਉਹਦੇ ਜਵਾਈ ਦੇ ਮੂੰਹ 'ਚ, ਉਹਦੇ ਜਵਾਈ ਦਾ ਗੁਪਤੰਗ ਉਹਦੇ ਮੂੰਹ 'ਚ ਪਵਾਇਆ ਗਿਆ ਸੀ। ਸਮਾਂ ਬਦਲਦਾ ਹੈ, ਬਦਲਦਾ ਸਮਾਂ। ਇਹ ਧੱਕੇ ਚੰਗੇ ਨਹੀਂ ਹੁੰਦੇ। ਇਹ ਜਿਹੜਾ ਤੂੰ ਕਰ ਰਿਹਾ, ਸਾਡੇ ਇੱਕ ਨੌਜਵਾਨ ਭਰਾ ਨੂੰ, ਸਾਥੀ ਨੂੰ, ਸਾਡੇ ਨੂੰ ਨੰਗਾ ਕਰਕੇ ਉਹਦੀਆਂ ਵੀਡੀਓ ਕਾਲ ਦੇ ਉੱਤੇ ਦੇਖਦਾ, ਪੁਲਿਸ ਪ੍ਰਸ਼ਾਸਨ ਨੂੰ ਕਹਿਣਾ ਕਿ ਇਹਦੀ ਵੀਡੀਓ ਬਣਾ ਕੇ ਭੇਜੋ, ਇਹਦੀ ਨੰਗੇ ਦੀ, ਇਹਦੀ ਕੁੱਟਮਾਰ ਕਰਦਿਆਂ ਦੀ, ਇਹਨੂੰ ਜਲੀਲ ਕਰਦਿਆਂ ਦੀ। ਇਹ ਸਮਾਂ ਸੀ ਕੋਈ ਕਿ ਕਦੇ ਇੱਥੇ ਦੂਜੀਆਂ ਸਰਕਾਰਾਂ ਵੀ ਦੂਜੇ ਬੰਦਿਆਂ ਨੂੰ ਅੰਦਰ ਕਰਕੇ ਉੱਤੇ ਕੈਮਰੇ ਫਿੱਟ ਕਰਦੀਆਂ ਹੁੰਦੀਆਂ ਸੀ। ਅੱਜ ਤੂੰ ਵੀ ਕੀਤਾ। ਸੁਖਪਾਲ ਸਿੰਘ ਖਹਿਰੇ ਦੀ ਬੈਰਕ ਦੇ ਵਿੱਚ ਕੈਮਰਾ ਲਵਾਇਆ ਕਿ ਟੇਢਾ ਪੈਂਦਾ, ਸਿੱਧਾ ਪੈਂਦਾ, ਰੋਟੀ ਕਿਵੇਂ ਖਾਂਦਾ, ਕਿੰਨੀਆਂ ਰੋਟੀਆਂ ਖਾਂਦਾ। ਇਹ ਕੱਲੀ ਤੂੰ ਉਹਦੀ ਹਰਕਤ ਦੇਖ ਰਿਹਾ ਸੀ, ਉੱਥੇ ਬੈਠਾ ਸੀ ਹਾਊਸ। ਸਮੇਂ ਨੇ ਪਲਟਣਾ, ਯਾਦ ਰੱਖੀ। ਅੱਤ ਤੇ ਖੁਦਾ ਦਾ ਵੈਰ ਹੁੰਦਾ ਹੈ ਤਾਂ ਲੋਕ ਪਲਟਾ ਮਾਰਦੇ ਆ, ਤੇ ਲੋਕਾਂ 'ਚ ਰੱਬ ਵਸਦਾ ਹੁੰਦਾ ਹੈ। ਰੱਬ ਹਮੇਸ਼ਾ ਅੱਤ ਦਾ ਅੰਤ ਕਰਦਾ ਆ। ਐਡਾ ਤੂੰ ਇੱਕ ਐਡਾ ਤੇਰਾ ਪੱਧਰ ਯਾਰ, ਇੱਕ ਸਟੇਟ ਦਾ ਮੁੱਖ ਮੰਤਰੀ ਹੋਵੇ ਤੇ ਇੱਕ ਆਮ ਨੌਜਵਾਨ ਮੁੰਡੇ ਨੂੰ ਜਿਹਦਾ ਕਸੂਰ ਹੀ ਕੋਈ ਨਹੀਂ ਕਹੇ ਕਿ ਇਹਦੀ ਨੰਗੇ ਦੀ ਵੀਡੀਓ ਭੇਜੋ। ਇਹਦੀ ਵੀਡੀਓ ਕਾਲ ਕਰਕੇ ਮੈਨੂੰ ਦਿਖਾਓ ਕੀ ਕਰ ਰਹੇ ਇਹਦੇ ਨਾਲ। ਸੋ ਪੰਜਾਬ ਦੇ ਲੋਕੋ, ਤੁਹਾਨੂੰ ਅਪੀਲ ਆ ਬਾਈ, ਬਾਰ-ਬਾਰ ਮੈਂ ਬੇਨਤੀਆਂ ਅਪੀਲਾਂ ਕਰਦਾ। ਇਹਦੇ ਬਹੁਤ ਬੰਦੇ ਖਪਾਤੇ ਇਹਨਾਂ ਨੇ, ਜੇਲ੍ਹਾਂ 'ਚ ਮਰਵਾ ਕੇ ਸਭ ਦੀ ਆਵਾਜ਼ ਬੰਦ ਕਰਨ ਤੇ ਲੱਗੇ ਹੋਏ ਆ। ਇਹਦੇ ਰਹਿ ਕਿੰਨੇ ਗਿਣਤੀ ਦੇ ਰਹਿ ਗਏ ਬਾਈ, ਯਾਦ ਰੱਖਿਓ। ਕੋਈ ਗੱਲ ਨਹੀਂ, ਅਸੀਂ ਤਾਂ ਲੱਗੇ ਹੋਏ ਆ, ਅਸੀਂ ਤਾਂ ਜਾਵਾਂਗੇ ਆਪਣੇ ਸਿਰਾਂ ਨਾਲ ਨਿਭਾ ਕੇ। ਅਸੀਂ ਤਾਂ ਪੰਜਾਬ ਦੀ ਗੱਲ ਕਰਨੀ ਹੈ, ਚਾਹੇ ਮਰਵਾ ਦੇਣ, ਚਾਹੇ ਜੇਲ੍ਹਾਂ 'ਚ ਬੰਦ ਕਰ ਦੇਣ, ਅਸੀਂ ਨਹੀਂ ਪਿੱਛੇ ਹਟਦੇ। ਪਰ ਫੈਸਲਾ ਤੁਹਾਡੇ ਹੱਥ ਹੈ ਕਿ ਆਪਾਂ ਘਰਾਂ 'ਚ ਬੈਠੇ ਰਹਿਣਾ, ਚੁੱਪ ਕਰੇ ਰਹਿਣਾ, ਕਿ ਮਗਰੋਂ ਭੋਗਾਂ ਤੇ ਵਰਸੀਆਂ ਤੇ ਇਕੱਠ ਕਰਨੇ ਆ, ਕਿ ਜਿਉਂਦੇ ਜੀ ਅਸੀਂ ਬੰਦੇ ਦੇ ਨਾਲ ਖੜਨਾ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਹੋਕਾ ਦੇਵਾਂਗੇ ਤੁਹਾਨੂੰ, ਆ ਜਿਓ। ਆ ਤੁਹਾਨੂੰ ਕਹਾਣੀ ਹਲੇ ਭਾਨਾ ਆਪ ਦੱਸ ਦੂ ਆ ਕੇ ਵੀ ਹੋਇਆ ਕੀ ਹੈ। ਇੱਕ ਨਹੀਂ ਕਈ ਪਰਚੇ ਹੋਰ ਤਿਆਰ ਕਰੀ ਬੈਠੇ ਉਹਦੇ ਤੇ, ਵੀ ਨਿਕਲ ਨਹੀਂ ਦੇਣਾ। ਕੋਈ ਹੁਸ਼ਿਆਰਪੁਰ, ਕੋਈ ਜਲੰਧਰ, ਕੋਈ ਮੋਹਾਲੀ, ਹਲੇ ਹੋਰ ਵੀ ਤਿਆਰ ਕਰੀ ਬੈਠੇ ਆ। ਪਾਂਸਿਆਂ ਜ਼ੁਲਮ ਉਹਨਾਂ ਕਰ ਸਜਣਾ, ਉਹਨਾਂ ਕਰ ਜਿੰਨਾ ਚੱਲ ਲੈ, ਉਹਨਾਂ ਕਰ। ਇਹ ਚੰਗਾ ਨਹੀਂ ਹੁੰਦਾ। ਜਿਹੜਾ ਹੰਕਾਰ ਤੈਨੂੰ ਸਤਾ ਦਾ ਹੋ ਗਿਆ, ਇਹ ਚੰਗਾ ਨਹੀਂ। ਇਹ ਮਾੜੀਆਂ ਹੁੰਦੀਆਂ ਨੇ ਗੱਲਾਂ। ਤੂੰ ਤਾਂ ਯਾਰ ਐਂ ਕਿਹੜਾ ਕੱਢਣ ਲੱਗ ਗਿਆ। ਐਂ ਤਾਂ ਕਿਹੜ ਕੋਈ ਜਿਹਦੇ ਨਾਲ ਬਹੁਤ ਵੱਡੀ ਦੁਸ਼ਮਣੀ ਹੁੰਦੀ ਹੈ, ਜਿਹੜੀ ਕਿਸੇ ਬੰਦੇ ਨੇ ਕਿਸੇ ਦਾ ਕੋਈ ਬੰਦਾ ਮਾਰਿਆ ਹੁੰਦਾ ਹੈ, ਕਿਸੇ ਬੰਦੇ ਨੇ ਕੋਈ ਕਿਸੇ ਦੀ ਜ਼ਮੀਨ ਦੱਬੀ ਹੁੰਦੀ ਹੈ, ਕਿਸੇ ਬੰਦੇ ਨੇ ਕਿਸੇ ਦੇ ਕੋਈ ਧੀ ਭੈਣ ਨਾਲ ਗਲਤ ਹਰਕਤ ਕੀਤੀ ਹੁੰਦੀ ਹੈ, ਇੰਨੀ ਯਾਰ ਕਰੂਰਤਾ, ਇੰਨੀ ਦਰਿੰਦਗੀ ਤਾਂ ਉਹ ਬੰਦਾ ਨਹੀਂ ਦਿਖਾਉਂਦਾ ਯਾਰ, ਜਿੰਨੀ ਤੂੰ ਸਾਡੇ ਪੰਜਾਬ ਦੀ ਨੌਜਵਾਨੀ ਨਾਲ ਕਰ ਰਿਹਾ। ਹੁਣ ਮੈਂ ਗੱਲ ਕਰਨੀ ਚਾਹੁੰਦਾ ਵੀ ਕੀ ਇਸ ਦੇਸ਼ ਦੀਆਂ ਜਿਹੜੀਆਂ ਕੋਰਟਾਂ ਨੇ, ਅਦਾਲਤਾਂ ਨੇ,
ਕੀ ਉਹ ਸੋ ਮੋਟੋ ਨੋਟਸ ਲੈਣਗੀਆਂ? ਕੀ ਜਿਹੜੇ ਕੋਈ ਮਨੁੱਖੀ ਅਧਿਕਾਰ ਕਮਿਸ਼ਨ ਬਣੇ ਨੇ, ਕੋਈ ਮਨੁੱਖੀ ਅਧਿਕਾਰਾਂ ਦਾ ਰੌਲਾ ਪਾਉਣ ਵਾਲੇ ਬੰਦੇ ਨੇ, ਐਡੀ ਦਰਿੰਦਗੀ ਹੋਈ ਆ ਉਸ ਨੌਜਵਾਨ ਦੇ ਨਾਲ ਸੀਏ ਸਟਾਫ ਲੁਧਿਆਣੇ ਦੇ ਵਿੱਚ, ਉਹ ਕੀ ਆਵਾਜ਼ ਬੁਲੰਦ ਕਰਨਗੇ? ਉਹ ਖੜਨਗੇ? ਸੋ ਦੇਖਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਕੌਣ ਖੜਦਾ ਬਾਈ। ਪਰ ਪੰਜਾਬ ਦੇ ਲੋਕੋ ਸੋਨੂੰ ਅਪੀਲ ਹੈ ਕਿ ਆਹ ਬੰਦਾ, ਅਸੀਂ ਪਹਿਲੇ ਦਿਨ ਤੋਂ ਹੀ ਕਹਿੰਦਾ ਸੀ ਕਿ ਸਾਰਿਆਂ ਬੰਦਿਆਂ ਨੂੰ ਇਹ ਮਾਤ ਪਾਊਗਾ ਬੰਦਾ ਇਸ ਕੰਮ ਦੇ ਵਿੱਚ। ਉਹ ਪਾ ਰਿਹਾ, ਜਿਹੜੇ ਕੰਮ ਤੇ ਉਹ ਤੁਰਿਆ ਹੋਇਆ, ਕੋਈ ਪਰਵਾਹ ਨਹੀਂ ਵੀ ਕੀ ਹੋਈ ਜਾਂਦਾ। ਐਡਾ ਵੱਡਾ ਘਾਣ ਮਨੁੱਖਤਾ ਦਾ ਯਾਰ। ਕਿੱਥੇ ਗਏ ਉਹ ਜਿਹੜੇ ਜਿਹਨੇ ਭਾਨੇ ਦੇ, ਜਿੰਨਾ ਬੰਦਿਆਂ ਦੇ ਕਿਸੇ ਦਾ 10 ਲੱਖ, ਕਿਸੇ ਦਾ 20 ਲੱਖ, ਕਿਸੇ ਦਾ 30 ਲੱਖ ਮੜਵਾਇਆ ਬਾਈ? ਅੱਜ ਉਹ ਵੀ ਚੁੱਪ ਨੇ। ਉਦੋਂ ਬਿਲਕਦੇ ਹੁੰਦੇ ਆ ਕੇ ਭਾਨਾ ਸਾਡੀ ਕੁੜੀ ਬਾਹਰ ਭੇਜਣੀ ਸੀ, ਉਹ ਇੱਥੇ ਰਹਿ ਗਈ, ਸਾਡਾ ਮੁੰਡਾ ਭੇਜਣਾ ਸੀ, ਸਾਡੀ ਜ਼ਮੀਨ ਵੀ ਵਿਕ ਗਈ। ਆਉਣ ਵਾਲੇ ਦਿਨਾਂ ਦੇ ਤੁਹਾਨੂੰ ਸੱਦਾ ਦੇਵਾਂਗੇ ਬਾਈ, ਹੁੱਕਾ ਮਾਰਾਂਗੇ, ਸੁਨੇਹੇ ਲਾਵਾਂਗੇ ਵੀ ਭਾਈ ਆ ਜਿਓ। ਇਹ ਹੁਣ ਲੜਨਾ ਪੈਣਾ ਬਾਈ, ਨਹੀਂ ਯਾਦ ਰੱਖਿਓ ਤੇ ਕੋਈ ਬੰਦਾ ਤੁਹਾਡੀ ਗੱਲ ਕਰਨ ਵਾਲਾ ਨਹੀਂ ਛੱਡਣਾ ਇਹਨਾਂ ਨੇ। ਇੱਕ ਬੰਦਾ ਨਹੀਂ ਬਖਸ਼ਣਾ ਇੱਥੇ ਇਹਨਾਂ ਨੇ। ਇਹ ਕਹਿੰਦੇ ਮੋਦੀ ਐ ਕਰਦਾ, ਧੱਕੇ ਕਰਦਾ, ਸਾਡੇ ਬੰਦੇ ਅੰਦਰ ਛੱਡਤੇ। ਮੈਂ ਕਹਿੰਦਾ ਮੋਦੀ ਨੂੰ ਤਾਂ ਕਈ ਗੁਣਾ ਟੱਪ ਗਏ ਯਾਰ ਇੱਥੇ, ਇਸ ਤਰੀਕੇ ਨਾਲ ਭਵੰਤ ਲੱਗਿਆ ਹੋਇਆ ਅੱਜ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪੰਜਾਬੀਓ, ਆਪਾਂ ਅੱਜ ਗੱਲ ਕਰਨੀ ਹੈ ਭਾਨਾ ਸਿੰਘ ਸਿੱਧੂ ਬਾਰੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਭਾਨਾ ਸਿੰਘ ਨੂੰ ਅੱਜ ਚੌਥਾ ਦਿਨ ਹੈ ਜਦੋਂ ਉਹਨੂੰ ਫੜ ਕੇ ਗ੍ਰਿਫਤਾਰ ਕਰਕੇ ਧਨੌਲੇ ਥਾਣੇ ਤੋਂ ਬਾਅਦ ਲੁਧਿਆਣੇ ਪੁਲਿਸ ਨੂੰ ਦੇ ਦਿੱਤਾ ਗਿਆ ਸੀ। ਤੇ ਉਹ ਤੇ ਮੁਕੱਦਮਾ ਦਰਜ ਕੀਤਾ ਗਿਆ ਸੀ ਕਿ ਇੱਕ ਕਿਸੇ ਕੋਈ ਬੀਬੀ ਹੈ ਜਿਹੜੀ ਏਜੰਟ ਹੈ, ਕਿ ਉਹ ਤੋਂ ਭਾਨੇ ਨੇ 10,000 ਰੁਪਇਆ ਪੈਸੇ ਦੀ ਮੰਗ ਕੀਤੀ ਹੈ। 384 ਦਾ ਮੁਕੱਦਮਾ। ਉਹ ਭਾਨਾ ਸਿੱਧੂ ਜਿਹੜਾ ਲੋਕਾਂ ਦੇ ਲੱਖਾਂ ਨਹੀਂ ਕਰੋੜਾਂ ਰੁਪਇਆ ਪੰਜਾਬ ਦੇ ਲੋਕਾਂ ਦੇ ਠੱਗੇ ਹੋਏ ਪੈਸੇ ਏਜੰਟਾਂ ਦੁਆਰਾ ਉਸ ਇਨਸਾਨ ਨੇ, ਉਸ ਨੌਜਵਾਨ ਨੇ ਉਹਨਾਂ ਲੋਕਾਂ ਨੂੰ ਵਾਪਸ ਦਿਵਾਏ ਆ। ਜਿਹੜਾ ਕੰਮ ਸਰਕਾਰਾਂ ਦਾ ਹੈ, ਜਿਹੜਾ ਕੰਮ ਪ੍ਰਸ਼ਾਸਨ ਦਾ ਹੈ, ਉਹ ਕੰਮ ਇੱਕ ਉਹ ਨੌਜਵਾਨ ਕਰ ਰਿਹਾ ਸੀ। ਪਰ ਕਿਉਂਕਿ ਉਹ ਲਗਾਤਾਰ ਜੋ ਇਹ ਸਰਕਾਰ ਹੈ, ਜੋ ਇਹਦੀਆਂ ਗਲਤ ਨੀਤੀਆਂ ਨੇ, ਜੋ ਮਾਰੂ ਨੀਤੀਆਂ ਨੇ ਪੰਜਾਬ ਲਈ, ਲੋਕਾਂ ਲਈ, ਧਰਤੀ ਲਈ, ਉਹਦੇ ਲਗਾਤਾਰ ਉਹ ਬੋਲਦਾ ਰਹਿੰਦਾ ਸੀ। ਸੋ ਇਹ ਤਾਂ ਤੋਂ ਬਰਦਾਸ਼ਤ ਨਹੀਂ ਹੋਇਆ। ਸੋ ਹੱਦ, ਜ਼ੁਲਮ ਦੀ ਜਿਹੜੀ ਹੱਦ ਹੈ, ਬੁੱਚੜਪਣੇ ਦੀ ਜਿਹੜੀ ਹੱਦ ਹੈ, ਆਪਾਂ ਸੁਣਦੇ ਆਏ ਹਾਂ ਹੁਣ ਤੱਕ। ਆਪਾਂ ਸਾਰੇ ਬਿਆੰਤੇ ਨੂੰ ਬੁੱਚੜ ਕਹਿੰਦੇ ਆ ਕਿ ਕਿਵੇਂ ਸਾਡੀਆਂ ਧੀਆਂ ਭੈਣਾਂ ਦੀਆਂ ਬੇਪੱਤੀਆਂ ਹੁੰਦੀਆਂ ਰਹੀਆਂ, ਕਿਵੇਂ ਸਾਡੀਆਂ ਨੌਜਵਾਨ ਕੁੜੀਆਂ ਥਾਣਿਆਂ 'ਚ ਨੰਗੀਆਂ ਕਰਕੇ ਉੱਤੇ ਭਰਾਵਾਂ ਨੂੰ, ਪਿਓ ਨੂੰ ਪਾਇਆ ਜਾਂਦਾ ਰਿਹਾ, ਕਿਵੇਂ ਸਾਡੇ ਨੌਜਵਾਨ ਨੰਗੇ ਕਰਕੇ ਤਸੀਹੇ ਦੇ ਕੇ, ਚੱਡੇ ਪਾੜ ਕੇ ਅੱਖਾਂ ਕੱਢ ਦਿੱਤੀਆਂ ਜਾਂਦੀਆਂ ਰਹੀਆਂ, ਤੇ ਕਿਵੇਂ ਉਦੋਂ ਬਾਅਦ ਉਹਨਾਂ ਦੀਆਂ ਲਾਸ਼ਾਂ ਨੂੰ ਦਰਿਆਵਾਂ ਜਾਂ ਨਹਿਰਾਂ 'ਚ ਰੁੜ ਦਿੱਤਾ ਜਾਂਦਾ ਰਿਹਾ। ਇਹ ਆਪਾਂ ਸਾਰੀ ਦਾਸਤਾਨ ਹੁਣ ਤੱਕ ਸੁਣਦੇ ਆਏ ਆ, ਤੇ ਹੁਣ ਆਪਣੇ ਸਾਹਮਣੇ ਖੁਲਾਸੇ ਵੀ ਹੋ ਰਹੇ ਆ ਭਾਈ ਜਥੇਦਾਰ ਗੁਰਦੇਵ ਸਿੰਘ ਕੌਂਕੇ ਵਰਗਿਆਂ ਦੇ, ਜੋ ਹੋਰ ਜਿਹੜੀਆਂ ਕਹਾਣੀਆਂ, ਘਟਨਾਵਾਂ ਹੋਈਆਂ ਨੇ ਵੱਖ-ਵੱਖ ਸਮੇਂ ਤੇ ਸਾਡੇ ਸਾਹਮਣੇ ਆ ਰਹੀਆਂ ਨੇ। ਇਹ ਉਹੀ ਦੌਰ ਜਿਹੜਾ 80 ਤੋਂ ਲੈ ਕੇ 95 ਤੱਕ ਸਾਡੀ ਜਵਾਨੀ ਦਾ ਜੋ ਘਾਣ ਹੋਇਆ, ਜੋ ਤਸ਼ੱਦਦ ਹੋਇਆ, ਉਹੀ ਦੌਰ ਦੁਬਾਰਾ ਸ਼ੁਰੂ ਹੋ ਗਿਆ। ਬੜੇ ਚਾਵਾਂ ਨਾਲ ਮੁੱਖ ਮੰਤਰੀ ਚੁਣਿਆ ਪੰਜਾਬ ਦੇ ਲੋਕਾਂ ਨੇ। ਭਗਵੰਤ ਸਿੰਘ ਰੱਬ ਦਾ ਖੌਫ ਖਾ, ਖੌਫ ਰੱਬ ਦਾ। ਇਹ ਸਦੀਵ ਹੀ ਨਹੀਂ ਹੁੰਦੀਆਂ ਪਾਵਰਾਂ, ਤਾਕਤਾਂ, ਕੁਰਸੀਆਂ, ਸਦਾ ਨਹੀਂ ਰਹਿੰਦੀਆਂ। ਇਹ
ਪਰ ਜੋ ਤੂੰ ਕੀਤਾ ਪਰਚਾ ਝੂਠਾ ਕਰਾ ਕੇ ਅੰਦਰ ਸਟਾਤਾ ਉਹਨੂੰ, ਉਦੋਂ ਬਾਅਦ ਜੋ ਉਹਦੇ ਨਾਲ ਸੀਏ ਸਟਾਫ ਦੇ ਵਿੱਚ ਤੂੰ ਕਰਾਇਆ, ਮੈਂ ਕਹਿੰਦਾ ਰੌਂਗਟੇ ਖੜੇ ਕਰ ਦੇਣ ਵਾਲੀ ਗੱਲ ਹੈ ਯਾਰ। ਜੇ ਹਲੇ ਵੀ ਨਾ ਪੰਜਾਬੀਆਂ ਦਾ ਅੰਦਰ ਰੋਹ ਤੇ ਗੁੱਸਾ ਪੈਦਾ ਹੁੰਦਾ, ਹਲੇ ਵੀ ਨਹੀਂ ਅਸੀਂ ਉੱਠ ਕੇ ਬਾਹਰ ਆਉਂਦੇ, ਤਾਂ ਸਮਝ ਲਓ ਅਸੀਂ ਮਰ ਚੁੱਕੇ ਹਾਂ, ਜ਼ਮੀਰਾਂ ਸਾਡੀਆਂ ਮਰ ਚੁੱਕੀਆਂ ਬਈ। ਭਾਨੇ ਸਿੱਧੂ ਨੂੰ ਰਾਤ ਨੂੰ ਨੰਗਾ ਕਰਕੇ, ਆ ਇੰਨੀ ਠੰਡ ਹੈ, ਕਿੰਨਾ ਤੁਸੀਂ ਦੇਖ ਲਓ ਵੀ ਕਿੰਨੇ ਕਿੱਥੇ ਫਿਰਦਾ ਤਾਪਮਾਨ, ਬੰਦੇ ਨੇ ਕਿੰਨੇ ਲੀੜੇ ਪਾਏ ਹੁੰਦੇ, ਰਾਤ ਨੂੰ ਬੰਦਾ ਰਜਾਈ 'ਚ ਪਿਆ ਵੀ ਠਰਦਾ। ਉਹਨੂੰ ਅਲਫ ਨੰਗਾ ਕਰਕੇ ਸੀਏ ਸਟਾਫ ਲੁਧਿਆਣਾ ਦੇ ਵਿੱਚ ਬਾਹਰ ਨੰਗਾ ਰੱਖਿਆ ਗਿਆ, ਉਹਦੇ ਉੱਤੇ ਠੰਡਾ ਬਰਫ ਵਾਲਾ ਪਾਣੀ ਪਾਇਆ ਗਿਆ। ਉਹਨੂੰ ਇੰਨਾ ਬੁਖਾਰ ਹੋਇਆ, ਉਹਦੇ ਬੁਖਾਰ ਹੋਣ ਦੇ ਬਾਵਜੂਦ ਵੀ ਉਹਦੇ ਉੱਤੇ ਠੰਡਾ ਪਾਣੀ ਪਾ ਕੇ ਉਹਦੀ ਕੁੱਟਮਾਰ ਕੀਤੀ ਗਈ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਜਿਨ੍ਹਾਂ ਦੇ ਦਿਮਾਗ ਨੂੰ ਨਸ਼ਾ ਚੜ ਚੁੱਕਿਆ, ਤਾਕਤ ਦਾ, ਕੁਰਸੀ ਦਾ, ਪਾਵਰ ਦਾ, ਉਹ ਚਾਹੁੰਦਾ ਸੀ ਕਿ ਵੀਡੀਓ ਕਾਲ ਕਰਕੇ ਕਹਿੰਦਾ ਸੀ ਪੁਲਿਸ ਨੂੰ ਕਿ ਮੈਨੂੰ ਭਾਨਾ ਦਿਖਾਓ, ਤੁਸੀਂ ਇਹਦੇ ਨਾਲ ਕੀ ਕਰ ਰਹੇ ਆ। ਹੱਦ ਹੋ ਗਈ ਯਾਰ। ਐਡਾ ਕਿਹੜਾ ਜ਼ੁਲਮ ਕੀਤਾ ਭਾਨੇ ਨੇ, ਐਡੀ ਕਿਹੜੀ ਨਿੱਜੀ ਦੁਸ਼ਮਣੀ ਆ ਭਾਂਸਿਆਂ ਤੇਰੀ ਭਾਨੇ ਦੇ ਨਾਲ। ਤੂੰ ਇੱਕ ਪੁਲਿਸ ਮੁਲਾਜ਼ਮ ਨੂੰ ਕਹਿ ਰਿਹਾ ਉੱਥੇ ਕਿ ਭਾਈ ਇਹਦੀ ਵੀਡੀਓ ਕਾਲ ਤੇ ਮੈਨੂੰ ਦਿਖਾ, ਭਾਨਾ ਨੰਗਾ ਕੀਤਾ ਕਿ ਨਹੀਂ ਕੀਤਾ, ਭਾਨਾ ਕੁੱਟ ਰਹੇ ਹੋ ਕਿ ਨਹੀਂ ਕੁੱਟ ਰਹੇ ਹੋ। ਧੱਕੇ ਨਾਲ ਭਾਨੇ ਦੇ ਕੁੱਟ ਕੇ ਭਾਨੇ ਨੂੰ ਧੱਕੇ ਨਾਲ ਕਹਿ ਰਹੇ ਸੀਗੇ ਕਿ ਦੁਬਾਰਾ ਮੁੱਖ ਮੰਤਰੀ ਦੇ ਖਿਲਾਫ ਬੋਲੇਗਾ, ਕਿਸੇ ਯਾਤਰਾ ਦੇ ਲੱਖੇ ਨਾਲ ਜਾਏਗਾ, ਕੋਈ ਮੁੜ ਕੇ ਗੱਲ ਕਰੇਗਾ। ਇਹ ਧੱਕੇ ਦੇ ਨਾਲ ਇਹ 2 ਰਾਤਾਂ ਦੇ ਵਿੱਚ ਸੀਏ ਸਟਾਫ ਦੇ ਵਿੱਚ ਜੋ ਭਾਨੇ ਨਾਲ ਹੋਇਆ, ਤੁਹਾਨੂੰ ਉਹ ਦੱਸ ਰਿਹਾ। ਅੱਜ ਹੀ ਮੇਰੇ ਸਾਥੀ ਭਾਨੇ ਨੂੰ ਮਿਲ ਕੇ ਆਇਆ, ਜੇਲ੍ਹ ਭੇਜਿਆ। ਉਹਨਾਂ ਨੇ ਸਾਰੀ ਗੱਲ ਭਾਨੇ ਨੇ ਆਪਣੇ ਸਾਥੀਆਂ ਨੂੰ, ਮੇਰੇ ਨੂੰ ਨਾਲ ਦੇਣ ਨੂੰ ਦੱਸੀ ਹੈ। ਕਹਿੰਦਾ ਬਾਈ ਜੋ 2 ਰਾਤਾਂ 'ਚ ਮੇਰੇ ਨਾਲ ਹੋਇਆ, ਵੀ ਕਿਸ ਤਰੀਕੇ ਨਾਲ ਮੈਨੂੰ ਰਾਤ ਨੂੰ ਬਾਹਰ ਠੰਡ 'ਚ ਰੱਖ ਕੇ ਬੰਨ ਕੇ ਵਿਹੜੇ ਸੀਏ ਸਟਾਫ ਦੇ ਉੱਤੇ ਠੰਡਾ ਪਾਣੀ ਪਾਉਂਦੇ ਰਹੇ ਬਰਫ ਵਾਲਾ, ਤੇ ਨੰਗਾ ਕਰਕੇ ਮੇਰੀ ਵੀਡੀਓ ਬਣਾ ਕੇ ਮੁੱਖ ਮੰਤਰੀ ਸਾਹਿਬ ਕਹਿ ਰਹੇ ਸੀਗੇ ਕਿ ਇਹਦੀ ਵੀਡੀਓ ਬਣਾ ਕੇ ਨੰਗਾ ਕਰਕੇ ਇਹਦੀ ਕੁੱਟਦੇ ਦੀ, ਇਹਦੇ ਪਾਣੀ ਪਾਉਂਦੇ ਦੀ ਮੈਨੂੰ ਭੇਜੋ। ਇਹ ਹੋਇਆ ਭਾਨੇ ਨਾਲ। ਇਹ ਦਰਿੰਦਗੀ ਦੀ ਹੱਦ ਹੈ। ਐਵੇਂ ਦਾ ਕੋਈ ਜਿਹੜਾ ਬੰਦਾ ਆਪਾਂ ਕਹਿੰਦੇ ਆ ਕਿ ਯਾਰ ਜਿਹੜਾ ਬੰਦਾ ਕੋਈ ਬਹੁਤ ਜ਼ਿਆਦਾ ਜ਼ਾਲਮ ਕਰੂਰ ਬੰਦਾ ਹੁੰਦਾ ਕੋਈ, ਉਹ ਵੀ ਨਹੀਂ ਐ ਕਰਦਾ ਯਾਰ। ਇਹ ਅੱਜ ਉਹਨਾਂ ਜ਼ਕਰੀਆ ਖਾਨ ਵਰਗਿਆਂ ਨੂੰ ਮਾਤ ਪਾ ਰਿਹਾ। ਜੋ ਹਾਲਾਤ ਅੱਜ ਭਾਨੇ ਨਾਲ ਹੋਏ ਆ, ਮੈਂ ਕਹਿੰਦਾ ਬੰਦੇ ਦੀ ਰੂਹ ਕੰਬ ਜਾਂਦੀ ਹੈ ਜਿਹੜੇ ਗੱਲ ਸੁਣ ਕੇ, ਵੀ ਇੰਨਾ ਧੱਕਾ ਯਾਰ, ਇੰਨਾ ਜ਼ੁਲਮ। ਐਡਾ ਕਿਹੜਾ ਭਾਨਾ ਚਿੱਟਾ ਵੇਚਦਾ ਸੀ, ਭਾਨਾ ਕੋਈ ਗੈਂਗਸਟਰ ਸੀ, ਭਾਨਾ ਕੋਈ ਅੱਤਵਾਦੀ ਸੀ। ਸਿਰਫ ਭਾਨਾ ਭਗਵੰਤ ਨੂੰ ਸਵਾਲ ਪੁੱਛਦਾ ਸੀ, ਜੋ ਭਗਵੰਤ ਨੇ ਹੁਣ ਤੱਕ ਲੋਕਾਂ ਨਾਲ ਵਾਅਦੇ ਕੀਤੇ ਤੇ ਖੜਾ ਨਹੀਂ ਉਤਰਿਆ, ਭਾਨਾ ਉਹਦੇ ਉੱਤੇ ਕਟਾਸ ਕਰਦਾ ਸੀ। ਇਹ ਬਰਦਾਸ਼ਤ ਨਹੀਂ ਹੋਇਆ ਭਾਨਾ ਇਹਨਾਂ ਤੋਂ। ਪਰ ਸਾਡੇ ਲੋਕ ਹਾਲੇ ਵੀ ਚੁੱਪ ਬੈਠੇ ਐ। ਉਹ ਬਾਰੀ ਸਾਹਿਬ ਦੀ ਆਉਣੀ ਆ, ਯਾਦ ਰੱਖਿਓ। ਇਹ ਸਾਡੇ ਨੌਜਵਾਨ ਮੁੰਡਿਆਂ ਨੂੰ ਖੁੱਲੀ ਛੁੱਟੀ ਦਿੱਤੀ ਹੋਈ ਆ ਭਗਵੰਤ ਸਿੰਘ ਨੇ ਕਿ ਜਿੰਨੇ ਮਰਜ਼ੀ ਕੋਈ ਗੱਲ ਇਨਕਾਊਂਟਰ ਕਰ ਦਿਓ। ਹੋ ਵੀ ਰਹੇ ਆ ਪੰਜਾਬ 'ਚ। ਸਾਡੇ ਨੌਜਵਾਨਾਂ ਨੂੰ ਨੰਗੇ ਕਰਕੇ ਤਾਂ ਇਹ ਕਰਨ ਲੱਗ ਗਿਆ ਕਾਰਵਾਈਆਂ ਥਾਣਿਆਂ 'ਚ। ਤੁਹਾਡੀਆਂ ਧੀਆਂ ਭੈਣਾਂ ਨੂੰ ਵੀ ਇਹੀ ਕੁਛ ਹਾਲ ਕਰਨਗੇ, ਯਾਦ ਰੱਖਿਓ ਮੇਰੀ ਗੱਲ। ਇਹ ਸਾਰਿਆਂ ਨੂੰ ਪਿੱਛੇ ਛੱਡੂਗਾ ਇਸ ਕੰਮ ਦੇ ਵਿੱਚ। ਅੱਜ ਮੇਰਾ ਇੰਨਾ ਮਨ ਖਰਾਬ ਹੋਇਆ ਗੱਲ ਸੁਣ ਕੇ ਯਾਰ ਸਵੇਰ ਦਾ, ਵੀ ਯਾਰ ਜਮਾ ਹੀ ਯਾਰ ਹੱਦ ਕਰਤੀ ਤੁਸੀਂ। ਅੰਦਰੋਂ ਬੰਦੇ ਨੂੰ ਬੁਖਾਰ ਵੀ ਨਹੀਂ ਦੇਖ ਰਹੇ, ਉਹਦਾ ਵੀ ਤਾਪ ਚੜਿਆ ਹੋਇਆ ਬੰਦੇ ਨੂੰ ਨੰਗਾ ਕਰਕੇ ਉੱਤੇ ਠੰਡਾ ਪਾਣੀ ਪਾ ਰਹੇ ਹੋ, ਫਿਰ ਵੀਡੀਓ ਕਾਲ ਤੇ ਮੁੱਖ ਮੰਤਰੀ ਨੂੰ ਦਿਖਾ ਰਹੇ ਆ ਵੀ ਆਹ ਦੇਖੋ ਜੀ ਭਾਨੇ ਦਾ ਕੀ ਹਾਲ ਕਰਿਆ, ਤੇ ਫਿਰ ਕਹਿ ਰਿਹਾ ਕਿ ਦੁਬਾਰਾ ਇਹ ਬੋਲੂਗਾ ਨਹੀਂ, ਇਹ ਆਵਾਜ਼ ਨਹੀਂ ਕੱਢੂਗਾ ਦੁਬਾਰੇ। ਭਾਂਸਿਆਂ ਯਾਦ ਰੱਖੀ ਇੱਕ ਗੱਲ, ਮੈਂ ਫੇਰ ਕਹਿਣਾ, ਉਹ ਡਰ ਰੱਬ ਤੋਂ ਸਦਾ ਨਹੀਂ ਇੱਥੇ ਕੋਈ ਰਿਹਾ। ਤੈਨੂੰ ਗੱਲ ਸੁਣਾਉਣਾ ਪਤਾ ਤੈਨੂੰ ਵੀ ਹੋਣਾ, ਧਿਆਨ 'ਚ ਰੱਖੀ ਗੱਲ। ਇੱਥੇ ਇੱਕ ਸਮਾਂ ਸੀ, ਭਰਤਿੰਦਰ ਚਹਿਲ ਬਾਰੇ ਸਭ ਨੇ ਸੁਣਿਆ। ਭਰਤਿੰਦਰ ਚਹਿਲ ਨੂੰ ਬਾਦਲ ਸਰਕਾਰ ਵੇਲੇ, ਜਦੋਂ ਬਾਦਲਾਂ ਦੀ ਸਰਕਾਰ ਬਣੀ,
ਭਰਤਿੰਦਰ ਚਹਿਲ ਨੂੰ ਚੱਕ ਲਿਆ ਗਿਆ। ਇੱਕ ਗਰੇਵਾਲ ਐਸਐਸਪੀ ਲੱਗਿਆ ਹੁੰਦਾ ਸੀ, ਭਰਤਿੰਦਰ ਚਹਿਲ ਨੂੰ ਫੜ ਲਿਆ ਗਿਆ। ਗਰੇਵਾਲ ਵਰਗਿਆਂ ਨੇ, ਗਰੇਵਾਲ ਤਾਂ ਕੌਣ ਹੁੰਦਾ, ਪਿੱਛੇ ਸਰਕਾਰ ਖੜੀ ਸੀ ਉਸ ਸਮੇਂ ਦੀ, ਗਰੇਵਾਲ ਵਰਗਿਆਂ ਨੇ ਭਰਤਿੰਦਰ ਚਹਿਲ ਨੂੰ ਨੰਗਾ ਕਰਕੇ ਉਹਦੇ ਜਮਾਈ ਨੂੰ ਉੱਥੇ ਲਿਆਂਦਾ ਗਿਆ। ਭਰਤਿੰਦਰ ਚਹਿਲ ਦੇ ਮੂੰਹ ਦੇ ਵਿੱਚ ਉਹਦੇ ਜਮਾਈ ਦਾ ਗੁਪਤ ਅੰਗ ਤੇ ਉਹਦੇ ਜਮਾਈ ਦੇ ਮੂੰਹ 'ਚ ਭਰਤਿੰਦਰ ਚਹਿਲ ਦਾ ਗੁਪਤ ਅੰਗ ਪਾਇਆ ਗਿਆ ਸੀ। ਇਹ ਅਫਸਰਾਂ ਨੂੰ ਵੀ ਪਤਾ, ਪੁਲਿਸ ਨੂੰ ਵੀ ਪਤਾ, ਪ੍ਰਸ਼ਾਸਨ ਨੂੰ, ਤੇ ਇਹ ਲੀਡਰਾਂ ਨੂੰ ਵੀ ਪਤਾ ਕਿ ਉਦੋਂ ਭਰਤਿੰਦਰ ਚਹਿਲ ਨਾਲ ਕੀ ਹੋਇਆ ਸੀ। ਸਮਾਂ ਪਲਟਿਆ, ਸੱਤਾ ਪਲਟੀ, ਉਹੀ ਥਾਣੇ, ਉਹੀ ਬੰਦੇ, ਉਹੀ ਪ੍ਰਸ਼ਾਸਨ, ਤੇ ਉਸੇ ਗਰੇਵਾਲ ਐਸਐਸਪੀ ਨੂੰ ਇੱਕ 20 ਰੁਪਈਆਂ ਦੀ ਪਰਚੀ ਪਿੱਛੇ, ਜਿਹੜੇ ਪਟਵਾਰੀ ਨੇ 20 ਰੁਪਈਆਂ ਦੀ ਇੱਕ ਫੀਸ ਲਈ ਸੀ ਕਿਸੇ ਬੰਦੇ ਤੋਂ ਤੇ ਉਹਨੂੰ ਫਸਾ ਦਿੱਤਾ ਗਿਆ ਸੀ। ਉਸੇ ਪਟਵਾਰੀ ਤੋਂ ਦਰਖਾਸਤ ਦਵਾ ਕੇ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਵਾਲੇ ਚੱਕਰ ਦੇ ਵਿੱਚ ਉਸੇ ਗਰੇਵਾਲ ਨੂੰ ਚੱਕ ਕੇ ਉਸੇ ਥਾਣੇ 'ਚ ਲਿਆਂਦਾ ਗਿਆ ਸੀ। ਤੇ ਫਿਰ ਉਹੀ ਗੁਪਤ ਅੰਗ, ਉਹੀ ਉਹਦਾ ਜਵਾਈ ਉੱਥੇ ਬੁਲਾ ਕੇ, ਉਹੀ ਉਹਦਾ ਗੁਪਤ ਅੰਗ ਉਹਦੇ ਜਵਾਈ ਦੇ ਮੂੰਹ 'ਚ, ਉਹਦੇ ਜਵਾਈ ਦਾ ਗੁਪਤ ਅੰਗ ਉਹਦੇ ਮੂੰਹ 'ਚ ਪਵਾਇਆ ਗਿਆ ਸੀ। ਸਮਾਂ ਬਦਲਦਾ ਹੈ, ਬਦਲਦਾ ਸਮਾਂ। ਇਹ ਧੱਕੇ ਚੰਗੇ ਨਹੀਂ ਹੁੰਦੇ। ਇਹ ਜਿਹੜਾ ਤੂੰ ਕਰ ਰਿਹਾ, ਸਾਡੇ ਇੱਕ ਨੌਜਵਾਨ ਭਰਾ ਨੂੰ, ਸਾਥੀ ਨੂੰ, ਸਾਡੇ ਨੂੰ ਨੰਗਾ ਕਰਕੇ ਉਹਦੀਆਂ ਵੀਡੀਓ ਕਾਲ ਦੇ ਉੱਤੇ ਦੇਖਦਾ, ਪੁਲਿਸ ਪ੍ਰਸ਼ਾਸਨ ਨੂੰ ਕਹਿਣਾ ਕਿ ਇਹਦੀ ਵੀਡੀਓ ਬਣਾ ਕੇ ਭੇਜੋ, ਇਹਦੀ ਨੰਗੇ ਦੀ, ਇਹਦੀ ਕੁੱਟਮਾਰ ਕਰਦਿਆਂ ਦੀ, ਇਹਨੂੰ ਜਲੀਲ ਕਰਦਿਆਂ ਦੀ। ਇਹ ਸਮਾਂ ਸੀ ਕੋਈ ਕਿ ਕਦੇ ਇੱਥੇ ਦੂਜੀਆਂ ਸਰਕਾਰਾਂ ਵੀ ਦੂਜੇ ਬੰਦਿਆਂ ਨੂੰ ਅੰਦਰ ਕਰਕੇ ਉੱਤੇ ਕੈਮਰੇ ਫਿੱਟ ਕਰਦੀਆਂ ਹੁੰਦੀਆਂ ਸੀ। ਅੱਜ ਤੂੰ ਵੀ ਕੀਤਾ। ਸੁਖਪਾਲ ਸਿੰਘ ਖਹਿਰੇ ਦੀ ਬੈਰਕ ਦੇ ਵਿੱਚ ਕੈਮਰਾ ਲਵਾਇਆ ਕਿ ਟੇਢਾ ਪੈਂਦਾ, ਸਿੱਧਾ ਪੈਂਦਾ, ਰੋਟੀ ਕਿਵੇਂ ਖਾਂਦਾ, ਕਿੰਨੀਆਂ ਰੋਟੀਆਂ ਖਾਂਦਾ। ਇਹ ਕੱਲੀ ਕੱਲੀ ਤੂੰ ਉਹਦੀ ਹਰਕਤ ਦੇਖ ਰਿਹਾ ਸੀ, ਉੱਥੇ ਬੈਠਾ ਸੀ ਹਾਊਸ। ਸਮੇਂ ਨੇ ਪਲਟਣਾ, ਯਾਦ ਰੱਖੀ। ਅੱਤ ਤੇ ਖੁਦਾ ਦਾ ਵੈਰ ਹੁੰਦਾ ਹੈ ਤਾਂ ਲੋਕ ਪਲਟਾ ਮਾਰਦੇ ਆ ਤੇ ਲੋਕਾਂ 'ਚ ਰੱਬ ਵਸਦਾ ਹੁੰਦਾ ਹੈ। ਰੱਬ ਹਮੇਸ਼ਾ ਅੱਤ ਦਾ ਅੰਤ ਕਰਦਾ ਆ। ਐਡਾ ਤੂੰ ਇੱਕ ਐਡਾ ਤੇਰਾ ਪੱਧਰ ਯਾਰ, ਇੱਕ ਸਟੇਟ ਦਾ ਮੁੱਖ ਮੰਤਰੀ ਹੋਵੇ ਤੇ ਇੱਕ ਆਮ ਨੌਜਵਾਨ ਮੁੰਡੇ ਨੂੰ ਜਿਹਦਾ ਕਸੂਰ ਹੀ ਕੋਈ ਨਹੀਂ ਕਹੇ ਕਿ ਇਹਦੀ ਨੰਗੇ ਦੀ ਵੀਡੀਓ ਭੇਜੋ। ਇਹਦੀ ਵੀਡੀਓ ਕਾਲ ਕਰਕੇ ਮੈਨੂੰ ਦਿਖਾਓ ਕੀ ਕਰ ਰਹੇ ਆ ਇਹਦੇ ਨਾਲ। ਸੋ ਪੰਜਾਬ ਦੇ ਲੋਕੋ, ਤੁਹਾਨੂੰ ਅਪੀਲ ਆ ਬਾਈ, ਬਾਰ-ਬਾਰ ਮੈਂ ਬੇਨਤੀਆਂ ਅਪੀਲਾਂ ਕਰਦਾ। ਇਹਦੇ ਬਹੁਤ ਬੰਦੇ ਖਪਾਤੇ ਇਹਨਾਂ ਨੇ, ਜੇਲ੍ਹਾਂ 'ਚ ਮਰਵਾ ਕੇ ਸਭ ਦੀ ਆਵਾਜ਼ ਬੰਦ ਕਰਨ ਤੇ ਲੱਗੇ ਹੋਏ ਆ। ਇਹਦੇ ਰਹਿ ਕਿੰਨੇ ਗਿਣਤੀ ਦੇ ਰਹਿ ਗਏ ਬਾਈ, ਯਾਦ ਰੱਖਿਓ। ਕੋਈ ਗੱਲ ਨਹੀਂ, ਅਸੀਂ ਤਾਂ ਲੱਗੇ ਹੋਏ ਆ, ਅਸੀਂ ਤਾਂ ਜਾਵਾਂਗੇ ਆਪਣੇ ਸਿਰਾਂ ਨਾਲ ਨਿਭਾ ਕੇ। ਅਸੀਂ ਤਾਂ ਪੰਜਾਬ ਦੀ ਗੱਲ ਕਰਨੀ ਹੈ, ਚਾਹੇ ਮਰਵਾ ਦੇਣ, ਚਾਹੇ ਜੇਲ੍ਹਾਂ 'ਚ ਬੰਦ ਕਰ ਦੇਣ, ਅਸੀਂ ਨਹੀਂ ਪਿੱਛੇ ਹਟਦੇ। ਪਰ ਫੈਸਲਾ ਤੁਹਾਡੇ ਹੱਥ ਹੈ ਕਿ ਆਪਾਂ ਘਰਾਂ 'ਚ ਬੈਠੇ ਰਹਿਣਾ, ਚੁੱਪ ਕਰੇ ਰਹਿਣਾ, ਕਿ ਮਗਰੋਂ ਭੋਗਾਂ ਦੇ ਵਰਸੀਆਂ ਤੇ ਇਕੱਠ ਕਰਨੇ ਆ, ਕਿ ਜਿਉਂਦੇ ਜੀ ਅਸੀਂ ਬੰਦੇ ਦੇ ਨਾਲ ਖੜਨਾ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਹੋਕਾ ਦੇਵਾਂਗੇ ਤੁਹਾਨੂੰ, ਆ ਜਿਓ। ਆ ਤੁਹਾਨੂੰ ਕਹਾਣੀ ਹਲੇ ਭਾਨਾ ਆਪ ਦੱਸ ਦੂ ਆ ਕੇ ਵੀ ਹੋਇਆ ਕੀ ਹੈ। ਇੱਕ ਨਹੀਂ ਕਈ ਪਰਚੇ ਹੋਰ ਤਿਆਰ ਕਰੀ ਬੈਠੇ ਉਹਦੇ ਤੇ, ਵੀ ਨਿਕਲ ਨਹੀਂ ਦੇਣਾ। ਕੋਈ ਹੁਸ਼ਿਆਰਪੁਰ, ਕੋਈ ਜਲੰਧਰ, ਕੋਈ ਮੋਹਾਲੀ, ਹਲੇ ਹੋਰ ਵੀ ਤਿਆਰ ਕਰੀ ਬੈਠੇ ਆ। ਪਾਂਸਿਆਂ ਜ਼ੁਲਮ ਉਹਨਾਂ ਕਰ ਸਜਣਾ, ਉਹਨਾਂ ਕਰ ਜਿੰਨਾ ਚੱਲ ਲੈ, ਉਹਨਾਂ ਕਰੋ। ਇਹ ਚੰਗਾ ਨਹੀਂ ਹੁੰਦਾ। ਜਿਹੜਾ ਹੰਕਾਰ ਤੈਨੂੰ ਸਤਾ ਦਾ ਹੋ ਗਿਆ, ਇਹ ਚੰਗਾ ਨਹੀਂ।
ਇਹ ਮਾੜੀਆਂ ਹੁੰਦੀਆਂ ਨੇ ਗੱਲਾਂ। ਤੂੰ ਤਾਂ ਯਾਰ ਐਂ ਕਿਹੜਾ ਕੱਢਣ ਲੱਗ ਗਿਆ। ਐਂ ਤਾਂ ਕਿਹੜ ਕੋਈ ਜਿਹਦੇ ਨਾਲ ਬਹੁਤ ਵੱਡੀ ਦੁਸ਼ਮਣੀ ਹੁੰਦੀ ਹੈ, ਜਿਹੜੀ ਕਿਸੇ ਬੰਦੇ ਨੇ ਕਿਸੇ ਦਾ ਕੋਈ ਬੰਦਾ ਮਾਰਿਆ ਹੁੰਦਾ ਹੈ, ਕਿਸੇ ਬੰਦੇ ਨੇ ਕੋਈ ਕਿਸੇ ਦੀ ਜ਼ਮੀਨ ਦੱਬੀ ਹੁੰਦੀ ਹੈ, ਕਿਸੇ ਬੰਦੇ ਨੇ ਕਿਸੇ ਦੇ ਕੋਈ ਧੀ ਭੈਣ ਨਾਲ ਗਲਤ ਹਰਕਤ ਕੀਤੀ ਹੁੰਦੀ ਹੈ, ਇੰਨੀ ਯਾਰ ਕਰੂਰਤਾ, ਇੰਨੀ ਦਰਿੰਦਗੀ ਤਾਂ ਉਹ ਬੰਦਾ ਨਹੀਂ ਦਿਖਾਉਂਦਾ ਯਾਰ, ਜਿੰਨੀ ਤੂੰ ਸਾਡੇ ਪੰਜਾਬ ਦੀ ਨੌਜਵਾਨੀ ਨਾਲ ਕਰ ਰਿਹਾ। ਹੁਣ ਮੈਂ ਗੱਲ ਕਰਨੀ ਚਾਹੁੰਦਾ ਵੀ ਕੀ ਇਸ ਦੇਸ਼ ਦੀਆਂ ਜਿਹੜੀਆਂ ਕੋਰਟਾਂ ਨੇ, ਅਦਾਲਤਾਂ ਨੇ, ਕੀ ਉਹ ਸੋ ਮੋਟੋ ਨੋਟਿਸ ਲੈਣਗੀਆਂ? ਕੀ ਜਿਹੜੇ ਕੋਈ ਮਨੁੱਖੀ ਅਧਿਕਾਰ ਕਮਿਸ਼ਨ ਬਣੇ ਨੇ, ਕੋਈ ਮਨੁੱਖੀ ਅਧਿਕਾਰਾਂ ਦਾ ਰੌਲਾ ਪਾਉਣ ਵਾਲੇ ਬੰਦੇ ਨੇ, ਐਡੀ ਦਰਿੰਦਗੀ ਹੋਈ ਆ ਉਸ ਨੌਜਵਾਨ ਦੇ ਨਾਲ ਸੀਏ ਸਟਾਫ ਲੁਧਿਆਣੇ ਦੇ ਵਿੱਚ, ਉਹ ਕੀ ਆਵਾਜ਼ ਬੁਲੰਦ ਕਰਨਗੇ? ਉਹ ਖੜਨਗੇ? ਸੋ ਦੇਖਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਕੌਣ ਖੜਦਾ ਬਾਈ। ਪਰ ਪੰਜਾਬ ਦੇ ਲੋਕੋ ਸੋਨੂੰ ਅਪੀਲ ਹੈ ਕਿ ਆਹ ਬੰਦਾ, ਅਸੀਂ ਪਹਿਲੇ ਦਿਨ ਤੋਂ ਹੀ ਕਹਿੰਦਾ ਸੀ ਕਿ ਸਾਰਿਆਂ ਬੰਦਿਆਂ ਨੂੰ ਇਹ ਮਾਤ ਪਾਊਗਾ ਬੰਦਾ, ਇਸ ਕੰਮ ਦੇ ਵਿੱਚ ਉਹ ਪਾ ਰਿਹਾ। ਜਿਹੜੇ ਕੰਮ ਤੇ ਉਹ ਤੁਰਿਆ ਹੋਇਆ, ਕੋਈ ਪਰਵਾਹ ਨਹੀਂ ਵੀ ਕੀ ਹੋਈ ਜਾਂਦਾ। ਐਡਾ ਵੱਡਾ ਘਾਣ ਮਨੁੱਖਤਾ ਦਾ ਯਾਰ। ਕਿੱਥੇ ਗਏ ਉਹ ਜਿਹੜੇ ਜਿਹਨੇ ਭਾਨੇ ਦੇ, ਜਿੰਨਾ ਬੰਦਿਆਂ ਦੇ ਕਿਸੇ ਦਾ 10 ਲੱਖ, ਕਿਸੇ ਦਾ 20 ਲੱਖ, ਕਿਸੇ ਦਾ 30 ਲੱਖ ਮੜਵਾਇਆ ਬਾਈ? ਅੱਜ ਉਹ ਵੀ ਚੁੱਪ ਨੇ। ਉਦੋਂ ਬਿਲਕਦੇ ਹੁੰਦੇ ਆ ਕੇ ਭਾਨਾ ਸਾਡੀ ਕੁੜੀ ਬਾਹਰ ਭੇਜਣੀ ਸੀ, ਉਹ ਇੱਥੇ ਰਹਿ ਗਈ, ਸਾਡਾ ਮੁੰਡਾ ਭੇਜਣਾ ਸੀ, ਸਾਡੀ ਜ਼ਮੀਨ ਵੀ ਵਿਕ ਗਈ। ਆਉਣ ਵਾਲੇ ਦਿਨਾਂ ਦੇ ਤੁਹਾਨੂੰ ਦਾ ਸੱਦਾ ਦੇਵਾਂਗੇ ਬਾਈ, ਹੁੱਕਾ ਮਾਰਾਂਗੇ, ਸੁਨੇਹੇ ਲਾਵਾਂਗੇ ਵੀ ਭਾਈ ਆ ਜਿਓ। ਇਹ ਹੁਣ ਲੜਨਾ ਪੈਣਾ ਬਾਈ, ਨਹੀਂ ਯਾਦ ਰੱਖਿਓ ਤੇ ਕੋਈ ਬੰਦਾ ਤੁਹਾਡੀ ਗੱਲ ਕਰਨ ਵਾਲਾ ਨਹੀਂ ਛੱਡਣਾ ਇਹਨਾਂ ਨੇ। ਇੱਕ ਬੰਦਾ ਨਹੀਂ ਬਖਸ਼ਣਾ ਇੱਥੇ ਇਹਨਾਂ ਨੇ। ਇਹ ਕਹਿੰਦੇ ਮੋਦੀ ਐਂ ਕਰਦਾ, ਧੱਕੇ ਕਰਦਾ, ਸਾਡੇ ਬੰਦੇ ਅੰਦਰ ਛੱਡਤੇ। ਮੈਂ ਕਹਿੰਦਾ ਮੋਦੀ ਨੂੰ ਤਾਂ ਕਈ ਗੁਣਾ ਟੱਪ ਗਏ ਯਾਰ ਇੱਥੇ, ਇਸ ਤਰੀਕੇ ਨਾਲ ਭਵੰਤ ਲੱਗਿਆ ਹੋਇਆ ਅੱਜ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪੰਜਾਬੀਓ, ਆਪਾਂ ਅੱਜ ਗੱਲ ਕਰਨੀ ਹੈ ਭਾਨਾ ਸਿੰਘ ਸਿੱਧੂ ਬਾਰੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਭਾਨਾ ਸਿੰਘ ਨੂੰ ਅੱਜ ਚੌਥਾ ਦਿਨ ਹੈ ਜਦੋਂ ਉਹਨੂੰ ਫੜ ਕੇ ਗ੍ਰਿਫਤਾਰ ਕਰਕੇ ਧਨੌਲੇ ਥਾਣੇ ਤੋਂ ਬਾਅਦ ਲੁਧਿਆਣੇ ਪੁਲਿਸ ਨੂੰ ਦੇ ਦਿੱਤਾ ਗਿਆ ਸੀ। ਤੇ ਉਹ ਤੇ ਮੁਕੱਦਮਾ ਦਰਜ ਕੀਤਾ ਗਿਆ ਸੀ ਕਿ ਇੱਕ ਕਿਸੇ ਕੋਈ ਬੀਬੀ ਹੈ ਜਿਹੜੀ ਏਜੰਟ ਹੈ, ਕਿ ਉਹ ਤੋਂ ਭਾਨੇ ਨੇ 10,000 ਰੁਪਇਆ ਪੈਸੇ ਦੀ ਮੰਗ ਕੀਤੀ ਹੈ। 384 ਦਾ ਮੁਕੱਦਮਾ। ਉਹ ਭਾਨਾ ਸਿੱਧੂ ਜਿਹੜਾ ਲੋਕਾਂ ਦੇ ਲੱਖਾਂ ਨਹੀਂ ਕਰੋੜਾਂ ਰੁਪਇਆ ਪੰਜਾਬ ਦੇ ਲੋਕਾਂ ਦੇ ਠੱਗੇ ਹੋਏ ਪੈਸੇ ਏਜੰਟਾਂ ਦੁਆਰਾ ਉਸ ਇਨਸਾਨ ਨੇ, ਉਸ ਨੌਜਵਾਨ ਨੇ ਉਹਨਾਂ ਲੋਕਾਂ ਨੂੰ ਵਾਪਸ ਦਿਵਾਏ ਆ। ਜਿਹੜਾ ਕੰਮ ਸਰਕਾਰਾਂ ਦਾ, ਜਿਹੜਾ ਕੰਮ ਪ੍ਰਸ਼ਾਸਨ ਦਾ,